ਗੁਣਵੰਤੀ। ਗੁਣ ਸਾਰੇ ਨੀਤ ਨਾਨਕ ਗੁਰਮਤਿ ਮਿਲੀਐ ਮੀਤ। ਕਾਮ ਕ੍ਰੋਧ ਕਾਇਆ ਕਉ ਗਾਲੈ ਜਿਉ ਕੰਚਨ ਸੁਹਾਗਾ ਢਾਲੈ। ਕਸ ਕਸਵਟੀ ਸਹੈ ਸੋ ਤਾਉ ਨਦਰ ਸਰਾਫ ਵੰਨੀ ਸਾਚੜਾਵ। ਜਗਤ ਪਸੂ ਅਹੰਕਾਲ ਕਸਾਈ ਕਰ ਕਰਤੈ ਕਰਨੀ ਕਰ ਪਾਈ। ਜਿਨ ਕੀਤੀ ਤਿਨ ਕੀਮਤ ਪਾਈ ਹੋਰ ਕਿਆ ਕਹੀਐ ਕਿਛ ਕਹਿਨ ਨ ਜਾਈ। ਖੋਜਤ ਅੰਮ੍ਰਿਤ ਪੀਆ ਖਿਮਾ ਗਹੀ ਮਨ ਸਤਿਗੁਰ ਦੀਆ। ਖਰਾ ਖਰਾ ਆਖੈ ਸਭ ਕੋਇ ਖਰਾ ਰਤਨ ਜੁਗ ਚਾਰੇ ਹੋਏ। ਖਾਤ ਪਿਅੰਤ ਮੁਏ ਨਹੀਂ ਜਾਣਿਆ ਖਿਨ ਮਹਿ ਮੁਏ ਜਾਂ ਸ਼ਬਦ ਪਛਾਣਿਆ। ਆਸ ਥਿਰ ਚੀਤ ਮਰਨ ਮਨ ਮਾਨਿਆ ਗੁਰ ਕਿਰਪਾ ਤੇ ਨਾਮ ਪਛਾਣਿਆ। ਗਗਨ ਗੰਭੀਰ ਗਗਨ ਅੰਤਰ ਵਾਸ ਗੁਣ ਗਾਵੈ ਸੁਖ ਸਹਿਜ ਨਿਵਾਸ। ਗਿਆ ਨ ਆਵੈ ਆਏ ਨ ਜਾਏ ਗੁਰ ਪ੍ਰਸਾਦ ਰਹੈ ਲਿਵ ਲਾਏ। ਗਗਨ ਅਗੰਮ ਅਨਾਥ ਅਜੋਨੀ ਆਸ ਥਿਰ ਚੀਤ ਸਮਾਧ ਸਗੋਨੀ। ਹਰ ਨਾਮ ਚੀਤ ਫਿਰ ਪਵਹਿ ਨਾ ਜੂਨੀ। ਗੁਰਮਤਿ ਸਾਰੇ ਹੋਰ ਨਾਮ ਬਿਹੋਣੀ। ਘਰ ਦਾਰੇ ਫਿਰ ਥਾਕੀ ਬਹੁ ਤੇਰੇ ਜਾਤਿ ਅਸੰਖ ਅੰਤ ਨਹੀਂ ਮੇਰੇ। ਕੇਤੇ ਮਾਤ ਪਿਤਾ ਸੁਤ ਧੀਆ ਕੇਤੇ ਗੁਰ ਚੇਲੇ ਫੁਣ ਹੂਆ। ਕਾਚੇ ਗੁਰ ਤੇ ਮੁਕਤ ਨਾ ਹੂਆ। ਕੀਤੀ ਨਾਰ ਵਰਲ ਏਕ ਸਮਾਨੇ ਗੁਰਮੁਖ ਮਰਨ ਜੀਵਨ ਪ੍ਰਭ ਨਾਲ। ਦਹਿ ਦਿਸ ਢੂੜ ਕਰੈ ਮਹਿ ਪਾਇਆ ਮੇਲ ਭਇਆ ਸਤਿਗੁਰੂ ਮਿਲਾਇਆ। ਗੁਰਮੁਖ ਗਾਵੈ ਗੁਰਮੁਖ ਬੋਲੇ ਗੁਰਮੁਖ ਤੋਲ ਤੋਲਾਵੈ ਤੋਲੈ। ਗੁਰਮੁਖ ਆਵੈ ਜਾਏ ਨੇ ਸੰਗ ਪਰ ਹਰ ਮੈਲ ਜਲਾਏ ਕਲੰਕ। ਗੁਰਮੁਖ ਨਾਦ ਵੇਦ ਵਿਚਾਰੇ ਗੁਰਮੁਖ ਮਜਨੀ ਚਜ ਆਚਾਰੇ। ਗੁਰਮੁਖ ਸ਼ਬਦ ਅੰਮ੍ਰਿਤ ਹੈ ਸਾਰ ਨਾਨਕ ਗੁਰਮੁਖ ਪਾਵੈ ਪਾਰ। ਚੰਚਲ ਚੀਤ ਨ ਰਹੇ ਠਾਏ ਚੌਰੀ ਮਿਰਗ ਅੰਗੂਰੀ ਖਾਏ। ਚਰਨ ਕਮਲ ਉਰ ਧਾਰੇ ਚੀਤ ਚਿਰ ਜੀਵਨ ਚੇਤਨ ਨਿਤ ਨੀਤ। ਚਿੰਤਤ ਹੀ ਦਿਸੈ ਸਭ ਕੋਇ ਚਿਤ ਹੈ ਏਕ ਤਹੀਂ ਸੁਖ ਹੋਏ। ਚਿਤ ਵਸੈ ਰਚੈ ਹਰਿ ਨਾਈ ਮੁਕਤ ਭਇਆ ਪਤ ਸਿਉ ਘਰ ਜਾਏ। ਸੀਜੈ ਦੇਹ ਖੁਲੈ ਇਕ ਘੰਡ ਛੇਹਾ ਨਿਤ ਦੇਖਹੁ ਜਗ ਹੰਡ। ਧੂਪ ਛਾਵ ਜੇ ਸਮ ਕਰ ਜਾਣੈ ਬੰਧਨ ਕਾਟ ਮੁਕਤ ਘਰ ਆਣੈ। ਛਾਇਆ ਛੂਛੀ ਜਗਤ ਭੁਲਾ ਨਾ ਲਿਖਿਆ ਕਿਰਤ ਧੁਏ ਪਰਵਾਣਾ। ਚੀਜੈ ਜੋਬਨ ਜਰੂ ਆਸਰ ਕਾਲ ਕਾਇਆ ਚੀਜੈ ਭਈ ਸੇ ਬਾਲ। ਜਾਪੈ ਆਪ ਪ੍ਰਭੂ ਤਿਹ ਲੋਏ ਜੁਗ ਜੁਗ ਦਾਤਾ ਅਵਰ ਨਾ ਕੋਏ। ਜਿਉ ਭਾਵੈ ਤਿਉ ਰਖਹਿ ਰਾਖੇ ਜਸ ਜਾਚਉ ਦੇਵੈ ਪਤ ਸਾਖੇ। ਜਾਗਤੇ ਜਾਗ ਰਹਾ ਤੁਧ ਭਾਵਾ ਜਾ ਤੂੰ ਮਿਲ ਹੈ ਤਾਂ ਤੁਝੈ ਸਮਾਵਾ। ਜੈ ਜੈਕਾਰ ਜਪਉ ਜਗਦੀਸ਼ ਗੁਰਮਤਿ ਮਿਲੀਐ ਬੀਸ ਅਕੀਸਾ। ਝਾਖੇ ਬੋਲਣ ਕਿਆ ਜਗ ਸਿਉ ਵਾਦ ਝੂਰ ਮਰੈ ਦੇਖੈ ਪ੍ਰਮਾਦ। ਜਨਮ ਮੁਏ ਨਹੀਂ ਜੀਵਨ ਆਸਾ ਆਏ ਚਲੇ ਭਈ ਆਸ ਨਿਰਾਸਾ। ਚੋਰੇ ਚੋਰੇ ਝਖ ਮਾਟੀ ਰਲ ਜਾਏ ਕਾਲ ਨਾ ਝੰਪੈ ਹਰ ਗੁਣ ਗਾਏ। ਪਾਈ ਨਵ ਨਿਦ ਹਰਿ ਕੈ ਨਾਏ ਆਪੇ ਦੇਵੈ ਸਹਿਜ ਸੋ ਭਾਏ। ਵਗਾਣੋ ਬੋਲੇ ਆਪੇ ਬੂਝੈ ਆਪੇ ਸਮਝੈ ਆਪੇ ਸੂਝੈ।
ਗੁਰ ਕਾ ਕਹਿਆ ਅੰਕ ਸਮਾਵੈ, ਨਿਰਮਲ ਸੂਚੇ ਸਾਚੋ ਭਾਵੈ। ਗੁਰ ਸਾਗਰ ਰਤਨੀ ਨਹੀਂ ਟੋਟ, ਲਾਲ ਪਦਾਰਥ ਸਾਚ ਅਖੋਟ। ਗੁਰ ਕਹਿਆ ਸਾਕਾਰ ਕਮਾਵਹੁ, ਗੁਰ ਕੀ ਕਰਨੀ ਕਾਹੇ ਧਾਵਹੁ। ਨਾਨਕ ਗੁਰਮਤਿ ਸਾਚ ਸਮਾਵਹੁ, ਟੂਟੈ ਨੇਹੁ ਕੇ ਬੁਲਹਿ ਸਹੀ। ਟੂਟੈ ਬਾਹ ਦੁਹੂ ਦਿਸ ਗਹੀ, ਟੂਟ ਪ੍ਰੀਤ ਗਈ ਬੁਲ ਬੋਰ ਬੁਰ ਬੋਲ। ਦੁਰਮਤ ਪਰ ਹਰ ਛਾਡੀ ਢੋਲ, ਟੂਟੈ ਗੰਢ ਪੜੈ ਵਿਚਾਰ। ਗੁਰ ਸ਼ਬਦੀ ਘਰ ਕਾਰਜ ਸਾਰ, ਲਾਹਾ ਸਾਚ ਨ ਆਵੈ ਟੋਟਾ। ਤੁਰੇ ਭਵਨ ਠਾਕੁਰ ਪ੍ਰੀਤਮ ਮੋਟਾ, ਠਾਕੁ ਮਨੁਆ ਰਖਹੁ ਠਾਇ। ਠਹਿਕ ਮੁਈ ਅਵਗੁਣ ਪਛਤਾਏ, ਠਾਕੁਰ ਏਕ ਸਬਾਈ ਨਾਰ। ਬਹੁਤੇ ਵੇਸ ਕਰੇ ਕੂੜਿਆਰ, ਭਰ ਘਰ ਜਾਤੀ ਠਾਕ ਰਹਾਈ। ਮਹਿਲ ਬੁਲਾਈ ਠਾਕ ਨ ਪਾਈ, ਸ਼ਬਦਾ ਸਵਾਰੀ ਸਾਚ ਪਿਆਰੀ। ਸਾਈ ਸੁਹਾਗਣ ਠਾਕੁਰ ਧਾਰੀ, ਡੋਲਤ ਡੋਲਤ ਹੈ ਸਖੀ। ਫਾਠੇ ਚੀਰ ਸਿਗਾਰ, ਡਾਹਪਣ ਤਨ ਸੁਖ ਨਹੀਂ। ਬਿਨ ਡਾਰ ਬਿਨ ਠੀਡਾਰ, ਡਰਪ ਮੁਈ ਘਰ ਆਪਣੇ। ਡੇਠੀ ਕੰਤ ਸੋ ਜਾਣ, ਡਰ ਰਾਖਿਆ ਗੁਰ ਆਪਣੇ। ਨਿਰਭਉ ਨਾਮ ਵਖਾਣ, ਡੂਗਰ ਵਾਸ ਤਿਖਾ ਘਣੀ। ਜਬ ਦੇਖਾ ਨਹੀਂ ਦੂਰ, ਤਿਖਾ ਨਿਵਾਰੀ। ਸ਼ਬਦ ਮਾਨੇ ਅੰਮ੍ਰਿਤ ਪੀਆ ਭਰਪੂਰਾ। ਦੇਹ ਦੇਹ ਆਖੈ ਸਭ ਕੋਈ, ਜੈ ਭਾਵੈ ਤੈ ਦੇ। ਗੁਰੂ ਦੁਆਰੈ ਦੇਵਸੀ ਤਿਖਾ ਨਿਵਾਰੈ ਸੋਏ। ਟੰਡੋਲਤ ਢੂਡ ਤਹਾਂ ਫੇਰੀ, ਟਹਿ ਟਹਿ ਪਵਨ ਕਰਾਰ। ਭਾਰੇ ਟਹਿਤੇ ਟਹਿ ਪਏ ਹੌਲੇ ਨਿਕਸੇ ਪਾਰ। ਅਮਰ ਅਜਾਚੀ ਹਰ ਮਿਲੇ, ਤਿਨ ਕੈ ਹਉ ਬਲ ਜਾਉ। ਤਿਨ ਕੀ ਧੂੜਿਆ ਘੋਲੀਆਂ, ਸੰਗਤ ਮੇਲ ਮਿਲਾਓ। ਮਨ ਦੀਆ ਗੁਰ ਆਪਣੈ, ਭਇਆ ਨਿਰਮਲ ਨਾਉ। ਜਿਨ ਨਾਮ ਦੀਆ ਤਿਸ ਸੇਵਸਾ, ਤਿਸ ਬਲਹਾਰੈ ਜਾਓ। ਜੋ ਸਾਰੇ ਸੋ ਢਾਹਸੇ, ਤਿਸ ਬਿਨ ਅਵਰ ਨਾ ਕੋਇ। ਗੁਰ ਪ੍ਰਸਾਦੀ ਤਿਸ ਸਮਲਾ, ਤਾਂ ਤਨ ਦੁਖ ਨਾ ਹੋਏ। ਨਾ ਕੋ ਮੇਰਾ ਕਿਸ ਗਹੀ, ਨਾ ਕੋ ਹੋਆ ਨਾ ਹੋ ਗਿਆ। ਵਣ ਜਾਣਵੇ ਗੁਚੀਐ, ਦੁਬਿਧਾ ਵਿਆਪੈ ਰੋਗ। ਨਾਮ ਵੇ ਹੁਣ ਆਦਮੀ, ਕਲਰ ਕੰਦ ਗਿਰੰਤ। ਬਿਨ ਨਾਮੈ ਕਿਉ ਛੂਟੀਐ, ਜਾਏ ਰਸਾਤਲ ਅੰਤ। ਗਣਤ ਗਣਾਵੈ ਅਖਰੇ, ਅਗਣਤ ਸਾਚਾ ਸੋਏ। ਅਗਿਆਨੀ ਮਤਹੀਨ ਹੈ, ਗੁਰ ਬਿਨ ਗਿਆਨ ਨਾ ਹੋਏ। ਟੂਟੀ ਤੰਤਰ ਬਾਬ ਕੀ, ਵਾਜੈ ਨਹੀਂ ਵਿਜੋਗ। ਵਿਛੜਿਆ ਮਿਲੈ ਪ੍ਰਭੂ ਨਾਨਕ ਕਰ ਸੰਜੋਗ। ਤਰਵਰ ਕਾਇਆ ਪੰਖ ਮਾਨੇ, ਤਰਵਰ ਪੰਖੀ ਪੰਚ। ਤਤ ਚੁਗਹਿ ਮਿਲੇਕ ਸੇ, ਤਿਨ ਕਾ ਫਾਸ ਨ ਰੰਚ। ਉਡਹਿ ਤਾਂ ਬੇਗਲ ਬੇਗਲੇ, ਤਾਂ ਕੈ ਚੋਗ ਘਣੀ। ਪੰਖ ਟੂਟੇ ਫਾਹੀ ਪਣੀ, ਅਵਗੁਣ ਭੀੜ ਬਣੀ। ਬਿਨ ਸਾਚੇ ਕਿਉ ਛੂਟੀਐ, ਹਰ ਗੁਣ ਕਰਮ ਮਨੀ। ਆਪ ਛਡਾਏ ਛੂਟੀਐ, ਵੱਡਾ ਆਪ ਧਣੀ। ਗੁਰ ਪ੍ਰਸਾਦੀ ਛੂਟੀਐ, ਕਿਰਪਾ ਆਪ ਕਰੇ ਆਪਣੇ। ਹਾਥ ਵਡਿਆਈਆਂ ਜੈ ਭਾਵੈ ਤੈ ਦੇ। ਥਾਰ ਥਾਰ ਕੰਪੈ ਜੀਰੜਾ, ਥਾਨ ਵੇ ਹੋਣਾ ਹੋਏ। ਥਾਨ ਮਾਨ ਸੱਚ ਏਕ ਹੈ, ਕਾਜ ਨਾ ਫੀਟੈ ਕੋਇ। ਥਿਰ ਨਾਰਾਇਣ ਥਿਰ ਗੁਰੂ, ਥਿਰ ਸਾਚਾ ਵਿਚਾਰ। ਸੁਰ ਨਰ ਨਾਥ ਹੈ ਨਾਥ ਤੂਨੇ, ਧਾਰਾ ਆਧਾਰ। ਸਰਬੇ ਥਾਨ ਥਨੰਤਰੀ, ਤੂੰ ਦਾਤਾ ਦਾਤਾਰ। ਜਹ ਦੇਖਾ ਤਹ ਏਕ ਤੂੰ,
ਅੰਤ ਨ ਪਾਰਾਵਾਰ। ਥਾਨ ਥਨੰਤਰ ਰਵ ਰਹਿਆ ਗੁਰ ਸ਼ਬਦੀ ਵਿਚਾਰ। ਅਣ ਮੰਗਿਆ ਦਾਨ ਦੇਵ ਸੇ ਵੱਡਾ ਅਗੰਮ ਅਪਾਰ। ਦਇਆ ਦਾਨ ਦਇਆਲ ਤੂੰ ਕਰ ਕਰ ਦੇਖਣ ਹਾਰ। ਦਇਆ ਕਰਹਿ ਪ੍ਰਭ ਮੇਲ ਲੇਹਿ ਖਿਨ ਮਹਿ ਢਾਹੈ ਉਸਾਰ। ਦਾਨਾ ਤੂੰ ਬਿਨਾ ਤੂੰ ਹੀ ਦਾਨਾ ਕੈ ਸਿਰਦਾਨ। ਦਾਲਦ ਭੰਜਨ ਦੁਖ ਦਲਣ ਗੁਰਮੁਖ ਗਿਆਨ ਧਿਆਨ। ਧਨ ਗਈਐ ਬਹਿ ਝੂਰੀਐ ਧਨ ਮਹਿ ਚੀਤ ਗਵਾਰ। ਧਨ ਬਿਰਣੀ ਸੱਚ ਸੰਚਿਆ ਨਿਰਮਲ ਨਾਮ ਪਿਆਰ। ਧਨ ਗਿਆ ਤਾਂ ਜਾਣਦੇ ਜੇ ਰਚ ਹੈ ਰੰਗ ਏਕ। ਮਨ ਦੀਜੈ ਸਿਰ ਸੌਪੀਐ ਭੀ ਕਰਤੇ ਕੀ ਟੇਕ। ਤੰਦਾ ਧਾਵਤ ਰਹਿ ਗਏ ਮਨ ਮਹਿ ਸ਼ਬਦ ਆਨੰਦ। ਦੁਰਜੁਨ ਤੇ ਸਾਜਨ ਭੇ ਭੇਟੇ ਗੁਰ ਗੋਬਿੰਦ। ਬਨ ਬਨ ਫਿਰਤੀ ਢੂਡਤੇ ਬਸਤ ਰਹੀ ਘਰ ਬਾਰ। ਸਤਿਗੁਰ ਮੇਲੇ ਮਿਲ ਰਹੀ ਜਨਮ ਮਰਨ ਦੁਖ ਨਿਵਾਰ। ਨਾਨਾ ਕਰਤ ਨ ਛੂਟੀਐ ਵਿਨ ਗੁਣ ਜਮਪੁਰ ਜਾਹੈ। ਨਾ ਤਿਸ ਇਹੋ ਨ ਉਹ ਹੈ ਅਵਗੁਣ ਫਿਰ ਪਛਤਾਹੈ। ਨਾ ਤਿਸ ਗਿਆਨ ਨਾ ਧਿਆਨ ਹੈ ਨਾ ਤਿਸ ਧਰਮ ਧਿਆਨ। ਵਿਨ ਨਾ ਮੈਂ ਨਿਰਭਉ ਕਹਾ ਕਿਆ ਜਾਣੈ ਅਭਿਮਾਨ। ਥਾਕ ਰਹੀ ਕਿਵੇਂ ਪ੍ਰਣਾ ਹਾਥ ਨਹੀਂ ਨਾ ਪਾਰ। ਨਾ ਸਾਜਨ ਸੇ ਰੰਗ ਲੈ ਕਿਸ ਪਹਿ ਕਰੀ ਪੁਕਾਰ। ਨਾਨਕ ਪ੍ਰਿਉ ਪ੍ਰਿਉ ਜੇ ਕਰੀ ਮੇਲੇ ਮੇਲਣ ਹਾਰ। ਜਿਨ ਵਿਛੋੜੇ ਸੋ ਮੇਲ ਸੀ ਗੁਰ ਕੈ ਹੇਤ ਅਪਾਰ। ਪਾਪ ਬੁਰਾ ਪਾਪੀ ਕੋ ਪਿਆਰਾ। ਪਾਪ ਲੱਦੇ ਪਾਪੇ ਪਾਸਾਰਾ। ਪਰ ਹਰ ਪਾਪ ਪਛਾਣੈ ਆਪ। ਨਾ ਤਿਸ ਸੋਗ ਵਿਜੋਗ ਸੰਤਾਪ। ਹੁਣ ਦੁਖ ਪਰੋ ਪੰਜ ਪੋ ਡੂਪੀ। ਕਾਇਆ ਕੜਾਸਨ ਮਨ ਜਾਗੋਟੀ। ਸਤਸੰਤੋਖ ਸੰਜਮਹਿ ਨਾਲ। ਨਾਨਕ ਗੁਰਮੁਖ ਨਾਮ ਸੰਭਾਲ। ਕਵਨ ਸੁ ਗੁਪਤਾ ਕਵਨ ਸੁ ਮੁਕਤਾ। ਕਵਨ ਸੁ ਅੰਤਰ ਬਾਹਰ ਜੁਗਤਾ। ਕਵਨ ਸੁ ਆਵੈ ਕਵਨ ਸੁ ਜਾਏ। ਕਵਨ ਸੋ ਤ੍ਰਿਭਵਨ ਰਹਿਆ ਸਮਾਏ। ਘਟ ਘਟ ਗੁਪਤਾ ਗੁਰਮੁਖ ਮੁਕਤਾ। ਅੰਤਰ ਬਾਹਰ ਸ਼ਬਦ ਸੋ ਜੁਗਤਾ। ਮਨੁਖ ਬਿਨਸੈ ਆਵੈ ਜਾਈ। ਨਾਨਕ ਗੁਰਮੁਖ ਸਾਧ ਸਮਾਈ। ਕਿਉ ਕਰ ਵਾਧਾ ਸਰਪਣ ਖਾਧਾ। ਕਿਉ ਕਰ ਖੋਇਆ ਕਿਉ ਕਰ ਲਾਧਾ। ਕਿਉ ਕਰ ਨਿਰਮਲ ਕਿਉ ਕਰ ਅੰਧਿਆਰਾ। ਇਹੋ ਤਤ ਵਿਚਾਰੈ ਸੋ ਗੁਰੂ ਹਮਾਰਾ। ਦੁਰਮਤ ਬਾਧਾ ਸਰਪਣ ਖਾਧਾ। ਮਨਮੁਖ ਖੋਇਆ ਗੁਰਮੁਖ ਲਾਧਾ। ਸਤਿਗੁਰ ਮਿਲੈ ਅੰਧੇਰਾ ਜਾਏ। ਨਾਨਕ ਹਉ ਮੈਂ ਮੀਟ ਸਮਾਏ। ਸੁਨ ਨਿਰੰਤਰ ਦੀਜੈ ਬੰਦ। ਉਡੈ ਨ ਹੰਸਾ ਪੜੈ ਨ ਕੰਦ। ਸਹਿਜ ਗੁਫਾ ਕਰ ਜਾਣੈ ਸਾਚਾ। ਨਾਨਕ ਸਾਚੇ ਭਾਵੈ ਸਾਚਾ। ਕਿਸ ਕਾਰਨ ਗ੍ਰਹਿ ਤਜਿਓ ਉਦਾਸੀ। ਕਿਸ ਕਾਰਨ ਇਹੋ ਭੇਖ ਨਿਵਾਸੀ। ਕਿਸ ਵਖਰ ਕੇ ਤੁਮ ਬਣ ਜਾਰੇ। ਕਿਉ ਕਰ ਸਾਥ ਲੰਘਾਵੋ ਪਾਰੇ। ਗੁਰਮੁਖ ਖੋਜਤ ਭਏ ਉਦਾਸੀ। ਦਰਸ਼ਨ ਕਰਤਾਈ ਭੇਖ ਨਿਵਾਸੀ। ਸੱਚ ਵਖਰ ਕੇ ਹਮ ਬਣ ਜਾਰੇ। ਨਾਨਕ ਗੁਰਮੁਖ ਉਤਰ ਸਪਾਰੇ। ਕਿਤ ਵਿਦ ਪੁਰਖਾ ਜਨਮ ਵਟਾਇਆ। ਕਾਇ ਕੋ ਤੁਜੋ ਇਹੋ ਮਨ ਲਾਇਆ। ਕਿਤ ਵਿਦ ਆਸਾ ਮਨਸਾ ਖਾਈ। ਕਿਤ ਵਿਦ ਜੋਤ ਨਿਰੰਤਰ ਪਾਈ। ਬਿਨ ਦੰਤਾ ਕਿਉ ਖਾਈਐ ਸਾਰ। ਨਾਨਕ ਸਾਚਾ ਕਰੋ ਵਿਚਾਰ। ਸਤਿਗੁਰ ਕੈ ਜਨਮੇ ਗਵਨ ਮਿਟਾਇਆ। ਅਨਹਦ ਰਾਤੇ ਹੋ ਮਨ ਲਾਇਆ। ਮਨਸਾ ਆਸਾ ਸ਼ਬਦ ਜਲਾਈ। ਗੁਰਮੁਖ ਜੋਤ ਨਿਰੰਤਰ ਪਾਈ। ਤ੍ਰੈ ਗੁਣ ਮਿਟੇ ਖਾਈਐ ਸਾਰ। ਨਾਨਕ ਤਾਰੇ ਤਾਰਨਹਾਰ। ਆਦਿ ਕੋ ਕਵਣ ਵਿਚਾਰ ਕਥੀ ਅਲੇ। ਸੁਨ ਕਹਾ ਕਰ ਵਾਸੋ। ਗਿਆਨ ਕੀ ਮੁਦਰਾ ਕਵਣ ਕਥੀ ਅਲੇ। ਘਟ ਘਟ ਕਵਣ ਨਿਵਾਸੋ। ਕਾਲ ਕਠੀ ਕਾ ਕਿਉ ਜਲਾਈ ਅਲੇ। ਕਿਉ ਨਿਰਭਉ ਗਰ ਜਾਈਐ। ਸਹਿ ਸੰਤੋਖ ਆਸਣ ਜਾਣੈ। ਕਿਉ ਸੇਧੇ ਬਹਿਰਾਈਐ।
ਗੁਰ ਕੈ ਸ਼ਬਦ ਹਉਮੈ ਬਿਖ ਮਾਰੈ, ਤਾਂ ਨਿਜ ਕਰ ਹੋਵੈ ਵਾਸੋ। ਜਿਨ ਰਚ ਰਚਿਆ ਤੇ ਸ਼ਬਦ ਪਛਾਣੈ, ਨਾਨਕ ਤਾ ਕਾ ਦਾਸੋ। ਕਹਾਂ ਤੇ ਆਵੈ ਕਹਾਂ ਓ ਜਾਵੈ, ਕਹਾਂ ਓ ਰਹਿ ਸਮਾਈ। ਇਸ ਸ਼ਬਦ ਕੋ ਜੋ ਅਰਥ ਆਵੈ, ਤਿਸ ਗੁਰ ਤਿਲ ਨ ਤਮਾਈ। ਕਿਉ ਤਤੈ ਅਵਗਤੈ ਪਾਵੈ, ਗੁਰਮੁਖ ਲੱਗੈ ਪਿਆਰੋ। ਆਪੇ ਸੁਰਤਾ ਆਪੇ ਕਰਤਾ, ਕਹੋ ਨਾਨਕ ਵਿਚਾਰੋ। ਹੁਕਮੈ ਆਵੈ ਹੁਕਮੈ ਜਾਵੈ, ਹੁਕਮੈ ਰਹੇ ਸਮਾਈ। ਪੂਰੇ ਗੁਰ ਤੇ ਸਾਚ ਕਮਾਵੈ, ਗਾਤੁ ਮਿਤੁ ਸਬਦੇ ਪਾਈ। ਆਦਿ ਕੋ ਵਿਸਮਾਦ ਵਿਚਾਰ ਕਥੀ ਅਲੇ, ਸੁਨ ਨਿਰੰਤਰ ਵਾਸ ਲਿਆ। ਕਲਪਤ ਮੁਦਰਾ ਗੁਰ ਗਿਆਨ ਵਿਚਾਰੀ ਅਲੇ, ਘਟ ਘਟ ਸਾਚਾ ਸਰਬ ਜੀਆ। ਗੁਰ ਵਚਨੀ ਅਵਗਤ ਸਮਾਈਐ, ਤਤ ਨਿਰੰਜਨ ਖੋਜ ਲਹੈ। ਤਤ ਨਿਰੰਜਨ ਸਹਿਜ ਲਹੈ, ਨਾਨਕ ਦੂਜੀ ਕਾਰਨ ਕਰਨੀ। ਸੇਵੈ ਸਿਖ ਸੋ ਖੋਜ ਲਹੈ। ਹੁਕਮ ਬਿਸਮਾਦ ਹੁਕਮ ਪਛਾਣੈ, ਜੀ ਜੁਗਤ ਸਚ ਜਾਣੈ ਸੋਈ। ਆਪੇ ਮੇਟ ਨਿਰਾਲਮ ਹੋਵੈ, ਅੰਤਰ ਸਾ ਜੋਗੀ ਕਹੀਐ ਸੋਈ। ਅਵਗਤੋ ਨਿਰਮਾਇਲ ਉਪਜੈ, ਨਿਰਗੁਣ ਤੇ ਸਰਗੁਣ ਥੀਆ। ਸਤਿਗੁਰ ਪਰਚੈ ਪਰਮ ਪਦ ਪਾਈਐ, ਸਾਚੈ ਸ਼ਬਦ ਸਮਾਏ ਲਈਆ। ਏਕ ਏਕੋ ਸਚ ਏਕਾ ਜਾਣੈ, ਹੁਕਮੈ ਦੂਜਾ ਦੂਰ ਕੀਆ। ਸੋ ਜੋਗੀ ਗੁਰ ਸ਼ਬਦ ਪਛਾਣੈ, ਅੰਤਰ ਕਮਲ ਪ੍ਰਗਾਸੀ ਥੀਆ। ਜੀਉ ਨ ਮਰੈ ਤਾਂ ਸਭ ਕੇ ਸੂਝੈ, ਅੰਤਰ ਜਾਣੈ ਸਰਬ ਦਇਆ। ਨਾਨਕ ਤਾਕੋ ਮਿਲੈ ਵਡਾਈ, ਆਪ ਪਛਾਣੈ ਸਰਬ ਜੀਆ। ਸਾਚੋ ਉਪਜੈ ਸਾਚ ਸਮਾਵੈ, ਸਾਚੇ ਸੂਚੇ ਏਕ ਮਇਆ। ਝੂਠੇ ਆਵਹਿ ਠੌਰ ਨ ਪਾਵਹਿ, ਦੂਜੈ ਆਵਾ ਗੌਣ ਭਇਆ। ਆਵਾ ਗੌਣ ਮਿਟੈ ਗੁਰ ਸਬਦੀ, ਆਪੇ ਪਰਖੈ ਬਖਸ਼ ਲਿਆ। ਏਕਾ ਵੇਦਨ ਦੂਜੈ ਵਿਆਪੀ, ਨਾਮ ਰਸਾਇਨ ਵੀਸਰਿਆ। ਸੋ ਬੂਝੈ ਜਿਸ ਆਪ ਬੁਝਾਏ, ਗੁਰ ਕੈ ਸ਼ਬਦ ਸੁਮੁਕਤ ਭਇਆ। ਨਾਨਕ ਤਾਰੇ ਤਾਰਨ ਹਾਰਾ, ਹਉਮੈ ਦੂਜਾ ਪਰ ਹਰਿਆ। ਮਨਮੁਖ ਭੂਲੈ ਜਮ ਕੀ ਕਾਣ, ਪਰ ਕਰ ਜੋ ਹੈ ਹਾਣੇ ਹਾਣ। ਮਨੁਖ ਭਰਮ ਭਵੈ ਬੇਵਾਣ, ਬੇਮਾਰਗ ਮੂਸੈ ਮੰਤਰ ਮਸਾਣ। ਸ਼ਬਦ ਨ ਚੀਨੈ ਲਵੈ ਕਮਾਣ, ਨਾਨਕ ਸਾਚਰ ਤੇ ਸੁਖ ਜਾਣ। ਗੁਰਮੁਖ ਸਾਚੇ ਕਾ ਭਉ ਪਾਵੈ, ਗੁਰਮੁਖ ਬਾਣੀਆ ਘੜ ਕਢਾਵੈ। ਗੁਰਮੁਖ ਨਿਰਮਲ ਹਰਿ ਗੁਣ ਗਾਵੈ, ਗੁਰਮੁਖ ਪਵਿੱਤਰ ਪਰਮ ਪਦ ਪਾਵੈ। ਗੁਰਮੁਖ ਰੋਮ ਰੋਮ ਹਰਿ ਧਿਆਵੈ, ਨਾਨਕ ਗੁਰਮੁਖ ਸਾਧ ਸਮਾਵੈ। ਗੁਰਮੁਖ ਪਰਚਾ ਵੇਦ ਵਿਚਾਰੀ, ਗੁਰਮੁਖ ਪਰਚਾ ਤਰੀਐ ਤਾਰੀ। ਗੁਰਮੁਖ ਪਰਚੇ ਸੋ ਸ਼ਬਦ ਗਿਆਨੀ, ਗੁਰਮੁਖ ਪਰਚੈ ਅੰਤਰ ਵਿਦ ਜਾਨੀ। ਗੁਰਮੁਖ ਪਾਈਐ ਅਲਖ ਅਪਾਰ, ਨਾਨਕ ਗੁਰਮੁਖ ਮੁਕਤ ਦਵਾਰ। ਗੁਰਮੁਖ ਕਥ ਕਥੈ ਵਿਚਾਰ, ਗੁਰਮੁਖ ਨਿਭੈ ਸਭ ਪਰਵਾਰ। ਗੁਰਮੁਖ ਜਪੀਐ ਅੰਤਰ ਪਿਆਰ, ਗੁਰਮੁਖ ਪਾਈਐ ਸ਼ਬਦ ਅਚਾਰ। ਸ਼ਬਦ ਭੇਦ ਜਾਣੈ ਜਾਣਾਈ, ਨਾਨਕ ਹਉਮੈ ਜਾਲ ਸਮਾਈ। ਗੁਰਮੁਖ ਧਰਤੀ ਸਾਚੈ ਸਾਜੀ, ਤਿਸਮੈ ਓਪਤ ਖਬਤ ਸੋ ਬਾਜੀ। ਗੁਰ ਕੈ ਸ਼ਬਦ ਰਪੈ ਰੰਗ ਲਾਏ, ਸਾਚ ਰਤੋ ਪਤ ਸਿਉ ਕਰ ਜਾਏ। ਸਾਚ ਸ਼ਬਦ ਬਿਨ ਪਤ ਨਹੀਂ ਪਾਵੈ, ਨਾਨਕ ਬਿਨ ਨਾਵੈ ਕਿਉ ਸਾਚ ਸਮਾਵੈ। ਗੁਰਮੁਖ ਅਸ਼ਟ ਸਿੱਧੀ ਸਭ ਬੁੱਧੀ, ਗੁਰਮੁਖ ਭਵ ਜਲ ਤਰੀਐ ਸਦ ਸੁਝੀ। ਗੁਰਮੁਖ ਸਰਬ ਸਰਵਿਦ ਜਾਣੈ, ਗੁਰਮੁਖ ਪਰਵਿਰਤ ਨਰਵਿਰਤ ਪਛਾਣੈ। ਗੁਰਮੁਖ ਤਾਰੇ ਪਾਰੋ ਤਾਰੇ, ਨਾਨਕ ਗੁਰਮੁਖ ਸ਼ਬਦ ਨਿਸਤਾਰੇ। ਨਾਮੇ ਰਾਤੇ ਹਉਮੈ ਜਾਏ, ਨਾਮ ਰਤੇ ਸਚ ਰਹੇ ਸਮਾਏ। ਨਾਮ ਰਤੇ ਜੋਗ ਜੁਗਤ ਵਿਚਾਰ, ਨਾਮ ਰਤੇ ਪਾਵਹਿ ਮੋਖ ਦਵਾਰ। ਨਾਮ ਰਤੇ ਤ੍ਰਿਭਵਨ ਸੋਝੀ ਹੋਏ, ਨਾਨਕ ਨਾਮ ਰਤੇ ਸਦਾ ਸੁਖ ਹੋਏ।
ਨਾਮ ਰਤੇ ਸਿਧ ਗੋਸ਼ਟ ਹੋਏ, ਨਾਮ ਰਤੇ ਸਦਾ ਤਪ ਹੋਏ, ਨਾਮ ਰਤੇ ਸਚ ਕਰਨੀ ਸਾਰ, ਨਾਮ ਰਤੇ ਗੁਣ ਗਿਆਨ ਵਿਚਾਰ। ਬਿਨ ਨਾਵੈ ਬੋਲੇ ਸਭ ਵੇਕਾਰ, ਨਾਨਕ ਨਾਮ ਰਤੇ ਤਿਨ ਕਉ ਜੈਕਾਰ। ਪੂਰੇ ਗੁਰ ਤੇ ਨਾਮ ਪਾਇਆ ਜਾਏ, ਜੋ ਜੁਗਤ ਸਚ ਰਹਿ ਸਮਾਏ। 12 ਮੈਂ ਜੋਗੀ ਪਰਮਾਏ, ਸੰਨਿਆਸੀ ਸੇ ਚਾਰ। ਗੁਰ ਕੈ ਸ਼ਬਦ ਜੋ ਮਰ ਜੀਵੈ, ਸੋ ਪਾਏ ਮੋਖ ਦੁਆਰ। ਬਿਨ ਸ਼ਬਦੈ ਸਭ ਦੂਜਾ ਲਾਗੇ, ਦੇਖੋ ਹਿਰਦੈ ਵਿਚਾਰ। ਨਾਨਕ ਵੱਡੇ ਸੇ ਵਡ ਭਾਗੀ, ਜਿਨੀ ਸਚ ਰਖਿਆ ਔਰ ਧਾਰ। ਗੁਰਮੁਖ ਰਤਨ ਲਹੈ ਲਿਵ ਲਾਏ, ਗੁਰਮੁਖ ਪਰਖੈ ਰਤਨ ਸੁਭਾਏ। ਗੁਰਮੁਖ ਸਾਚੀ ਕਾਰ ਕਮਾਏ, ਗੁਰਮੁਖ ਸਾਚੇ ਮਨ ਪਤੀ ਆਏ। ਗੁਰਮੁਖ ਲਖ ਲਖਾਏ ਤਿਸ ਭਾਵੈ, ਨਾਨਕ ਗੁਰਮੁਖ ਚੋਟ ਨ ਖਾਵੈ। ਗੁਰਮੁਖ ਨਾਮ ਦਾਨ ਇਸ਼ਨਾਨ, ਗੁਰਮੁਖ ਲਾਗੈ ਸਹਿਜ ਧਿਆਨ। ਗੁਰਮੁਖ ਪਾਵੈ ਦਰਗਹਿ ਮਾਨ, ਗੁਰਮੁਖ ਭਉ ਭੰਜਨ ਪ੍ਰਧਾਨ। ਗੁਰਮੁਖ ਕਰਨੀ ਕਾਰ ਕਰਾਏ, ਨਾਨਕ ਗੁਰਮੁਖ ਮੇਲ ਮਿਲਾਏ। ਗੁਰਮੁਖ ਸ਼ਸਤਰ ਸਿਮਰਤ ਬੇਦ, ਗੁਰਮੁਖ ਪਾਵੈ ਘਟ ਘਟ ਭੇਦ। ਗੁਰਮੁਖ ਵੈਰ ਵਿਰੋਧ ਗਵਾਵੈ, ਗੁਰਮੁਖ ਸਗਲੀ ਕੰਤ ਮਿਟਾਵੈ। ਗੁਰਮੁਖ ਰਾਮ ਨਾਮ ਰੰਗ ਰਾਤਾ, ਨਾਨਕ ਗੁਰਮੁਖ ਖਸਮ ਪਛਾਤਾ। ਬਿਨ ਗੁਰ ਭਰਮੈ ਆਵੈ ਜਾਏ, ਬਿਨ ਗੁਰ ਕਾਲ ਨਾ ਪਵਈ ਥਾਏ। ਬਿਨ ਗੁਰ ਮਨੁ ਆਤ ਡੁਲਾਏ, ਬਿਨ ਗੁਰ ਤ੍ਰਿਪਤ ਨਹੀਂ ਬਿਖ ਖਾਏ। ਬਿਨ ਗੁਰ ਵਿਸਿਅਰ ਡਸੈ ਮਰ ਬਾਟ, ਨਾਨਕ ਗੁਰ ਬਿਨ ਘਾਟੇ ਘਾਟ। ਜਿਸ ਗੁਰ ਮਿਲੈ ਤਿਸ ਪਾਰ ਉਤਾਰੈ, ਅਵਗੁਣ ਮਿਟੈ ਗੁਣ ਨਿਸਤਾਰੈ। ਮੁਕਤ ਮਹਾ ਸੁਖ ਗੁਰ ਸ਼ਬਦ ਵਿਚਾਰ, ਗੁਰਮੁਖ ਕਦੇ ਨ ਆਵੈ ਹਾਰ। ਤਨ ਹਟੜੀਓ ਮਨ ਵਣਜਾਰਾ, ਨਾਨਕ ਸਹਿਜੇ ਸਚ ਵਾਪਾਰਾ। ਗੁਰਮੁਖ ਬਾਂਧਿਓ ਸੇਤ ਬਧਾਤੈ, ਲੰਕਾ ਲੂਟੀ ਦੈ ਤੋ ਸੰਤਾਪੈ। ਰਾਮਚੰਦ ਮਾਰਿਓ ਅਹਿ ਰਾਵਣੋ, ਬੇਦ ਭੀਖਣੋ ਗੁਰਮੁਖ ਪਰਚਾਇਣ। ਗੁਰਮੁਖ ਸਾਇਰੋ ਪਾਹਣ ਤਾਰੇ, ਗੁਰਮੁਖ ਕੋਟ 33 ਉਧਾਰੇ। ਗੁਰਮੁਖ ਚੁਕੈ ਆਵਣ ਜਾਣ, ਗੁਰਮੁਖ ਦਰਗਹਿ ਪਾਵੈ ਮਾਨ। ਗੁਰਮੁਖ ਖੋਟੇ ਖਰੇ ਪਛਾਣ, ਗੁਰਮੁਖ ਲਾਗੈ ਸਹਿ ਧਿਆਨ। ਗੁਰਮੁਖ ਦਰਗਹਿ ਸਿਫਤ ਸਮਾਏ, ਨਾਨਕ ਗੁਰਮੁਖ ਬੰਧ ਨ ਪਾਏ। ਗੁਰਮੁਖ ਨਾਮ ਨਰਿੰਜਨ ਪਾਏ, ਗੁਰਮੁਖ ਹਉਮੈ ਸ਼ਬਦ ਜਲਾਏ। ਗੁਰਮੁਖ ਸਾਚੇ ਕੇ ਗੁਣ ਗਾਏ, ਗੁਰਮੁਖ ਸਾਚਾ ਰਹਿ ਸਮਾਏ। ਗੁਰਮੁਖੋ ਸਾਚੋ ਨਾਮ ਪਤ ਊਤਮ ਹੋਏ, ਨਾਨਕ ਗੁਰਮੁਖ ਸਗਲ ਭਵਨ ਕੀ ਸੋਝੀ ਹੋਏ। ਕਵਣ ਮੂਲ ਕਵਣ ਮਤ ਬੇਲਾ, ਤੇਰਾ ਕਵਣ ਗੁਰੂ ਜਿਸ ਕਾ ਤੂ ਚੇਲਾ। ਕਵਣ ਕਥਾ ਲੈ ਰਹੋ ਨਿਰਾਲੇ, ਬੋਲੇ ਨਾਨਕ ਸੁਣੋ ਤੁਮ ਬਾਲੇ। ਇਸ ਕਥਾ ਕਾਹਦੇ ਵਿਚਾਰ, ਭਵਜਲ ਸ਼ਬਦ ਲਗਾਵਣ ਹਾਰ। ਪਵਨ ਆਰੰਭੋ ਸਤਿਗੁਰ ਮਤ ਬੇਲਾ, ਸ਼ਬਦ ਗੁਰੂ ਸੁਰਤ ਤੁਨ ਚੇਲਾ। ਕਥ ਕਥਾ ਲੈ ਰਹੋ ਨਿਰਾਲਾ, ਨਾਨਕ ਜੁਗ ਜੁਗ ਗੁਰ ਗੋਪਾਲਾ। ਸ਼ਲੋਕ ਕਬੀਰ ਕਸੌਟੀ RAM ਕੀ, ਝੂਠਾ ਟਕੈ ਨਾ ਕੋਇ। RAM ਕਸੌਟੀ ਸੋ ਸਹੈ, ਜੋ ਮਰ ਜੀਵੈ ਹੋਇ। ਮਹੱਲਾ ਤੀਜਾ। ਕਿਉ ਕਰਿਓ ਮਨ ਮਾਰੀਐ, ਕਿਉ ਕਰ ਮਿਰਤਕ ਹੋਈ। ਕਹਿਆ ਸ਼ਬਦ ਨ ਮਾਨਈ, ਹਉਮੈ ਛੱਡੈ ਨਾ ਕੋਇ। ਗੁਰ ਪ੍ਰਸਾਦੀ ਹਉਮੈ ਛੁਟੈ, ਜੀਵਨ ਮੁਕਤ ਸੋ ਹੋਏ। ਨਾਨਕ ਜਿਸਨੂੰ ਬਖਸ਼ੇ ਤਿਸ ਮਿਲੈ, ਤਿਸ ਬਿਘਨ ਨਾ ਲਾਗੈ ਕੋਇ। ਮਹੱਲਾ ਤੀਜਾ। ਜੀਵਤ ਮਰਣਾ ਸਭ ਕੂਕ ਹੈ, ਜੀਵਨ ਮੁਕਤ ਕਿਉ ਹੋਏ। ਭੈ ਕਾ ਸੰਜਮ ਜੇ ਕਰੇ, ਦਾਰੂ ਭਾਉ ਲਾਏ। ਅਨ ਦਿਨ ਗੁਣ ਗਾਵੈ ਸੁਖ ਸਹਜੇ, ਬਿਖ ਭਵ ਜਲ ਨਾਮ ਤਰੇ।
ਨਾਨਕ ਗੁਰਮੁਖ ਪਾਈਐ ਜਾ ਕੋ ਨਦਰ ਕਰੇ ਪੌੜੀ। ਦੂਜਾ ਭਾਉ ਰਚਾਇਓਨ ਤ੍ਰੈ ਗੁਣ ਵਰਤਾਰਾ, ਬ੍ਰਹਮਾ ਬਿਸ਼ਨ ਮਹੇਸ਼ ਉਪਾਏ ਅਨ ਹੁਕਮ ਕਮਾਵਨ ਕਾਰਾ। ਪੰਡਿਤ ਪੜਦੇ ਜੋਤ ਕੀ ਨਾ ਬੂਝਹਿ ਵਿਚਾਰਾ, ਸਭ ਕਿਛ ਤੇਰਾ ਖੇਲ ਹੈ ਸਚ ਸਿਰਜਣਹਾਰਾ। ਜਿਸ ਭਾਵੈ ਤਿਸ ਬਖਸ਼ ਲਹੈ ਸਚ ਸ਼ਬਦ ਸਮਾਈ। ਵਾਹ ਵਾਹ ਸੱਚੇ ਪਾਤਸ਼ਾਹ ਤੂੰ ਸੱਚੀ ਨਾਈ। ਸ਼ਲੋਕ ਮਹੱਲਾ ਤੀਜਾ। ਮਨ ਕਾ ਝੂਠਾ ਝੂਠ ਕਮਾਵੈ, ਮਾਇਆ ਨੂੰ ਫਿਰੈ ਤਪਾ ਸਦਾਵੈ। ਭਰਮੇ ਭੂਲਾ ਸਭ ਤੀਰਥ ਗਹੈ, ਓਹ ਤਪਾ ਕੈਸੇ ਪਰਮਗਤ ਲਹੈ। ਗੁਰ ਪ੍ਰਸਾਦੀ ਕੂ ਸਚ ਕਮਾਵੈ, ਨਾਨਕ ਸੋ ਤਪਾ ਮੋਖ ਅੰਤਰ ਪਾਵੈ। ਮਹੱਲਾ ਤੀਜਾ। ਸੋ ਤਪਾ ਜਿਹੋ ਤਪ ਘਾਲੇ, ਸਤਿਗੁਰ ਨੋ ਮਿਲੈ ਸ਼ਬਦ ਸਮਾਲੇ। ਸਤਿਗੁਰ ਕੀ ਸੇਵਾ ਇਹੋ ਤਪ ਪਰਵਾਨ, ਨਾਨਕ ਸੋ ਤਪਾ ਦਰਗਹਿ ਪਾਵੈ ਮਾਨ। ਪੌੜੀ। ਰਾਤ ਦਿਨ ਸਿਓ ਪਾਇਆ ਨਹੁ, ਸੰਸਾਰ ਕੀ ਵਰਤਣਾ। ਗੁਰਮਤੀ ਘਟ ਚਾਨਣਾ, ਆਨੇਰ ਬਨਾਸਣਾ। ਹੁਕਮੈ ਹੀ ਸਭ ਸਾਜੀਆ ਨ, ਰਵਿਆ ਸਭ ਵਣ ਤ੍ਰਿਣ। ਸਭ ਕਿਛ ਆਪੇ ਆਪ ਹੈ, ਗੁਰਮੁਖ ਸਦਾ ਹਰ ਭਾਣ। ਸਬਦੇ ਹੀ ਸੋਝੀ ਪਈ, ਸੱਚੈ ਆਪ 부ਝਾਈ। ਵਾਹ ਵਾਹ ਸੱਚੇ ਪਾਤਸ਼ਾਹ ਤੂੰ ਸੱਚੀ ਨਾਈ। ਸ਼ਲੋਕ ਮਹੱਲਾ ਤੀਜਾ। ਅਬ ਆਗਤ ਇਹ ਨਾ ਆਖੀਆ ਨਹੁ, ਜਿਨ ਕੈ ਚਿਤ ਮਹਿ ਭਰਮ। ਤਿਸ ਦਾ ਦਿੱਤਾ ਨਾਨਕਾ ਤਿਹੋ ਜਿਹਾ ਧਰਮ। ਆਬੈ ਨਰੰਜਨ ਪਰਮ ਪਦ, ਤਾ ਕਾ ਭੂਖਾ ਹੋਈ। ਤਿਸ ਕਾ ਭੋਜਨ ਨਾਨਕਾ, ਵਿਰਲਾ ਪਾਏ ਕੋਏ। ਮਹੱਲਾ ਤੀਜਾ। ਅਬ ਆਗਤ ਇਹ ਨਾ ਆਖੀਆ ਨਹੁ, ਜੇ ਪਰ ਘਰ ਭੋਜਨ ਕਰੇਨ। ਉਦਰੈ ਕਾਰਣ ਆਪਣੇ, ਬਹਿਲੇ ਭੇਖ ਕਰੇਨ। ਅਬ ਆਗਤ ਇਹ ਨਾ ਆਖੀਆ ਨਹੁ, ਜੇ ਪਰ ਘਰ ਭੋਜਨ ਕਰੇਨ। ਉਦਰੈ ਕਾਰਣ ਆਪਣੇ, ਬਹਿਲੇ ਭੇਖ ਕਰੇਨ। ਅਬ ਆਗਤ ਸੇਈ ਨਾਨਕਾ, ਜੇ ਆਤਮ ਗੌਣ ਕਰੇਨ। ਭਾਲ ਲਹਿਨ ਸੋ ਆਪਣਾ, ਨਿਜ ਘਰ ਰਹਿਣ ਕਰੇਨ। ਪੌੜੀ। ਅੰਬਰ ਧਰਤ ਵਿਛੋੜਿਆ ਨਹੁ, ਵਿੱਚ ਸੱਚਾ ਅਸਰਾਉ। ਘਰ ਦਰ ਸਭੋ ਸੱਚ ਹੈ, ਜਿਸ ਵਿੱਚ ਸੱਚਾ ਨਾਉ। ਸਭ ਸੱਚਾ ਹੁਕਮ ਵਰਤਦਾ, ਗੁਰਮੁਖ ਸੱਚ ਸਮਾਉ। ਸੱਚਾ ਆਪ ਤਖਤ ਸੱਚਾ, ਬਹਿ ਸੱਚਾ ਕਰੇ ਨਿਆਉ। ਸਭ ਸੱਚੋ ਸੱਚ ਵਰਤਦਾ, ਗੁਰਮੁਖ ਅਲਖ ਲਖਾਈ। ਵਾਹ ਵਾਹ ਸੱਚੇ ਪਾਤਸ਼ਾਹ ਤੂੰ ਸੱਚੀ ਨਾਈ। ਸ਼ਲੋਕ ਮਹੱਲਾ ਤੀਜਾ। ਰਹਿਣ ਆਇਰ ਮਹਿ ਅਨੰਤ ਹੈ, ਕੂੜੀ ਆਵੈ ਜਾਏ। ਭਾਣਾ ਚੱਲੈ ਆਪਣਾ, ਬਹੁਤੀ ਲਹੈ ਸਜਾਏ। ਰਹਿਣ ਆਇਰ ਮਹਿ ਸਭ ਕਿਛ ਹੈ, ਕਰਮੀ ਪੱਲੇ ਪਾਏ। ਨਾਨਕ ਨੌ ਨਿਧ ਪਾਈਐ, ਜੇ ਚੱਲੈ ਤਿਸੈ ਰਜਾਈ। ਮਹੱਲਾ ਤੀਜਾ। ਸਹਜੇ ਸਤਿਗੁਰ ਨਾ ਸੇਵਿਓ, ਵਿੱਚ ਹਉਮੈ ਜਨਮ ਬਿਨਾਸ਼। ਰਸਨਾ ਹਰ ਰਸਨਾ ਚਖਿਓ, ਕਮਲ ਨਾ ਹੋਇਓ ਪ੍ਰਗਾਸ। ਬਿਖ ਖਾਦੀ ਮਨ ਮੁਖ ਮੋਆ, ਮਾਇਆ ਮੋਹਿ ਵਿਨਾਸ਼। ਇਕਸ ਹਰ ਕੇ ਨਾਮ ਵੈਣਾ, ਧ੍ਰਿਗ ਜੀਵਨ ਧ੍ਰਿਗ ਵਾਸ। ਜਾ ਆਪੇ ਨਦਰ ਕਰੇ ਪ੍ਰਭ ਸੱਚਾ, ਤਾਂ ਹੋਵੈ ਦਾਸਨ ਦਾਸ। ਤਾਂ ਅਨ ਦਿਨ ਸੇਵਾ ਕਰੇ ਸਤਿਗੁਰੂ ਕੀ, ਕਬਹਿ ਨਾ ਛੋਡੈ ਪਾਸ। ਜਿਉ ਜਲ ਮਹਿ ਕਮਲ ਲਿਪਤੋ ਵਰਤੈ, ਤਿਉ ਵਿਚੈ ਗ੍ਰਹਿ ਉਦਾਸ। ਜਨ ਨਾਨਕ ਕਰੇ ਕਰਾਇਆ ਸਭ ਕੋ, ਜਿਉ ਭਾਵੈ ਤਿਵ ਹਰ ਗੁਣ ਤਾਸ। ਪੌੜੀ। ਛਤੀ ਜੁਗ ਗੁਬਾਰ, ਸਾਇ ਆਪੇ ਗਣਤ ਕੀਨੀ।
ਆਪੇ ਸ੍ਰਿਸ਼ਟ ਸਭ ਸਾਜੀਆ ਨਉ ਆਪ ਮਤ ਦੀਨੀ। ਸਿਮਰਤ ਸਾਸਤ ਸਾਜਿਆ ਨਉ ਪਾਪ ਪੁੰਨ ਗਣਤ ਗਣੀਨੀ। ਜਿਸ ਬੁਝਾਏ ਸੋ ਬੁਝਸੀ ਸੱਚਾ ਸ਼ਬਦ ਪਤੀਨੀ। ਸਭ ਆਪੇ ਆਪ ਵਰਤਦਾ ਆਪੇ ਬਖਸ਼ ਮਿਲਾਈ। ਵਾਹ ਵਾਹ ਸੱਚੇ ਪਾਤਸ਼ਾਹ ਤੂੰ ਸੱਚੀ ਨਾਈ। ਸ਼ਲੋਕ ਮਹੱਲਾ ਤੀਜਾ। ਇਹੋ ਤਨ ਸਭੋ ਰਤ ਹੈ ਰਤ ਬਿਨ ਤਨ ਨਾ ਹੋਏ। ਜੋ ਸਹਿ ਰਤੇ ਆਪਣਾ ਤਿਨ ਤਨ ਲੋਭ ਰਤ ਨਾ ਹੋਏ। ਭੈ ਪੈ ਤਨ ਖੀਣ ਹੋਏ ਲੋਭ ਰਤ ਵਿੱਚੋਂ ਜਾਏ। ਜੋ ਬੈ ਸੰਤਰ ਧਾਤ ਸੁਧ ਹੋਏ ਤਿਉ ਹਰ ਕਾ ਭਾਉ ਦੁਰਮਤ ਮੈਲ ਗਵਾਏ। ਨਾਨਕ ਤੇ ਜਨ ਸੋਹਣੇ ਜੋ ਰਤੇ ਹਰ ਰੰਗ ਲਾਏ। ਮਹੱਲਾ ਤੀਜਾ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਰਹਿ ਰਾਸ ਸਾਹਿਬ ਹਰ ਜੁਗ ਜੁਗ ਭਗਤ ਪਾਇਆ। ਪੈਜ ਰਖਦਾ ਆਇਆ ਰਾਮ ਰਾਜੇ। ਹਰਨਾਖਸ ਦੁਸ਼ਟ ਹਰ ਮਾਰਿਆ ਪ੍ਰਹਿਲਾਦ ਤਰ ਆਇਆ। ਅਹੰਕਾਰੀਆਂ ਨਿੰਦਕਾ ਪਿੱਠ ਦੇ ਨਾਮ ਦੇਵ ਮੁਖ ਲਾਇਆ। ਜਨ ਨਾਨਕ ਐਸਾ ਹਰ ਸੇਵਿਆ ਅੰਤ ਲੈ ਛਡਾਇਆ। ਇਕ ਓੰਕਾਰ ਸਤਿਗੁਰ ਪ੍ਰਸਾਦਿ। ਸ਼ਲੋਕ ਮਹੱਲਾ ਪਹਿਲਾ। ਦੁਖ ਦਾਰੂ ਸੁਖ ਰੋਗ ਪਿਆ ਜਾਂ ਸੁਖਤਾਮ ਨਾ ਹੋਈ। ਤੂੰ ਕਰਤਾ ਕਰਣਾ ਮੈਂ ਨਾਹੀ ਜਾਹਾਂ ਕਰੀ ਨਾ ਹੋਈ। ਬਲਿਹਾਰੀ ਕੁਦਰਤ ਵਸਿਆ ਤੇਰਾ ਅੰਤ ਨਾ ਜਾਈ। ਲਖਿਆ ਰਹਾਉ ਜਾਤ ਮਹਿ ਜੋਤ ਜੋਤ ਮਹਿ ਜਾਤਾ। ਕਲਕਲਾ ਭਰਪੂਰ ਰਹਿਆ। ਤੂੰ ਸੱਚਾ ਸਾਹਿਬ ਸਿਫਤ ਸਵਾਲਿਓ ਜਿਨ ਕੀਤੀ ਸੋ ਪਾਰ ਪਿਆ। ਕਹੋ ਨਾਨਕ ਕਰਤੇ ਕੀਆ ਬਾਤਾਂ ਜੋ ਕਿਛ ਕਰਨਾ ਸੋ ਕਰ ਰਹਿਆ। ਸੋ ਦਰ ਰਾਗ ਆਸਾ ਮਹੱਲਾ ਪਹਿਲਾ। ਇਕ ਓੰਕਾਰ ਸਤਿਗੁਰ ਪ੍ਰਸਾਦ। ਸੋ ਦਰ ਤੇਰਾ ਕੇਹਾ ਸੋ ਕਾਰ ਕੇਹਾ। ਜਿਤ ਬਹਿ ਸਰਬ ਸੰਭਾਲੇ ਵਾਜੇ ਤੇਰੇ ਨਾਦ ਨੇ ਕਸੰਖਾ। ਕੇਤੇ ਤੇਰੇ ਵਾਵਣ ਹਾਰੇ ਕੇਤੇ ਤੇਰੇ ਰਾਗ ਪਰੀ ਸਿਉ ਕਈਐ। ਕੇਤੇ ਤੇਰੇ ਗਾਵਣ ਹਾਰੇ ਗਾਵਨ ਤੁਧਨੋ ਪਵਨ ਪਾਣੀ ਵੈ ਸੰਤਰ। ਗਾਵੈ ਰਾਜਾ ਧਰਮ ਦੁਆਰੇ ਗਾਵਨ ਤੁਧਨੋ ਚਿਤ ਗੁਪਤ ਲਿਖ ਜਾਣਨ। ਲਿਖ ਲਿਖ ਧਰਮ ਵਿਚਾਰੇ ਗਾਵਨ ਤੁਧਨੋ ਈਸ਼ਰ ਬ੍ਰਹਮਾ ਦੇ ਸੌਂਤਰੇ ਸਦਾ ਸਵਾਰੇ। ਗਾਵਨ ਤੁਧਨੋ ਇੰਦਰ ਇੰਦਰਾਸਣ ਬੈਠੇ ਦੇਵਤਿਆਂ ਦਰ ਨਾਲੇ। ਗਾਵਨ ਤੁਧਨੋ ਸਿੱਧ ਸਮਾਧੀ ਅੰਦਰ। ਗਾਵਨ ਤੁਧਨੋ ਸਾਧ ਵਿਚਾਰੇ ਗਾਵਨ ਤੁਧਨੋ ਜਤੀ ਸਤੀ ਸੰਤੋਖੀ। ਗਾਵਨ ਤੁਧਨੋ ਵੀਰ ਕਰਾਰੇ ਗਾਵਨ ਤੁਧਨੋ ਪੰਡਤ ਪੜਨ ਰਖੀ ਸਰ ਜੁਗ ਜੁਗ ਵੇਦਾ ਨਾਲੇ। ਗਾਵਨ ਤੁਧਨੋ ਮੋਹਣੀ ਆਵਨ ਮੋਹਨ ਸੁਰਗ ਮਚ ਪਿਆਲੇ। ਗਾਵਨ ਤੁਧਨੋ ਰਤਨੁ ਪਾਏ ਤੇਰੇ 68 ਤੀਰਥ ਨਾਲੇ। ਗਾਵਨ ਤੁਧਨੋ ਜੋਧ ਮਹਾਵਲ ਸੂਰਾ ਗਾਵਨ ਤੁਧਨੋ ਖਾਣੀ ਚਾਰੇ। ਗਾਵਨ ਤੁਧਨੋ ਖੰਡ ਮੰਡਲ ਬ੍ਰਹਮੰਡਾ ਕਰ ਕਰ ਰਖੇ ਤੇਰੇ ਤਾਰੇ। ਸਈ ਤੁਧਨੋ ਗਾਵਨ ਜੋ ਤੁਧ ਭਾਵਨ ਰਤੇ ਤੇਰੇ ਭਗਤ ਰਸਾਲੇ। ਹੋਰ ਕੇਤੇ ਤੁਧਨੋ ਗਾਵਨ ਸੇ ਮੈਂ ਚਿਤ ਨਾ ਆਵਨ। ਨਾਨਕ ਕਿਆ ਵਿਚਾਰੇ ਸੋਈ ਸੋਈ ਸਦਾ ਸਚ ਸਾਹਿਬ। ਸਾਚਾ ਸਾਚੀ ਨਾਈ ਹੈ ਭੀ ਹੋਸੀ ਜਾਏ। ਨਾ ਜਾਸੀ ਰਚਨਾ ਜਿਨ ਰਚਾਈ। ਰੰਗੀ ਰੰਗੀ ਭਾਂਤੀ ਕਰ ਕਰ ਜਿਨਸੀ ਮਾਇਆ ਜਿਨੁ ਪਾਈ। ਕਰ ਕਰ ਦੇਖੈ ਕੀਤਾ ਆਪਣਾ ਜਿਉ ਤਿਸ ਦੀ ਵਡਿਆਈ। ਜੋ ਤਿਸ ਭਾਵੈ ਸੋਈ ਕਰਸੀ ਫਿਰ ਹੁਕਮ ਨਾ ਕਰਨਾ ਜਾਈ। ਸੋ ਪਾਤਸ਼ਾਹ ਸਾਹਪਤ ਸਾਹਿਬ ਨਾਨਕ ਰਹਿਣ ਰਜਾਈ। ਆਸਾ ਮਹੱਲਾ ਪਹਿਲਾ। ਸੁਣ ਵੱਡਾ ਆਖੈ ਸਭ ਕੋਏ ਕੇਵਡ ਵੱਡਾ ਡੀਠਾ ਹੋਏ। ਕੀਮਤ ਪਾਏ ਨਾ ਕਹਿਆ ਜਾਏ ਕਹਿਣ ਵਾਲੇ ਤੇਰੇ ਰਹਿ ਸਮਾਏ।
ਵੱਡੇ ਮੇਰੇ ਸਾਹਿਬਾ ਗਹਿਰ ਗੰਭੀਰਾ ਗੁਣੀ ਗਹੀਰਾ, ਕੋਇ ਨਾ ਜਾਣੈ ਤੇਰਾ ਕੀਤਾ ਕੇਵੜ ਚੀਰਾ ਰਹਾਉ। ਸਭ ਸੁਰਤੀ ਮਿਲ ਸੁਰਤ ਕਮਾਈ, ਸਭ ਕੀਮਤ ਮਿਲ ਕੀਮਤ ਪਾਈ। ਗਿਆਨੀ ਧਿਆਨੀ ਗੁਰ ਗੁਰਹਾਈ, ਕਹਿਣ ਨਾ ਜਾਈ ਤੇਰੀ ਤਿਲ ਵਡਿਆਈ। ਸਭ ਸਤ ਸਭ ਤਪ ਸਭ ਚੰਗਿਆਈਆ, ਸਿੱਧਾ ਪੁਰਖਾ ਕੀਆ ਵਡਿਆਈਆ। ਤੁਧ ਬਿਨ ਸਦੀ ਕਿਨੈ ਨਾ ਪਾਈਆ, ਕਰਮ ਮਿਲੈ ਨਾਹੀ ਠਾਕਰਾ ਹਾਈਆ। ਆਖਣ ਵਾਲਾ ਕਿਆ ਵਿਚਾਰਾ, ਸਿਫਤੀ ਭਰੇ ਤੇਰੇ ਭੰਡਾਰਾ। ਜਿਸ ਤੂੰ ਦੇਹ ਤਿਸੈ ਕਿਆ ਚਾਰਾ, ਨਾਨਕ ਸੱਚ ਸਵਾਰਨ ਹਾਰਾ। ਸਾ ਮਹੱਲਾ ਪਹਿਲਾ। ਆਖਾਂ ਜੀਵਾਂ ਵਿਸਰੈ ਮਰ ਜਾਓ, ਆਖਣ ਔਖਾ ਸਾਚਾ ਨਾਉ। ਸਾਚੇ ਨਾਮ ਕੀ ਲਾਗੈ ਭੂਖ, ਉਤ ਭੂਖੈ ਖਾਏ ਚਲੀਐ ਦੁਖ। ਸੋ ਕਿਉ ਵਿਸਰੈ ਮੇਰੀ ਮਾਏ, ਸਾਚਾ ਸਾਹਿਬ ਸਾਚੈ ਨਾਇ ਰਹਾਉ। ਸਾਚੇ ਨਾਮ ਕੀ ਤਿਲ ਵਡਿਆਈ, ਆਖ ਥਕੇ ਕੀਮਤ ਨਹੀਂ ਪਾਈ। ਜੇ ਸਭ ਮਿਲ ਕੇ ਆਖਣ ਪਾਹੇ, ਵੱਡਾ ਨਾ ਹੋਵੈ ਕਾਟ ਨਾ ਜਾਏ। ਨਾ ਉਹ ਮਰੈ ਨਾ ਹੋਵੈ ਸੋਗ, ਦੇਂਦਾ ਰਹਿ ਨਾ ਚੁਕੈ ਭੋਗ। ਗੁਣ ਇਹੋ ਹੋਰ ਨਾਹੀ ਕੋਇ, ਨਾ ਕੋ ਹੋਆ ਨਾ ਕੋ ਹੋਏ। ਜੇ ਵਡਿਆਪ ਤੇਵੜ ਤੇਰੀ ਦਾਤ, ਜਿਨ ਦਿਨ ਕਰ ਕੈ ਕੀਤੀ ਰਾਤ। ਖਸਮ ਵਿਸਾਰਹਿ ਤੇ ਕਮ ਜਾਤ, ਨਾਨਕ ਨਾਵੈ ਬਾਜ ਸੁਨਾਤ। ਰਾਗ ਗੁਜਰੀ ਮਹੱਲਾ ਚੌਥਾ। ਹਰ ਕੇ ਜਨ ਸਤਿਗੁਰ ਸਤਿਪੁਰਖਾ, ਬਿਨਉ ਕਰਮ ਗੁਰ ਪਾਸ। ਹਮ ਕੀਰੇ ਕਰਮ ਸਤਿਗੁਰ ਸਰਣਾਈ, ਕਰ ਦਇਆ ਨਾਮ ਪ੍ਰਗਾਸ। ਮੇਰੇ ਮੀਤ ਗੁਰ ਦੇ ਮੌਕਾ, ਰਾਮ ਨਾਮ ਪ੍ਰਗਾਸ। ਗੁਰਮਤਿ ਨਾਮ ਮੇਰਾ ਪ੍ਰਾਨ ਸਖਾਈ, ਹਰ ਕੀਰਤ ਹਮਰੀ ਰਹਿ ਰਾਸ ਰਹਾਉ। ਹਰ ਜਨ ਕੇ ਵਡ ਭਾਗ ਵਡੇਰੇ, ਜਿਨ ਹਰ ਹਰ ਸਰਦਾ ਹਰ ਪਿਆਸ। ਹਰ ਹਰ ਨਾਮ ਮਿਲੈ ਤ੍ਰਿਪਤਾ ਸਹਿ, ਮਿਲ ਸੰਗਤ ਗੁਣ ਪ੍ਰਗਾਸ। ਜਿਨ ਹਰ ਹਰ ਹਰਸ ਨਾਮ ਨ ਪਾਇਆ, ਤੇ ਭਾਗਹੀਣ ਜਮ ਪਾਸ। ਜੋ ਸਤਿਗੁਰ ਸਰਣ ਸੰਗਤ ਨਹੀਂ ਆਏ, ਤ੍ਰਿਗ ਜੀਵੇ ਤ੍ਰਿਗ ਜੀਵਾਸ। ਜਿਨ ਹਰ ਜਨ ਸਤਿਗੁਰ ਸੰਗਤ ਪਾਈ, ਤਿਨ ਤੁਰਮਸਤਕ ਲਿਖਿਆ ਲਿਖਾਸ। ਤਨ ਧਨ ਸਤ ਸੰਗਤ ਜਿਤ ਹਰ ਰਸ ਪਾਇਆ, ਮਿਲ ਜਨ ਨਾਨਕ ਨਾਮ ਪ੍ਰਗਾਸ। ਰਾਗ ਗੁਜਰੀ ਮਹੱਲਾ ਪੰਜਵਾ। ਕਾਹੇ ਰੇ ਮਨ ਚਿਤ ਵਹਿ ਉਦਮ, ਜਾਂ ਆ ਹਰ ਹਰ ਜੀਉ ਪਰਿਆ। ਸੈਲ ਪੱਥਰ ਮੈਂ ਜੰਤੂ ਪਾਏ, ਤਾਂ ਕਾਰਜ ਕਾਗੇ ਕਰ ਧਰਿਆ। ਮੇਰੇ ਮਾਧਵ ਜੀ ਸਤ ਸੰਗਤ ਮਿਲੇ ਸੋ ਤਰਿਆ। ਗੁਰ ਪ੍ਰਸਾਦ ਪਰਮ ਪਦ ਪਾਇਆ, ਸੂਕੇ ਕਾਸ਼ਟ ਹਰਿਆ ਰਹਾਉ। ਜਨਨ ਪਿਤਾ ਲੋਕ ਸਤਵੰਤਾ, ਕੋਇ ਨਾ ਕਿਸ ਕੀ ਧਰਿਆ। ਸਿਰ ਸਿਰ ਜਗ ਸੰਬਾਹੇ, ਠਾਕੁਰ ਕਾਹੇ ਮਨ ਪਾਉ ਕਰਿਆ। ਊਡੇ ਊਡ ਆਵੈ ਸੈ ਕੋਸਾ, ਤਿਸ ਪਾਛੈ ਬਚਰੇ ਚਰਿਆ। ਤਿਨ ਕੌਣ ਖਿਲਾਵੈ ਕੌਣ ਚੁਗਾਵੈ, ਮਨ ਮਹਿ ਸਿਮਰਨ ਕਰਿਆ। ਸਭ ਨਿਧਾਨ ਦਸ ਅਸ਼ਟ ਸਿਧਾਨ, ਠਾਕੁਰ ਕਰ ਤਲ ਧਰਿਆ। ਜਨ ਨਾਨਕ ਬਲ ਬਲ ਸਦ ਬਲ ਜਾਈਐ, ਤੇਰਾ ਅੰਤ ਨ ਪਾਰਾਵਰਿਆ। ਜਨ ਨਾਨਕ ਬਲ ਬਲ ਸਦ ਬਲ ਜਾਈਐ, ਤੇਰਾ ਅੰਤ ਨ ਪਾਰਾਵਰਿਆ। ਰਾਗ ਆਸਾ ਮਹੱਲਾ ਚੌਥਾ। ਸੋ ਪੁਰਖ ਇਕ ਓੰਕਾਰ, ਸਤਿਗੁਰ ਪ੍ਰਸਾਦ। ਸੋ ਪੁਰਖ ਨਿਰੰਜਨ, ਹਰ ਪੁਰਖ ਨਿਰੰਜਨ। ਹਰ ਅਗਮਾਗਮ ਅਪਾਰਾ, ਸਭ ਧਿਆਵੈ ਹੈ ਸਭ ਧਿਆਵੈ ਹੈ ਤੁਧ ਜੀ। ਹਰ ਸੱਚੇ ਸਿਰਜਣਹਾਰਾ, ਸਭ ਜੀਅ ਤੁਮਾਰੇ ਜੀ। ਤੂੰ ਜੀਆਂ ਕਾ ਦਾਤਾਰਾ, ਹਰ ਧਿਆਵੋ ਸੰਤੋ ਜੀ। ਸਭ ਦੁਖ ਵਿਸਾਰਣਹਾਰਾ, ਹਰ ਆਪੇ ਠਾਕੁਰ ਆਪੇ ਸੇਵਕ ਜੀ। ਕਿਆ ਨਾਨਕ ਜੰਤ ਵਿਚਾਰਾ, ਤੂੰ ਘਟ ਘਟ ਅੰਤਰ ਸਰਬ ਨਿਰੰਤਰ ਜੀ। ਹਰ ਏਕੋ ਪੁਰਖ ਸਮਾਣਾ,
ਇਕ ਦਾਤੇ ਇਕ ਭੇਖਾਰੀ ਜੀ, ਸਭ ਤੇਰੇ ਚੋਜ ਵਿਡਾਣਾ। ਤੂੰ ਆਪੇ ਦਾਤਾ ਆਪੇ ਪਹੁਤਾ ਜੀ, ਹਉ ਤੁਧ ਬਿਨਾ ਔਰ ਨਾ ਜਾਣਾ। ਤੂੰ ਪਾਰ ਬ੍ਰਹਮ ਬੇਅੰਤ ਬੇਅੰਤ ਜੀ, ਤੇਰੇ ਕਿਆ ਗੁਣ ਆਖ ਵਖਾਣਾ। ਜੋ ਸੇਵੈ ਜੋ ਸੇਵੈ ਤੁਝ ਜੀ, ਜਨ ਨਾਨਕ ਤਿਨ ਕੁਰਬਾਣਾ। ਹਰ ਧਿਆਵਹਿ ਤੁਧ ਜੀ, ਸੇ ਜਨ ਜੁਗ ਮਹਿ ਸੁਖ ਵਾਸੀ। ਸੇ ਮੁਕਤ ਪਏ ਜਿਨ ਹਰ ਧਿਆਇਆ ਜੀ, ਤਿਨ ਟੂਟੀ ਜਮ ਕੀ ਫਾਸੀ। ਜਿਨ ਹਰ ਨਿਰਭਉ ਧਿਆਇਆ ਜੀ, ਤਿਨ ਕਾ ਪਾਉ ਸਭ ਗਵਾਸੀ। ਜਿਨ ਸੇਵਿਆ ਮੇਰਾ ਹਰ ਜੀ, ਤੇ ਹਰ ਹਰ ਰੂਪ ਸਮਾਸੀ। ਸੇ ਤਨ ਜਿਨ ਹਰ ਧਿਆਇਆ ਜੀ, ਜਨ ਨਾਨਕ ਤਿਨ ਬਲ ਜਾਸੀ। ਤੇਰੀ ਭਗਤ ਭੰਡਾਰ ਜੀ, ਪਰੇ ਬੇਅੰਤ ਬੇਅੰਤਾ। ਤੇਰੇ ਭਗਤ ਸਲਾਹਨ ਤੁਝ ਜੀ, ਹਰ ਅਨਕ ਅਨੇਕ ਅਨੰਤਾ। ਤੇਰੀ ਅਨਕ ਕਰੈ ਹਰ ਪੂਜਾ ਜੀ, ਤਪ ਪਹਿਜ ਪੈ ਬੇਅੰਤਾ। ਤੇਰੇ ਅਨੇਕ ਪੜ੍ਹੈ ਬਹੁ ਸਿਮਰਤ ਸਾਸਤ ਜੀ, ਕਰ ਕਿਰਿਆ ਖਟ ਕਰਮ ਕਰੰਤਾ। ਸੇ ਭਗਤ ਭਲੇ ਜਨ ਨਾਨਕ ਜੀ, ਜੋ ਭਾਵੈ ਮੇਰੇ ਹਰ ਭਗਵੰਤਾ। ਤੂੰ ਆਦਿ ਪੁਰਖ ਅਪਰੰਪਰ ਕਰਤਾ ਜੀ, ਤੁਝੇ ਉਡ ਅਵਰ ਨਾ ਕੋਈ। ਤੂੰ ਜੁਗ ਜੁਗ ਏਕੋ ਸਦਾ ਸਦਾ ਤੂੰ ਏਕੋ ਜੀ, ਤੂੰ ਨਹੀਂ ਚਲ ਕਰਤਾ ਸੋਈ। ਤੁਧ ਆਪੇ ਭਾਵੈ ਸੋਈ ਵਰਤੈ ਜੀ, ਤੂੰ ਆਪੇ ਕਰਹਿ ਸੋ ਹੋਈ। ਤੁਧ ਆਪੇ ਸ੍ਰਿਸ਼ਟ ਸਭ ਪਾਈ ਜੀ, ਤੁਧ ਆਪੇ ਸਿਰਜ ਸਭ ਗੋਈ। ਜਨ ਨਾਨਕ ਗੁਣ ਗਾਵੈ ਕਰਤੇ ਕੇ ਜੀ, ਜੋ ਸਭ ਸਹਿ ਕਾ ਜਾਣੋਈ। ਆਸਾ ਮਹਲਾ ਚੌਥਾ। ਤੂੰ ਕਰਤਾ ਸਚਿਆਰ ਮੈਂਡਾ ਸਾਈ, ਜੋ ਤਉ ਭਾਵੈ ਸੋਈ ਥਿਸੀ। ਜੋ ਤੂੰ ਦੇਹ ਸੋਈ ਹਉ ਪਾਈ ਰਹਾਉ। ਸਭ ਤੇਰੀ ਤੂੰ ਸਭਨੀ ਧਿਆਇਆ, ਜਿਸਨੋ ਕਿਰਪਾ ਕਰਹਿ ਤਿਨਾ ਅੰਮ੍ਰਿਤਨ ਪਾਇਆ। ਗੁਰਮੁਖ ਲਾਧਾ ਮਨ ਮੁਖ ਗਵਾਇਆ, ਤੁਧ ਆਪ ਵਿਛੋੜਿਆ ਆਪ ਮਿਲਾਇਆ। ਤੂੰ ਦਰਿਆਉ ਸਭ ਤੁਝੀ ਮਾਹੇ, ਤੁਝ ਬਿਨ ਦੂਜਾ ਕੋਈ ਨਾਹੇ। ਜੀਅ ਜੰਤ ਸਭ ਤੇਰਾ ਖੇਲ, ਵਿਜੋਗ ਮਿਲ ਵਿਛੜਿਆ ਸੰਜੋਗੀ ਮੇਲ। ਜਿਸਨੋ ਤੂੰ ਜਾਣਾ ਹੈ ਸੋਈ ਜਨ ਜਾਣਾ, ਹਰ ਗੁਣ ਸਦ ਹੀ ਆਖ ਵਖਾਣਾ। ਜਿਨ ਹਰ ਸੇਵਿਆ ਤਿਨ ਸੁਖ ਪਾਇਆ, ਸਹਿਜੇ ਹੀ ਹਰ ਨਾਮ ਸਮਾਇਆ। ਤੂੰ ਆਪੇ ਕਰਤਾ ਤੇਰਾ ਕੀਆ ਸਭ ਹੋਏ, ਤੁਧ ਬਿਨ ਦੂਜਾ ਅਵਰ ਨਾ ਕੋਏ। ਤੂੰ ਕਰ ਕਰ ਵੇਖੈ ਜਾਣੈ ਸੋਏ, ਜਨ ਨਾਨਕ ਗੁਰਮੁਖ ਪ੍ਰਗਟ ਹੋਏ। ਆਸਾ ਮਹੱਲਾ ਪਹਿਲਾ। ਤਿਤ ਸਰਵਰੜੈ ਪਹਿਲੇ ਨਿਵਾਸਾ, ਪਾਣੀ ਪਾਵਕ ਤਿਨਹਿ ਕੀਆ। ਪੰਕ ਜੋ ਮੋਹ ਪਗਨੀ ਚਾਲੈ, ਹਮ ਦੇਖਾ ਤੈ ਡੂਬੀਅਲੇ। ਮਨ ਏਕ ਨ ਚੇਤਸ ਮੂੜ ਮਨਾ, ਹਰ ਵਿਸਰਤ ਤੇਰੇ ਗੁਣ ਗਲਿਆ ਰਹਾਉ। ਨਾਹੰ ਜਤੀ ਸਤੀ ਨਹੀਂ ਪੜਿਆ, ਮੂਰਖ ਮੁਗਦਾ ਜਨਮ ਪਇਆ। ਪ੍ਰਣਵਤ ਨਾਨਕ ਤਿਨ ਕੀ ਸਰਣਾ, ਜਿਨ ਤੂੰ ਨਾਹੀ ਵਿਸਰਿਆ। ਆਸਾ ਮਹੱਲਾ ਪੰਜਵਾ। ਪਈ ਪ੍ਰਾਪਤ ਮਾਨੁਖ ਦੇ ਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਅਵਰ ਕਾਜ ਤੇਰਾ ਕਿਤੈ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਸਰੰਜਾਮ ਲਾਗ ਪਹੁਜਲ ਤਰਨ ਕੈ, ਜਨਮ ਬਿਰਥਾ ਜਾਤਰੰਗ ਮਾਇਆ ਕੈ ਰਹਾਉ। ਜਪ ਤਪ ਸੰਜਮ ਧਰਮ ਨਾ ਕਮਾਇਆ, ਸੇਵਾ ਸਾਧਨਾ ਜਾਣਿਆ ਹਰ ਰਾਇਆ। ਕਹੋ ਨਾਨਕ ਹਮ ਨੀਚ ਕਰਮਾ, ਸਰਣ ਪਰੇ ਕੀ ਰਾਖੋ ਸਰਮਾ। ਜਪ ਤਪ ਸੰਜਮ ਧਰਮ ਨਾ ਕਮਾਇਆ,
ਸੇਵਾ ਸਾਧਨਾ ਜਾਣਿਆ ਹਰਿ ਰਾਇਆ। ਕਹੋ ਨਾਨਕ ਹਮ ਨੀਚ ਕਰਮਾ, ਸਰਣ ਪਰੇ ਕੀ ਰਾਖੋ ਸਰਮਾ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਾਤਸ਼ਾਹੀ ਦਸਵੀਂ ਕਬਿਓ ਵਾਚ ਬੇਨਤੀ ਚਾਉ ਪਈ। ਹਮਰੀ ਕਰੋ ਹਾਥ ਦੇ ਰੱਛਾ, ਪੂਰਨ ਹੋਏ ਚਿਤ ਕੀ ਇੱਛਾ। ਤਬ ਚਰਨਨ ਮਨ ਰਹੇ ਹਮਾਰਾ, ਆਪਣਾ ਜਾਨ ਕਰੋ ਪ੍ਰਤਪਾਰਾ। हमरे दुष्ट सवै तुम कहो, आप हाथ दय मोह उचावो। सुखी विषय मोरो परवारा, सेवक सिख सवै करतारा। मोर अच्छा निज करदै करे, सब बैरन को आसंग्रह। पूरन होए हमारी आशा, तोर भजन की रह प्यासा। तुम्हें छाड़ कोई अवर ना त्याऊँ, जो वर चाहूँ सो तुम ते पाऊँ। सेवक सिख हमारे तारी है, चुन चुन सत्र हमारे मारी है। आप हाथ दे मुझे उबरै, मरण काल का त्रास निवरै। हुजो सदा हमारे पच्छा, श्री अस्तु जू करियो रक्षा। राख लियो मोहि राखन हारे, साहिब संत सहाय प्यारे। दीन बंधु दुष्टन के हंता, तुम हो पुरी चतुर्दश कंता। काल पाए ब्रह्मा अवतरा, काल पाए शिवजू अवतरा। काल पाए कर विष्णु प्रकाशा, सकल काल का किया तमाशा। जौन काल जोगी शिव कियो, वेदराज ब्रह्मा जू थियो। जौन काल सब लोग सवारा, नमस्कार है ताहे हमारा। जौन काल सब जगत बनायो, देव दैत जछन उपजायो। आद अंत एक अवतारा, सोई गुरु समझियो हमारा। नमस्कार तिसी को हमारी, सकल प्रजा जिने आप सवारी। शिवकन को सब गुण सुख दियो, सत्रन को पल मोह वध कियो। काट काट के अंतर की जानत, भले बुरे की पीर पछानत। चींटी ते कुंचर अस्थूला, सब पर कृपा दृष्ट कर फूला। संतन दुख पाए ते दुखी, सुख पाए साधन के सुखी। एक एक की पीर पछाना, कट कट के पट पट की जाना। जब कर करा करतारा, प्रजा तह तब दे अपारा। जब आक्रख करत हो कब हूँ, तुम मैं मिलत दे तर सब हूँ। जेते बदन सृष्ट सब तारै, आप अपनी बूझ उचारै। तुम सभी ते रहत निरालम, जानत वेद भेद अरयालम। निरंकार निर्विकार निर्लंभ, याद अनिल अनाद असंभ। ताका मूढ़ उचारत भेदा, जाको पेव न पावत वेदा। ताको कर पाहन अनुमानत, महामूढ़ कछ भेद न जानत। महादेव को कहत सदा शिव, निरंकार का चीनत नह पेव। आप आपनी बुध है जेती, वर्णत पिन पिन तोय तेती। तुमरा लखा न जाय पसारा, कह विदु सजा प्रथम संसारा। एक रूप अनूप स्वरूपा, रंग पयो राव कई पुपा। अंडज जे रसे तज कीने, उतवज खान बहुर रच दीने। कहाँ फूल राजा है बैठा, कहूँ सिमट पे शंकर कैठा। सगरी सृष्टि दिखाए चंपाव, आज जुगा स्वरूप स्वयं पाव। अब रक्षा मेरी तुम करो, सिखो बार सिख संघरो। दुष्ट जिते उडवत उठ पाता, सकल मलेच्छ करो रण कहता। जे अस्तुता सरणी परे, तिनके दुष्ट दुख तह मरे। पुरख जौन पग परे तिहारे, तिनके तुम संकट सब टारे। जो काल का एक बार त्याय हैं, ताके काल निकट न्याय हैं। रक्षा होए ताहि सब काला, दुष्ट अरिष्ट टरें तत्काला। कृपा दृष्टन जाय निहर हो, ताके ताप तनक में हर हो। रिद्ध सिद्ध कारमो सब होई, दुष्ट शिव सके ना कोई। एक बार जिन तुम्हें संपारा, काल फास्ते ताहे उबारा। जिनर नाम तिहारो कहा, दारद दुष्ट दोख ते रहा।
ਖੜਗ ਕੇ ਤੁਮੈ ਸਰਣ ਤਿਹਾਰੀ, ਆਪ ਹਾਥ ਦੈ ਲਿਹੋ ਬਾਰੀ। ਸਰਬ ਠਾਉਰ ਮੋਹ ਸਹਾਈ, ਦੁਸ਼ਟ ਦੋਖ ਤੇ ਲਿਹੋ ਬਚਾਈ। ਖੜਗ ਕੇ ਤੁਮੈ ਸਰਣ ਤਿਹਾਰੀ, ਆਪ ਹਾਥ ਦੈ ਲਿਹੋ ਬਾਰੀ। ਸਰਬ ਠਾਉਰ ਮੋਹ ਸਹਾਈ, ਦੁਸ਼ਟ ਦੁਖ ਤੇ ਲਿਹੋ ਬਚਾਈ। ਸਵਈਆ ਪਾਏ ਗਏ ਜਬ ਤੇ ਤੁਮਰੇ ਤਬ ਤੇ ਕੋ, ਆਖ ਤਰੇ ਨਹੀਂ ਆਨਿਓ। ਰਾਮ ਰਹੀਮ ਪੁਰਾਨ ਕੁਰਾਨ, ਅਨੇਕ ਕਹਿ ਮਤ ਏਕ ਨ ਮਾਨਿਓ। ਸਿਮਰਤ ਸ਼ਾਸਤਰ ਵੇਦ ਸਵੈ, ਬਹੁ ਭੇਦ ਕਹਿ ਹਮ ਏਕ ਨ ਜਾਣਿਓ। ਸ੍ਰੀ ਅਸਪਾਨ ਕਿਰਪਾ ਤੁਮਰੀ ਕਰ, ਮੈਂ ਨਾ ਕਹਿਓ ਸਭ ਤੋਹੇ ਬਖਾਨਿਓ। ਦੋਹਰਾ ਸਗਲ ਦੁਆਰ ਕੋ ਛਾੜ ਕੇ, ਗਇਓ ਤੁਹਾਰੋ ਦੁਆਰ। ਬਾਹੇ ਗਏ ਕੀ ਲਾਜ ਅਸ, ਗੋਬਿੰਦ ਦਾਸ ਤੁਹਾਰ। ਸਗਲ ਦੁਆਰ ਕੋ ਛਾੜ ਕੇ, ਗਇਓ ਤੁਹਾਰੋ ਦੁਆਰ। ਬਾਹੇ ਗਏ ਕੀ ਲਾਜ ਅਸ, ਗੋਬਿੰਦ ਦਾਸ ਤੁਹਾਰ। ਰਾਮ ਕਲੀ ਮਹਲਾ ਤੀਜਾ। ਆਨੰਦ ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਸਤਿਗੁਰੂ ਤਾਂ ਪਾਇਆ ਸਹਿਜ ਸੇਤੀ, ਮਨ ਵਜੀਆਂ ਵਾਧਾਈਆਂ। ਰਾਗ ਰਤਨ ਪਰਿਵਾਰ ਭਰੀਆਂ, ਸ਼ਬਦ ਗਾਵਣ ਆਈਆਂ। ਸ਼ਬਦੋਤਾ ਗਾਵੋ ਹਰੀ ਕੇਰਾ, ਮਨ ਜਿਨੀ ਵਸਾਇਆ। ਕਹਿ ਨਾਨਕ ਆਨੰਦ ਹੋਆ, ਸਤਿਗੁਰੂ ਮੈਂ ਪਾਇਆ। ਏ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲੇ। ਹਰ ਨਾਲ ਰਹੋ ਤੂੰ ਮਨ ਮੇਰੇ, ਦੁਖ ਸਭ ਵਿਸਾਰਣਾ। ਅੰਗੀਕਾਰੋ ਕਰੇ ਤੇਰਾ, ਕਾਰਜ ਸਭ ਸਵਾਰਣਾ। ਸਭਨਾ ਗੱਲਾਂ ਸਮਰਤ ਸੁਆਮੀ, ਸੋ ਕਿਉ ਮਨੋ ਵਿਸਾਰੇ। ਕਹਿ ਨਾਨਕ ਮਨ ਮੇਰੇ, ਸਦਾ ਰਹੋ ਹਰ ਨਾਲੇ। ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰਾ, ਘਰ ਤਾਂ ਤੇਰਾ ਸਭ ਕਿਛ ਹੈ। ਜਿਸ ਦੇ ਸੋ ਪਾਵੇ, ਸਦਾ ਸਿਫਤ ਸਲਾਹ ਤੇਰੀ। ਨਾਮ ਮਨ ਵਸਾਵੇ, ਨਾਮ ਜਿਨ ਕੈ ਮਨ ਵਸਿਆ। ਵਾਜੇ ਸ਼ਬਦ ਕਨੇਰੇ, ਕਹਿ ਨਾਨਕ ਸੱਚੇ ਸਾਹਿਬ ਕਿਆ ਨਾਹੀ ਘਰ ਤੇਰਾ। ਸਾਚਾ ਨਾਮ ਮੇਰਾ ਆਧਾਰ, ਸਾਚ ਨਾਮ ਆਧਾਰ ਮੇਰਾ। ਜਿਨ ਭੁੱਖਾਂ ਸਭ ਗਵਾਈਆਂ, ਕਰ ਸ਼ਾਂਤ ਸੁਖ ਮਨਾਏ ਵਸਿਆ। ਜਿਨ ਇੱਛਾ ਸਭ ਪੁਜਾਈਆਂ, ਸਦਾ ਕੁਰਬਾਨ ਕੀਤਾ ਗੁਰੂ ਵਿਟਾ। ਜਿਸ ਦੀਆਂ ਇਹ ਵਡਿਆਈਆਂ, ਕਹਿ ਨਾਨਕ ਸੁਣੋ ਸੰਤੋ, ਸਭ ਤਰੋ ਪਿਆਰੋ। ਸਾਚਾ ਨਾਮ ਮੇਰਾ ਆਧਾਰ, ਵਾਜੇ ਪੰਚ ਸ਼ਬਦ ਤਿਤ ਘਰ ਸੁਭਾਗੈ। ਘਰ ਸੁਭਾਗੈ ਸ਼ਬਦ ਵਾਜੇ, ਕਲਾ ਜਿਤ ਕਰ ਤਾਰੀਆ। ਪੰਚ ਦੂਤ ਤੁਧ ਵਸ ਕੀਤੇ, ਕਾਲ ਕੰਟਕ ਮਾਰਿਆ। ਤੁਰ ਕਰਮ ਪਾਇਆ ਤੁਧ ਜਿਨ ਕਾ, ਸੇ ਨਾਮ ਹਰ ਕੈ ਲਾਗੇ। ਕਹਿ ਨਾਨਕ ਤੈ ਸੁਖ ਹੋਆ, ਤਿਤ ਕਰ ਅਨਹਦ ਵਾਜੇ। ਅਨੰਦ ਸੁਣੋ ਵਡ ਭਾਗੀਓ, ਸਗਲ ਮਨੋਰਥ ਪੂਰੇ। ਪਾਰ ਬ੍ਰਹਮ ਪ੍ਰਭ ਪਾਇਆ, ਉਤਰੇ ਸਗਲ ਵਿਸੂਰੇ। ਦੁਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ। ਸੰਤ ਸਾਜਨ ਪਏ ਸਰਸੇ, ਪੂਰੇ ਗੁਰ ਤੇ ਜਾਣੀ। ਸੁਣਤੇ ਪੁਨੀਤ ਕਹਤੇ ਪਵਿੱਤ, ਸਤਿਗੁਰ ਰਹਾ ਭਰਪੂਰੇ। ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ ਤੂਰੇ। ਸੁਣਤੇ ਪੁਨੀਤ ਕਹਤੇ ਪਵਿੱਤ, ਸਤਿਗੁਰ ਰਹਾ ਭਰਪੂਰੇ। ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ ਤੂਰੇ। ਮੁੰਦਾਵਣੀ ਮਹੱਲਾ ਪੰਜਵਾ। ਥਾਲ ਵਿੱਚ ਤਿੰਨ ਵਸਤੂ ਪਈਓ, ਸਤ ਸੰਤੋਖ ਵਿਚਾਰੋ। ਅੰਮ੍ਰਿਤ ਨਾਮ ਠਾਕੁਰ ਕਾ ਪਇਓ, ਜਿਸ ਕਾ ਸਭ ਸਾਧਾਰੋ। ਜੇ ਕੋ ਖਾਵੈ ਜੇ ਕੋ ਪਹੁੰਚੈ, ਤਿਸ ਕਾ ਹੋਇ ਉਧਾਰੋ। ਇਹ ਵਸਤ ਤਜੀ ਨਹਿ ਜਾਈ, ਨਿਤ ਨਿਤ ਰਖੁਰ ਧਾਰੋ। ਤਮ ਸੰਸਾਰ ਚਰਨ ਲਗ ਤਰੀਐ, ਸਭ ਨਾਨਕ ਬ੍ਰਹਮ ਪਸਾਰੋ। ਸ਼ਲੋਕ ਮਹੱਲਾ ਪੰਜਵਾ। ਤੇਰਾ ਕੀਤਾ ਜਾਤੋ ਨਾਹੀ, ਮੈਨੋ ਜੋਗ ਕੀਤੋਈ। ਮੈਂ ਨਿਰਗੁਣਿਆਰੇ ਕੋ ਗੁਣ ਨਾਹੀ, ਆਪੇ ਤਰਸ ਪਇਓਈ। ਤਰਸ ਪਿਆ ਮੇਰਾ ਮਤ ਹੋਈ, ਸਤਿਗੁਰ ਸੱਜਣ ਮਿਲਿਆ। ਨਾਨਕ ਨਾਮ ਮਿਲੈ ਤਾਂ ਜੀਵਾ, ਤਨ ਮਨ ਥੀਵੈ ਹਰਿਆ।
ਤਰਸ ਪਿਆ ਮਿਹਰਮਤ ਹੋਈ, ਸਤਿਗੁਰ ਸੱਜਣ ਮਿਲਿਆ। ਨਾਨਕ ਨਾਮ ਮਿਲੈ ਤਾਂ ਜੀਵਾ, ਤਨ ਮਨ ਥੀਵੈ ਹਰਿਆ। ਪੌੜੀ। ਜਿੱਥੈ ਤੂੰ ਸਮਰੱਥ ਜਿੱਥੈ ਕੋਇ ਨਾਹੇ, ਉਥੈ ਤੇਰੀ ਰਖ ਅਗਨੀ ਉਦਰ ਮਾਹੇ। ਸੁਣ ਕੈ ਜਮ ਕੇ ਦੂਤ ਨਾਇ ਤਰੇ ਛੱਡ ਜਾਹੇ, ਪਾਹੁ ਜਲ ਬਿਖਮਸ ਗਾ ਗੁਰ ਸਬਦੀ ਪਾਰ ਪਾਏ। ਜਿਨ ਕਾ ਲੱਗੀ ਪਿਆਸ ਅੰਮ੍ਰਿਤ ਸੇ ਖਾਹੇ, ਕਲ ਮੈਂ ਇਹੋ ਪੁਨ ਗੁਣ ਗੋਬਿੰਦ ਗਾਹੇ। ਸਭ ਸੈਨੋ ਕਿਰਪਾਲ ਸੰਭਾਲੇ ਸਾਹੇ ਸਾਹੇ, ਬਿਰਥਾ ਕੋਈ ਨਾ ਜਾਏ ਜੇ ਆਵੈ ਤੁਧ ਆਹੇ। ਸ਼ਲੋਕ ਮਹੱਲਾ ਪੰਜਵਾ। ਅੰਤਰ ਗੁਰ ਆਰਾਧਨਾ ਜਿਹਵਾ ਜਪ ਗੁਰ ਨਾਮ, ਨੇਤਰੀ ਸਤਿਗੁਰ ਪੇਖਣਾ ਸਰਵਣੀ ਸੁਣਨਾ ਗੁਰ ਨਾਮ। ਸਤਿਗੁਰ ਸੇਤੀ ਰਤਿਆ ਦਰਗਹਿ ਪਾਈਐ ਠਾਉ, ਕਹੋ ਨਾਨਕ ਕਿਰਪਾ ਕਰੇ ਜਿਸਨੋ ਇਹ ਵਥ ਦੇ। ਜਗ ਮਹਿ ਉਤਮ ਕਾਢੀਐ ਵਿਰਲੇ ਕੇਈ ਕੇ, ਮਹੱਲਾ ਪੰਜਵਾ। ਰਖੇ ਰਖਣਹਾਰ ਆਪ ਉਬਾਰੈਨ, ਗੁਰ ਕੀ ਪੈਰੀ ਪਾਏ ਕਾਜ ਸਵਾਰੈਨ। ਹੋਆ ਆਪ ਦਇਆਲ ਮਨੋ ਨਾ ਵਿਸਾਰੈਨ, ਸਾਧ ਜਨਾ ਕੈ ਸੰਗ ਭਾਵ ਜਲ ਤਾਰੈਨ। ਸਾਕਤ ਨਿੰਦਕ ਦੁਸ਼ਟ ਖਿਨ ਮਾਹੇ ਬਿਦਾਰੈਨ, ਤਿਸ ਸਾਹਿਬ ਕੀ ਟੇਕ ਨਾਨਕ ਮਨੈ ਮਾਹੇ। ਜਿਸ ਸਿਮਰਤ ਸੁਖ ਹੋਏ ਸਗਲੇ ਦੁਖ ਜਾਹੇ, ਤਿਸ ਸਾਹਿਬ ਕੀ ਟੇਕ ਨਾਨਕ ਮਨੈ ਮਾਹੇ। ਜਿਸ ਸਿਮਰਤ ਸੁਖ ਹੋਏ ਸਗਲੇ ਦੁਖ ਜਾਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰਕ ਤੇਰੇ ਤੁਮਰੀ ਕਿਰਪਾ ਮੈਂ ਸੁਖ ਕਨੇਰੇ। ਕੋਈ ਨ ਜਾਣੈ ਤੁਮਰਾ ਅੰਤ, ਊਚੇ ਤੇ ਊਚਾ ਭਗਵੰਤ। ਸਗਲ ਸਮਗਰੀ ਤੁਮਰੈ ਸੂਤਰ ਧਾਰੀ, ਤੁਮ ਤੇ ਹੋਏ ਸੋ ਆਗਿਆਕਾਰੀ। ਤੁਮਰੀ ਗਾਤ ਮਿਤ ਤੁਮ ਹੀ ਜਾਣੀ, ਨਾਨਕ ਦਾਸ ਸਦਾ ਕੁਰਬਾਨੀ। ਬੋਲੋ ਜੀ ਵਾਹਿਗੁਰੂ ਵਾਹਿਗੁਰੂ। ਇਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ। ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੇ ਹੋਏ ਸਹਾਇ। ਅਰਜਨ ਹਰ ਗੋਬਿੰਦਨੁ ਸਿਮਰੋ ਸ੍ਰੀ ਹਰਿ। ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜੇ ਡਿਠੈ ਸਭ ਦੁਖ ਜਾਏ। ਤੇਗ ਬਹਾਦਰ ਸਿਮਰੈ ਕਰਨਉ ਨਿਧ ਆਵੇ ਧਾਏ। ਸਭ ਥਾਈ ਹੋਏ ਸਹਾਇ। ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀਦਾਰ ਕਾ ਧਿਆਨ ਧਰ ਕੇ ਬੋਲੋ ਜੀ। ਪੰਜਾਂ ਪਿਆਰੀਆਂ ਚੌਂ ਸਾਹਿਬਜ਼ਾਦਿਆਂ 40 ਮੁਕਤਿਆਂ ਹਾਚੀਆਂ ਜਪੀਆਂ ਤਪੀਆਂ। ਜਿਨ੍ਹਾਂ ਨਾਮ ਜਪਿਆ ਵੰਡ ਕੇ ਛਕਿਆ। ਦੇਗ ਚਲਾਈ ਤੇਗ ਵਾਹੀ ਦੇਖ ਕੇ ਅੰਡਿਠ ਕੀਤਾ। ਤਿਨਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ। ਜਿਨ੍ਹਾਂ ਸਿੰਘਾਂ ਸਿੰਘਣੀਆਂ ਧਰਮ ਹੇਤ ਸੀਸ ਦਿੱਤੇ। ਬੰਦ ਬੰਦ ਕਟਵਾਏ। ਖੋਪਰੀਆਂ ਲੋਹਾਈਆਂ ਚੜਖੜੀਆਂ ਤੇ ਚੜੇ ਤਨ ਆਰਿਆਂ ਨਾਲ ਚਰਵਾਏ। ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ। ਧਰਮ ਨਹੀਂ ਹਾਰਿਆ ਸਿੱਖੀ ਕੇਸਾਂ ਸਵਾਸਾਂ ਸੰਗ ਨਿਭਾਈ। ਤਿਨਾਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ। ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ। ਪ੍ਰਥਮੈ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਚਿਤ ਆਵੇ ਚਿਤ ਆਵਣ ਕਾ ਸਦਕਾ ਸਰਬ ਸੁਖ ਹੋਵੇ। ਜਹਾਂ ਜਹਾਂ ਖਾਲਸਾ ਜੀ ਸਾਹਿਬ ਤਹਾਂ ਤਹਾਂ ਰਚਿਆ ਰਹਿਤ। ਦੇਗ ਤੇਗ ਫਤਿਹ ਬਿਰਦ ਕੀ ਪੈਂਜ ਪੰਥ ਕੀ ਜੀ। ਸ੍ਰੀ ਸਾਹਿਬ ਜੀ ਸਹਾਇ।
ਖਾਲਸਾ ਜੀ ਕੇ ਬੋਲ ਬਾਲੇ ਬੋਲੋ ਜੀ। ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਸਾਹ ਦਾਨ, ਭਰੋਸਾ ਦਾਨ, ਦਾਨਾ ਸਿਰ ਦਾਨ, ਨਾਮ ਦਾਨ, ਸ੍ਰੀ ਅੰਮ੍ਰਿਤਸਰ ਜੀ ਦੇ ਇਸ਼ਨਾਨ, ਚੌਂਕੀਆਂ ਝੰਡੇ ਬੁੰਗੇ ਜੁਗੋ ਜੁਗੀ ਅਟਲ, ਧਰਮ ਕਾ ਜੈਕਾਰ ਬੋਲੋ ਜੀ। ਸਿੱਖਾਂ ਦਾ ਮਾਨੀਵਾ ਮਤ ਉੱਚੀ, ਮਤ ਪਾਦੇ ਰਾਖੇ ਆਪ ਅਕਾਲ ਪੁਰਖ ਵਾਹਿਗੁਰੂ। ਆਪਣੇ ਪੰਥ ਦੇ ਸਦਾ ਸਹਾਈ ਦਤਾਰ ਪਿਤਾ ਜੀਓ। ਸ੍ਰੀ ਨਨਕਾਣਾ ਸਾਹਿਬ ਤੇ ਹੋਰ ਗੁਰਦੁਆਰਿਆਂ ਗੁਰਧਾਮਾਂ ਤੋਂ ਜਿਨ੍ਹਾਂ ਤੋਂ ਖਾਲਸਾ ਪੰਥ ਨੂੰ ਵਿਛੋੜਿਆ ਗਿਆ ਜੀ, ਖੁੱਲੇ ਦਰਸ਼ਨ ਦਦਾਰ ਤੇ ਸੇਵਾ ਸੰਭਾਲ ਦਾ ਦਾਨ ਖਾਲਸਾ ਜੀ ਨੂੰ ਬਖਸ਼ੋ। ਹੇ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ ਸਤਿਗੁਰੂ ਜੀਓ। ਆਪ ਜੀ ਦੇ ਚਰਨ ਕਮਲਾਂ ਅੰਦਰ ਅਰਦਾਸ ਬੇਨਤੀ ਹੈ ਜੀ। ਸ਼ਾਮਾਂ ਦੇ ਟਾਈਮ ਆਪ ਜੀ ਦੇ ਹਜੂਰ ਸੋਦਾਰ ਰਹਿਰਾ ਸਾਹਿਬ ਦੇ ਪਾਠ ਕੀਤੇ ਗਏ। ਬਾਣੀ ਪੜ੍ਹਦਿਆਂ ਸੇਵਾ ਕਰਦਿਆਂ ਆਪ ਜੀ ਦੇ ਚਰਨ ਪਰਸਦਿਆਂ ਹੋਈਆਂ ਭੁੱਲਾਂ ਗਲਤੀਆਂ ਦੀ ਖਿਮਾ ਕਰਨੀ। ਸਰਬੱਤ ਸੰਗਤ ਦੀਆਂ ਹਾਜ਼ਰੀਆਂ ਦਰ 'ਤੇ ਪ੍ਰਵਾਨ ਕਰਨੀਆਂ। ਕਦਮ ਕਦਮ ਲੇਖੇ ਲਾਉਣੇ। ਘਰ ਪਰਿਵਾਰਾਂ ਦੇ ਸਿਰ 'ਤੇ ਮਿਹਰ ਭਰਿਆ ਹੱਥ ਰੱਖਣਾ। ਆਨੰਦ ਖੇੜੇ ਖੁਸ਼ੀਆਂ ਬਖਸ਼ਿਸ਼ ਕਰਨੀਆਂ ਜੀ। ਸਰਬੱਤ ਸੰਗਤ ਦੀਆਂ ਤਿਲ ਫੁੱਲ ਪਟਾਵਾਂ ਦਰ 'ਤੇ ਪ੍ਰਵਾਨ ਕਰਨੀਆਂ। ਕਾਰੋਬਾਰਾਂ ਵਿੱਚ ਵਾਧੇ ਕਰਨੇ, ਕਿਰਤ ਕਮਾਈਆਂ ਵਿੱਚ ਬਰਕਤਾਂ ਪਾਉਣੀਆਂ। ਸਰਬੱਤ ਨੂੰ ਦੇ ਰੋਗਤਾ ਤੰਦਰੁਸਤੀ ਬਖਸ਼ ਕੇ ਨਿਹਾਲ ਕਰਨਾ। ਸ਼ੁਭ ਭਾਵਨਾਵਾਂ ਪੂਰਨ ਕਰਨੀਆਂ ਜੀ। ਕਰੋ ਕਿਰਪਾ ਆਪ ਜੀ ਦੇ ਹਜੂਰ ਕੜਾਹ ਪ੍ਰਸ਼ਾਦ ਦੀ ਦੇਗ ਹਾਜ਼ਰ ਹੈ, ਦਰ 'ਤੇ ਪ੍ਰਵਾਨ ਹੋਵੇ। ਪ੍ਰਵਾਨ ਹੋਇਆ ਪ੍ਰਸ਼ਾਦ ਸਾਧ ਸੰਗਤ ਵਿੱਚ ਵਰਤਾਉਣ ਦੀ ਆਗਿਆ ਬਖਸ਼ਿਸ਼ ਕਰੋ ਜੀ। ਜੋ ਛਕੇ ਆਪ ਜੀ ਦਾ ਪਵਿੱਤਰ ਨਾਮ ਜਪੇ। ਪਾਤਸ਼ਾਹ ਜੀਓ ਆਪ ਜੀ ਦੇ ਦਰ ਘਰ ਦੇ ਸੇਵਕ ਪਰਿਵਾਰਾਂ ਵੱਲੋਂ ਆਪ ਜੀ ਦੀ ਬਾਣੀ ਦਾ ਓਟ ਆਸਰਾ ਲੈਂਦਿਆਂ ਹੋਇਆਂ ਕੱਲ੍ਹ ਰੋਜ਼ ਤੋਂ ਲੈ ਕੇ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਕਰਵਾਏ ਗਏ ਹਨ। ਗੁਰਬਾਣੀ ਦੇ ਪ੍ਰਵਾਹ ਚੱਲ ਰਹੇ ਹਨ ਜੀ। ਪਾਠੀ ਸਿੰਘਾਂ ਦੇ ਸਿਰ 'ਤੇ ਮਿਹਰ ਭਰਿਆ ਹੱਥ ਰੱਖਣਾ। ਸੇਵਾਦਾਰਾਂ ਦੇ ਸਿਰ 'ਤੇ ਮਿਹਰ ਭਰਿਆ ਹੱਥ ਰੱਖਣਾ। ਸੇਵਕ ਪਰਿਵਾਰਾਂ ਦੀ ਸੇਵਾ ਘਾਲ ਥਾਂ ਪਾਉਣੀ। ਕੱਲ੍ਹ ਰੋਜ਼ ਤੋਂ ਲੈ ਕੇ ਸੰਗਤਾਂ ਦੀ ਲੰਗਰ ਪਾਣੀ ਦੇ ਨਾਲ ਸੇਵਾ ਕੀਤੀ ਜਾ ਰਹੀ। ਸੇਵਾ ਘਾਲ ਥਾਂ ਪਾਉਣੀ। ਚੜ੍ਹਦੀਆਂ ਕਲਾ ਬਖਸ਼ਿਸ਼ ਕਰਨੀਆਂ। ਕਿਰਤ ਕਮਾਈਆਂ ਵਿੱਚ ਬਰਕਤਾਂ ਪਾਉਣੀਆਂ। ਕਰੋ ਕਿਰਪਾ ਇਲਾਹੀ ਅਤੇ ਦਰਗਾਹੀ ਫਰਮਾਨ। ਹੁਕਮਨਾਮੇ ਸੁਣਾ ਕੇ ਨਿਹਾਲ ਕਰੋ ਅਤੇ ਹੁਕਮਨਾਮੇ 'ਤੇ ਚੱਲਣ ਦੀ ਸਮਰੱਥਾ ਬਖਸ਼ਿਸ਼ ਕਰੋ ਜੀ। ਉਪਰੰਤ ਦੀਵਾਨ ਸਜਾਉਣ ਦੀ ਆਗਿਆ ਬਖਸ਼ਿਸ਼ ਕਰੋ। ਸਹੀ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿਤ ਆਵੇ। ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਹਰਾ ਆਗਿਆ ਭਈਆ ਕਾਲ ਕੀ ਤਬੈ ਚਲਾਇਓ। ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ। ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ। ਜੋ ਪ੍ਰਭ ਕੋ ਮਿਲਬੋ ਚਾਹੇ ਖੋਜ ਸ਼ਬਦ ਮੈਂ। ਰਾਜ ਕਰੇਗਾ ਖਾਲਸਾ ਆਕੀ ਰਹੇ ਨਾ। ਖੁਆਰ ਹੋਏ ਸਾ ਮਿਲेंगे ਬਚੇ ਸ਼ਰਨ ਜੋ। ਵਾਹਿਗੁਰੂ ਨਾਮ ਜਹਾਜ ਹੈ ਚੜੇ ਸੂਤਰੇ। ਜੋ ਸ਼ਰਦਾ ਕਰ ਸੇਵੰਦੇ ਗੁਰ ਪਾਰਿ ਉਤਾਰਨ। ਖੰਡਾ ਜਾ ਕੇ ਹਾਥ ਮੈਂ ਕਲਗੀ ਸੋ ਹੈ। ਸੋ ਹਮਾਰੀ ਰਖਿਆ ਕਰੇ ਗੁਰ ਕਲਗੀ ਧਾਰ ਜਗ। ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਦੀਨ ਦਰਦ ਦੁਖ ਭੰਜਨਾ ਘਟ ਘਟ ਨਾਥ ਅਨਾਥ। शरण तुम्हारी आयो
ਨਾਨਕ ਕੇ ਪ੍ਰਭ ਸਾਥ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਾਨੈ, ਪਰਤਖ ਗੁਰੂ ਨਿਸਤਾਰੇ। ਸੋ ਕਹੋ ਟਲ ਗੁਰ ਸੇਵੀਐ, ਐਨਿਸ ਸਹਿਜ ਸੁਪਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੂਹੀ ਮਹੱਲਾ ਪੰਜਵਾ। ਬਹਿਤੀ ਜਾਤ ਕਦੇ ਦ੍ਰਿਸ਼ਟ ਨਾ ਧਾਰਤ, ਮਿਥਿਆ ਮੋਹ ਬੰਧੈ ਨਿਤ ਪਾਰਚ। ਬਹਿਤੀ ਜਾਤ ਕਦੇ ਦ੍ਰਿਸ਼ਟ ਨਾ ਧਾਰਤ, ਮਿਥਿਆ ਮੋਹ ਬੰਧੈ ਨਿਤ ਪਾਰਚ। ਮਾਧਵੇ ਭਜ ਦਿਨ ਨਿਤ ਰੈਣੀ, ਜਨਮ ਪਦਾਰਥ ਜੀਤ ਹਰ ਸਰਣੇ ਰਹਾਉ। ਕਰਤ ਵਿਕਾਰ ਦੋ ਕਰ ਝਾਰਤ, ਰਾਮ ਰਤਨ ਰਿਦ ਤਿਲ ਨਹੀਂ ਧਾਰਤ। ਭਰਨ ਪੋਖਣ ਸੰਗ ਆਦ ਵਿਹਾਣੀ, ਜੈ ਜਗਦੀਸ਼ ਕੀ ਗਤ ਨਹੀਂ ਜਾਣੀ। ਸਰਣ ਸਮਰਥ ਅਗੋਚਰ ਸੁਆਮੀ, ਉਧਰ ਨਾਨਕ ਪ੍ਰਭ ਅੰਤਰ ਜਾਮੇ। ਸਰਣ ਸਮਰਥ ਅਗੋਚਰ ਸੁਆਮੀ, ਉਧਰ ਨਾਨਕ ਪ੍ਰਭ ਅੰਤਰ ਜਾਮੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਦਸਾਂ ਗੁਰੂਆਂ ਦੀ ਜਗਦੀ ਜੋਤ ਸਾਹਿਬੇ ਕਮਾਲ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਪਵਿੱਤਰ ਨਿੱਘੀ ਗੋਦ ਦੇ ਵਿੱਚ ਅੱਜ ਸੰਧਿਆ ਦੇ ਦੀਵਾਨਾਂ ਦੇ ਵਿੱਚ ਹਾਜ਼ਰੀ ਭਰੇ ਗੁਰੂ ਸਵਾਰੀ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਪਾਕ ਕਿਰਪਾ ਸਦਕਾ ਆਪ ਸਾਰੀਆਂ ਸੰਗਤਾਂ 44ਵਾਂ ਮਹਾਨਗਰ ਕੀਰਤਨ ਜੋ 5 ਨਵੰਬਰ ਦਿਨ ਐਤਵਾਰ ਨੂੰ ਇਸ ਗੁਰੂ ਘਰ ਦੇ ਵਿੱਚ ਜੁਬਾ ਸੜੀ ਦੀ ਧਰਤੀ ਦੇ ਉੱਤੇ ਆਪ ਸਾਰੀਆਂ ਸੰਗਤਾਂ ਰਲ ਮਿਲ ਕੇ ਮਨਾਉਣ ਜਾ ਰਹੇ ਹੋ, ਉਸ ਦੇ ਸੰਬੰਧ ਦੇ ਵਿੱਚ ਅਖੰਡ ਪਾਠ ਸਾਹਿਬ ਦੀਆਂ ਲੜੀਆਂ ਚੱਲ ਰਹੀਆਂ ਨੇ। ਹਰ ਰੋਜ਼ ਸ਼ਾਮ ਨੂੰ ਕੀਰਤਨ ਦੇ ਕਥਾ ਦੇ ਦੀਵਾਨ ਸਜਾਏ ਜਾਂਦੇ ਨੇ। ਸੋ ਆਓ ਅੱਜ ਦੇ ਸੰਧਿਆ ਦੇ ਦੀਵਾਨ ਦੀ ਸ਼ੁਰੂਆਤ ਕਰਦੇ ਹਾਂ। ਸਭ ਤੋਂ ਪਹਿਲਾਂ ਗੁਰੂ ਘਰ ਦੇ ਹਜ਼ੂਰੀ ਰਾਗੀ ਭਾਈ ਸਾਹਿਬ ਭਾਈ ਬਿਕਰਮ ਸਿੰਘ ਜੀ ਅਤੇ ਉਹਨਾਂ ਦਾ ਜਥਾ ਆਪ ਸੰਗਤਾਂ ਨੂੰ 5:35 ਤੱਕ ਸ਼ਬਦ ਕੀਰਤਨ ਸਰਵਣ ਕਰਾਉਣਗੇ। ਉਸ ਉਪਰੰਤ ਗੁਰੂ ਘਰ ਦਾ ਹਜ਼ੂਰੀ ਜਥਾ ਭਾਈ ਸਾਹਿਬ ਅਮੇਸ਼ ਸਿੰਘ ਜੀ ਅਤੇ ਉਹਨਾਂ ਦਾ ਜਥਾ ਆਪ ਸੰਗਤਾਂ ਨੂੰ ਸ਼ਬਦ ਕੀਰਤਨ ਸਰਵਣ ਕਰਾਉਣਗੇ। ਆਓ ਜਥੇ ਪਾਸੋਂ ਸ਼ਬਦ ਕੀਰਤਨ ਸਰਵਣ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਸਾਹਿਬ
ਸਾਹਿਬ ਜੀਓ। ਧਨਾਸਰੀ ਮਹਿਲਾ ਪਹਿਲਾ। ਆਰਤੀ ਇੱਕ ਓੰਕਾਰ ਸਤਿਗੁਰ ਪ੍ਰਸਾਦ। ਗਗਨ ਮੈਂ ਥਾਲ ਰਵ ਚੰਦ ਦੀਪਕ ਬਨੇ। ਤਾਰਿਕਾ ਮੰਡਲ ਜਨਕ ਮੋਤੀ। ਧੂਪ ਮਲ ਆਨ ਲੋ ਪਵਨ ਚਵਰੋ ਕਰੇ। ਸਗਲ ਬਨ ਰਾਏ ਫੂਲਤ ਜੋਤੀ। ਕੈਸੀ ਆਰਤੀ ਹੋਏ ਭਵ ਖੰਡਨਾ ਤੇਰੀ ਆਰਤੀ। ਕਾ ਸ਼ਬਦ ਵਾਜਤ ਪੇਰੀ। ਸੈਸ ਤਵ ਨੈਨ ਨਨ ਨੈਣ ਹੈ ਤੋਹੇ ਕੋ। ਸਹਿ ਸੁਮਰਤ ਨਨਾ ਏਕ ਤੋਹੀ। ਸੈਸ ਪਦ ਬੇਮਲ ਨਨ ਏਕ ਪਦ ਗੰਧ ਬਿਨ। ਸਹਿਸ ਤਵ ਗੰਧ ਏਵ ਚਲਤ ਮੋਹੀ। ਸਭ ਮਹਿ ਜੋਤ ਜੋਤ ਹੈ ਸੋਏ ਤਿਸ ਦੈ। ਚਾਨਣ ਸਭ ਮੈਂ ਚਾਨਣ ਹੋਏ। ਗੁਰ ਸਾਖੀ ਜੋਤ ਪ੍ਰਗਟ ਹੋਏ। ਜੋ ਤਿਸ ਪਾਵੈ ਸੋ ਆਰਤੀ ਹੋਏ। ਹਰ ਚਰਨ ਕਮਲ ਮਕਰੰਦ ਲੋਭਿਤ ਮਨੋ। ਹੋਏ ਆਹੀ ਪਿਆਸਾ। ਕਿਰਪਾ ਜਲ ਦੇ ਨਾਨਕ ਸਾਰੰਗ ਕੋ। ਜਾਤੇ ਤੇਰੇ ਨਾਮ ਵਾਸਾ। ਨਾਮ ਤੇਰੋ ਆਰਤੀ ਮਜਨ ਮੁਰਾਰੇ ਹਰ ਕੇ। ਨਾਮ ਬਿਨ ਝੂਠੇ ਸਗਲ ਪਸਾਰੇ। ਨਾਮ ਤੇਰੋ ਆਸਨੋ ਨਾਮ ਤੇਰੋ ਰਸਾ। ਨਾਮ ਤੇਰਾ ਕੇਸਰੋ ਲੈ ਛਿਟਕਾਰੇ। ਨਾਮ ਤੇਰਾ ਅੰਬਲਾ ਨਾਮ ਤੇਰੋ ਚੰਦਨੋ। ਕਸ ਜਪੇ ਨਾਮ ਦੇ ਤੁਝ ਪੁਜਾਰੇ। ਨਾਮ ਤੇਰੋ ਦੀਵਾ ਨਾਮ ਤੇਰੋ ਬਾਤੀ। ਨਾਮ ਤੇਰੂ ਤੇਲ ਲੈ ਮਾਹੀ ਬਸਾਰੇ। ਨਾਮ ਤੇਰੇ ਕੀ ਜੋਤ ਲਗਾਈ। ਜਿਆਰ ਪਵਨ ਸਗਲਾਰੇ। ਨਾਮ ਤੇਰੋ ਤਾਗਾ ਨਾਮ ਫੂਲ ਮਾਲਾ। ਅਠਾਰੇ ਸਗਲ ਜੁਠਾਰੇ। ਤੇਰੋ ਕੀਆ ਤੁਝੇ ਕਿਆ ਰਪੋ। ਨਾਮ ਤੇਰਾ ਤੁਹੀ ਚਵਰ ਢੋਲਾਰੇ। ਦਸ ਅਠ ਸਠੇ ਚਾਰੇ ਖਾਣੀ। ਇਹ ਵਰਤਣ ਹੈ ਸਗਲ ਸੰਸਾਰੇ। ਕਹਿ ਰਵਿਦਾਸ ਨਾਮ ਤੇਰੋ ਆਰਤੀ। ਸਤਨਾਮ ਹੈ ਹਰ ਭੋਗ ਤੁਹਾਰੇ। ਧੂਪ ਦੀਪ ਕ੍ਰਿਤ ਸਾਜ ਆਰਤੀ। ਬਾਰਨ ਜਾਓ ਕਮਲਾਪਤੀ। ਮੰਗਲਾ ਹਰ ਮੰਗਲਾ ਨਿਤ। ਰਾਜਾ ਰਾਮ ਰਾਏ ਕੋ। ਊਤਮ ਦਿਅਰਾ ਨਿਰਮਲ ਬਾਤੀ। ਤੂੰ ਹੀ ਨਿਰੰਜਨ ਕਮਲਾਪਤੀ। ਰਾਮਾ ਭਗਤ ਰਾਮਾਨੰਦ ਜਾਣੈ। ਪੂਰਨ ਪਰਮਾਨੰਦ ਬਖਾਨੈ। ਮਦਨ ਮੂਰਤ ਭੈ ਤਾਰ ਗੋਬਿੰਦੇ। ਸੈਣ ਬਣੈ ਭਜ ਪਰਮਾਨੰਦੇ। ਸੁਨ ਸੰਧਿਆ ਤੇਰੀ ਦੇਵ ਦੇਵਾ ਕਰ। ਅਤਿਪਤਿਆਦ ਸਮਾਈ। ਸੇਧ ਸਮਾਦ ਅੰਤ ਨਹੀਂ ਪਾਇਆ। ਲਾਗ ਰਹੇ ਸ਼ਰਨਾਈ। ਲੇਹੋ ਆਰਤੀ ਹੋ ਪੁਰਖ ਨਿਰੰਜਨ। ਸਤਿਗੁਰ ਪੂਜਾ ਪਾਈ। ਠਾਡਾ ਬ੍ਰਹਮਾ ਨਿਗਮ ਵਿਚਾਰੇ। ਅਲਖ ਨ ਲਖਿਆ ਜਹਾਈ। ਤਤ ਤੇਲ ਨਾਮ ਕੀਆਂ ਬਾਤੀ। ਦੀਪਕ ਦੇਹ ਉਜਿਆਰੀ।
भगत लाए जगदीश जगाया। जय बूजन हारा पंचे शब्द अनाहत बाजे। संगे सारंग पानी कबीर दास तेरी आरती कीनी। निरंकार निर्वाणी गोपाल तेरा आरता। गोपाल तेरा यारता। जो जन तुमरे भगत करन ते तिनके काज सवारता। सीधा मांगो गियो हमरा खुशी करे नित जियो। पनिया छादन निकाय नाज मगू सतसीका। भोला वेरी एक ताजन तुरी चंगेरी। कर की गीहन चंगी जन धन्ना लेवै मंगी। सोरठ भूखे भगत न कीजै। माला अपनी लीजै हो मांगो संतन रहना मैं नाही किसी का देना। माधो बने तुम संगे अपना देहो तलिव मंगे। सिर मांगो चूना पाओ कियो संग लूना। दशेर मांगो लोग दोनों वक्त जिवाले। हाट मांगो चौपाई सिरहाना अवरत लाई। मांगो खींदा तेरी भगत करे जन थींदा। मैं नाही कीता लभो एक नाम तेरा मैं फबो। एक वीर मन मान्या तो हर जान्या माधो। कैसी बने तुम संगे संगे आपना। देहु तलेवो मंगे मंगे। सवैया ते प्रसन्न भये हैं महामुन देवन कै तप मैं सुख पावै। यज्ञ करे एक बेद रे पाव तप हरे मिल तने है भावे। झालर ताल मृदंग पंग रबावली सुन साज मिलावे। गंधर्व गान करे गन जछे पछर नृत्य दिखावे। शंकन की तोन कंठन की कर फूलन की बरखा बरखावे। कोट करे सुर सुंदर पेग पुरंदर के बल जावे। दानत दचन देखे प्रदचन पाल में कुंकम अचत लावे। भूत कोलाहल देवपुरी मिल देवन के कुल मंगल गावे। हे रव हे सस हे करुणा निध मेरी अब बिनती सुन लीजै। न मांगत हो तुम ते कछ जातो चित में सोई कीजै। शस्त्रन सोवत हिरण पीतर जूझ मरो तो सच पति जय। संत सहाय सदा जग माए कृपा कर श्याम ए है वर दीजै। पाए गहे जब ते तुम रे तब ते को आँख तर नहीं आने रंग रहीम पुराण कुरान अनेक कह मत एक न मान्यो। सिमरत शास्त्र वेद सब बहु भेद कहें हम एक न जाने। श्रेयस पान कृपा तुमरी कर मैं न कहो सब तो बखानी। दोहरा सगल द्वार को छाड़ के गयो तुहारो द्वार। आए गए के लाज अस गोविंद दास तुहार। ऐसे चंड प्रताप ते देवन बड़ो प्रताप। लोक जय जय करे रे नाम सत जाप। छत्र चक्रवर्ती छत्र चक्र पुगते। शुभं सर्वदा सर्व जुगते। दुकालं प्रणासी दयालं स्वरूपे। सदायंग संगे पंगं विभूते।
ਮੇਰੇ ਮਨ ਗੁਣ ਗਾਵੋ। RAM ਨਾਮ ਹਰ ਕੇ ਮੇਰੇ ਮਨ ਗੁਣ ਗਾਵੋ। RAM ਨਾਮ ਹਰ ਕੇ ਮੇਰੇ ਮਨ ਗੁਣ ਗਾਵੋ। ਮੇਰੇ ਮਨ ਗੁਣ ਗਾਵੋ। ਮੇਰੇ ਮਨ ਗੁਣ ਗਾਵੋ। RAM ਨਾਮ ਹਰ ਕੇ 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 ਮੇਰੇ ਮਨ ਗੁਣ ਗਾਵੋ। ਮੇਰੇ ਮਨ ਗੁਣ ਗਾਵੋ। ਮੇਰੇ ਮਨ ਗੁਣ ਗਾਵੋ। ਮੇਰੇ ਮਨ ਗੁਣ ਗਾਵੋ। ਗੁਰ ਤੁਠੈ ਮਨ ਪਰ ਬੋਧਿਆ ਹਰ ਪੀਆ ਰਸ ਗਟ ਕੇ। ਗੁਰ ਤੁਠੈ ਮਨ ਪਰ ਬੋਧਿਆ ਹਰ ਪੀਆ ਰਸ ਗਟ ਕੇ ਮੇਰੇ ਮਨ ਗੁਣ ਗਾਵੋ। ਮੇਰੇ ਮਨ ਗੁਣ ਗਾਵੋ। ਮੇਰੇ ਮਨ ਗੁਣ ਗਾਵੋ। ਮੇਰੇ ਮਨ ਗੁਣ ਗਾਵੋ। ਮਨ RAM ਨਾਮ ਅਰਾਧਿਆ ਗੁਰ ਸ਼ਬਦ ਗੁਰੂ ਗੁਰ ਕੇ। ਮਨ RAM ਨਾਮ ਅਰਾਧਿਆ ਗੁਰ ਸ਼ਬਦ ਗੁਰੂ ਗੁਰ ਕੇ। ਸਭ ਇੱਛਾ ਮਨ ਤਨ ਪੂਰੀਆ ਸਭ ਚੂਕਾ ਡਰ ਜਮ ਕੇ। ਸਭ ਇੱਛਾ ਮਨ ਤਨ ਪੂਰੀਆ ਸਭ ਚੂਕਾ ਡਰ ਜਮ ਕੇ। ਗੁਰ ਤੁਠੈ ਮਨ ਪਰ ਬੋਧਿਆ ਹਰ ਪੀਆ ਰਸ ਗਟ ਕੇ। ਗੁਰ ਤੁਠੈ ਮਨ ਪਰ ਬੋਧਿਆ ਹਰ ਪੀਆ ਰਸ ਗਟ ਕੇ। ਮੇਰੇ ਮਨ ਗੁਣ ਗਾਵੋ। ਮੇਰੇ ਮਨ ਗੁਣ ਗਾਵੋ। ਮੇਰੇ ਮਨ ਗੁਣ ਗਾਵੋ। ਮੇਰੇ
मन गुण गावो, राम नाम हर के मेरे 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 मन गुण गावो, मेरे मन गुण गावो, मेरे मन गुण गावो, मेरे मन गुण गावो। सत संगत उत्तम सतगुर केरी, गुण गावे हर प्रभ के। सत संगत उत्तम सतगुर केरी, गुण गावे हर प्रभ के। हर कृपा तार में लो सतसंगत, हम तो वे पग जन के। हर कृपा तार में लो सतसंगत, हम तो वे पग जन के। गुर तुठे मन पर बोधिया, हर पिया रस घट के। गुर तुठे मन पर बोधिया, हर पिया रस घट के। मेरे मन गुण गावो, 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 राम नाम हर के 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 मेरे मन गुण गावो, मेरे मन गुण गावो, मेरे मन गुण गावो, मेरे मन गुण गावो। राम नाम सब राम नामा, रस गुरमत रस रस के। हर अमृत हर जल पाया, सब लाती तिस तिस के। हमरी जात पात गुर सतगुर, हम विचयो
ਨਾਨਕ ਨਾਮ ਪਰਿਓ ਗੁਰ ਚੇਲਾ ਗੁਰ ਰੱਖੋ ਗੁਰ ਰੱਖੋ ਲਾਜ ਜਨ ਕੇ ਗੁਰ ਰੱਖੋ ਜਨ ਨਾਨਕ ਨਾਮ ਬਨਿਓ ਗੁਰ ਚੇਲਾ ਗੁਰ ਚੇਲਾ ਗੁਰ ਚੇਲਾ ਗੁਰ ਰਾਖੋ ਗੁਰ ਰਾਖੋ ਲਾਜ ਜਨ ਕੇ हमरी जात पात गुर सतगुर हम बेचो सिर गुर के हमरी जात पात गुर सतगुर हम बेचो सिर गुर के जन नानक नाम पढ़ियो गुर चेला गुर राखो लाज जन के जन नानक नाम पढ़ियो गुर चेला हर को लाज जन के गुर तुठे मन पर बोदिया हर पिया रस घट के गुर तुठे मन पर बोदिया हर पिया रस घट के मेरे मन गुण गावो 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 राम नाम हर के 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 मेरे मन गुण गावो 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 राम नाम हर के मेरे मन गुण गावो राम नाम हर के मेरे मन गुण गावो मेरे मन गुण गावो। ਬਾਣੀ ਪੜ੍ਹਦਿਆਂ ਕੀਰਤਨ ਕਰਦਿਆਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਜਾਂਦੀਆਂ ਨਫ ਸਮੂਹ ਸੰਗਤ ਬਖਸ਼ਣਯੋਗੋ ਬਖਸ਼ ਲੈਣਾ। ਇੰਨੇ ਕੀ ਕੀਰਤਨ ਦੀ ਹਾਜ਼ਰੀ ਪ੍ਰਵਾਨ ਕਰਨੀ। ਪਿਆਰ ਸਹਿਤ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਗੁਰੂ ਘਰ ਦੇ ਹਜ਼ੂਰੀ ਰਾਗੀ ਭਾਈ ਸਾਹਿਬ ਭਾਈ ਬਿਕਰਮ ਸਿੰਘ ਜੀ, ਉਹਨਾਂ ਦੇ ਜਥੇ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਆਪ ਸੰਗਤ ਨੂੰ ਅੰਮ੍ਰਿਤ ਬਾਣੀ ਕੀਰਤਨ ਸਰਵਣ ਕਰਾਇਆ। ਆਓ ਦਾਸ ਬੇਨਤੀ ਕਰਦਾ, ਗੁਰੂ ਘਰ ਦੇ ਹਜ਼ੂਰੀ ਰਾਗੀ ਭਾਈ ਸਾਹਿਬ ਭਾਈ ਉਮੇਸ਼ ਸਿੰਘ ਜੀ, ਉਹਨਾਂ ਦਾ ਜਥਾ 6 ਵਜੇ ਤੱਕ ਆਪ ਸੰਗਤਾਂ ਨੂੰ ਸ਼ਬਦ ਕੀਰਤਨ ਸਰਵਣ ਕਰਾਉਣਗੇ। ਉਸ ਉਪਰੰਤ ਸ਼੍ਰੀ ਹਰਿਮੰਦਰ ਸਾਹਿਬ ਤੋਂ ਜੋ ਰਾਗੀ ਜਥੇ ਪਹੁੰਚੇ ਨੇ, ਭਾਈ ਸਾਹਿਬ ਭਾਈ ਰਵਿੰਦਰ ਸਿੰਘ ਜੀ ਹਜ਼ੂਰੀ ਰਾਗੀ ਦਰਬਾਰ ਸਾਹਿਬ ਅਤੇ ਭਾਈ ਸਾਹਿਬ ਭਾਈ ਸਿਮਰਨਜੀਤ ਸਿੰਘ ਜੀ ਹਜ਼ੂਰੀ ਰਾਗੀ ਦਰਬਾਰ ਸਾਹਿਬ, ਉਹ ਆਪ ਸੰਗਤਾਂ ਨੂੰ ਸ਼ਬਦ ਕੀਰਤਨ ਸਰਵਣ ਕਰਾਉਣਗੇ। ਸੋ ਇੱਕ ਬੇਨਤੀ ਆਪ ਸਾਰੀਆਂ ਸੰਗਤਾਂ ਦੇ ਚਰਨਾਂ ਦੇ ਵਿੱਚ ਕਿ ਸਾਰੇ ਪ੍ਰੋਗਰਾਮ ਜੋ ਗੁਰੂ ਘਰ ਦੇ ਵਿੱਚ ਦੀਵਾਨ ਚੱਲ ਰਹੇ ਨੇ, ਉਹ ਗੁਰੂ ਘਰ ਦੇ YouTube ਚੈਨਲ ਗੁਰਦੁਆਰਾ ਸਾਹਿਬ ਜੁਬਾ ਸਿਟੀ ਦੇ ਉੱਤੇ ਲਾਈਵ ਟੈਲੀਕਾਸਟ ਹੋ ਰਹੇ ਨੇ। ਸੋ ਆਪ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਕਿ ਗੁਰੂ ਘਰ ਦਾ YouTube ਚੈਨਲ ਉਸ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਆਪ ਸਾਰੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਜੋ ਜੁਬਾ ਸਿਟੀ ਤੋਂ ਬਾਹਰ ਸੰਗਤਾਂ ਵੱਸਦੀਆਂ ਨੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ, ਬੇਨਤੀ ਕਰੋ ਨਾ ਆਪਣੇ ਰਿਸ਼ਤੇਦਾਰਾਂ ਨੂੰ, ਸੱਜਣ ਮਿੱਤਰਾਂ ਨੂੰ ਕਿ ਜੋ ਇਸ ਗੁਰੂ ਘਰ ਦੇ ਵਿੱਚ 5 ਨਵੰਬਰ ਤੱਕ ਜੋ ਬਾਣੀ ਦਾ ਪ੍ਰਵਾਹ ਚੱਲ ਰਿਹਾ ਹੈ, ਕਥਾ ਕੀਰਤਨ ਸਿਮਰਨ ਚੱਲ ਰਿਹਾ ਹੈ, ਉਸ ਦਾ ਲਾਹਾ ਕੱਟਣ ਦੇ ਲਈ ਉਹ ਇਹ ਸਾਰੇ ਪ੍ਰੋਗਰਾਮ YouTube ਚੈਨਲ ਦੇ ਉੱਤੇ ਦੇਖ ਸਕਦੇ ਆ। ਸੋ ਆਪਣੇ ਰਿਸ਼ਤੇਦਾਰਾਂ ਤੱਕ, ਜਿਹੜੇ ਆਪਣੇ ਜੁਬਾ ਸਿਟੀ ਤੋਂ ਬਾਹਰਲੇ ਸ਼ਹਿਰਾਂ 'ਚ ਵੱਸਦੇ ਆ, ਉਹਨਾਂ ਤੱਕ ਇਹ ਮੈਸੇਜ ਜ਼ਰੂਰ ਪਹੁੰਚਾਓ। ਆਓ ਜਿੱਥੇ ਪਾਸੋਂ ਸ਼ਬਦ ਕੀਰਤਨ ਸਰਵਣ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ। ਤੁਮਰੀ ਸਰਣ ਤੁਮਾਰੇ ਆਸਾ, ਤੁਮ ਹੀ ਸੱਜਣ ਸੁਹੇਲੇ, ਰਾਖੋ ਰਾਖਨ ਹਰ ਦਇਆਲਾ, ਨਾਨਕ ਘਰ ਕੇ ਗੋਲੇ, ਨਿਮਾਣਿਓ ਕੇ ਮਾਣ ਗੁਰੂ, ਨਿਤਾਣਿਓ ਕੇ ਤਾਣ, ਨਿਓਟਿਓ ਕੀ ਓਟ ਗੁਰੂ, ਨਿਆਸਰਿਓ ਕੇ ਆਸਰਾ, ਆਨੰਦ ਗੁਣ ਨਿਧਾਨ, ਗੁਰੂ ਗਰੀਬ ਨਿਵਾਜ, ਗਰੀਬ ਨਿਵਾਜ, ਗਰੀਬ ਨਿਵਾਜ।
ਮਪ ਮਪ ਕਾਟੋਂ ਜਮ ਕੀ ਫਾਂਸੀ। ਮਪ ਮਪ ਕਾਟੋਂ ਜਮ ਕੀ ਫਾਂਸੀ। ਮਪ ਮਪ ਕਾਟੋਂ ਜਮ ਕੀ ਫਾਂਸੀ। मन मेरो गज, मन मेरो गज, जेहवा मेरी काते। मप मप काटों जम की फांसी। मप मप काटों जम की फांसी। मन मेरो गज, मन मेरो गज, जेहवा मेरी काती। मप मप काटों जम की फांसी। मप मप काटों जम की फांसी। कह करो जाती, कह करो पाती। राम को नाम जपो दिन राती। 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 मप मप काटों जम की फांसी। मप मप काटों जम की फांसी। मन मेरो गज, मन मेरो गज, जेहवा मेरी काती। मप मप काटों जम की फांसी। मप मप काटों जम की फांसी। रांगन रांगो सीवन सीवो। राम नाम बिन घरी न जीवो। रांगन रांगो सीवन सीवो। राम नाम बिन घरी ना जीवो। रांगन रांगो सीवन सीवो। राम नाम बिन घरी न जीवो। राम नाम बिन घरी न जीवो। मप मप काटो जम की फांसी। मप मप काटो जम की फांसी। मप मप काटो जम की फांसी। रांगन रांगो सीवन सीवो। राम नाम बिन घरी न जीवो। राम राम बिन
घरी न जीवो राम नाम बिन घरी न जीवो राम नाम बिन घरी न जीवो मप मप काटो जम की फांसी मप मप काटो जम की फांसी मन मेरो गज मन मेरो गज जेहवा मेरी काती मप मप काटो जम की फांसी मप मप काटो जम की फांसी भगत करो हर के गुण गाओ आठ पहर अपना खसम धियावो भगत करो हर के गुण गाओ आठ पहर अपना खसम धियावो आठ पहर अपना खसम धियावो सोने की सुई रूपे का धागा नामे का चित हर सो लागा सोने की सुई रूपे का धागा नामे का चित हर सो लागा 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 मप मप काटो जम की फांसी मप मप काटो जम की फांसी मन मेरो गज मन मेरो गज जेहवा मेरी काती मप मप काटो जम की फांसी मप मप काटो जम की फांसी मन मेरो गज मन मेरो गज जेहवा मेरी काती मप मप काटो जम की फांसी मप मप काटो जम की फांसी मप मप काटो जम की फांसी जम की फांसी जम की फांसी जम की फांसी मप मप काटो जम की फांसी।
ਹਰ ਹਰ ਸਿਮਰੋ ਸੰਤ ਗੋਪਾਲਾ। ਸਿਮਰੋ ਸੰਤ ਗੋਪਾਲਾ, ਸਿਮਰੋ ਸੰਤ ਗੋਪਾਲਾ। ਹਰ ਹਰ ਸਿਮਰੋ ਸੰਤ ਗੋਪਾਲਾ। ਹਰ ਹਰ ਸਿਮਰੋ ਸੰਤ ਗੋਪਾਲਾ। ਸਿਮਰੋ ਸੰਤ ਗੋਪਾਲਾ, ਸਿਮਰੋ ਸੰਤ ਗੋਪਾਲਾ। ਹਰ ਹਰ ਸਿਮਰੋ ਸੰਤ ਗੋਪਾਲਾ। ਹਰ ਹਰ ਸਿਮਰੋ ਸੰਤ ਗੋਪਾਲਾ। ਸਿਮਰੋ ਸੰਤ ਗੋਪਾਲਾ, ਸਿਮਰੋ ਸੰਤ ਗੋਪਾਲਾ। ਹਰ ਹਰ ਸਿਮਰੋ ਸੰਤ ਗੋਪਾਲਾ। ਹਰ ਹਰ ਸਿਮਰੋ ਸੰਤ ਗੋਪਾਲਾ। ਸਾਧ ਸੰਗ ਮਿਲ ਨਾਮ ਧਿਆਵੋ। ਸਾਧ ਸੰਗ ਮਿਲ ਨਾਮ ਧਿਆਵੋ। ਪੂਰਨ ਹੋਵੇ ਘਾਲਾ, ਪੂਰਨ ਹੋਵੇ ਘਾਲਾ। ਪੂਰਨ ਹੋਵੇ ਘਾਲਾ, ਪੂਰਨ ਹੋਵੇ ਘਾਲਾ। ਹਰ ਹਰ ਸਿਮਰੋ ਸੰਤ ਗੋਪਾਲਾ। ਹਰ ਹਰ ਸਿਮਰੋ ਸੰਤ ਗੋਪਾਲਾ। ਸਿਮਰੋ ਸੰਤ ਗੋਪਾਲਾ, ਸਿਮਰੋ ਸੰਤ ਗੋਪਾਲਾ। ਹਰ ਹਰ ਸਿਮਰੋ ਸੰਤ ਗੋਪਾਲਾ। ਹਰ ਹਰ ਸਿਮਰੋ ਸੰਤ ਗੋਪਾਲਾ। ਜਾਕੇ ਸਿਮਰਨ ਸਭ ਕਛ ਪਾਈਐ। ਬਿਰਥੀ ਘਾਲ ਨ ਜਾਈ। ਜਾਕੇ ਸਿਮਰਨ ਸਿਮਰਨ ਸਭ ਕਛ ਪਾਈਐ। ਬਿਰਥੀ ਘਾਲ ਨਾ ਜਾਈ। ਬਿਰਥੀ ਘਾਲ ਨਾ ਜਾਈ। ਘਾਲ ਨਾ ਜਾਈ। ਬਿਰਥੀ ਕਦੇ ਨਾ ਹੋਵਈ। ਜਨ ਕੀ ਅਰਦਾਸ। ਬਿਰਥੀ ਕਦੇ ਨਾ ਹੋਵਈ। ਜਨ ਕੀ ਅਰਦਾਸ। ਨਾਨਕ ਜੋਰ ਗੋविंद का पूरन गुणता।
ਜਾ ਕੈ ਸਿਮਰਨ ਸਭ ਕਛ ਪਾਈਐ, ਬਿਰਥੀ ਘਾਲ ਨ ਜਾਈ, ਬਿਰਥੀ ਘਾਲ ਨ ਜਾਈ, ਬਿਰਥੀ ਘਾਲ ਨ ਜਾਏ। ਜਾ ਕੈ ਸਿਮਰਨ ਸਭ ਕਛ ਪਾਈਐ, ਬਿਰਥੀ ਘਾਲ ਨ ਜਾਈ। ਤਿਸ ਪ੍ਰਭ ਤਿਆਗ ਅਵਰ ਕਤਰਾਚੋ, ਜੋ ਸਭ ਮੈਂ ਰਹਾ ਸਮਾਈ। ਜੋ ਸਭ ਮੈਂ ਰਹਾ ਸਮਾਈ, ਜੋ ਸਭ ਮੈਂ ਰਹਾ ਸਮਾਈ, ਜੋ ਸਭ ਮੈਂ ਰਹਾ ਸਮਾਈ। ਹਰ ਹਰ ਸਿਮਰੋ ਸੰਤ ਗੋਪਾਲਾ, ਹਰ ਹਰ ਸਿਮਰੋ ਸੰਤ ਗੋਪਾਲਾ। ਸਿਮਰੋ ਸੰਤ ਗੋਪਾਲਾ, ਸਿਮਰੋ ਸੰਤ ਗੋਪਾਲਾ। ਹਰ ਹਰ ਸਿਮਰੋ ਸੰਤ ਗੋਪਾਲਾ, ਹਰ ਹਰ ਸਿਮਰੋ ਸੰਤ ਗੋਪਾਲਾ। ਸਾਰ ਸਮਾਲੈ ਨਿਤ ਪ੍ਰਤਪਾਲੈ, ਪ੍ਰੇਮ ਸਹਿਤ ਗਲ ਲਾਵੈ। ਸਾਰ ਸੰਭਾਲੈ ਨਿਤ ਪ੍ਰਤਪਾਲੈ, ਸਾਰ ਸੰਭਾਲੈ ਨਿਤ ਪ੍ਰਤਪਾਲੈ, ਪ੍ਰੇਮ ਸਹਿਤ ਗਲ ਲਾਵੈ। ਪ੍ਰੇਮ ਸਹਿਤ ਗਲ ਲਾਵੈ। ਕਉ ਨਾਨਕ ਪ੍ਰਭ ਤੁਮਰੇ ਬਿਸਰਤ, ਕਉ ਨਾਨਕ ਪ੍ਰਭ ਤੁਮਰੇ ਬਿਸਰਤ, ਜਗਤ ਜੀਵਨ ਕੈਸੇ ਪਾਵੈ, ਜਗਤ ਜੀਵਨ ਕੈਸੇ ਪਾਵੈ, ਜਗਤ ਜੀਵਨ ਕੈਸੇ ਪਾਵੈ। ਸਾਰ ਸਮਾਲੈ ਨਿਤ ਪ੍ਰਤਪਾਲੈ, ਪ੍ਰੇਮ ਸਹਿਤ ਗਲ ਲਾਵੈ। ਸਾਰ ਸਮਾਲੈ ਨਿਤ ਪ੍ਰਤਪਾਲੈ, ਪ੍ਰੇਮ ਸਹਿਤ ਗਲ ਲਾਵੈ। ਕਹੋ ਨਾਨਕ ਪ੍ਰਭ ਤੁਮਰੇ ਬਿਸਰਤ, ਜਗਤ ਜੀਵਨ ਕੈਸੇ ਪਾਵੈ। ਕਹੋ ਨਾਨਕ ਪ੍ਰਭ ਤੁਮਰੇ ਬਿਸਰਤ, ਜਗਤ ਜੀਵਨ ਕੈਸੇ ਪਾਵੈ, ਜਗਤ ਜੀਵਨ ਕੈਸੇ ਪਾਵੈ, ਜਗਤ ਜੀਵਨ ਕੈਸੇ ਪਾਵੈ। ਹਰ ਹਰ ਸਿਮਰੋ ਸੰਤ ਗੋਪਾਲਾ, ਹਰ ਹਰ ਸਿਮਰੋ ਸੰਤ ਗੋਪਾਲਾ।
ਸਿਮਰੋ ਸੰਤ ਗੋਪਾਲਾ, ਸਿਮਰੋ ਸੰਤ ਗੋਪਾਲਾ, ਹਰ ਹਰ ਸਿਮਰੋ ਸੰਤ ਗੋਪਾਲਾ, ਹਰ ਹਰ ਸਿਮਰੋ ਸੰਤ ਗੋਪਾਲਾ, ਸੰਤ ਗੋਪਾਲਾ, ਸੰਤ ਗੋਪਾਲਾ, ਸੰਤ ਗੋਪਾਲਾ। आओ गुरु साध संगत जी, इतने को हाजरी प्रवान करना। कीर्तन करदियां बाणी पढ़दियां बेअंत प्रकार दियां गलतियां भुल्ला चुका हो गई होणगियां। साध संगत बख्शणहार है बख्श लैना। बुलाओ फतेह। वाहिगुरु जी का खालसा, वाहिगुरु जी की फतेह। हर हर सिमरो संत गोपाला। बहुत रस भरना कीर्तन गुरु घर ਦੇ ਹਜ਼ੂਰੀ ਰਾਗੀ ਭਾਈ ਸਾਹਿਬ ਭਾਈ ਉਮੇਸ਼ ਸਿੰਘ ਜੀ ਉਹਨਾਂ ਜਥਾ ਆਪ ਸੰਗਤਾਂ ਸਰਵਣ ਕਰਾ ਰਹੇ ਸੀ। ਸਮੂਹ ਸੰਗਤਾਂ ਵੱਲੋਂ ਜਥੇ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਆਪ ਸਾਰੀਆਂ ਸੰਗਤਾਂ ਦੇ ਨਾਲ ਜਾਣਕਾਰੀ ਸਾਂਝੀ ਕਰਨੀ ਚਾਹੁੰਦੇ ਹਾਂ। ਜਿਸ ਤਰ੍ਹਾਂ ਆਪਾਂ ਜਾਣਦੇ ਹਾਂ ਕਿ 44ਵੇਂ ਮਹਾਨ ਨਗਰ ਕੀਰਤਨ ਦੇ ਸੰਬੰਧ ਦੇ ਵਿੱਚ ਜੋ 5 ਨਵੰਬਰ ਦਿਨ ਐਤਵਾਰ ਨੂੰ ਨਗਰ ਕੀਰਤਨ ਇਸ ਗੁਰੂ ਘਰ ਦੇ ਵਿੱਚ ਜੁਬਾ ਸਿਟੀ ਧਰਤੀ ਦੇ ਸਜਾਉਣ ਜਾ ਰਹੇ ਹਾਂ। ਉਸ ਦੇ ਸੰਬੰਧ ਦੇ ਵਿੱਚ ਆਪ ਸਾਰੀਆਂ ਸੰਗਤਾਂ ਦੇ ਸੱਦੇ ਦੇ ਉੱਤੇ ਪੰਥ ਦੇ ਮਹਾਨ ਕੀਰਤਨੀਏ ਕਥਾਵਾਚਕ ਢਾਡੀ ਸਿੰਘ ਕਵਿਸ਼ਰੀ ਸਿੰਘ ਪਹੁੰਚ ਰਹੇ ਨੇ। ਸੋ ਹਰ ਰੋਜ਼ ਜਥਿਆਂ ਦੇ ਟਾਈਮ ਤਰਤੀਬਵਾਰ ਬਦਲਦੇ ਰਹਿਣਗੇ। ਸੋ ਆਓ ਸਭ ਤੋਂ ਪਹਿਲਾਂ ਅੱਜ ਦੇ ਦੀਵਾਨ ਦੇ ਵਿੱਚ ਦਾਸ ਬੇਨਤੀ ਕਰਦਾ ਭਾਈ ਸਾਹਿਬ ਭਾਈ ਸਿਮਰਜੀਤ ਸਿੰਘ ਜੀ ਹਜ਼ੂਰੀ ਰਾਗੀ ਦਰਬਾਰ ਸਾਹਿਬ ਅਤੇ ਭਾਈ ਸਾਹਿਬ ਭਾਈ ਰਵਿੰਦਰ ਸਿੰਘ ਜੀ ਹਜ਼ੂਰੀ ਰਾਗੀ ਦਰਬਾਰ ਸਾਹਿਬ 7:30 ਤੱਕ ਆਪ ਸੰਗਤਾਂ ਨੂੰ ਸ਼ਬਦ ਕੀਰਤਨ ਸਰਵਣ ਕਰਾਉਣਗੇ। ਉਸ ਉਪਰੰਤ ਢਾਡੀ ਸੁਖਵਿੰਦਰ ਸਿੰਘ ਜੀ ਅਨਮੋਲ ਅਤੇ ਉਹਨਾਂ ਦਾ ਜਥਾ ਆਪ ਸੰਗਤਾਂ ਨੂੰ ਢਾਡੀ ਵਾਲਾ ਸਰਵਣ ਕਰਾਉਣਗੇ। ਉਸ ਉਪਰੰਤ ਸਿੰਘ ਸਾਹਿਬ ਗਿਆਨੀ ਹਰਪਾਲ ਸਿੰਘ ਜੀ ਫਤਿਹਗੜ੍ਹ ਸਾਹਿਬ ਵਾਲੇ ਆਪ ਸੰਗਤਾਂ ਨੂੰ ਕਥਾ ਸਰਵਣ ਕਰਾਉਣਗੇ। ਇਸੇ ਹਿਸਾਬ ਦੇ ਨਾਲ ਕੱਲ੍ਹ ਦੇ ਦੀਵਾਨ ਉਹਨਾਂ ਦੇ ਵਿੱਚ ਕੱਲ੍ਹ ਸ਼ਾਮ 4:30 ਤੇ ਰਾਹ ਸਾਹਿਬ ਦੀ ਬਾਣੀ ਦੇ ਨਾਲ ਆਰੰਭ ਹੋਣਗੇ। ਗੁਰੂ ਘਰ ਦੇ ਜਥਿਆਂ ਉਪਰੰਤ ਸੁਖਵਿੰਦਰ ਸਿੰਘ ਜੀ ਅਨਮੋਲ ਦਾ ਢਾਡੀ ਜਥਾ 6 ਵਜੇ ਆਪ ਸੰਗਤਾਂ ਨੂੰ ਢਾਡੀ ਵਾਲਾ ਸਰਵਣ ਕਰਾਉਣਗੇ। ਉਸ ਉਪਰੰਤ ਭਾਈ ਸਾਹਿਬ ਭਾਈ ਹਰਪਾਲ ਸਿੰਘ ਜੀ ਆਪ ਸੰਗਤਾਂ ਨੂੰ ਕਥਾ ਸਰਵਣ ਕਰਾਉਣਗੇ। ਉਸ ਉਪਰੰਤ ਕੀਰਤਨੀਏ ਜਥੇ ਭਾਈ ਸਾਹਿਬ ਭਾਈ ਸਿਮਰਜੀਤ ਸਿੰਘ ਜੀ ਭਾਈ ਸਾਹਿਬ ਭਾਈ ਰਵਿੰਦਰ ਸਿੰਘ ਜੀ ਆਪ ਸੰਗਤਾਂ ਨੂੰ ਕੀਰਤਨ ਸਰਵਣ ਕਰਾਉਣਗੇ। ਸੋ ਹਰ ਰੋਜ਼ ਕੀਰਤਨੀਆਂ ਦਾ ਜਥਾ ਜਿਹੜੇ ਆਪਣੇ ਜਥੇ ਨੂੰ ਉਹਨਾਂ ਦੇ ਸਮੇਂ ਬਦਲਦੇ ਰਹਿਣਗੇ। ਆਪ ਸੰਗਤਾਂ ਦੇ ਨਾਲ ਸਮੇਂ ਸਿਰ ਇਨਫੋਰਮੇਸ਼ਨ ਸਾਂਝੀ ਕਰਦੇ ਰਹਾਂਗੇ। ਆਓ ਜਥਿਆਂ ਦੇ ਪਾਸੋਂ ਸ਼ਬਦ ਕੀਰਤਨ ਸਰਵਣ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ। ਵਾਹਿਗੁਰੂ
ਵਾਹੇ ਗੁਰੂ ਵਾਹੇ ਗੁਰੂ ਸਾਹਿਬ ਜੀਓ। ਤੇਰੇ ਕਵਨ ਕਵਨ ਗੁਣ ਕਹਿ ਕਹਿ ਗਾਵਾਂ, ਤੂੰ ਸਾਹਿਬ ਗੁਣੀ ਨਿਧਾਨਾ। ਤੁਮਰੀ ਮਹਿਮਾ ਬਰਨ ਨ ਸਕੋ, ਤੂੰ ਠਾਕੁਰ ਊਚ ਭਗਵਾਨ। ਤੁਮਰੀ ਮਹਿਮਾ ਬਰਨ ਨ ਸਕੋ, ਤੂੰ ਠਾਕੁਰ ਊਚ ਭਗਵਾਨ। ਤੂੰ ਠਾਕੁਰ ਠਾਕੁਰ ਊਚ ਭਗਵਾਨ। ਤੇਰੇ ਗੁਣ ਬਹੁਤੇ ਮੈਂ ਇੱਕ ਨਾ ਜਾਣਿਆ, ਮੈਂ ਮੂਰਖ ਕਿਛ ਦੀਜੈ, ਮੈਂ ਮੂਰਖ ਕਿਛ ਦੀਜੈ। ਪ੍ਰਣਵਤ ਨਾਨਕ ਸੁਣ ਮੇਰੇ ਸਾਹਿਬਾ, ਡੁੱਬਦਾ ਡੁੱਬਦਾ ਪੱਥਰ ਲੀਜੈ, ਡੁੱਬਦਾ ਪੱਥਰ ਲੀਜੈ। ਤੁਮਰੀ ਸ਼ਰਨ ਤੁਮਾਰੀ ਆਸਾ, तुम ही सजन सुहेले। राखो राखन हार दयाला, नानक करके गोले गोले, नानक करके निमाणियों के मान गुरु, निताणियों के ताण गुरु, नियोटिया की ओट गुरु, ने आश्रयों के आसरा। तन तन साहिब श्री गुरु रामदास साहिब जियो महाराज। धन धन साहिब श्री गुरु ग्रंथ साहिब जियो महाराज। धन गुरु गरीब निवास। नानक शरण तुहारिया, नानक शरण तुहारिया, नानक शरण तुहारिया, नानक शरण तुहारिया, नानक शरण तुहारिया। देखो सदा हजूर सदा हजूर। नानक शरण तुहारिया, नानक शरण तुहारिया, नानक शरण तुहारिया।
की साजन तेरे चरण की होए रहा सद तू होए रहा सद तू नानक शरण तुहारिया नानक शरण तुहारिया देखो सदा हजूर देखो सदा हजूर नानक शरण तुहारिया नानक शरण तुहारिया साजन तेरे चरण की साजन तेरे चरण की साजन साजन तेरे चरण की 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 होए रहा सदतूर होए रहा सदतूर नानक शरण तुहारिया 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 देखो सदा हजूर देखो सदा हजूर नानक शरण तुहारिया नानक शरण तुहारिया नानक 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 शरण तुहारिया देखो सदा हजूर हाँ नानक शरण तुहारिया नानक शरण तुहारिया देखो सदा हजूर देखो सदा हजूर तुद पावे ता नाम जपावे
ਤੁਧ ਪਾਵੈ ਤਾਂ ਨਾਮ ਜਪਾਵੈ, ਸੁਖ ਤੇਰਾ ਦਿੱਤਾ ਲਹੀਐ, ਸੁਖ ਤੇਰਾ ਦਿੱਤਾ ਲਹੀਐ, ਸੁਖ ਤੇਰਾ ਦਿੱਤਾ ਲਹੀਐ, ਸੁਖ ਤੇਰਾ ਦਿੱਤਾ ਲਹੀਐ। ਤੁਧ ਪਾਵੈ ਤਾਂ ਨਾਮ ਜਪਾਵੈ, ਤੁਧ ਪਾਵੈ ਤਾਂ ਨਾਮ ਜਪਾਵੈ, ਸੁਖ ਤੇਰਾ ਦਿੱਤਾ ਲਹੀਐ, ਸੁਖ ਤੇਰਾ ਦਿੱਤਾ ਲਹੀਐ, ਸੁਖ ਤੇਰਾ ਦਿੱਤਾ ਲਹੀਐ, ਸੁਖ ਤੇਰਾ ਦਿੱਤਾ ਲਹੀਐ। ਮੇਰੇ ਰਾਮ ਰਾਏ, ਮੇਰੇ ਰਾਮ ਰਾਏ, ਰਾਮ ਰਾਏ, ਮੇਰੇ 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 ਰਾਮ ਰਾਏ, ਜਿਉਂ ਰਾਖੈ ਤਿਉਂ ਰਹੀਐ, ਜਿਉਂ ਰਾਖੈ ਤਿਉਂ ਰਹੀਐ। ਤੁਧ ਪਾਵੈ ਤਾਂ ਨਾਮ ਜਪਾਵੈ, ਤੁਧ ਪਾਵੈ ਤਾਂ ਨਾਮ ਜਪਾਵੈ, ਸੁਖ ਤੇਰਾ ਦਿੱਤਾ ਲਹੀਐ, ਸੁਖ ਤੇਰਾ ਦਿੱਤਾ ਲਹੀਐ, ਸੁਖ ਤੇਰਾ ਦਿੱਤਾ ਲਹੀਐ, ਸੁਖ ਤੇਰਾ ਦਿੱਤਾ ਲਹੀਐ। ਪਾਰ ਬ੍ਰਹਮ ਪਰਮੇਸ਼ਰ ਸਤਿਗੁਰ ਆਪੇ ਕਰਨੈ ਹਾਰਾ, ਪਾਰ ਬ੍ਰਹਮ ਪਰਮੇਸ਼ਰ ਸਤਿਗੁਰ ਆਪੇ ਕਰਨੈ ਹਾਰਾ। ਚਰਨ ਧੂੜ ਤੇਰੀ ਸੇਵਕ ਮੰਗੈ, तेरे दर्शन को बलिहारा। चरण धूड़ तेरी सेवक मांग, तेरे दर्शन को बलिहारा। तुत पावे तो नाम जपावे, तुत पावे तो नाम जपावे। सुख तेरा दिता नहीं है, सुख तेरा दिता नहीं है, सुख तेरा दिता नहीं है, सुख तेरा दिता नहीं है। मुकत पुगत जुगत तेरी सेवा, जिस तू आप कराए। मुकत पुगत जुगत तेरी सेवा, जिस तू आप कराए। तहाँ बैकुंठ जह कीर्तन तेरा, तू आपे सरदा लाए। तहाँ बैकुंठ जह कीर्तन तेरा, तू आपे सरदा लाए। तुद पा
ਤੁਧ ਪਾਵੈ ਤਾ ਨਾਮ ਜਪਾਵੈ ਸੁਖ ਤੇਰਾ ਦਿੱਤਾ ਲਹੀਐ ਸੁਖ ਤੇਰਾ ਦਿੱਤਾ ਲਹੀਐ ਸੁਖ ਤੇਰਾ ਦਿੱਤਾ ਲਹੀਐ ਸੁਖ ਤੇਰਾ ਦਿੱਤਾ ਲਹੀਐ ਸਿਮਰ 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 ਨਾਮ ਜੀਵਾ ਤਨ ਮਨ ਹੋਏ ਨਿਹਾਲਾ ਸਿਮਰ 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 ਨਾਮ ਜੀਵਾ ਤਨ ਮਨ ਹੋਏ ਨਿਹਾਲਾ ਚਰਨ ਕਮਲ ਤੇਰੇ ਤੋਏ ਤੋਏ ਪੀਵਾ ਤੇਰੇ ਸਤਿਗੁਰ ਦੀਨ ਦਇਆਲਾ ਚਰਨ ਕਮਲ ਤੇਰੇ ਤੋਏ ਤੋਏ ਪੀਵਾ ਮੇਰੇ ਸਤਿਗੁਰ ਦੀਨ ਦਇਆਲਾ ਤੁਧ ਪਾਵੈ ਤਾ ਨਾਮ ਜਪਾਵੈ ਤੁਧ ਪਾਵੈ ਤਾ ਨਾਮ ਜਪਾਵੈ ਸੁਖ ਤੇਰਾ ਦਿੱਤਾ ਲਹੀਐ ਸੁਖ ਤੇਰਾ ਦਿੱਤਾ ਲਹੀਐ ਸੁਖ ਤੇਰਾ ਦਿੱਤਾ ਲਹੀਐ ਸੁਖ ਤੇਰਾ ਦਿੱਤਾ ਲਹੀਐ ਮੇਰੇ ਰਾਮ ਰਾਏ ਮੇਰੇ ਰਾਮ ਰਾਏ ਰਾਮ ਰਾਏ ਮੇਰੇ ਰਾਮ ਰਾਏ ਮੇਰੇ ਰਾਮ ਰਾਏ ਮੇਰੇ ਰਾਮ ਰਾਏ ਰਾਮ ਰਾਏ ਮੇਰੇ ਰਾਮ ਰਾਏ ਜਿਉ ਰਾਖੈ ਤਿਉ ਰਹੀਐ ਜਿਉ ਰਾਖੈ ਤਿਉ ਰਹੀਐ ਤੁਧ ਪਾਵੈ ਤਾ ਨਾਮ ਜਪਾਵੈ ਤੁਧ ਪਾਵੈ ਤਾ ਨਾਮ ਜਪਾਵੈ ਸੁਖ ਤੇਰਾ ਦਿੱਤਾ ਲਹੀਐ ਸੁਖ ਤੇਰਾ ਦਿੱਤਾ ਲਹੀਐ ਸੁਖ ਤੇਰਾ ਦਿੱਤਾ ਲਹੀਐ ਸੁਖ ਤੇਰਾ ਦਿੱਤਾ ਲਹੀਐ ਕੁਰਬਾਨ ਜਾਈ ਉਸ ਵੇਲਾ ਸੁਹਾਵੀ ਜਿਤ ਤੁਮ ਰੇ ਦੁਆਰੇ ਆਇਆ ਜਿਤ ਤੁਮਰੇ ਦੁਆਰੇ ਆਇਆ ਜਿਤ ਤੁਮਰੇ ਦੁਆਰੇ कुर्बान जाई उस वेला सुहावी जित तुम रे द्वारे आया द्वारे आया जित तुम रे जित तुम रे
द्वारे आया। जित तुमरे द्वारे आया, जित तुमरे द्वारे आया, जित तुमरे द्वारे आया, जित तुमरे द्वारे आया। कुर्बान चाई उस वेला सुहावी, कुर्बान चाई उस वेला सुहावी, जित तुमरे द्वारे आया, जित तुमरे द्वारे आया, जित तुमरे द्वारे आया, जित तुमरे द्वारे आया। नानक तो तब पे कृपाला, सतगुर पूरा पाया, सतगुर पूरा पाया। नानक को तब पे कृपाला, सतगुर पूरा पाया, सतगुर पूरा पाया। कुर्बान जाई उस वेला सुहावी, कुर्बान जाई उस वेला सुहावी, जित तुमरे द्वारे आया, जित तुमरे द्वारे आया, जित तुमरे द्वारे आया, जित तुमरे द्वारे आया। कुर्बान चाही उस वेला सुहाव, जित तुमरे द्वारे आया। कुर्बान जाई उस वेला सुहावी, जित तुमरे द्वारे आया। नानक को तब पे कृपाला, सतगुर पूरा पाया। नानक को तब पे कृपाला, सतगुर पूरा पाया। तुद पावे ता नाम जपावे, तुद पावे ता नाम जपावे। सुख तेरा दिता नहीं है, सुख तेरा दिता नहीं है, सुख तेरा दिता नहीं है, सुख तेरा दिता नहीं है। मेरे राम राय, मेरे राम राय, राम राय, मेरे राम राय, मेरे राम राय, मेरे राम राय, राम राय, मेरे राम राय। ज्यों राखे त्यों रहिए, ज्यों राखे त्यों रहिए। तुद पावे ता नाम जपावे, तुद पावे ता नाम जपावे। सुख तेरा दिता नहीं है, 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 सुख तेरा दिता नहीं है।
उतर गयो मेरे मन का संसार, उतर गयो मेरे मन का संसार। अंदर सच्चा ने हो लाया प्रीतम अपने, तन मन होए निहाल, जा गुर देखा सामने, जा गुर देखा सामने। उतर गयो मेरे मन का संसार, उतर गयो मेरे मन का संसार, उतर गयो मेरे मन का संसार, उतर गयो मेरे मन का संसार। जब ते दर्शन पाया, जब ते दर्शन पाया, जब ते दर्शन पाया, जब ते दर्शन पाया, उतर गयो मेरे मन का संसार, उतर गयो मेरे मन का संसार, उतर गयो मेरे मन का संसार, उतर गयो मेरे मन का संसार। जब ते दर्शन पाया, जब ते दर्शन पाया, जब ते दर्शन पाया, जब ते दर्शन पाया, ठाकुर तुम शरणाइया, ठाकुर तुम शरणाइया, उतर गयो मेरे मन का संसार, उतर गयो मेरे मन का संसार, उतर गयो मेरे मन का संसार, उतर गयो मेरे मन का संसार। अनबोलत मेरी बिरथा जानी, अनबोलत मेरी बिरथा जानी, अपना नाम जपाया, अपना नाम जपाया, अनबोलत मेरी बिरथा जानी, अनबोलत मेरी बिरथा जानी, अपना नाम जपाया, अपना नाम जपाया, अपना नाम जपाया, अपना नाम जपाया, उतर गयो मेरे मन का संसार, उतर गयो मेरे मन का संसार, उतर गयो मेरे मन का संसार, उतर गयो मेरे मन का संसार।
नाठे सुख सहज समाए, दुख नाठे सुख सहज समाए। अनंत अनंत गुण गाया, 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 अनंत अनंत गुण गाया। उतर गयो मेरे मन का संसार, उतर गयो मेरे मन का संसार, उतर गयो मेरे मन का संसार, उतर गयो मेरे मन का संसार। जब ते दर्शन पाया, जब ते दर्शन पाया, जब ते दर्शन पाया, जब ते दर्शन पाया। ठाकुर तुम शरणाई आया, ठाकुर तुम शरणाई आया। उतर गयो मेरे मन का संसार, उतर गयो मेरे मन का संसार, उतर गयो मेरे मन का संसार, उतर गयो मेरे मन का संसार। पकड़ कढ़ली ने अपने, बाह पकड़ कढ़ली ने अपने। ग्रह अंधकूप ते माया, ग्रह अंधकूप ते माया, ग्रह अंधकूप ते माया, ग्रह अंधकूप ते माया। कहो नानक गुर बंधन काटे, कहो नानक गुर बंधन काटे। बिछरत आन मिलाया, बिछरत आन मिलाया। कहो नानक गुर बंधन काटे। बिछरत आन मिलाया, बिछरत आन मिलाया, आन मिलाया। कहो नानक गुर बंधन काटे। बिछरत आन मिलाया, बिछरत आन मिलाया, बिछरत आन मिलाया है। बिछरत आन मिलाया, आन मिलाया, आन मिलाया। कहो नानक गुर बंधन काटे, कहो नानक गुर बंधन काटे।
ਵਿਚਰਤ ਆਨ ਮਿਲਾਇਆ, ਵਿਚਰਤ ਆਨ ਮਿਲਾਇਆ, ਵਿਚਰਤ ਆਨ ਮਿਲਾਇਆ, ਵਿਚਰਤ ਆਨ ਮਿਲਾਇਆ, ਵਿਚਰਤ ਆਨ ਮਿਲਾਇਆ। ਉਤਰ ਗਇਆ ਮੇਰੇ ਮਨ ਦਾ ਸੰਸਾਰ, ਉਤਰ ਗਇਆ ਮੇਰੇ ਮਨ ਦਾ ਸੰਸਾਰ, उतर गयो मेरे मन का संसार, उतर गयो मेरे मन का संसार। जब ते दर्शन पाया, जब ते दर्शन पाया, जब ते दर्शन पाया, जब ते दर्शन पाया, उतर गयो मेरे मन का संसार, उतर गयो मेरे मन का संसार, उतर गयो मेरे मन का संसार, उतर गयो मेरे मन का संसार। वाहेगुरु वाहेगुरु, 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 वाहेगुरु वाहेगुरु वाहेगुरु, वाहेगुरु वाहेगुरु, वाहेगुरु वाहेगुरु वाहेगुरु, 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 जी वाहेगुरु वाहेगुरु, वाहेगुरु वाहेगुरु, वाहेगुरु वाहेगुरु, वाहेगुरु वाहेगुरु, वाहेगुरु वाहेगुरु, वाहेगुरु वाहेगुरु, वाहेगुरु जब ते दर्शन पाया, जब ते दर्शन पाया, जब ते दर्शन पाया, जब ते दर्शन पाया, ठाकुर तुम शरणाई आया, ठाकुर तुम शरणाई आया, उतर गयो मेरे मन का संसार, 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 मेरे मन का संसार, मेरे मन का संसार। ਸੋ ਸਾਧ ਸੰਗਤ ਜੀਓ ਨੇ ਸੇਵਾ ਪ੍ਰਵਾਨ ਕਰਿਓ ਜੀ। ਪੁੱਲਾਂ ਚੁੱਕਾਂ ਦੀ ਖਿਮਾ। ਆਓ ਸਾਡੇ ਬਹੁਤ ਹੀ ਸਤਿਕਾਰਯੋਗ ਕੀਰਤਨੀਏ ਪੰਥ ਦੀ ਮਹਾਨ ਸ਼ਖਸੀਅਤ ਭਾਈ ਸਾਹਿਬ ਭਾਈ ਰਵਿੰਦਰ ਸਿੰਘ ਜੀ ਹਜ਼ੂਰੀ ਰਾਗੀ ਸੱਚਖੰਡ ਸ੍ਰੀ ਹਰਮੰਦਰ ਸਾਹਿਬ, ਉਹਨਾਂ ਨੇ ਆਪ ਨੂੰ ਨਿਹਾਲ ਕਰਨਾ ਹੈ ਕੀਰਤਨ ਦੁਆਰਾ। ਇਸੇ ਤਰ੍ਹਾਂ ਇਕਾਗਰਤਾ ਬਖਸ਼ਿਸ਼ ਕਰਿਓ ਜੀ। ਬੁਲਾਓ ਜੀ ਗੱਜ ਵੱਜ ਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ ਭਾਈ ਸਿਮਰਨਜੀਤ ਸਿੰਘ ਜੀ ਹਜ਼ੂਰੀ ਰਾਗੀ ਦਰਬਾਰ ਸਾਹਿਬ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਆਪ ਸੰਗਤ ਨੂੰ ਬਹੁਤ ਰਸਪਨਾ ਕੀਰਤਨ ਸਰਪਣ ਕਰਾਇਆ। ਆਓ ਭਾਈ ਸਾਹਿਬ ਭਾਈ ਰਵਿੰਦਰ ਸਿੰਘ ਜੀ ਹਜ਼ੂਰੀ ਰਾਗੀ ਦਰਬਾਰ ਸਾਹਿਬ ਪਾਸੋਂ ਸ਼ਬਦ ਕੀਰਤਨ ਸਰਪਣ ਕਰਦੇ ਹਾਂ। ਇੱਕ ਮੈਂ ਬੇਨਤੀ ਆਪ ਸੰਗਤਾਂ ਦੇ ਚਰਨਾਂ 'ਚ ਕਰਨੀ ਚਾਹੁੰਦਾ
ਕਿ ਮੈਂ ਆਪਣੇ ਖਾਸ ਕਰਕੇ ਵੀਰਾਂ ਨੂੰ ਕਿ ਥੋੜ੍ਹਾ ਥੋੜ੍ਹਾ ਅੱਗੇ ਆ ਜਾਓ, ਜਿਹੜੀਆਂ ਤੁਹਾਡੇ ਮੂਹਰੇ ਜਗ੍ਹਾ ਖਾਲੀ ਆ ਉਸ ਨੂੰ ਭਰਨ ਦੇ ਲਈ, ਤਾਂ ਜੋ ਸੰਗਤਾਂ ਬਹੁਤ ਆ ਰਹੀਆਂ ਨੇ ਉਹਨਾਂ ਨੂੰ ਆਪਾਂ ਬੈਠਣ ਦੇ ਲਈ ਜਗ੍ਹਾ ਦੇ ਸਕੀਏ। ਮੈਂ ਆਪਣੀਆਂ ਭੈਣਾਂ ਨੂੰ ਵੀ ਬੇਨਤੀ ਕਰਨੀ ਚਾਹੁੰਦਾ ਕਿ ਥੋੜ੍ਹਾ ਥੋੜ੍ਹਾ ਤੁਸੀਂ ਵੀ ਅੱਗੇ ਨੂੰ ਹੋ ਜਾਓ, ਤਾਂ ਜੋ ਪਿੱਛੇ ਬਾਕੀ ਜਿਹੜੀਆਂ ਸੰਗਤਾਂ ਆ ਰਹੀਆਂ ਨੇ ਉਹਨਾਂ ਦੇ ਬੈਠਣ ਦੇ ਲਈ ਆਪਾਂ ਜਗ੍ਹਾ ਬਣਾ ਸਕੀਏ। ਵੀਰਾਂ ਨੂੰ ਬੇਨਤੀ ਕਰਦੇ ਹਾਂ ਕਿ ਥੋੜ੍ਹਾ ਥੋੜ੍ਹਾ ਅੱਗੇ ਨੂੰ ਹੋ ਜਾਓ ਕਿਰਪਾ ਕਰਕੇ। ਦੂਜੀ ਬੇਨਤੀ ਸੁੱਖਾ ਸਿੰਘ, ਸ਼ਹੀਦ ਭਾਈ ਸੁੱਖਾ ਸਿੰਘ, ਭਾਈ ਮਹਿਤਾਬ ਸਿੰਘ ਦੇ ਬੁੱਢਾ ਜੋੜ ਦੀਆਂ ਸੰਗਤਾਂ ਵੱਲੋਂ, ਰਾਜਸਥਾਨ ਦੀਆਂ ਸੰਗਤਾਂ ਵੱਲੋਂ ਬਾਹਰ ਗੁਰੂ ਘਰ ਲੰਗਰ ਲਗਾਇਆ ਗਿਆ ਹੈ। ਉਹਨਾਂ ਵੱਲੋਂ ਬੇਨਤੀ ਆਈ ਹੈ ਕਿ ਸੰਗਤਾਂ ਨੂੰ ਬੇਨਤੀ ਕੀਤੀ ਹੈ ਕਿ ਉਹਨਾਂ ਦੇ ਲੰਗਰ ਦੇ ਵਿੱਚ ਵੀ ਜ਼ਰੂਰ ਚਰਨ ਪਾ ਕੇ ਆਇਓ। ਬੁੱਢਾ ਜੋੜ ਦੀਆਂ ਸੰਗਤਾਂ ਵੱਲੋਂ ਬੇਨਤੀ ਆ ਸਾਰੀਆਂ ਸੰਗਤਾਂ ਦੇ ਚਰਨਾਂ ਦੇ ਵਿੱਚ ਕਿ ਬਾਹਰਲੇ ਪਾਸੇ ਉਹਨਾਂ ਸੰਗਤਾਂ ਨੇ ਲੰਗਰ ਲਗਾਇਆ ਹੈ, ਆਪ ਸੰਗਤਾਂ ਨੂੰ ਬੇਨਤੀ ਹੈ ਕਿ ਉਹਨਾਂ ਦੇ ਲੰਗਰ ਦੇ ਵਿੱਚ ਵੀ ਚਰਨ ਜ਼ਰੂਰ ਪਾ ਕੇ ਆਓ ਜੀ। ਆਓ ਭਾਈ ਸਾਹਿਬ ਦੇ ਪਾਸੋਂ ਸ਼ਬਦ ਕੀਰਤਨ ਸਰਵਣ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਜੀ ਦੀ ਪਾਵਨ ਗੋਦ ਵਿੱਚ ਜੁੜ ਬੈਠੀ ਗਰੁੱਪ ਸਾਧ ਸੰਗਤ ਜੀਓ, ਪਿਆਰ ਸਹਿਤ ਸਨਮੁਖ ਫਤਿਹ ਪ੍ਰਵਾਨ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਉਸੇ ਲੜੀ ਨੂੰ ਆਪਾਂ ਅੱਗੇ ਤੋਰੀਏ ਜੋ ਆਪ ਜੀ ਭਾਈ ਸਾਹਿਬ ਜੀ ਦੀ ਮਿੱਠੀ ਤੇ ਮੁਬਾਰਕ ਰਸਨਾ ਤੋਂ ਗੁਰੂ ਦੇ ਸ਼ਬਦ ਦਾ ਕੀਰਤਨ ਬੜੇ ਪਿਆਰ ਦੇ ਨਾਲ ਸਰਵਣ ਕਰ ਰਹੇ ਸੀ। ਫਿਰ ਇੱਕ ਵਾਰੀ ਆਪਣੀਆਂ ਮਨ ਬਿਰਤੀਆਂ ਨੂੰ ਗੁਰੂ ਸ਼ਬਦ ਨਾਲ ਜੋੜੀਏ ਜੀ। ਸਾਰੇ ਰਲ ਕੇ ਕੀਰਤਨ ਕਰਾਂਗੇ, ਕੋਈ ਵੀ ਰਸਨਾ ਵਾਂਝੀ ਨਾ ਰਹੇ। ਧੰਨ ਗੁਰੂ ਰਾਮਦਾਸ ਪਾਤਸ਼ਾਹ ਬਖਸ਼ਿਸ਼ ਕਰਨ, ਕਿਰਪਾ ਕਰਨ, ਆਪ ਰਸਨਾ ਤੇ ਹਿਰਦੇ ਤੇ ਬੈਠ ਕੇ ਇੱਕ ਕੀਰਤਨ ਦੀ ਸੇਵਾ ਲੈਣ। ਇਸ ਰਸਨਾ ਦੇ ਨਾਲ ਜਦੋਂ ਆਪਾਂ ਬਾਣੀ ਦਾ ਗਾਇਨ ਕਰਾਂਗੇ, ਸਿਮਰਨ ਕਰਾਂਗੇ ਤੇ ਸਾਡੀ ਰਸਨਾ ਵੀ ਨਿਰਮਲ ਤੇ ਸੱਚੀ ਹੋਏਗੀ। ਗੁਰੂ ਬਖਸ਼ਿਸ਼ ਕਰੇ। ਦੁਖ ਭੰਜਨ ਤੇਰਾ ਨਾਮ ਜੀ, ਦੁਖ ਭੰਜਨ ਤੇਰਾ ਨਾਮ, 8 ਪਹਿਰ ਆਰਾਧੀਐ ਪੂਰਨ ਸਤਿਗੁਰੂ ਗਿਆਨ। ਵਾਹਿਗੁਰੂ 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 ਨਿਮਾਣਿਆ ਕੇ ਮਾਣ, ਨਿਤਾਣਿਆ ਕੇ ਤਾਣ, ਨਿਉਟਿਆ ਕੀਓ ਨਿਆਸਰਿਆ ਕੇ ਆਸਰਾ।
ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਸਾਹਿਬ ਜੀ। ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ। ਗੁਰੂ ਗਰੀਬ ਨਿਵਾਜ, ਗੁਰੂ ਗਰੀਬ ਨਿਵਾਜ। ਦੁਖ ਭੰਜਨ, ਦੁਖ ਭੰਜਨ ਤੇਰਾ ਨਾਮ ਜੀ। ਦੁਖ ਭੰਜਨ ਤੇਰਾ ਨਾਮ, ਦੁਖ ਭੰਜਨ ਤੇਰਾ ਨਾਮ ਜੀ। ਦੁਖ ਭੰਜਨ ਤੇਰਾ ਨਾਮ, ਦੁਖ ਭੰਜਨ ਤੇਰਾ ਨਾਮ ਜੀ। ਦੁਖ ਭੰਜਨ ਤੇਰਾ ਨਾਮ। ਆਠ ਪਹਿਰ ਆਰਾਧਿਐ, ਆਠ ਪਹਿਰ ਆਰਾਧਿਐ। ਪੂਰਨ ਸਤਿਗੁਰ ਗਿਆਨ। ਦੁਖ ਭੰਜਨ, ਦੁਖ ਭੰਜਨ ਤੇਰਾ ਨਾਮ ਜੀ। ਦੁਖ ਭੰਜਨ ਤੇਰਾ ਨਾਮ, ਦੁਖ ਭੰਜਨ ਤੇਰਾ ਨਾਮ ਜੀ। ਦੁਖ ਭੰਜਨ ਤੇਰਾ ਨਾਮ। ਆਠ ਪਹਿਰ ਆਰਾਧਿਐ, ਆਠ ਪਹਿਰ ਆਰਾਧਿਐ। ਪੂਰਨ ਸਤਿਗੁਰ ਗਿਆਨ। ਦੁਖ ਭੰਜਨ, ਦੁਖ ਭੰਜਨ ਤੇਰਾ ਨਾਮ ਜੀ। ਦੁਖ ਭੰਜਨ ਤੇਰਾ ਨਾਮ, ਦੁਖ ਭੰਜਨ ਤੇਰਾ ਨਾਮ ਜੀ। ਦੁਖ ਭੰਜਨ ਤੇਰਾ ਨਾਮ। ਜਿਤ ਘਟ ਵਸੈ ਪਾਰ ਬ੍ਰਹਮ, ਸੋਈ ਸੁਹਾਵਾ ਥਾਉ। ਜਿਤ ਘਟ ਵਸੈ ਪਾਰ ਬ੍ਰਹਮ, ਸੋਈ ਸੁਹਾਵਾ ਥਾਉ। ਜਮ ਕੰਕਰ ਨੇੜ ਨਾ ਆਵਈ, ਰਸਨਾ ਭਰ ਗੁਣ ਗਾਓ। ਜਮ ਕੰਕਰ ਨੇੜ ਨਾ ਆਵਈ, ਰਸਨਾ ਭਰ ਗੁਣ ਗਾਓ। ਆਠ ਪਹਿਰ ਆਰਾਧਿਐ, ਆਠ ਪਹਿਰ ਆਰਾਧਿਐ। ਪੂਰਨ ਸਤਿਗੁਰ ਗਿਆਨ। ਦੁਖ ਭੰਜਨ, ਦੁਖ ਭੰਜਨ ਤੇਰਾ ਨਾਮ ਜੀ। ਦੁਖ ਭੰਜਨ ਤੇਰਾ ਨਾਮ, ਦੁਖ ਭੰਜਨ ਤੇਰਾ ਨਾਮ ਜੀ। ਦੁਖ ਭੰਜਨ ਤੇਰਾ ਨਾਮ। ਸੇਵਾ ਸੁਰਤ ਨਾ ਜਾਣਿਆ, ਨਾ ਜਾਪੈ ਆਰਾਧ। ਸੇਵਾ ਸੁਰਤ ਨਾ ਜਾਣਿਆ, ਨਾ ਜਾਪੈ ਆਰਾਧ। ਓਟ ਤੇਰੀ ਜਗ ਜੀਵਨਾ, ਮੇਰੇ ਠਾਕੁਰ ਆਗਮ ਆਗਾ।
आगम आगाध आठ पैर आराध्य आठ पैर आराध्य पूर्ण सतगुर ज्ञान दुख भंजन तेरा नाम जी दुख भंजन तेरा नाम दुख भंजन तेरा नाम जी दुख भंजन तेरा नाम। भय कृपाल गुसाइया नट शोक संताप भय कृपाल गुसाइया नट शोक संताप तत्तिवाओ न लगई सतगुर रखे आप तत्तिवाओ न लगई सतगुर रखे आप आठ पैर आराध्य आठ पैर आराध्य पूर्ण सतगुर ज्ञान दुख भंजन तेरा नाम जी दुख भंजन तेरा नाम दुख भंजन तेरा नाम जी दुख भंजन तेरा नाम। गुरु नारायण देव गुरु गुरु सच्चा सिरजनहार गुरु नारायण देव गुरु गुरु सच्चा सिरजनहार गुर टूटे सब किछ पाया जन नानक सद बलिहार गुर टूटे सब किछ पाया जन नानक सद बलिहार आठ पैर आराध्य आठ पैर आराध्य पूर्ण सतगुर ज्ञान दुख भंजन तेरा नाम जी दुख भंजन तेरा नाम दुख भंजन तेरा नाम जी दुख भंजन तेरा नाम। आठ पैर आराध्य आठ पैर आराध्य आठ पैर आराध्य आठ पैर आराध्य पूर्ण सतगुर ज्ञान दुख भंजन तेरा नाम जी दुख भंजन तेरा नाम दुख भंजन तेरा नाम जी दुख भंजन तेरा नाम दुख भंजन तेरा नाम जी दुख भंजन तेरा नाम।
ਔਖੀ ਘੜੀ ਨਾ ਦੇਖਣ ਦੇ, ਔਖੀ ਘੜੀ ਨਾ ਦੇਖਣ ਦੇ, ਔਖੀ ਘੜੀ ਨਾ ਦੇਖਣ ਦੇ, ਔਖੀ ਘੜੀ ਨਾ ਦੇਖਣ ਦੇ। ਆਪਣਾ ਬਿਰਦ ਸਮਾਲੇ, ਆਪਣਾ ਬਿਰਦ ਸਮਾਲੇ, ਔਖੀ ਘੜੀ ਨਾ ਦੇਖਣ ਦੇ, ਔਖੀ ਘੜੀ ਨਾ ਦੇਖਣ ਦੇ। ਆਪਣਾ ਬਿਰਦ ਸਮਾਲੇ, ਆਪਣਾ ਬਿਰਦ ਸਮਾਲੇ, ਔਖੀ ਘੜੀ ਨਾ ਦੇਖਣ ਦੇ, ਔਖੀ ਘੜੀ ਨਾ ਦੇਖਣ ਦੇ। हाथ दे राखे अपने को, हाथ दे राखे अपने को, सास सास प्रतिपाले, सास सास प्रतिपाले, सास सास प्रतिपाले, सास सास प्रतिपाले, सास सास प्रतिपाले। औखी घड़ी न देखण दे, औखी घड़ी न देखण दे। अपना बिरद समाले, अपना बिरद समाले, औखी घड़ी न देखण दे, औखी घड़ी न देखण दे। प्रभ सो लाग रहो मेरा चित, रहो मेरा चित, प्रभ सो लाग रहो मेरा चित। आद अंत प्रभ सदा सहाय, आद अंत प्रभ सदा सहाय। तन हमारा मीत, तन हमारा मीत, तन हमारा मीत, तन हमारा मीत। औखी घड़ी न देखण दे, औखी घड़ी न देखण दे। अपना बिरद समाले, अपना बिरद समाले, औखी घड़ी न देखण दे, औखी घड़ी न देखण दे। मन बिलास पाए साहिब के, मन बिलास पाए साहिब के, मन बिलास पाए साहिब के, मन बिलास पाए
ਅਚਰਜ ਦੇਖ ਵਡਾਈ, ਅਚਰਜ ਦੇਖ ਵਡਾਈ। ਹਰ ਸਿਮਰ ਸਿਮਰ ਆਨੰਦ ਕਰ ਨਾਨਕ, ਹਰ ਸਿਮਰ ਸਿਮਰ ਆਨੰਦ ਕਰ ਨਾਨਕ। ਪ੍ਰਭ ਪੂਰਨ ਪੈਜ ਰਖਾਈ, ਪ੍ਰਭ ਪੂਰਨ ਪੈਜ ਰਖਾਈ। ਪ੍ਰਭ ਪੂਰਨ ਪੈਜ ਰਖਾਈ, ਪ੍ਰਭ ਪੂਰਨ ਪੈਜ ਰਖਾਈ, ਪ੍ਰਭ ਪੂਰਨ ਪੈਜ ਰਖਾਈ, ਪ੍ਰਭ ਪੂਰਨ ਪੈਜ ਰਖਾਈ। ਔਖੀ ਘੜੀ ਨਾ ਦੇਖਣ ਦੇ, ਔਖੀ ਘੜੀ ਨਾ ਦੇਖਣ ਦੇ, ਆਪਣਾ ਬਿਰਦ ਸੰਭਾਲੇ, ਆਪਣਾ ਬਿਰਦ ਸੰਭਾਲੇ। ਔਖੀ ਘੜੀ ਨਾ ਦੇਖਣ ਦੇ, ਔਖੀ ਘੜੀ ਨਾ ਦੇਖਣ ਦੇ। ਵਾਹਿਗੁਰੂ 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 ਵਾਹਿਗੁਰੂ। ਔਖੀ ਘੜੀ ਨਾ ਦੇਖਣ ਦੇ, ਔਖੀ ਘੜੀ ਨਾ ਦੇਖਣ ਦੇ, ਔਖੀ ਘੜੀ ਨਾ ਦੇਖਣ ਦੇ, ਔਖੀ ਘੜੀ ਨਾ ਦੇਖਣ ਦੇ। ਆਪਣਾ ਬਿਰਦ ਸੰਭਾਲੇ, ਆਪਣਾ ਬਿਰਦ ਸੰਭਾਲੇ। ਔਖੀ ਘੜੀ ਨਾ ਦੇਖਣ ਦੇ, ਔਖੀ ਘੜੀ ਨਾ ਦੇਖਣ ਦੇ, ਔਖੀ ਘੜੀ ਨਾ ਦੇਖਣ ਦੇ।
ਸਾਧ ਸੰਗਤ ਜੀ, ਜਿੰਨੀ ਤੁਹਾਡੀ ਹਾਜ਼ਰੀ ਹੈ ਉਨੀ ਨਾਲ ਆਵਾਜ਼ ਬੜੀ ਘੱਟ ਆ ਰਹੀ ਹੈ। ਬੜੇ ਆਸਾਨ ਅੰਦਾਜ਼ ਦੇ ਵਿੱਚ ਆਪ ਜੀ ਕੀਰਤਨ ਸਰਵਣ ਕਰ ਰਹੇ ਹੋ। ਸ਼ਬਦ ਦੀਆਂ ਪੰਕਤੀਆਂ ਵੀ ਤੁਹਾਡੇ ਸਾਹਮਣੇ ਡਿਸਪਲੇ ਹੋ ਰਹੀਆਂ ਹਨ ਸਕਰੀਨ ਦੇ ਉੱਪਰ। ਤੁਹਾਨੂੰ ਕੋਈ ਔਖਿਆਈ ਨਹੀਂ ਕਿ ਕਈ ਵਾਰੀ ਸ਼ਬਦ ਯਾਦ ਨਹੀਂ ਹੁੰਦਾ। ਫਿਰ ਇਹ ਜਿੰਨੇ ਵੀ ਸ਼ਬਦ ਆਪ ਜੀ 2-3 ਦਿਨ ਤੋਂ ਸਰਵਣ ਕਰ ਰਹੇ ਹੋ, ਅਕਸਰ ਹੀ ਜਦੋਂ ਦਾਸ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਸ਼੍ਰੀ ਦਰਬਾਰ ਸਾਹਿਬ ਜੀ ਤੋਂ ਹਾਜ਼ਰੀ ਭਰਦੇ ਹਨ, ਆਪ ਜੀ ਆਪਣੇ ਘਰਾਂ ਵਿਖੇ ਬੈਠ ਕੇ ਕੀਰਤਨ ਦਾ ਆਨੰਦ ਮਾਣਦੇ ਹੋ। ਅੰਮ੍ਰਿਤ ਵੇਲੇ ਵੀ, ਸ਼ਾਮ ਨੂੰ ਵੀ ਇਹ ਸ਼ਬਦਾਂ ਦਾ ਕੀਰਤਨ ਤੁਸੀਂ ਅਕਸਰ ਹੀ ਸਰਵਣ ਕਰਦੇ ਰਹਿੰਦੇ ਹੋ। ਇਸ ਲਈ ਕਿਤੇ ਵੀ ਜਾਈਏ, ਹਰ ਜਗ੍ਹਾ ਸੰਗਤ ਨੂੰ ਇਹ ਸ਼ਬਦ ਬਹੁਤ ਚੰਗੀ ਤਰ੍ਹਾਂ ਯਾਦ ਵੀ ਹੁੰਦੇ ਹਨ। ਇਹਨਾਂ ਦੀਆਂ ਟਿਊਨਾਂ, ਇਹਨਾਂ ਦੇ ਕੰਪੋਜੀਸ਼ਨ, ਧੁਨਾਂ ਵੀ ਯਾਦ ਹੁੰਦੀਆਂ ਹਨ। ਸੰਗਤ ਨੂੰ ਕਹਿਣ ਦੀ ਲੋੜ ਨਹੀਂ ਪੈਂਦੀ, ਐਸਾ ਰਸ ਬਣਦਾ ਹੈ ਕਿ ਆਪਣੇ ਆਪ ਸੰਗਤ ਨਾਲ ਬੋਲਣ ਲੱਗ ਪੈਂਦੀ ਹੈ। ਇਸ ਲਈ ਮੇਰੀ ਬੇਨਤੀ ਹੈ, ਮੇਰੀਆਂ ਭੈਣਾਂ ਮਾਤਾਵਾਂ ਬਹੁਤ ਵੱਡੀ ਗਿਣਤੀ 'ਚ ਬੈਠੀਆਂ ਹਨ, ਆਪ ਮੇਰੇ ਵੀਰ ਸਾਰੇ ਹੀ ਬੜੇ ਵੱਡੀ ਗਿਣਤੀ 'ਚ ਗੁਰੂ ਚਰਨਾਂ 'ਚ ਬੈਠ ਕੇ ਹਾਜ਼ਰੀ ਲਵਾ ਰਹੇ ਹੋ। ਮੇਰਾ ਮਨ ਹੈ ਕਿ ਆਪਾਂ ਸਾਰੇ ਰਲ ਕੇ ਕੀਰਤਨ ਕਰੀਏ, ਤੇ ਜਦੋਂ ਰਲ ਕੇ ਕੀਰਤਨ ਕਰਾਂਗੇ ਨਾ ਤਾਂ ਹੋਰ ਵੀ ਜ਼ਿਆਦਾ ਆਨੰਦ ਆਏਗਾ। ਜਿੱਥੇ ਸੁਣਨਾ ਹੈ ਬਾਣੀ ਨੂੰ ਕੰਨਾਂ ਦੇ ਨਾਲ, ਉੱਥੇ ਨਾਲ ਕੋਸ਼ਿਸ਼ ਕਰਨੀ ਹੈ ਕਿ ਸਾਡੀ ਰਸਨਾ ਦੀ ਵੀ ਹਾਜ਼ਰੀ ਲੱਗ ਸਕੇ। ਸ਼ਬਦ ਹੈ, ਇੱਥੇ ਉੱਥੇ ਰਖਵਾਲਾ ਪ੍ਰਭ ਸਤਿਗੁਰ ਦੀਨ ਦਿਆਲਾ। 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 ਇੱਥੇ ਉੱਥੇ ਰਖਵਾਲਾ ਪ੍ਰਭ ਸਤਿਗੁਰ ਦੀਨ ਦਿਆਲਾ। ਇੱਥੇ ਉੱਥੇ ਰਖਵਾਲਾ ਪ੍ਰਭ ਸਤਿਗੁਰ ਦੀਨ ਦਿਆਲਾ। ਦਾਸ ਆਪਣੇ ਆਪ ਰਾਖੇ। ਦਾਸ ਆਪਣੇ ਆਪ ਰਾਖੇ। ਕੱਟ ਕੱਟ ਸ਼ਬਦ ਸੁਭਾਕੇ। ਕੱਟ ਕੱਟ ਸ਼ਬਦ ਸੁਭਾਕੇ। ਪ੍ਰਭ ਸਤਿਗੁਰ ਦੀਨ ਦਿਆਲਾ। ਪ੍ਰਭ ਸਤਿਗੁਰ ਦੀਨ ਦਿਆਲਾ। ਪ੍ਰਭ ਸਤਿਗੁਰ ਦੀਨ ਦਿਆਲਾ। ਪ੍ਰਭ ਸਤਿਗੁਰ ਦੀਨ ਦਿਆਲਾ। ਇੱਥੇ ਉੱਥੇ ਰਖਵਾਲਾ ਪ੍ਰਭ ਸਤਿਗੁਰ ਦੀਨ ਦਿਆਲਾ। ਇੱਥੇ ਉੱਥੇ ਰਖਵਾਲਾ ਪ੍ਰਭ ਸਤਿਗੁਰ ਦੀਨ ਦਿਆਲਾ। ਗੁਰ ਕੇ ਚਰਨ ਉਪਰ ਬਲ ਜਾਈ। ਗੁਰ ਕੇ ਚਰਨ ਉਪਰ
ਦਿਨ ਸੁਰੈਣ ਸਾਸ ਸਾਸ ਸੰਭਾਲੀ, ਦਿਨ ਸੁਰੈਣ ਸਾਸ ਸਾਸ ਸੰਭਾਲ, ਪੂਰਨ ਸਪਨੀ ਥਾਈ, ਪੂਰਨ ਸਪਨੀ ਥਾਈ, ਪੂਰਨ ਸਪਨੀ ਥਾਈ, ਪੂਰਨ ਸਪਨੀ ਥਾਈ, ਇੱਥੇ ਉੱਥੇ ਰਖਵਾਲਾ ਪ੍ਰਭ ਸਤਿਗੁਰ ਦੀਨ ਦਇਆਲਾ, ਇੱਥੇ ਉੱਥੇ ਰਖਵਾਲਾ ਪ੍ਰਭ ਸਤਿਗੁਰ ਦੀਨ ਦਇਆਲਾ। ਆਪ ਸਹਾਈ ਹੋਆ ਜੀ, ਆਪ ਸਹਾਈ ਹੋਆ, ਸੱਚੇ ਦਾ ਸੱਚਾ ਹੋਆ, ਸੱਚੇ ਦਾ ਸੱਚਾ ਹੋਆ, ਤੇਰੀ ਭਗਤ ਵਡਿਆਈ, ਭਾਈ ਨਾਨਕ ਪ੍ਰਭ ਸ਼ਰਣਾਈ, ਤੇਰੀ ਭਗਤ ਵਡਿਆਈ, ਭਾਈ ਨਾਨਕ ਪ੍ਰਭ ਸ਼ਰਣਾਈ, ਇੱਥੇ ਰਖਵਾਲਾ ਪ੍ਰਭ ਸਤਿਗੁਰ ਦੀਨ ਦਇਆਲਾ, ਇੱਥੇ ਉੱਥੇ ਰਖਵਾਲਾ ਪ੍ਰਭ ਸਤਿਗੁਰ ਦੀਨ ਦਇਆਲਾ, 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 ਇੱਥੇ ਉੱਥੇ ਰਖਵਾਲਾ ਪ੍ਰਭ ਸਤਿਗੁਰ ਦੀਨ ਦਇਆਲਾ, ਇੱਥੇ ਉੱਥੇ ਰਖਵਾਲਾ ਪ੍ਰਭ ਸਤਿਗੁਰ ਦੀਨ ਦਇਆਲਾ। ਸਤਿਨਾਮ ਵਾਹਿਗੁਰੂ, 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 ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, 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 ਵਾਹਿਗੁਰੂ,
ਇੱਥੇ ਉਥੇ ਰਖਵਾਲਾ ਪ੍ਰਭ ਸਤਿਗੁਰ ਦੀਨ ਦਿਆਲਾ ਇੱਥੇ ਉਥੇ ਰਖਵਾਲਾ ਪ੍ਰਭ ਸਤਿਗੁਰ ਦੀਨ ਦਿਆਲਾ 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 ਐਤੇ ਹੋਤੇ ਰਖਵਾਲਾ ਪ੍ਰਭ ਸਤਿਗੁਰ ਦੀਨ ਦਿਆਲਾ ਐਤੇ ਹੋਤੇ ਰਖਵਾਲਾ ਪ੍ਰਭ ਸਤਿਗੁਰ ਦੀਨ ਦਿਆਲਾ ਐਤੇ ਹੋਤੇ ਰਖਵਾਲਾ ਪ੍ਰਭ ਸਤਿਗੁਰ ਦੀਨਾ ਐਤੇ ਰਖਵਾਲਾ ਪ੍ਰਭ ਸਤਿਗੁਰ ਦੀਨਾ ਪ੍ਰਭ ਸਤਿਗੁਰ ਦੀਨਾ ਪ੍ਰਭ ਸਤਿਗੁਰ ਦੀਨਾ ਦਿਆਲਾ ਡਿਠੇ ਸਭੇ ਥਾ ਡਿਠੇ ਸਭੇ ਥਾ ਨਹੀਂ ਤੁਝੇ ਗਿਆ ਨਹੀਂ ਤੁਝੇ ਗਿਆ ਨਹੀਂ ਤੁਝੇ ਗਿਆ ਨਹੀਂ ਤੁਝੇ ਗਿਆ ਡਿਠੇ ਸਭੇ ਥਾ ਡਿਠੇ ਸਭੇ ਥਾ ਨਹੀਂ ਤੁਝੇ ਗਿਆ ਨਹੀਂ ਤੁਝੇ ਗਿਆ ਨਹੀਂ ਤੁਝੇ ਗਿਆ ਨਹੀਂ ਤੁਝੇ ਗਿਆ ਬੱਦੋ ਪੁਰਖ ਬਿਦਾਤੇ ਤਾ ਤੂੰ ਸੋ ਗਿਆ ਬੱਦੋ ਪੁਰਖ ਬਿਦਾਤੇ ਵਸਦੀ ਸਗਨ ਅਪਾਰ ਅਨੂਪ ਰਾਮਦਾਸ ਕੋਰ ਵਸਦੀ ਸਗਨ ਅਪਾਰ ਅਨੂਪ ਰਾਮਦਾਸ ਕੋਰ ਹਰ ਨਾਨਕ ਕਸਮ ਲਜਾਏ ਨਾਨਕ ਅਸਮਲ ਜਾਏ ਨਾਏ ਰਾਮਦਾਸ ਸਰ ਨਾਏ ਰਾਮਦਾਸ ਸਰ ਨਾਏ ਰਾਮਦਾਸ ਸਰ ਡਿਠੇ ਸਭੇ ਥਾ ਸਭੇ ਥਾ ਨਹੀਂ ਤੁਝੇ ਗਿਆ ਨਹੀਂ ਤੁਝੇ ਗਿਆ ਨਹੀਂ ਤੁਝੇ ਗਿਆ ਨਹੀਂ ਤੁਝੇ ਗਿਆ
तुद जे गया, नहीं तुद जे गया, नहीं तुद जे गया। डिठे सबे थाव नहीं तुद जिहिया, बद्धो पुरख बिदाते तातू सोया। वसदी सगन अपार अनूप रामदासपुर, हर हा नानक कसम लजाए नाये रामदास सर। तन तन रामदास गुर, जिन सिरिया तिने सवारिया। वो धन गुरु रामदास पिता के दरबार वर्गा कोई अस्थान नहीं है, कोई थां नहीं है, कोई ऐसी जगह नहीं है जिमें कितने संसार में देखी हो। इको एक ऐसा स्थान है जिसनों तुसी श्री दरबार साहब आखदे हो, जिसनों तुसी सचखंड श्री हरमंदर साहब आखदे हो। गुरु बख्शिश करे, कृपा करे, संसार दे जिस कोने विच भी गुरु रामदास गुरु नानक नूं प्यार करने वाला सिख बैठा है, वो हमेशा ही अरदास विच अपने उस स्थानां दे दर्शन दिदारियां नूं लोचदा है, दर्शन इशनान नूं लोचदा है। गुरु बख्शिश करे, कृपा करे। आप सारियां संगतां दे प्यार सत्कार दा बहुत बहुत धन्यवाद। आप जी जिस प्यार विच बैठ के, जिस आनंद विच बैठ के, जिस सहज अवस्था विच बैठ के रोज़ कीर्तन दा आनंद माणदे हो, गुरु रामदास पातशाह बख्शिश करन। आप जी दियां हाज़रियां अपने दर ते प्रवान करन। सारियां संगतां नूं अपने दरों घरों गुरसिੱਖੀ जीवन नाम दी दात, अपने चरनां दा प्यार ओट आसरा बख्शिश करन जी। इन्नी हाज़री सेवा प्रवान करनी जी। बाकी के दीवाना विच जिवें सतगुरु जी बख्शिश करनगे, आप जी प्यार सहयोग असीसां बख्शिश करोगे, फिर दास इस तरह आप जी की सेवा लिए हाज़र होंगे जी। आसीस दे गुरु की बख्शिश, गुरु फतेह प्रवान करनी जी। वाहिगुरु जी का खालसा, वाहिगुरु जी की फतेह। ਸ੍ਰੀ ਅਕਾਲ। ਸ਼੍ਰੀ ਹਰਿਮੰਦਰ ਸਾਹਿਬ ਜੀ ਦੇ ਹਜ਼ੂਰੀ ਰਾਗੀ ਭਾਈ ਸਾਹਿਬ ਭਾਈ ਰਵਿੰਦਰ ਸਿੰਘ ਜੀ ਅਤੇ ਭਾਈ ਸਾਹਿਬ ਭਾਈ ਸਿਮਰਜੀਤ ਸਿੰਘ ਜੀ, ਦੋਨਾਂ ਜਥਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਅੰਮ੍ਰਿਤ ਬਾਣੀ ਕੀਰਤਨ ਰੂਪ ਦੇ ਵਿੱਚ ਆਪ ਸੰਗਤਾਂ ਨੂੰ ਸਰਵਣ ਕਰਾਈ। ਵਾਹਿਗੁਰੂ ਸਦਾ ਇਹਨਾਂ ਜਥਿਆਂ ਦੇ, ਇਹਨਾਂ ਸਿੰਘਾਂ ਦੇ ਸਿਰ 'ਤੇ ਆਪਣਾ ਮਿਹਰ ਪ੍ਰਸਾਦ ਇਸੇ ਤਰ੍ਹਾਂ ਸਦਾ ਬਣਾਈ ਰੱਖਣ। ਆਓ ਦਾਸ ਬੇਨਤੀ ਕਰਦਾ, ਢਾਡੀ ਸੁਖਵਿੰਦਰ ਸਿੰਘ ਜੀ ਅਨਮੋਲ ਦੇ ਉਹਨਾਂ ਦਾ ਜਥਾ 8:15 ਤੱਕ ਆਪ ਸੰਗਤਾਂ ਨੂੰ ਢਾਡੀ ਵਾਰਾਂ ਸਰਵਣ ਕਰਾਉਣਗੇ। ਉਸ ਉਪਰੰਤ ਸਿੰਘ ਸਾਹਿਬ ਗਿਆਨੀ ਹਰਪਾਲ ਸਿੰਘ ਜੀ ਫਤਿਹਗੜ੍ਹ ਸਾਹਿਬ ਵਾਲੇ ਆਪ ਸੰਗਤਾਂ ਨੂੰ ਕਥਾ ਸਰਵਣ ਕਰਾਉਣਗੇ। ਸੋ ਇੱਕ ਬੇਨਤੀ ਆਪ ਸਾਰੀਆਂ ਸੰਗਤਾਂ ਦੇ ਚਰਨਾਂ ਦੇ ਵਿੱਚ, ਜਿਸ ਤਰ੍ਹਾਂ ਆਪਾਂ ਜਾਣਦੇ ਹਾਂ ਕਿ ਅਖੰਡ ਪਾਠ ਸਾਹਿਬ ਦੀਆਂ ਲੜੀਆਂ ਚੱਲ ਰਹੀਆਂ ਨੇ। ਸੋ ਕੱਲ੍ਹ ਵੀਰਵਾਰ ਸਵੇਰੇ ਅਖੰਡ ਪਾਠ ਸਾਹਿਬ ਆਰੰਭ ਹੋਏ ਸਨ, ਜਿਨ੍ਹਾਂ ਦੇ ਭੋਗ ਕੱਲ੍ਹ ਸਵੇਰੇ ਸ਼ਨੀਚਰਵਾਰ ਸਵੇਰੇ 9 ਵਜੇ ਪਾਏ ਜਾਣਗੇ। ਸੋ ਕੱਲ੍ਹ ਸਵੇਰ ਦੇ ਦੀਵਾਨਾਂ ਦੇ ਵਿੱਚ ਵੀ ਇਹ ਸਾਰੇ ਜਥੇ ਹਾਜ਼ਰੀ ਭਰਨਗੇ ਅਤੇ ਸ਼ਾਮ ਦੇ ਦੀਵਾਨਾਂ ਵਿੱਚ ਵੀ ਭਰਨਗੇ। ਸੋ ਆਪ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਕਿ ਕੱਲ੍ਹ ਸਵੇਰ ਦੇ ਦੀਵਾਨਾਂ ਦੇ ਵਿੱਚ ਆਪਣੇ ਪਰਿਵਾਰਾਂ ਸਮੇਤ ਪਹੁੰਚ ਕੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ। ਆਓ ਢਾਡੀ ਜਥੇ ਦੇ ਪਾਸੋਂ ਢਾਡੀ ਵਾਰਾਂ ਸਰਵਣ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ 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 ਵਾਹਿਗੁਰੂ।
देश दी आजादी लई, देश दी आजादी लई, माता पिता पुत वारे हो। देश दी आजादी लई, देश दी आजादी लई, माता पिता पुत वारे। शीस लेके खंडे वाला अमृत छिकाया सी, शीस लेके खंडे वाला अमृत छिकाया सी। मस्त होए बाजा नू मरोड़ दिता, 10 लाख नाल मथा जालियां ने लाया सी। ओ कलगियां वाले आशे तू ते बखरा इतिहास बना दिता, पानी विच पानी दा रस तू ते उस नू अमृत बना दिता। ओ कंबदे पे सी लोग जो चिड़िया वांगर, ओ सवा लख नाल एक नू लड़ा दिता। कलगियां वाले ने नूर जहे मुख बिटो, जो कुछ के हासियों करके वखा दिता, जो कुछ के हासियों करके वखा दिता। चिड़िया ने मस्त होए, चिड़िया ने मस्त होए बाजा नू मरोड़ दिता। चिड़िया ने मस्त होए, चिड़िया ने मस्त होए, बाजा नू मरोड़ दिता। 10 लाख नाल मथा जालियां ने लाया सी, 10 लाख नाल मथा जालियां ने लाया सी। खेड़िया दी सेज नालो, खेड़िया दी सेज नालो, ओ खेड़िया दी सेज नालो, यार दा सफर चंगा। ओ खेड़िया दी सेज नालो, खेड़िया दी सेज नालो, याद दा सफर चंगा। चढ़दी कला दा सबक दिल बड़ा पढ़ाया सी, चढ़दी कला दा सबक दिल बड़ा पढ़ाया सी, चढ़दी कला दा सबक दिल बड़ा पढ़ाया सी। पढ़ाया सी।
ਹਾਜ਼ਰਾ ਹਜੂਰ ਜ਼ਾਹਰਾ ਜਹੂਰ ਚਵਰ ਛਤਰ ਤਖਤ ਦੇ ਮਾਲਕ, ਦੀਨ ਦੁਨੀਆ ਦੇ ਵਾਲੀ, ਮਨੁੱਖਤਾ ਦੇ ਸਾਂਝੇ ਗੁਰੂ, ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਗੁਰਦੁਆਰਾ ਸਾਹਿਬ ਯੂਨੀਵਰਸਿਟੀ ਵਿਖੇ ਬਾ ਅਦਬ ਸਤਕਾਰ ਸਹਿਤ ਚੌਂਕੜੇ ਲਾ ਕੇ ਦੇਵਤਿਆਂ ਸਮਾਨ ਜੁੜ ਬੈਠੇ ਭਗਤੀ ਕਰ ਰਹੇ ਸਰਬੱਤ ਮਾਈ ਭਾਈ ਸਿੱਖ ਸੰਗਤ, ਜਾਂ ਗੁਰਦੁਆਰਾ ਸਾਹਿਬ ਦੇ YouTube ਚੈਨਲ ਦੇ ਰਾਹੀਂ ਆਪੋ ਆਪਣੇ ਘਰਾਂ ਕੰਮਾਂ ਕਾਰਾਂ ਦੇਸ਼ ਵਿਦੇਸ਼ਾਂ ਵਿੱਚ ਬੈਠੇ ਵੀ ਮਨ ਕਰਕੇ ਗੁਰੂ ਚਰਨਾਂ ਦੀ ਪ੍ਰੀਤ ਪ੍ਰਾਪਤ ਕਰ ਰਹੇ ਸਰਬੱਤ ਗੁਰੂ ਕੀ ਸੰਗਤ ਵੱਡਿਆਂ ਭਾਗਾਂ ਵਾਲੇ ਹਾਂ। ਜਿਹੜੇ ਸੰਗਤ ਵਿੱਚ ਆਉਂਦੇ ਨੇ ਮੇਰੇ ਸੱਚੇ ਪਾਤਸ਼ਾਹ ਉਹਨਾਂ ਨੂੰ ਬਹੁਤ ਵੱਡਾ ਮਾਣ ਵਡਿਆਈ ਬਖਸ਼ਿਸ਼ ਕਰਦੇ ਨੇ ਔਰ ਇਸ ਬਾਤ ਦਾ ਸੁਨੇਹਾ ਦਿੰਦੇ ਨੇ, ਮੇਰੇ ਮਾਧੋ ਜੀ ਸਤ ਸੰਗਤ ਮਿਲੇ ਸੋ ਤਰਿਆ। ਜਿਹੜੇ ਨਹੀਂ ਆਉਂਦੇ, ਜਿਹੜੇ ਨਹੀਂ ਆਏ, ਉਲਾਮਾ ਕੋਈ ਨਹੀਂ, ਪਰ ਗੁਰੂ ਦਾ ਉਪਦੇਸ਼, ਗੁਰੂ ਦਾ ਬਚਨ ਜਿਹੜਾ ਨਾ ਉਹ ਬੜਾ ਸਖਤ ਹੈ। ਸੱਚੇ ਪਾਤਸ਼ਾਹ ਕਹਿੰਦੇ ਨੇ, ਜੋ ਸਤਿਗੁਰ ਸ਼ਰਨ ਸੰਗਤ ਨਹੀਂ ਆਏ ਤ੍ਰਿਗ ਜੀਵੇ ਤ੍ਰਿਗ ਜੀਵਾਸ। ਸੰਗਤ ਇਸੇ ਤਰ੍ਹਾਂ ਬੈਠੀ ਸੀ ਜਿਵੇਂ ਤੁਸੀਂ ਜੁੜ ਬੈਠੇ ਹੋ ਗੁਰੂ ਹਜ਼ੂਰੀ ਅੰਦਰ। ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਮਹਾਰਾਜ ਤਖਤ ਤੇ ਸੁਭਾਏਮਾਨ ਸਨ। ਇੱਕ ਸਿੱਖ ਹੱਥ ਜੋੜ ਕੇ ਗਲ ਵਿੱਚ ਪੱਲਾ ਪਾ ਕੇ ਸਤਿਗੁਰਾਂ ਦੇ ਸਾਹਮਣੇ ਪ੍ਰਾਰਥਨਾ ਕਰਦਾ, ਕਹਿੰਦਾ, ਦਾਤਾ ਕਲਯੁਗੀ ਜੀਵ ਹਾਂ, ਅਗਿਆਨਤਾ ਦਾ ਹਨੇਰਾ, ਮਨੁੱਖਤਾ ਠੇਡੇ ਖਾ ਰਹੀ ਹੈ, ਵਿਸ਼ੇ ਵਿਕਾਰਾਂ ਦੀ ਅੱਗ ਬਲਦੀ ਪਈ ਹੈ। ਮਹਾਰਾਜ ਕੋਈ ਸੌਖਾ ਜਿਹਾ ਢੰਗ ਤਰੀਕਾ ਦੱਸੋ ਜਿਹਦੇ ਨਾਲ ਅਸੀਂ ਸੰਸਾਰ ਸਮੁੰਦਰ ਚੋਂ ਪਾਰ ਹੋ ਜਾਈਏ। ਗੁਰੂ ਅਰਜਨ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਕਹਿਣ ਲੱਗੇ, ਗੁਰਸਿੱਖਾ ਤੇਰਾ ਸਵਾਲ ਵਾਜਬ ਹੈ ਪਰ ਬੜਾ ਗੰਭੀਰ ਹੈ। ਇਹਦਾ ਉੱਤਰ ਅਸੀਂ ਅੱਜ ਨਹੀਂ ਕੱਲ ਨੂੰ ਦੇਵਾਂਗੇ। ਅਗਲਾ ਦਿਨ ਆ ਗਿਆ, ਸੰਗਤ ਇਸੇ ਤਰ੍ਹਾਂ ਬੈਠੀ। ਸਿੱਖ ਦੇ ਮਨ ਵਿੱਚ ਉਹੀ ਵਿਚਾਰ ਸੀ। ਕਹਿੰਦਾ, ਦਾਤਾ ਹੁਣ ਕਿਰਪਾ ਕਰ ਦਿਓ, ਕਿਵੇਂ ਸੰਸਾਰ ਸਮੁੰਦਰ ਚੋਂ ਤਰਿਆ ਜਾਏ। ਗੁਰੂ ਅਰਜਨ ਸਾਹਿਬ ਮਹਾਰਾਜ ਕਹਿਣ ਲੱਗੇ, ਗੁਰਸਿੱਖਾ ਤੇਰੇ ਸਵਾਲ ਦਾ ਜਵਾਬ ਬੜੀ ਹਿੰਮਤ ਤੇ ਦਲੇਰੀ ਜੁਟਾ ਕੇ ਲੱਭਿਆ। ਜਿਹੜਾ ਸੱਚੇ ਪਾਤਸ਼ਾਹ ਨੇ ਬਚਨ ਕੀਤਾ ਨਾ, ਉਹ ਕਰੋੜਾਂ ਸੂਰਜਾਂ ਦੀ ਲਾਲੀ ਵਾਂਗ ਚਮਕ ਰਿਹਾ ਤੇ ਚਮਕਦਾ ਰਹੇਗਾ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਅੰਦਰ 373 ਅੰਗ ਦੇ ਉੱਤੇ ਗੁਰੂ ਅਰਜਨ ਸਾਹਿਬ ਦਾ ਬਚਨ ਹੈ। ਪਾਤਸ਼ਾਹ ਕਹਿਣ ਲੱਗੇ, ਗੁਰਮੁਖੋ ਜੇ ਸੰਸਾਰ ਸਮੁੰਦਰ ਚੋਂ ਤਰਨਾ ਹੈ ਤੇ ਇੱਕੋ ਹੀ ਇੱਕ ਸੌਖਾ ਤਰੀਕਾ ਹੈ। ਮਹਾਰਾਜ ਉਹ ਕਿਹੜਾ? ਸਤਿਗੁਰੂ ਕਹਿਣ ਲੱਗੇ, ਖੋਜਤ ਖੋਜਤ ਸੁਣੀ ਇਹ ਸੋਏ, ਸਾਧ ਸੰਗਤ ਬਿਨ ਤਰਿਓ ਨਾ ਕੋਏ। ਸੱਚੇ ਪਾਤਸ਼ਾਹ ਕਹਿਣ ਲੱਗੇ, ਸਤ ਸੰਗਤ ਤੋਂ ਬਗੈਰ ਨਹੀਂ ਉਤਰਿਆ ਜਾ ਸਕਦਾ। ਸਭ ਤੋਂ ਸੌਖਾ ਆਸਾਨ ਤਰੀਕਾ ਇਹੀ ਹੈ। ਗੁਰੂ ਨੇ ਕਿਰਪਾ ਕੀਤੀ ਹੈ, ਤੁਸੀਂ ਆਪਣੇ ਕੰਮਾਂ ਕਾਰਾਂ ਵਿੱਚੋਂ, ਰੁਝੇਵਿਆਂ ਵਿੱਚੋਂ, ਸਮੇਂ ਵਿੱਚੋਂ ਸਮਾਂ ਕੱਢ ਕੇ ਬੜੀ ਵੱਡੀ ਦੂਰੀਆਂ ਤੋਂ ਸਫ਼ਰ ਤੈਅ ਕਰਕੇ ਗੁਰੂ ਦੀ ਹਜ਼ੂਰੀ ਵਿੱਚ ਪਹੁੰਚੇ ਹੋ। ਅਰਦਾਸ ਕਰੀਏ ਸੱਚੇ ਪਾਤਸ਼ਾਹ, ਜੇ ਮਨ ਕਰਕੇ ਤਨ ਕਰਕੇ ਤੁਹਾਡੇ ਚਰਨਾਂ ਵਿੱਚ ਜੁੜੇ ਆ। ਮਨ ਸਾਡੇ ਵੱਸ ਦੀ ਗੱਲ ਨਹੀਂ। ਪਾਤਸ਼ਾਹ ਕਹਿੰਦੇ ਨੇ, ਮਨ ਵੱਸ ਆਵੇ ਨਾਨਕਾ, ਜੇ ਪੂਰਨ ਕਿਰਪਾ ਹੋਏ ਤੇ ਉਹਦੀ ਪੂਰਨ ਕਿਰਪਾ ਵਾਸਤੇ ਸਿੱਖ ਫਿਰ ਅਰਦਾਸ ਤੇ ਕਰ ਹੀ ਸਕਦਾ ਨਾ। ਆਓ ਆਪਾਂ ਸਾਰੇ ਰਲ ਕੇ ਨਾਲੇ ਅਰਦਾਸ ਕਰੀਏ ਤੇ ਗੁਰੂ ਦੇ ਹੁਕਮ ਦੀ ਪਾਲਣਾ ਵੀ ਕਰੀਏ। ਫਤਿਹ ਦੇ ਸਿਮਰਨ ਵਿੱਚ ਅਰਦਾਸ ਕਰੋ। ਸਾਰੀ ਸੰਗਤ ਬੁਲੰਦ ਆਵਾਜ਼ ਵਿੱਚ ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਬੰਧਕਾਂ ਦਾ ਯੋਗ ਉਦਮ ਉਪਰਾਲਾ ਹੈ, ਕਹਿਣ ਦੀ ਬਾਤ ਨਹੀਂ। ਵੱਡੀ ਗਿਣਤੀ ਵਿੱਚ ਆਪ ਗੁਰੂ ਚਰਨਾਂ ਵਿੱਚ ਜੁੜ ਬੈਠੇ ਹੋ। 44ਵਾਂ ਨਗਰ ਕੀਰਤਨ ਆਉਣ ਵਾਲੀ 5 ਤਰੀਕ ਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਗੁਰਤਾ ਗੱਦੀ ਦਿਵਸ ਨੂੰ ਸਮਰਪਿਤ ਜਿਹੜਾ ਉਹ ਸਜਾਇਆ ਜਾ ਰਿਹਾ ਹੈ। ਉਸ ਦੀ ਆਮਦ ਵਿੱਚ ਵੱਡੀਆਂ ਤਿਆਰੀਆਂ ਔਰ ਸਿੱਖ ਸੰਗਤਾਂ ਸੇਵਾ ਵਿੱਚ ਜੁਟੀਆਂ ਹੋਈਆਂ ਨੇ। ਢਾਡੀ ਜਥੇ ਤੋਂ ਪਹਿਲਾਂ ਆਦਰਣੀय ਸਨਮਾਨਯੋਗ ਰਾਗੀ ਜਥੇ, ਜਿੱਥੇ ਇਸ ਪਾਵਨ ਅਸਥਾਨ ਦੇ ਗੁਰੂ ਦੇ ਹਜ਼ੂਰੀ ਰਾਗੀ ਨੇ, ਸਤਿਕਾਰਯੋਗ ਭਾਈ ਸਾਹਿਬ ਭਾਈ ਉਮੇਸ਼ ਸਿੰਘ ਜੀ, ਭਾਈ ਵਿਕਰਮ ਸਿੰਘ ਜੀ ਔਰ ਗੁਰੂ ਕੇ ਵਜ਼ੀਰ ਸਾਹਿਬਾਨ ਗਿਆਨੀ ਰਣਜੀਤ ਸਿੰਘ ਜੀ, ਭਾਈ ਸੁੰਦਰ ਸਿੰਘ ਜੀ, ਉੱਥੇ ਹਜ਼ੂਰੀ ਰਾਗੀ ਸ੍ਰੀ ਦਰਬਾਰ ਸਾਹਿਬ ਭਾਈ ਸਾਹਿਬ ਭਾਈ ਸਿਮਰਨਜੀਤ ਸਿੰਘ ਜੀ ਤੇ ਭਾਈ ਰਵਿੰਦਰ ਸਿੰਘ ਜੀ, ਜਿਨ੍ਹਾਂ ਨੇ ਇਲਾਹੀ ਬਾਣੀ ਦੇ ਕੀਰਤਨ ਦੇ ਰਾਹੀਂ ਸਾਨੂੰ ਗੁਰੂ ਚਰਨਾਂ ਨਾਲ ਜੋੜਿਆ। ਢਾਡੀ ਜਥੇ ਤੋਂ ਬਾਅਦ ਅੱਜ ਵਿਸ਼ੇਸ਼ ਤੌਰ ਤੇ ਸਫਰੇ ਸ਼ਹਾਦਤ ਦੀ ਬਾਤ ਸਨਮਾਨਯੋਗ ਭਾਈ ਸਾਹਿਬ ਭਾਈ ਹਰਪਾਲ ਸਿੰਘ ਜੀ ਆਪ ਜੀ ਦੇ ਨਾਲ ਸਾਂਝ ਪਾਉਣਗੇ। ਇਹ ਵਿਸ਼ੇਸ਼ ਤੌਰ ਤੇ ਸੁਨੇਹਾ ਤੇ ਸੱਦਾ ਵੀ ਸੀ। ਪਰ ਢਾਡੀ ਜਥੇ ਵੱਲੋਂ ਜਿੱਥੇ ਕੱਲ ਦੇ ਦੀਵਾਨ ਵਿੱਚ ਇੱਕ ਇਤਿਹਾਸ ਦੀ ਲੜੀ ਨੂੰ ਆਰੰਭ ਕਰਕੇ ਵਿਸ਼ਰਾਮ ਦਿੱਤਾ ਗਿਆ ਸੀ, ਮੈਂ ਉਸੇ ਇਤਿਹਾਸ ਦੀ ਲੜੀ ਨੂੰ ਅਗੇਰੇ ਲੈ ਕੇ ਚੱਲਾਂਗਾ, ਕਿਉਂਕਿ ਨਾਲ ਨਾਲ ਸਰਸਾ ਦੇ ਕਿਨਾਰੇ ਤੋਂ ਵਿਛੜੀਆਂ ਛੋਟੀਆਂ ਦਿੰਦਾਂ ਸਫਰੇ ਸ਼ਹਾਦਤ ਦੀ ਗੱਲ ਹੋਵੇਗੀ। ਉਹਦੇ ਨਾਲ ਨਾਲ ਮੈਂ ਕੱਲ ਦੇ ਦੀਵਾਨ ਵਿੱਚ ਬਾਜਾਂ ਵਾਲੇ ਪਾਤਸ਼ਾਹ ਮਹਾਰਾਜ ਦੀ ਰਹਿਮਤ 10 ਲੱਖ ਫੌਜ ਦਾ ਪਿਆ ਘੇਰਾ ਤੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਨਾਲ ਗਿਣਤੀ ਦੇ
ਦੋਵੇਂ ਸਾਹਿਬਜ਼ਾਦਿਆਂ ਦੇ ਸਮੇਤ 43 ਸਿੰਘ ਤੇ 44ਵੇਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਸਿੰਘਾਂ ਨੇ 10 ਲੱਖ ਦਾ ਟਾਕਰਾ ਕੀਤਾ। ਇਹ ਇਤਿਹਾਸ ਦਾ ਮਜ਼ਮੂਨ ਮੈਂ ਤੁਹਾਡੀ ਸੇਵਾ ਵਿੱਚ ਕਿਹਾ ਸੀ। ਜੰਗ ਹੋਣ ਤੋਂ ਬਾਅਦ ਦੋਵੇਂ ਸਾਹਿਬਜ਼ਾਦਿਆਂ ਦੀ ਸ਼ਹਾਦਤ ਹੋ ਗਈ। ਧਿਆਨ ਨਾਲ ਲੈ ਚਲੋ ਕਿਉਂਕਿ ਵਕਤ ਬੇਸ਼ਕੀਮਤੀ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਜਿੱਥੇ ਸਿੰਘ ਸ਼ਹੀਦ ਹੋਏ ਨੇ ਉੱਥੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਤੱਕ ਕੇ ਸਤਿ ਸ੍ਰੀ ਅਕਾਲ ਦੇ ਜਕਾਰੇ ਛੱਡਦੇ ਨੇ। ਰਾਤ ਪੈ ਗਈ, ਜੰਗ ਬੰਦ ਹੋ ਗਿਆ। ਅਗਲੀ ਸਵੇਰ ਹੋਣ ਤੋਂ ਪਹਿਲਾਂ ਕਲਗੀਧਰ ਪਾਤਸ਼ਾਹ ਮਹਾਰਾਜ ਮੈਦਾਨੇ ਜੰਗ ਵਿੱਚ ਆਪ ਜਾਣ ਦੀ ਗੱਲ ਕਰਦੇ ਨੇ। ਰਹਿੰਦੇ ਸਾਰੇ ਸਿੰਘਾਂ ਨੂੰ ਇਕੱਤਰ ਕਰ ਲਿਆ। ਨੋਟ ਰੱਖਿਓ 11 ਸਿੰਘ ਉਸ ਵਕਤ ਚਮਕੌਰ ਦੀ ਗੜੀ ਵਿੱਚ ਮੌਜੂਦ ਨੇ। 32 ਸਿੰਘ ਸ਼ਹਾਦਤਾਂ ਜਾਮ ਪੀ ਚੁੱਕੇ ਨੇ। ਉਸ ਤੋਂ ਪਹਿਲਾਂ ਗੁਰੂ ਕੇਸਾ ਲਾਲਾਂ ਦੇ ਸਮੇਤ 11 ਸਿੰਘ ਸਾਹਮਣੇ ਬੈਠੇ। ਗੁਰਦੇਵ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿਣ ਲੱਗੇ, ਸਿੰਘੋ ਪਹਿਲੀ ਗੱਲ ਤਾਂ ਮੈਂ ਆਨੰਦਪੁਰ ਸਾਹਿਬ ਦੀ ਧਰਤੀ ਤੇ ਜਦੋਂ ਖਾਲਸੇ ਪੰਥ ਦੀ ਸਾਜਣਾ ਹੋਈ ਉਸ ਵਕਤ ਮੈਂ ਇਹ ਐਲਾਨ ਕਰ ਚੁੱਕਾ ਸੀ ਕਿ ਪੰਜਾਂ ਦੀ ਬੜੀ ਵੱਡੀ ਮਹਾਨਤਾ ਹੈ। ਪੰਥ ਦੀ ਅਗਵਾਈ ਪੰਜ ਕਰ ਸਕਦੇ ਨੇ। ਉਸੇ ਹੀ ਥਾਂ ਤੇ ਗੁਰੂ ਕਲਗੀਆਂ ਵਾਲੇ ਪਾਤਸ਼ਾਹ ਨੇ, ਕਿਉਂਕਿ ਆਉਣ ਵਾਲੀ 4 ਤਰੀਕ ਨੂੰ ਜ਼ਿਕਰ ਹੈ, ਬਾਰ-ਬਾਰ ਬੇਨਤੀ ਵੀ ਕੀਤੀ ਜਾ ਰਹੀ ਹੈ, ਖੰਡੇ ਬਾਟੇ ਦੀ ਪਹੁਲ ਜਿਨ੍ਹਾਂ ਨੇ ਛਕਣੀ ਉਹ ਬਾਜਾ ਵਾਲੇ ਪਾਤਸ਼ਾਹ ਦੇ ਚਰਨਾਂ ਨਾਲ ਜੁੜਨ। ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਕਹਿਣ ਲੱਗੇ, ਖਾਲਸਾ ਗੁਰੂ ਹੈ, ਗੁਰੂ ਖਾਲਸਾ ਮੈਂ ਕੀਨੋ ਅਬ ਜੈਸੇ ਗੁਰੂ ਨਾਨਕ ਜੀ ਅੰਗਦ ਕੋ ਕੀਨਿਓ ਸੰਕ ਨਾ ਕਰੀਜੈ ਸਾਵਧਾਨ ਹੋਏ ਦੀਜੈ ਅਬ ਅੰਮ੍ਰਿਤ ਛਕਾਵੋ ਮੋਹੇ ਜੈਸੇ ਤੁਮ ਲੀਨਿਓ। ਕਲਗੀਆਂ ਵਾਲੇ ਪਾਤਸ਼ਾਹ ਮਹਾਰਾਜ ਨੇ ਆਪ ਅੰਮ੍ਰਿਤ ਛਕਿਆ ਪੰਜਾਂ ਕੋਲੋਂ। ਅੱਜ ਚਮਕੌਰ ਦੀ ਗੜੀ ਵਿੱਚ ਮੇਰੇ ਗੁਰਦੇਵ ਪਾਤਸ਼ਾਹ ਕਹਿਣ ਲੱਗੇ, ਅੱਜ ਮੈਂ ਖੁੱਲੇ ਤੌਰ ਤੇ ਫਿਰ ਐਲਾਨ ਕਰਦਾ, ਅੱਜ ਵਾਗਡੋਰ ਪੰਜਾਂ ਦੇ ਹੱਥ ਵਿੱਚ ਦੇ ਕੇ ਗੋਬਿੰਦ ਸਿੰਘ ਸਵੇਰ ਦੇ ਮੈਦਾਨੇ ਜੰਗ ਵਿੱਚ ਜੂਝੇਗਾ। ਇਸ ਸਥਾਨ ਤੇ ਸ਼ਹਾਦਤ ਦਾ ਜਾਮ ਪੀਏਗਾ। ਪਿਆਰੇ ਦਇਆ ਸਿੰਘ, ਮੈਂ ਗੱਲ ਨੂੰ ਸੰਖੇਪ ਕਰਾਂ, ਪਿਆਰੇ ਦਇਆ ਸਿੰਘ ਔਰ ਨਾਲ ਦੇ ਸਿੰਘਾਂ ਨੇ ਗੁਰਮਤਾ ਕਰਕੇ ਕਿਹਾ, ਸੱਚੇ ਪਾਤਸ਼ਾਹ ਫਿਰ ਇਹ ਜ਼ਿੰਦਗੀ ਪੰਥ ਦੀ ਅਮਾਨਤ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਕਹਿਣ ਲੱਗੇ, ਬਿਲਕੁਲ। ਗੁਰਦੇਵ ਦੇ ਸਾਹਮਣੇ ਪਿਆਰੇ ਦਇਆ ਸਿੰਘ ਕਹਿਣ ਲੱਗੇ, ਮਹਾਰਾਜ ਫਿਰ ਦਇਆ ਸਿੰਘ ਦੀ ਬੇਨਤੀ ਨਹੀਂ ਪਰ ਪੰਥ ਦਾ ਹੁਕਮ ਹੈ। ਮਹਾਰਾਜ ਇਸ ਚਮਕੌਰ ਦੀ ਗੜੀ ਵਿੱਚੋਂ ਆਪ ਸੁਰੱਖਿਅਤ ਚਲੇ ਜਾਓ। ਸੱਚੇ ਪਾਤਸ਼ਾਹ ਕਹਿਣ ਲੱਗੇ, ਦਇਆ ਸਿੰਘਾ ਚਮਕੌਰ ਦੀ ਗੜੀ ਵਿੱਚੋਂ ਚਲੇ ਜਾਵਾਂ? ਹਾਂ ਮਹਾਰਾਜ, ਇਹ ਪੰਥ ਦਾ ਹੁਕਮ ਹੈ। ਗੁਰਸਿੱਖੋ, ਪੰਥ ਦਾ ਹੁਕਮ ਪਾ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਆਪਣੇ ਸੀਸ ਤੇ ਸਜੀ ਹੋਈ ਕਲਗੀ ਤੋੜਾ ਆਪਣੀ ਪੋਸ਼ਾਕ ਉਤਾਰ ਕੇ ਆਪੇ ਆਪਣੇ ਹਮ ਉਮਰ ਤੇ ਹਮ ਸ਼ਕਲ ਭਾਈ ਸੰਗਤ ਸਿੰਘ ਨੂੰ ਸਜਾ ਦਿੱਤਾ ਆਪਣੇ ਥਾਂ ਦੇ ਉੱਤੇ। ਗੁਰੂ ਗੋਬਿੰਦ ਸਿੰਘ ਮਹਾਰਾਜ ਤੁਰੇ, 3 ਸਿੰਘ ਨਾਲ ਨੇ, ਪਿਆਰੇ ਦਇਆ ਸਿੰਘ, ਪਿਆਰੇ ਧਰਮ ਸਿੰਘ ਤੇ ਭਾਈ ਮਾਨ ਸਿੰਘ। ਕਵੀ ਕਰਤਾਰ ਸਿੰਘ ਬਲਗਣ ਨੇ ਬਹੁਤ ਸੁੰਦਰ ਉਸ ਦ੍ਰਿਸ਼ ਨੂੰ ਸਿਰਜਿਆ। ਕਹਿੰਦੇ ਚਮਕੌਰ ਦੀ ਗੜੀ ਚੋਂ ਗੁਰਦੇਵ ਨਿਕਲੇ, ਪਿਆਰੇ ਦਇਆ ਸਿੰਘ ਦੀ ਨਜ਼ਰ ਪਈ ਗੁਰੂ ਗੋਬਿੰਦ ਸਿੰਘ ਮਹਾਰਾਜ ਕੋਲੋਂ ਚਲੇ ਗਏ, ਸਾਹਿਬਜ਼ਾਦਾ ਅਜੀਤ ਸਿੰਘ ਤੇ ਜੁਝਾਰ ਸਿੰਘ ਦੇ ਕੋਲੋਂ ਰੁਕ ਗਏ ਤੇ ਪਿਆਰੇ ਦਇਆ ਸਿੰਘ ਕਹਿਣ ਲੱਗੇ, ਦਾਤਾ ਕਿੰਨਾ ਕੁ ਵਕਤ ਲੱਗਣਾ ਸੀ, ਕਿਤੇ ਇੱਕ ਵਾਰੀ ਨਜ਼ਰਾਂ ਭਰ ਕੇ ਆਪਣੇ ਸਾਹਿਬਜ਼ਾਦਿਆਂ ਵੱਲੇ ਵੇਖ ਹੀ ਲੈਂਦੇ। ਜਦੋਂ ਆਵਾਜ਼ ਮਾਰੀ ਉੱਥੇ ਕਵੀ ਜੀ ਨੇ 4 ਸਤਰਾਂ ਬੜੀਆਂ ਪਿਆਰੀਆਂ ਲਿਖੀਆਂ ਨੇ, ਮੈਂ ਉਹ ਕਹਿ ਕੇ ਅਗੇਰੇ ਚੱਲਾਂਗਾ। ਮੇਰੇ ਬਾਜਾਂ ਵਾਲੇ ਪਾਤਸ਼ਾਹ ਕਹਿੰਦੇ, ਮੇਰੀ ਰੂਹ ਇਸ ਮੌਤ ਨੂੰ ਲੋਚਦੀ ਰਹੀ, ਮੈਂ ਹੁਕਮ ਵਜਾ ਕੇ ਆ ਗਿਆ ਹਾਂ। ਲੋਕੀ ਕਹਿਣਗੇ, ਕਹਿਣ ਪਏ ਲੱਖ ਵਾਰੀ, ਮੈਂ ਪੁੱਤ ਮਰਵਾ ਕੇ ਆ ਗਿਆ ਹਾਂ। ਇਹਨਾਂ ਗੱਲਾਂ ਤੋਂ ਸਮਝਾਂਗਾ ਮਾਣ ਮਿਲਦਾ, ਮੈਂ ਸਰਬੰਸ ਲੁਟਾ ਕੇ ਆ ਗਿਆ ਹਾਂ। ਲੋਕੀ ਕਹਿਣਗੇ, ਇਹ ਵੀ ਮੈਂ ਸੁਣ ਲਵਾਂਗਾ, ਮੈਂ ਜਾਨ ਬਚਾ ਕੇ ਆ ਗਿਆ ਹਾਂ। ਦਇਆ ਸਿੰਘਾ ਪਰਵਾਹ ਨਹੀਂ ਜੱਗ ਸਾਰਾ, ਉਹ ਮੈਨੂੰ ਲੱਖ ਵਾਰੀ ਰਣ ਦਾ ਚੋਰ ਸਮਝੇ, ਪਰ ਮੈਂ ਇਹ ਨਾ ਸੁਣਾ ਗੋਬਿੰਦ ਸਿੰਘ ਨੇ ਸਿੱਖ ਹੋਰ ਸਮਝੇ ਤੇ ਪੁੱਤ ਹੋਰ ਸਮਝੇ। ਹੀਰੇ ਮੋਤੀਆਂ ਦੇ ਬੇਸ਼ੁਮਾਰ ਦਾਨੀ, ਜੀ ਭਾਈ, ਸਰਬੰਸ ਦਾਨੀ ਨਹੀਂ ਕੋਈ ਸਦਾਉਣ ਵਾਲਾ, ਆਪਣੇ ਪਿਤਾ ਦਾ ਹੱਥੀ ਬਲਿਦਾਨ ਦੇ ਕੇ
ਕੋਈ ਨਹੀਂ ਦੁਖੀਆਂ ਦੇ ਦਰਦ ਵੰਡਾਉਣ ਵਾਲਾ, ਉਹ ਟੋਟੇ ਜਿਗਰ ਦੇ ਹੁੰਦੇ ਸ਼ਹੀਦ ਤੱਕ ਕੇ ਨਗਮੇ ਖੁਸ਼ੀ ਦੇ ਕੋਈ ਨਹੀਂ ਗਾਉਣ ਵਾਲਾ। ਦਸ਼ਮੇਸ਼ ਜਹਾਨਾ ਦਾਨੀ ਦਲਗੀਰ ਡਿਠਾ ਅੱਖਾਂ ਸਾਹਮਣੇ ਪੁੱਤ ਮਰਵਾਉਣ ਵਾਲਾ ਹੋ। ਕਲਗੀਧਰ ਪਾਤਸ਼ਾਹ ਮਹਾਰਾਜ ਚਮਕੌਰ ਦੀ ਗੜੀ ਵਿੱਚੋਂ ਆਵਾਜ਼ ਦੇ ਕੇ ਅੱਜ ਉੱਥੇ ਗੁਰਦੁਆਰਾ ਤਾੜੀ ਸਾਹਿਬ ਮੌਜੂਦ ਹੈ। ਗੋਬਿੰਦ ਸਿੰਘ ਜਾ ਰਿਹਾ ਹੈ, ਪੀਰੇ ਹਿੰਦ ਇਹ ਰਮਦ, ਜੇ ਕਿਸੇ ਵਿੱਚ ਹਿੰਮਤ ਹੈ ਤੇ ਪਕੜ ਲੈ। ਗੁਰਮੁਖੋ ਉਧਰ ਨਗਾਰਾ ਖੜਕ ਰਿਹਾ, ਭਾਈ ਸੰਗਤ ਸਿੰਘ ਚਮਕੌਰ ਦੀ 236 ਹਵੇਲੀ ਵਿੱਚ ਬੈਠੇ ਨੇ। ਪਿਆਰੇ ਦਇਆ ਸਿੰਘ, ਧਰਮ ਸਿੰਘ ਤੇ ਮਾਨ ਸਿੰਘ ਵੱਖੋ ਵੱਖਰੀਆਂ ਦਿਸ਼ਾਵਾਂ ਵਿੱਚ ਆਵਾਜ਼ਾਂ ਦਿੰਦੇ ਨੇ। ਇਹ ਨੀਤੀ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਚੱਲਦੇ ਚੱਲਦੇ ਉਸ ਥਾਂ ਤੇ ਪਹੁੰਚ ਗਏ ਜਿੱਥੇ ਅੱਜ ਮਾਛੀਵਾੜੇ ਦੀ ਧਰਤੀ ਤੇ ਗੁਰਦੁਆਰਾ ਚਰਨ ਕਮਲ ਸਾਹਿਬ ਮੌਜੂਦ ਹੈ। ਬਾਜਾਂ ਵਾਲੇ ਗੁਰਦੇਵ ਟਿੰਡ ਦਾ ਸਰਾਣਾ ਲਾ ਕੇ ਧਰਤੀ ਦੀ ਹਿੱਕ ਦੇ ਉੱਤੇ ਲੇਟੇ ਹੋਏ ਨੇ। ਉੱਥੇ ਮੇਰੇ ਸੱਚੇ ਪਾਤਸ਼ਾਹ ਨੇ ਇੱਕ ਸਤ ਗਾਵਿਆ, ਖਿਆਲ ਪਾਤਸ਼ਾਹੀ 10ਵੀਂ। ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਤੁਧ ਬਿਨ ਰੋਗ ਰਜਾਈਆਂ ਦਾ ਓਢਣ, ਨਾਗ ਨਿਵਾਸਾਂ ਦੇ ਰਹਿਣਾ, ਸੂਲ ਸੁਰਾਹੀ ਖੰਜਰ ਪਿਆਲਾ, ਬਿੰਗ ਕਸਾਈਆਂ ਦਾ ਸਹਿਣਾ, ਯਾਰੜੇ ਦਾ ਸਾਨੂੰ ਸੱਥਰ ਚੰਗਾ, ਭੱਠ ਖੇੜਿਆਂ ਦਾ ਰਹਿਣਾ। ਤਿੰਨੇ ਸਿੰਘ ਚੱਲਦੇ ਚੱਲਦੇ ਉਸ ਥਾਂ ਤੇ ਆਣ ਪਹੁੰਚੇ ਜਿੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ। ਉਸ ਬਾਗ ਦੇ ਵਿੱਚ ਰਖਵਾਲੇ ਕਾਮੇ ਨੇ। ਇਹਨਾਂ ਸਿੰਘਾਂ ਨੂੰ ਤੱਕ ਕੇ ਆਖਿਆ, ਪਹਿਲਾਂ ਵੀ ਕੋਈ ਰਾਹੀ ਇਸ ਬਾਗ ਵਿੱਚ ਆਣ ਕੇ ਸੁੱਤਾ ਪਿਆ ਹੈ। ਗੁਰਮੁਖੋ ਗੁਰਦੇਵ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦੇ ਕੋਲ ਤਿੰਨੇ ਸਿੰਘ ਪਹੁੰਚੇ, ਚਰਨਾਂ ਵੱਲੇ ਖਲੋਤੇ, ਹੰਝੂ ਅੱਖਾਂ ਵਿੱਚੋਂ ਤਰਾਏ ਵਾ ਦਾਤਾ, ਕਿਤੇ ਮਖਮਲੀ ਸੇਜਾਂ ਅਨੰਦਪੁਰ ਸਾਹਿਬ ਦੀ ਧਰਤੀ, ਸੱਚੇ ਪਾਤਸ਼ਾਹ ਕਿਤੇ ਧਰਤੀ ਦੀ ਹਿੱਕ ਦੇ ਉੱਤੇ ਸੁੱਤੇ ਪਏ ਹੋ। ਉਹ ਵੀ ਮੁਬਾਰਕ ਚਰਨਾਂ ਦੇ ਵਿੱਚ ਛਾਲੇ ਛਾਲੇ ਹੋਏ ਪਏ ਨੇ ਤੇ ਖੂਨ ਚਰਨਾਂ ਦੇ ਵਿੱਚੋਂ ਵਗ ਰਿਹਾ ਹੈ। ਐਸ ਤਾਂ ਜੇ ਅੱਗੇ ਵਧੇ ਪਿਆਰੇ ਦਇਆ ਸਿੰਘ, ਕਲਗੀਆਂ ਵਾਲੇ ਪਾਤਸ਼ਾਹ ਮਹਾਰਾਜ ਦੇ ਚਰਨਾਂ ਨਾਲ ਸਪਰਸ਼ਤਾ ਕੀਤੀ, ਫਤਿਹ ਬੁਲਾਈ, ਬੈਠ ਕੇ ਕਲਗੀਧਰ ਪਾਤਸ਼ਾਹ ਮਹਾਰਾਜ ਸਾਰੇ ਸਿੰਘਾਂ ਨੇ 5 ਇਸ਼ਨਾਨ ਕਰ ਬਾਣੀ ਦਾ ਜਾਪ ਕੀਤਾ। ਉਸ ਬਾਗ ਦੇ ਰਖਵਾਲੇ ਨੇ ਦੌੜ ਕੇ ਇਸ ਬਾਗ ਦੇ ਮਾਲਕ ਭਾਈ ਗੁਲਾਬੇ ਤੇ ਪੰਜਾਬੇ ਨੂੰ ਦਿੱਤੀ ਖਬਰ। ਛੇਤੀ ਸੁਣ ਕੇ ਭਾਈ ਗੁਲਾਬਾ ਤੇ ਪੰਜਾਬਾ ਗਰਮ ਗਰਮ ਦੁੱਧ ਲੈ ਕੇ ਆਣ ਪਹੁੰਚੇ ਉਸ ਅਸਥਾਨ ਤੇ, ਕਲਗੀਆਂ ਵਾਲੇ ਪਾਤਸ਼ਾਹ ਦੀ ਸੇਵਾ ਵਿੱਚ ਹੋਏ ਹਾਜ਼ਰ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਸਨਮੁਖ ਇਸ ਭਾਈ ਗੁਲਾਬੇ ਤੇ ਪੰਜਾਬੇ ਨੇ ਜੋ ਇੱਕ ਪ੍ਰਾਰਥਨਾ ਕੀਤੀ, ਉਹਨਾਂ ਬੋਲਾਂ ਦਾ ਵਰਣਨ ਆਪ ਸੰਗਤ ਦੀ ਸੇਵਾ ਅੰਦਰ ਸਾਰੰਗੀ ਵਾਦਕ ਤੇ ਢਾਡੀ ਦੋਵੇਂ ਸਕੇ ਭਰਾ ਹਰਪਾਲ ਸਿੰਘ ਜੋਸਨ, ਰਣਜੀਤ ਸਿੰਘ ਰਾਣਾ ਜੰਡਿਆਲਾ ਮੰਜਕੀ, ਢਾਡੀ ਰਾਜਵਿੰਦਰ ਸਿੰਘ ਮਹੇ ਪਿੰਡ ਲਿਦਣਾ ਜਲੰਧਰ, ਸੁਖਵਿੰਦਰ ਸਿੰਘ ਅਨਮੋਲ ਨਵਾਂ ਸ਼ਹਿਰ ਵਾਲਿਆਂ ਦਾ ਢਾਡੀ ਜਥਾ ਗਾ ਕੇ ਹੈ ਇਹੋ ਕਹਿੰਦੇ।
ਮਰਦਿਆਂ ਨੂੰ ਅੱਜ ਤਾਰ ਦਿਓ ਦਾਦਾ ਦਰਸ਼ਨ ਭਾਜੋ ਮਰਦਿਆਂ ਨੂੰ ਉਹ ਅੱਜ ਤਾਰ ਦਿਓ ਦਾਦਾ ਦਰਸ਼ਨ ਭਾਜੋ ਮਰਦਿਆਂ ਨੂੰ ਕਾਸੇ ਸੇ ਬਿਰੂ ਕੇ ਮੇਰਾ ਲਾਵੋ ਦਾਦਾ ਜੀ ਕਾਸੇ ਸੇ ਬਿਰੂ ਕੇ ਮੇਰਾ ਲਾਵੋ ਦਾਦਾ ਜੀ ਕਰੋ ਮਹਿਰ ਤੇ ਚਰਨ ਅਸਾ ਕਰ ਪਾਵੋ ਦਾਦਾ ਜੀ ਕਰੋ ਮਹਿਰ ਤੇ ਚਰਨ ਅਸਾ ਕਰ ਪਾਵੋ ਦਾਦਾ ਜੀ ਇੱਕ ਵਾਰ ਸਾਰੀ ਸੰਗਤ ਗੁਰੂ ਚਰਨਾਂ ਵਿੱਚ ਸੀਸ ਝੁਕਾ ਕੇ ਆਖੋ ਜੀ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਪਾਣੇ ਸਰਬੱਤ ਦਾ ਭਲਾ। ਵਕਤ ਤੇਜ਼ੀ ਨਾਲ ਪਲਾਂਘਾ ਪੁੱਟਦਾ ਆਪਣੀ ਸੀਮਾ ਦੇ ਨੇੜੇ ਪਹੁੰਚਣ ਵਾਲਾ ਹੈ। ਆਦਰਣੀय ਸਨਮਾਨਯੋਗ ਗਿਆਨੀ ਜੀ ਗਿਆਨੀ ਹਰਪਾਲ ਸਿੰਘ ਜੀ ਫਤਿਹਗੜ੍ਹ ਸਾਹਿਬ ਵਾਲੇ ਗੁਰੂ ਹਜ਼ੂਰੀ ਵਿੱਚ ਸੰਗਤ ਵਿੱਚ ਸੁਭਾਈਮਾਨ ਨੇ। ਜੀ ਆਇਆਂ ਕਹਿੰਦਾ ਹੋਇਆ ਆਪਣੇ ਵਕਤ ਅਨੁਸਾਰ ਮੈਂ ਤੁਹਾਡੀ ਸੇਵਾ ਵਿੱਚ ਇੱਕ ਰਚਨਾ ਢਾਡੀ ਸਾਥੀ ਵੀਰਾਂ ਕੋਲੋਂ ਕਹਾ ਕੇ ਤੁਹਾਡੇ ਕੋਲੋਂ ਮੈਂ ਆਗਿਆ ਲੈ ਲੈਣੀ। ਗੁਰਮੁਖੋ ਸੁੱਖਾਂ ਵੇਲੇ ਤੇ ਸਾਰੇ ਸਾਥੀ ਹੁੰਦੇ ਨੇ, ਪਤਾ ਉਦੋਂ ਲੱਗਦਾ ਜਦੋਂ ਮੁਸ਼ਕਲ ਦਾ ਸਮਾਂ ਆਣ ਬਣੇ। ਮੇਰੇ ਪਾਤਸ਼ਾਹ ਦਾ ਬਚਨ ਹੈ ਸੁਖ ਮੈਂ ਆਣ ਬਹੁਤ ਮਿਲ ਬੈਠਤ ਰਹਿਤ ਚਹੂ ਦਿਸ ਘੇਰੈ ਬਿਪਤ ਪਰੀ ਸਭ ਹੀ ਸੰਗ ਛਾੜਤ ਕੋਉ ਨਾ ਆਵਤ ਨੇਰਾ। ਇੱਕ ਅਦੀਪ ਦਾ ਕਥਨ ਹੈ, ਉਹ ਕਹਿੰਦਾ ਸੁੱਖਾਂ ਵੇਲੇ ਸਾਰੀ ਦੁਨੀਆ ਨੇੜੇ ਢੁੱਕ ਢੁੱਕ ਪੈਂਦੀ ਪਰਖੇ ਜਾਣ ਸੱਜਣ ਉਸ ਵੇਲੇ ਜਦ ਬਾਜੀ ਉੱਠੀ ਪੈਂਦੀ। ਮੈਂ ਇੱਕ ਵਿਦਵਾਨ ਦੇ ਬੋਲ ਸੁਣ ਰਿਹਾ ਸੀ, ਗੁਰਮੁਖੋ ਜਦੋਂ ਕਲਗੀਆਂ ਵਾਲੇ ਪਾਤਸ਼ਾਹ ਮਹਾਰਾਜ ਬਹਿਲੋਨ ਨਗਰ ਪਹੁੰਚੇ, ਉੱਥੇ ਰਹਿਣ ਵਾਲਾ ਇੱਕ ਪੂਰਨ ਨਾਮ ਦਾ ਮਸੰਜੇ ਦਾ ਜ਼ਿਕਰ ਆਉਂਦਾ। ਉਹਦੇ ਘਰ ਦਾ ਦਰਵਾਜ਼ਾ ਖੜਕਾਇਆ, ਅੱਧੀ ਰਾਤ ਦਾ ਸਮਾਂ ਸੀ। ਉਹਦਾ ਸੇਵਾਦਾਰ ਕਹਿ ਲਈਏ ਨੌਕਰ ਕਹਿ ਲਈਏ, ਉਹਨੇ ਆਖਿਆ ਕੌਣ? ਮੇਰੇ ਬਾਜਾ ਵਾਲੇ ਪਾਤਸ਼ਾਹ ਕਹਿਣ ਲੱਗੇ ਆਨੰਦਪੁਰ ਵਾਲੇ ਗੋਬਿੰਦ ਸਿੰਘ। 10 ਪੂਰਨ ਘਰੇ ਹੀ ਹੈ। ਇਹਨੇ ਆਖਿਆ ਜੀ ਅੰਦਰ ਸੁੱਤਾ ਪਿਆ ਹੈ।
ਮੇਰੇ ਦਸ਼ਮੇਸ਼ ਪਾਤਸ਼ਾਹ ਕਹਿਣ ਲੱਗੇ ਜਾ ਆਵਾਜ਼ ਮਾਰ, ਉਹਨਾਂ ਨੂੰ ਕਹੀਂ ਆਨੰਦਪੁਰ ਵਾਲੇ ਗੁਰੂ ਆਏ ਨੇ। ਛੇਤੀ ਦੇ ਨਾਲ ਦੌੜ ਕੇ ਗਿਆ ਉਹ ਨੌਕਰ, ਸੁਣਿਆ ਬੜਾ ਸੀ, ਦਿਲ ਵਿੱਚ ਚਾਹ ਹੈ ਗੁਰੂ ਜੀ ਆਏ ਨੇ। ਜਾ ਕੇ ਆਵਾਜ਼ ਮਾਰ ਕੇ ਆਪਣੇ ਮਾਲਕ ਨੂੰ ਕਹਿਣ ਲੱਗਾ ਜੀ ਆਨੰਦਪੁਰ ਵਾਲੇ ਸਤਿਗੁਰੂ ਆਏ ਨੇ। ਛੇਤੀ ਦੇ ਨਾਲ ਕੰਨਾਂ ਵਿੱਚ ਆਵਾਜ਼ ਪਈ। ਉਹ ਕਹਿਣ ਲੱਗਾ ਭੋਲਿਆ ਕਿਤੇ ਦੱਸ ਤੇ ਨਹੀਂ ਦਿੱਤਾ ਵੀ ਘਰੇ ਹੀ ਨੇ? ਕਹਿਣ ਲੱਗਾ ਜੀ ਮੈਂ ਤੇ ਉਹਨਾਂ ਨੂੰ ਦੱਸ ਕੇ ਆਇਆ ਵੀ ਅੰਦਰ ਸੁੱਤੇ ਪਏ ਨੇ। ਕਹਿੰਦਾ ਜਾ ਅਜੇ ਵੀ ਜਾ ਕੇ ਕਹਿ ਦੇ ਵੀ ਉਹ ਘਰੇ ਨੇ। ਉਹ ਨੌਕਰ ਹੈਰਾਨ ਹੋ ਗਿਆ ਵੀ ਮੈਂ ਮਾਲਕ ਦਾ ਵਫਾਦਾਰ ਕੀ ਸੋਚਦਾ ਤੇ ਮੇਰਾ ਮਾਲਕ ਕਲਗੀਧਰ ਪਾਤਸ਼ਾਹ ਮਹਾਰਾਜ ਵਾਸਤੇ ਕਿਹੜੀ ਸੋਚ ਲਈ ਬੈਠਾ। ਵਾਪਸ ਆ ਗਿਆ ਆਹਿਸਤਾ ਆਹਿਸਤਾ, ਪਰ ਇਹ ਆਵਾਜ਼ ਮੇਰੇ ਗੁਰਦੇਵ ਦੇ ਕੰਨਾਂ ਤੱਕ ਪੁੱਜ ਚੁੱਕੀ ਸੀ। ਨੀਵੀਂ ਪਾਈ ਸੱਚੇ ਪਾਤਸ਼ਾਹ ਕਹਿਣ ਲੱਗੇ ਕਿਉਂ ਆਇਆ ਨਹੀਂ ਪੂਰਨ, ਕੀ ਦੱਸੇ ਹੋਣੇ? ਗੁਰਦੇਵ ਸਤਿਗੁਰੂ ਕਹਿਣ ਲੱਗੇ ਘਬਰਾ ਨਾ, ਡੋਲ ਨਾ, ਤੂੰ ਬੇਕਸੂਰ ਹੈ, ਤੇਰਾ ਕੋਈ ਦੋਸ਼ ਨਹੀਂ, ਇਹ ਸਮਾਂ ਹੀ ਇਹੋ ਜਿਹਾ ਹੈ। ਮੇਰੇ ਗੁਰਦੇਵ ਸੱਚੇ ਪਾਤਸ਼ਾਹ ਗੁਰਸਿੱਖੋ ਜਦੋਂ ਤੁਰਨ ਲੱਗੇ ਨਾ, ਆਵਾਜ਼ ਮਾਰ ਕੇ ਪੂਰਨ ਮਸਾਂਦੇ ਉਸ ਕਰਿੰਦੇ ਨੇ, ਉਹ ਸੇਵਾਦਾਰ ਨੇ ਆਖਿਆ ਦਾਤਾ ਇੱਕ ਪਲ ਲਈ ਠਹਿਰ ਜਾਇਓ। ਦੌੜ ਕੇ ਇੱਕ ਕੋਈ ਬਰਤਨ ਲਿਆਂਦਾ, ਉਹਦੇ ਵਿੱਚ ਕੋਲੇ ਪਾ ਕੇ ਗੁਰਦੇਵ ਸੱਚੇ ਪਾਤਸ਼ਾਹ ਨੂੰ ਦੇ ਕੇ ਹੱਥ ਵਿੱਚ ਦੇ ਕੇ ਕਹਿਣ ਲੱਗਾ ਦਾਤਾ ਮੈਂ ਹੋਰ ਤਾਂ ਕੁਝ ਨਹੀਂ ਕਰ ਸਕਦਾ, ਪਰ ਮੇਰੀ ਇੰਨੀ ਕੁ ਸੇਵਾ ਪ੍ਰਵਾਨ ਕਰ ਲਿਓ, ਕਿਉਂਕਿ ਕਹਿਰਾਂ ਦੀ ਸਰਦੀ ਪੈਂਦੀ ਹੈ, ਕਿਤੇ ਸਮਾਂ ਬਣੇ ਤੇ ਅੱਗ ਹੀ ਸੇਕ ਲਿਓ ਜੇ। ਗੁਰਮੁਖੋ ਕੋਈ ਵਿਰਲਾ ਹੀ ਆ ਜਿਹੜਾ ਗੁਰੂ ਦੀ ਸੇਵਾ ਵਿੱਚ ਹਾਜ਼ਰ ਹੁੰਦਾ ਹੈ। ਅੱਜ ਮਾਛੀਵਾੜੇ ਦੇ ਉਸ ਜੰਗਲ ਵਿੱਚ ਗੁਰਦੇਵ ਸਤਿਗੁਰੂ ਦੀ ਸੇਵਾ ਕਰਦੇ ਆ। ਗੁਲਾਬਾ ਤੇ ਪੰਜਾਬਾ ਇਹ ਦੋਵੇਂ ਸਕੇ ਭਰਾ ਸਤਿਗੁਰਾਂ ਨੂੰ ਆਪਣੇ ਘਰ ਲੈ ਗਏ। ਉਧਰ 8 ਪੋਹ ਦਾ ਸੂਰਜ ਚਮਕੌਰ ਸਾਹਿਬ ਦੇ ਅੰਦਰ ਜੰਗ ਹੋਇਆ। ਭਾਈ ਸੰਗਤ ਸਿੰਘ ਸਮੇਤ ਸਾਰਿਆਂ ਦੀ ਸ਼ਹਾਦਤ ਹੋਈ, ਸ਼ਨਾਖਤ ਕੀਤੀ ਗਈ। ਪਹਿਲਾਂ ਚਰਚਾ ਛਿੜ ਗਈ ਗੁਰੂ ਗੋਬਿੰਦ ਸਿੰਘ ਸ਼ਹੀਦ ਹੋ ਗਏ ਨੇ, ਪਰ ਜਦੋਂ ਪਹਿਚਾਣ ਕਰਵਾਈ ਗਈ ਕਹਿਣ ਲੱਗੇ ਨਹੀਂ ਗੁਰੂ ਗੋਬਿੰਦ ਸਿੰਘ ਚਲੇ ਗਏ ਨੇ, ਇਹ ਤਾਂ ਭਾਈ ਸੰਗਤ ਸਿੰਘ ਨੇ। ਇਉਂ ਕਹਿ ਲਓ ਹਾਰ ਦੇ ਨਾਲੋਂ ਵੱਡੀ ਹਾਰ ਹੋਰ ਕਿਹੜੀ ਹੋ ਸਕਦੀ ਸੂਬਾ ਸਰਹਿੰਦ ਵਜ਼ੀਰ ਖਾਨ ਦੀ। ਨਮੋਸ਼ੀ ਭਰਿਆ ਮੂੰਹ ਲੈ ਕੇ ਵਾਪਸ ਮੁੜਿਆ। ਪਿੰਡ ਪਿੰਡ ਦੇ ਵਿੱਚ ਫੌਜਾਂ ਫਿਰਨ ਲੱਗੀਆਂ। ਗੁਰੂ ਗੋਬਿੰਦ ਸਿੰਘ ਗਏ ਤਾਂ ਕਿੱਧਰ ਗਏ? ਐਲਾਨ ਪਿੰਡੋ ਪਿੰਡੀ ਹੋ ਗਿਆ, ਜਿਹੜਾ ਗੁਰੂ ਗੋਬਿੰਦ ਸਿੰਘ ਦਾ ਸਾਥ ਦੇਏਗਾ ਉਹ ਵੀ ਓਨਾ ਹੀ ਹੱਕਦਾਰ ਹੋਵੇਗਾ ਸਜ਼ਾ ਦਾ ਜਿਹੜਾ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਸਾਥ ਦੇਏਗਾ, ਕਿਉਂਕਿ ਉਹ ਬਾਗੀ ਨੇ ਸਰਕਾਰ ਦੇ। ਸੁਭਾਵਕ ਸੀ, ਸੇਵਾ ਕੀਤੀ ਗੁਰਦੇਵ ਸੱਚੇ ਪਾਤਸ਼ਾਹ ਦੀ। ਮਾਛੀਵਾੜੇ ਆਪਣੇ ਘਰ ਵਿੱਚ ਬਿਠਾ ਕੇ ਗੁਰੂ ਗੋਬਿੰਦ ਸਿੰਘ ਨੂੰ ਪਰ ਹੋਕਾ ਦਿੱਤਾ ਜਾ ਰਿਹਾ ਪਿੰਡ ਦੇ ਅੰਦਰ, ਹੋਸ਼ਿਆਰ ਖਬਰਦਾਰ, ਪੀਰਾਨੇ ਪੀਰ ਗੁਰੂ ਗੋਬਿੰਦ ਸਿੰਘ ਚਮਕੌਰ ਦੀ ਗੜੀ ਵਿੱਚੋਂ ਨਿਕਲ ਸਕੇ ਨੇ। ਉਹ ਕਿਸੇ ਵੀ ਪਿੰਡ ਵਿੱਚ ਆਏ ਹੋਣ, ਕਿਸੇ ਦੇ ਘਰ ਵਿੱਚ ਠਹਿਰੇ ਹੋਣ, ਉਹ ਸਰਕਾਰ ਨੂੰ ਖਬਰ ਦੇ। ਜੇ ਖਬਰ ਨਾ ਦਿੱਤੀ, ਪਤਾ ਲੱਗ ਗਿਆ ਤੇ ਬਰਾਬਰ ਦੇ ਦੋਸ਼ੀ ਮੰਨੇ ਜਾਓਗੇ ਤੇ ਸਜ਼ਾ ਮੌਤ ਦੀ ਹੋਵੇਗੀ। ਦਿਲ ਕੰਬ ਜਾਂਦਾ, ਡਰ ਜਾਂਦਾ ਹੈ। ਗੁਰਮੁਖ ਪਿਆਰਿਓ, ਗੁਰਦੇਵ ਸਤਿਗੁਰਾਂ ਦੇ ਸਾਹਮਣੇ ਭਾਈ ਗੁਲਾਬੇ ਤੇ ਪੰਜਾਬ ਨੇ ਥਾਲ ਵਿੱਚ ਥੋੜੀ ਜੀ ਭੇਟਾ ਪਾ ਕੇ ਲਿਆ ਕੇ ਅੱਗੇ ਰੱਖ ਦਿੱਤੀ। ਭਾਵੇਂ ਜ਼ੁਬਾਨੋਂ ਨਾਮ ਹੀ ਕਵੇ ਬੰਦਾ, ਪਰ ਉਹਨਾਂ ਦੇ ਵਿੱਚੋਂ ਕੁਝ ਇਹੋ ਜਿਹੇ ਬੋਲ ਸੁਣ ਰਹੇ ਸਨ, ਮਹਾਰਾਜ ਹੁਣ ਸਾਡੇ 'ਚ ਹਿੰਮਤ ਨਹੀਂ ਰਹਿ ਗਈ, ਇੱਥੋਂ ਚਲੇ ਜਾਓ। ਇੰਨੇ ਚਿਰ ਨੂੰ ਦਰਵਾਜ਼ਾ ਖੜਕਿਆ ਭਾਈ ਗੁਲਾਬੇ ਦੇ ਘਰ ਦਾ। ਜਾਨ ਮੁੱਠੀ ਵਿੱਚ ਆ ਗਈ ਭਾਈ ਗੁਲਾਬੇ ਦੀ। ਦੌੜ ਕੇ ਆਇਆ ਦਰਵਾਜ਼ੇ ਦੇ ਨੇੜੇ। ਕੌਣ ਹੈ? ਕੋਈ ਸਰਕਾਰੀ ਬੰਦਾ ਨਾ ਆ ਗਿਆ ਹੋਵੇ। ਆਵਾਜ਼ ਦੇ ਕੇ ਕਹਿਣ ਲੱਗਾ ਕੌਣ ਹੋ? 2 ਭਰਾ ਖਲੋਤੇ ਸਨ ਬਾਹਰ, ਗੁਰਸਿੱਖੋ ਮੁਸਲਮਾਨ ਭਰਾ ਸਨ। ਉਹਨਾਂ ਆਖਿਆ ਗੁਲਾਬਿਆ ਦਰਵਾਜ਼ਾ ਖੋਲ, ਸ਼ਾਹੇ ਸ਼ਹਿਨਸ਼ਾਹ ਤੇਰੇ ਘਰ ਵਿੱਚ ਆਏ ਹੁਣ ਤੇ ਤੂੰ ਦੱਸ ਨਾ ਪਾਵੇਂ। ਇਸ ਗੱਲ ਦੀ ਖਬਰ ਲੱਗ ਚੁੱਕੀ ਹੈ, ਦਰਵਾਜ਼ਾ ਖੋਲ, ਅਸੀਂ ਸਤਿਗੁਰਾਂ ਦੇ ਦਰਸ਼ਨ ਕਰੀਏ। ਦਰਵਾਜ਼ਾ ਖੋਲਿਆ, ਛੇਤੀ ਦੇ ਨਾਲ ਦੋਵੇਂ ਭਰਾ ਗਨੀ ਖਾਂ ਤੇ ਨਬੀ ਖਾਂ ਨੂੰ ਅੰਦਰ ਆਉਂਦਿਆਂ ਸਾਰ ਦਰਵਾਜ਼ਾ ਫਿਰ ਬੰਦ ਕਰ ਦਿੱਤਾ। ਕਹਿਣ ਲੱਗਾ ਤੁਹਾਨੂੰ ਕਿਵੇਂ ਪਤਾ ਲੱਗਾ? ਖੈਰ ਇਹ ਬਾਤ ਲੰਬੀ ਹੈ। ਗੁਰਮੁਖੋ ਇਹ ਦੋਵੇਂ ਸਕੇ ਭਰਾ ਨਬੀ ਖਾਂ ਤੇ ਗਨੀ ਖਾਂ ਇਹ ਘੋੜਿਆਂ ਦੇ ਵਪਾਰੀ ਸਨ, ਆਨੰਦਪੁਰ ਸਾਹਿਬ ਜਾਇਆ ਕਰਦੇ ਸਨ, ਗੁਰੂ ਦੇ ਸ਼ਰਧਾਲੂ ਨੇ। ਧਿਆਨ ਵਿੱਚ ਰੱਖਿਓ, ਇਹ ਬੀਬੀ ਉਮਰੀ ਦੇ ਬੇਟੇ ਨੇ ਦੋਵੇਂ ਭਰਾ, ਬੀਬੀ ਉਮਰੀ ਦੇ। ਤੇ ਬੀਬੀ ਉਮਰੀ ਕੌਣ ਹੈ? ਨਿਹੰਗ ਖਾਨ। ਅੱਜ ਵੀ ਉਹ ਭੱਠਾ ਸਾਹਿਬ ਗੁਰਦੁਆਰਾ ਮੌਜੂਦ ਹੈ, ਜਿੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਭਾਈ ਬਚਿੱਤਰ ਸਿੰਘ ਨੂੰ ਛੱਡ ਕੇ ਆਏ, ਉੱਥੇ ਉਹ ਸ਼ਹੀਦ ਹੋਇਆ ਹੈ। ਜਿਸ ਦੀ ਬੇਟੀ ਮੁਮਤਾਜ਼ ਨੇ ਸਾਰੀ ਜ਼ਿੰਦਗੀ ਹੋਰ ਕਿਤੇ ਨਿਕਾਹ ਨਹੀਂ ਕਰਵਾਇਆ, ਕਿਉਂਕਿ ਉਹਨੇ ਆਪਣੇ ਕੰਨਾਂ ਨਾਲ ਸੁਣ ਲਿਆ ਸੀ, ਉਹਦੇ ਅੱਬਾ ਨੇ ਆਖਿਆ ਸੀ ਅੰਦਰ ਮੇਰਾ ਧੀ ਤੇ ਮੇਰੀ ਜਵਾਈ ਨੇ। ਬੀਬੀ ਮੁਮਤਾਜ਼ 131 ਸਾਲ ਦੀ ਉਮਰ, ਛੋਟਾ ਜਿਹਾ ਨਹੀਂ, ਕਿੱਡਾ ਵੱਡਾ ਜਿਗਰਾ। ਪ੍ਰਣਾਮ ਕਰੀਏ ਉਸ ਮੁਮਤਾਜ਼ ਬੀਬੀ ਨੂੰ। ਖੈਰ ਉਸ ਨਿਹੰਗ ਖਾਨ ਦੀ ਭੂਆ ਹੈ ਬੀਬੀ ਉਮਰੀ, ਉਹਦੇ ਦੋਵੇਂ ਪੁੱਤਰ ਨੇ। ਭੂਆ ਦੇ ਪੁੱਤ ਨੇ ਨਿਹੰਗ ਖਾਨ ਦੇ, ਇਹ ਗਨੀ ਖਾਨ ਤੇ ਨਬੀ ਖਾਨ। ਉਹਨਾਂ ਆਖਿਆ ਗੁਰਦੇਵ ਸਤਿਗੁਰੂ ਫੌਜਾਂ ਦੇ ਦਸਤੇ ਘੁੰਮ ਰਹੇ ਨੇ, ਕਿਰਪਾ ਕਰੋ ਇਥੋਂ ਖਤਰੇ ਤੋਂ ਦੂਰ ਚਲੇ ਜਾਣਾ ਚਾਹੀਦਾ। ਸਮੇਂ ਦੀ ਨਜਾਕਤ ਨੂੰ ਪਛਾਣਿਆ। ਨਿਹਾਲੇ ਖੱਤਰੀ ਦੀ ਮਾਤਾ ਮਾਂ ਗੁਰਦੇਈ
ਜਿਨੇ ਇੱਕ ਖੱਦਰ ਦਾ ਥਾਨ ਤਿਆਰ ਕੀਤਾ ਸੀ ਸਤਿਗੁਰਾਂ ਵਾਸਤੇ, ਉਹ ਵੀ ਇੱਥੇ ਹਾਜ਼ਰ ਕੀਤਾ। ਇੱਥੇ ਮੈਂ ਵਿਸਥਾਰ ਨਹੀਂ ਕਰਨਾ ਚਾਹੁੰਦਾ, ਸਿਰਫ ਰਚਨਾ ਦੇ ਬੋਲ ਕਹਾਉਣ ਲੱਗਾ। ਗੁਰਮੁਖੋ, ਉਸੇ ਕੱਪੜੇ ਨੂੰ ਨੀਲੇ ਰੰਗ ਵਿੱਚ ਰੰਗਾ ਕੇ ਅੱਜ ਉਹ ਸਥਾਨ ਮੌਜੂਦ ਹੈ। ਉਹ ਮੱਟ, ਉਹ ਘੜਾ ਲਲਾਰੀ ਵਾਲਾ ਭਾਵੇਂ ਟੁੱਟਾ ਹੋਇਆ ਕਿਉਂ ਨਹੀਂ, ਪਰ ਉਹਦੇ ਦਰਸ਼ਨ ਹੁੰਦੇ ਨੇ। ਗੁਰਮੁਖੋ, ਉਸ ਨੂੰ ਨੀਲੇ ਰੰਗ ਦਾ ਕਰਵਾਇਆ। ਸਾਰਿਆਂ ਨੇ ਹੱਥੋਂ ਹੱਥੀ ਲੱਗ ਕੇ, ਅੱਜ ਵਰਗੀਆਂ ਮਸ਼ੀਨਾਂ ਨਹੀਂ ਸਨ, ਹੱਥਾਂ ਦੇ ਨਾਲ ਹੀ ਚੋਲੇ ਤਿਆਰ ਕੀਤੇ। ਗੁਰਦੇਵ ਸਤਿਗੁਰਾਂ ਨੇ ਪਹਿਨੇ ਆ, ਤਿੰਨਾਂ ਸਿੰਘਾਂ ਨੇ ਪਹਿਨੇ। ਗੁਰਦੇਵ ਸੱਚੇ ਪਾਤਸ਼ਾਹ ਨੇ ਆਪਣੇ ਕੇਸ ਪਛਾਣ ਨੂੰ ਸੁੱਟੇ, ਇੱਕ ਪਲੰਘ ਲਿਆ, ਉਸ ਨੂੰ ਪਾਲਕੀ ਦਾ ਰੂਪ ਦਿੱਤਾ। 4 ਚੁਫੇਰੇ ਉਹਦੇ ਪਰਦੇ ਲਾ ਕੇ ਗੁਰਦੇਵ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਬਿਠਾ ਕੇ ਉਸ ਪਾਲਕੀ ਦੇ ਅੰਦਰ ਦੋਵੇਂ ਭਰਾ ਗਨੀ ਖਾਂ ਤੇ ਨਬੀ ਖਾਂ ਇਲਾਕੇ ਵਿੱਚ ਰੋਬ ਰੱਖਦੇ ਸਨ। ਬੜਾ ਅਸਰ ਰਸੂਖ ਸੀ। ਅਗਲੇ ਪਾਸੇ ਪਾਵੇ ਆਪਣੇ ਮੋਢਿਆਂ ਤੇ ਰੱਖ ਲਏ, ਮਗਰਲੇ ਪਾਸੇ ਪਿਆਰੇ ਭਾਈ ਧਰਮ ਸਿੰਘ ਤੇ ਭਾਈ ਮਾਨ ਸਿੰਘ ਨੇ ਇਸ ਪਾਲਕੀ ਨੂੰ ਮੋਢਿਆਂ ਤੇ ਰੱਖਿਆ। ਪਿਆਰੇ ਦਇਆ ਸਿੰਘ ਆਪਣੇ ਹੱਥਾਂ ਵਿੱਚ ਮੋਰ ਦੇ ਖੰਭਾਂ ਦਾ ਚੌਰ ਫੜ ਕੇ ਗੁਰਦੇਵ ਸੱਚੇ ਪਾਤਸ਼ਾਹ ਮਹਾਰਾਜ ਨੂੰ ਲੈ ਕੇ ਮਾਛੀਵਾੜੇ ਦੀ ਧਰਤੀ ਤੋਂ ਪਿੰਡ ਕੁੰਗਰਾਲੀ, ਲਾਲ ਕਨੇਚ, ਹੇਰਾ ਇਤਿਆਦਿਕ ਇਸ ਪਾਸੇ ਨੂੰ ਜਾ ਰਹੇ ਨੇ। ਤੇ ਦੁਨੀਆ ਦੇ ਲੋਕ ਜਿਵੇਂ ਮੇਰੇ ਗੁਰਦੇਵ ਨੂੰ ਉੱਚ ਦਾ ਪੀਰ ਜਾਣਦੇ ਹੋਏ ਨਮਸਕਾਰਾਂ ਕਰਦੇ ਨੇ। ਉਹਨਾਂ ਬੋਲਾਂ ਦਾ ਵਰਣਨ, ਉਹ ਦ੍ਰਿਸ਼ ਸੰਗਤ ਦੀ ਸੇਵਾ ਵਿੱਚ ਢਾਡੀ ਜੱਥਾ ਗਾ ਕੇ ਹੈ ਇਹੋ
ਪੀਰ ਉਚਦਾ ਜਾਂਦਾ ਲੋਕੀ ਝੁਕ ਝੁਕ ਕਰਨ ਸਲਾਮਾ ਪੀਰ ਉਚਦਾ ਜਾਂਦਾ ਲੋਕੀ ਝੁਕ ਝੁਕ ਕਰਨ ਸਲਾਮਾ ਪੀਰ ਉਚਦਾ ਜਾਂਦਾ ਕਲਗੀਧਰ ਪਾਤਸ਼ਾਹ ਮਹਾਰਾਜ ਉੱਚ ਦੇ ਪੀਰ ਦੇ ਰੂਪ ਦੇ ਅੰਦਰ ਅਗੇਰੇ ਤੁਰੇ ਜਾਂਦੇ ਨੇ। ਲੱਲ ਪਿੰਡ ਵਿੱਚ ਪਹੁੰਚੇ ਨੇ, ਉੱਥੇ ਇੱਕ ਫੌਜਦਾਰ ਉਹਦੇ ਨਾਲ ਫੌਜ ਹੈ, ਉਹਨੇ ਆਣ ਕੇ ਅਟਕਾ ਲਿਆ। ਸ਼ਾਇਦ ਕਿਤੇ ਗੁਰੂ ਗੋਬਿੰਦ ਸਿੰਘ ਤਾਂ ਨਹੀਂ, ਸਲੋਹ ਵਾਲੇ ਪੀਰ ਮੁਹੰਮਦ ਨੂੰ ਸੱਦਿਆ ਗਿਆ ਸ਼ਨਾਖਤ ਵਾਸਤੇ। ਉਹਨੇ ਆਉਂਦਿਆਂ ਦੀਦਾਰ ਕੀਤੇ, ਚੂਮ ਉੱਠਿਆ ਉਹ ਸਲੋਹ ਵਾਲਾ ਪੀਰ, ਫੌਜਦਾਰਾ ਬਹੁਤ ਵੱਡਾ ਗੁਨਾਹ ਕੀਤਾ ਹੈ, ਤੂੰ ਉੱਚ ਦੇ ਪੀਰਾਂ ਦੀ ਗੱਲ ਕਰਦਾ। ਇਹ ਤਾਂ ਪੀਰਾਨੇ ਪੀਰ ਨੇ, ਕਿਉਂਕਿ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਜੀ ਇਹਨਾਂ ਦੇ ਕੋਲੋਂ ਫਾਰਸੀ ਦੇ ਅੱਖਰ ਪੜ੍ਹਦੇ ਰਹੇ ਅਨੰਦਪੁਰ ਸਾਹਿਬ ਦੀ ਧਰਤੀ ਤੇ। ਗੁਰਦੇਵ ਅੱਗੇ ਹੇਰਾ ਆਲਮਗੀਰ ਮੋਹੀ ਤੋਂ ਰਾਏਕੋਟ ਦੀ ਧਰਤੀ ਤੱਕ ਪਹੁੰਚਦੇ ਨੇ। ਸਾਰਾ ਸਫ਼ਰ ਬੜਾ ਲੰਬਾ ਹੈ, ਪਰ ਇਉਂ ਕਹਿ ਲਈਏ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਸਾਡੇ ਉੱਤੋਂ ਆਪਣੇ ਸੁਪੁੱਤਰ ਆਪਣੇ ਸਾਹਿਬਜ਼ਾਦੇ ਵਾਰ ਕੇ ਸਾਨੂੰ ਆਪਣੇ ਬਣਾ ਕੇ ਅਗੇਰੇ ਤੁਰੇ ਜਾ ਰਹੇ ਸਨ। ਗੁਰਸਿੱਖੋ, ਅਦੀਬ ਦੇ ਬੋਲ ਨੇ, ਮੈਂ ਫਤਿਹ ਅਰਜ ਕਰਨ ਲੱਗਾ। ਇਹੋ ਜਿਹਾ ਬਖਸ਼ਿੰਦ ਸਰਬੰਸ ਦਾਨੀ ਪਰਮ ਪੁਰਖ ਨੇ ਘੱਲਿਆ ਦੇਸ਼ ਸਾਡੇ, ਜਿਹਦੇ ਲਹੂ ਨਖਾਰੇ ਨੇ ਅੰਗ ਸਾਡੇ, ਜਿਹਦੇ ਖੰਡੇ ਸ਼ਿੰਗਾਰੇ ਨੇ ਕੇਸ ਸਾਡੇ। ਵਾਹ ਵਾਹ। ਉਕਰੇ ਮੱਥੇ ਤੇ ਦਾਗ ਬਦਨਾਮੀਆਂ ਦੇ, ਧੋਤੇ ਲਹੂ ਦੇ ਨਾਲ ਨੇ ਇਹ ਸਾਡੇ। ਖਾਰੀ ਦੇਸ਼ ਦੀ ਭਰੀ ਮੁਸੀਬਤਾਂ ਦੀ, ਉਹ ਚੁੱਕੀ ਸੀਸ ਤੇ ਬਾਲੇ ਦਸ਼ਮੇਸ਼ ਸਾਡੇ। ਰੱਤੀ ਰੱਤ ਨਾ ਰਹੀ ਗੁਲਾਲ ਅੰਦਰ, ਰੱਤੀ ਰੱਤ ਵਿੱਚ ਰੱਤ ਗੁਲਾਲ ਦੀਏ, ਕਣੀ ਕਣੀ ਵਿੱਚ ਰੱਤ ਦਸ਼ਮੇਸ਼ ਦੀਏ, ਕਿਤੇ ਪਿਤਾ ਦੀਏ ਕਿਤੇ ਲਾਲ ਦੀਏ। ਸਤਿ ਸ੍ਰੀ ਅਕਾਲ। ਇੰਨੀ ਕੁ ਹਾਜ਼ਰੀ ਪ੍ਰਵਾਨ ਕਰਨੀ। ਅਗੇਰੇ ਆਉਣ ਵਾਲੇ ਸਮੇਂ ਵਿੱਚ ਇੱਕ ਹਫ਼ਤਾ ਹੋਰ ਹੈ, 5 ਤਰੀਕ ਤੱਕ ਸੱਚੇ ਪਾਤਸ਼ਾਹ ਕਿਰਪਾ ਕਰਕੇ ਰਹਿਮਤ ਦੇ ਨਾਲ ਸੇਵਾਵਾਂ ਲੈ ਲੈਣ, ਇਹ ਅਰਦਾਸ ਕਰਿਓ। ਅੱਜ ਦੀ ਹਾਜ਼ਰੀ ਇੰਨੀ ਕੁ ਪ੍ਰਵਾਨ ਕਰਨੀ। ਵਿਚਾਰਾਂ ਕਰਦੇ ਆ, ਇੱਕ ਜਾਂ ਦੋ ਨਹੀਂ, ਬਹੁਤ ਸਾਰੀਆਂ ਭੁੱਲਾਂ ਹੋ ਜਾਣੀਆਂ ਸੁਭਾਵਿਕ ਨੇ, ਉਹ ਸਾਡੀਆਂ ਜਾਣ ਕੇ ਖਿਮਾ ਕਰ ਦੇਣਾ। ਵਡਿਆਈ ਕਲਗੀਆਂ ਵਾਲੇ ਪਾਤਸ਼ਾਹ ਮਹਾਰਾਜ ਦੇ ਆਪਣੇ ਹਿਰਦੇ ਵਿੱਚ ਵਸਾ ਲੈਣੀ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਚਰਨਾਂ ਨਾਲ ਜੋੜਿਆ ਔਰ ਖੰਡੇ ਬਾਟੇ ਦੀ ਦਾਤ ਬਖਸ਼ਿਸ਼ ਕਰਕੇ ਸਿੰਘ ਸਜਾਇਆ। ਆਓ ਗੁਰੂ ਦੇ ਹੁਕਮ ਦੀ ਪਾਲਣਾ ਕਰੀਏ ਜੀ। ਅਗਲਾ ਪ੍ਰੋਗਰਾਮ ਭਾਈ ਸਾਹਿਬ ਜੀ ਭਾਈ ਅਜੈਬ ਸਿੰਘ ਜੀ ਤੋਂ ਸਰਵਣ ਕਰੋ। ਸਾਰੀ ਸੰਗਤ ਔਰ ਪ੍ਰਬੰਧਕਾਂ ਦਾ ਧੰਨਵਾਦ। ਆਪ ਜੀ ਵੱਲੋਂ ਦਿੱਤੇ ਮਾਣ ਸਨਮਾਨ ਦਾ ਹਾਰਦਿਕ ਤੌਰ ਤੇ ਧੰਨਵਾਦ। ਪਿਆਰ ਸਹਿਤ ਗੁਰੂ ਚਰਨਾਂ ਵਿੱਚ ਸੀਸ ਝੁਕਾ ਕੇ ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਢਾਡੀ ਭਾਈ ਸੁਖਵਿੰਦਰ ਸਿੰਘ ਜੀ ਅਨਮੋਲ ਅਤੇ ਉਹਨਾਂ ਦੇ ਜਥੇ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਆਪ ਸੰਗਤਾਂ ਨੂੰ ਕਲਗੀਧਰ ਪਾਤਸ਼ਾਹ ਧੰਨ ਧੰਨ ਸ਼੍ਰੀ ਗੋਬਿੰਦ ਸਿੰਘ ਜੀ ਮਹਾਰਾਜ ਦਾ ਇਤਿਹਾਸ ਸਰਵਣ ਕਰਾਇਆ। ਆਓ ਦਾਸ ਬੇਨਤੀ ਕਰਦਾ ਸਿੰਘ ਸਾਹਿਬ ਗਿਆਨੀ ਹਰਪਾਲ ਸਿੰਘ ਜੀ ਫਤਿਹਗੜ੍ਹ ਸਾਹਿਬ ਵਾਲੇ 9:15 ਤੱਕ ਆਪ ਸੰਗਤਾਂ ਨੂੰ ਕਥਾ ਸਰਵਣ ਕਰਾਉਣਗੇ। ਉਸ ਉਪਰੰਤ ਕਵੀਸ਼ਰ ਭਾਈ ਜਸਵਿੰਦਰ ਸਿੰਘ ਜੀ ਉੱਪਲ ਅਤੇ ਭਾਈ ਤਰਲੋਚਨ ਸਿੰਘ ਜੀ ਤੀਰ ਆਪ ਸੰਗਤਾਂ ਨੂੰ ਕਵਿਸ਼ੀ ਸਰਵਣ ਕਰਾਉਣਗੇ। ਆਓ ਭਾਈ ਸਾਹਿਬ ਦੇ ਪਾਸੋਂ ਕਥਾ ਸਰਵਣ ਕਰਦੇ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ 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 ਵਾਹਿਗੁਰੂ। ਸਤਨਾਮ ਸ਼੍ਰੀ ਵਾਹਿਗੁਰੂ। ਗਰੀਬ ਨਿਵਾਸ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਵਿੱਤਰ ਹਜ਼ੂਰੀ ਅੰਦਰ
ਅਦਬ ਪਿਆਰ ਵਿੱਚ ਸਜੀ ਸਾਧ ਸੰਗਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਸ਼ਮੇਸ਼ ਪਾਤਸ਼ਾਹ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਜੀ ਦੀ ਬਾਤ ਕਰਨੀ ਸਾਡੀ ਸਮਰੱਥਾ ਵਿੱਚ ਨਹੀਂ ਹੈ। ਜਿੱਥੋਂ ਗੁਰੂ ਸਾਹਿਬ ਜੀ ਦੀਆਂ ਬਖਸ਼ਿਸ਼ਾਂ ਆਰੰਭ ਹੁੰਦੀਆਂ ਨੇ, ਉੱਥੋਂ ਸਾਡੀ ਬੁੱਧੀ, ਸਾਡੀ ਸੋਚ, ਸਾਡੀਆਂ ਅਕਲਾਂ ਜਵਾਬ ਦੇ ਜਾਂਦੀਆਂ। ਬਹੁਤ ਵਾਰੀ ਵੱਡਿਆਂ ਦੀ ਗੱਲ ਕਰਨ ਵਾਸਤੇ ਵੱਡਿਆਂ ਕੋਲੋਂ ਨਜ਼ਰ ਲੈਣੀ ਪੈਂਦੀ ਹੈ। ਜਿਸ ਨਜ਼ਰ ਦੇ ਨਾਲ ਵੱਡਿਆਂ ਨੂੰ ਵੇਖਿਆ ਜਾਵੇ, ਉਹਨਾਂ ਦੀ ਝਲਕ ਪਾਈ ਜਾਵੇ, ਆਪਣੀ ਨਜ਼ਰ ਸਮਰੱਥ ਨਹੀਂ ਹੁੰਦੀ। ਇਸ ਵਾਸਤੇ ਅਸੀਂ ਉਹਨਾਂ ਦੇ ਕੋਲੋਂ ਸ਼ਬਦ ਮੰਗਦੇ ਹਾਂ ਜਿਹੜੇ ਗੁਰੂ ਦੇ ਰੰਗ 'ਚ ਰੰਗੇ ਹੁੰਦੇ ਆ। ਤੇ ਜਦੋਂ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਦੀ ਬਾਤ ਆਉਂਦੀ ਹੈ, ਫਿਰ ਸਾਧ ਸੰਗਤ ਪ੍ਰੇਮ ਦਾ ਰਾਗ ਛਿੜਦਾ ਹੈ। ਉਹ ਪ੍ਰੇਮ ਦਾ ਰਾਗ ਜਿਹਦੇ ਤੋਂ ਪਹਿਲੇ ਸਰੂਪ ਵਿੱਚ ਕਿਹਾ ਸੀ, ਜੋ ਤੋ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ। ਪਹਿਲੇ ਸਰੂਪ 'ਚ ਕਿਹਾ ਸੀ, ਗੁਰੂ ਨਾਨਕ ਹਜ਼ੂਰ ਦੇ ਮੁੱਖੋਂ ਬਚਨ ਨਿਕਲੇ। ਫਿਰ ਉਹ ਪ੍ਰੇਮ ਬੰਦਗੀ ਬਣ ਗਈ, ਉਹਦੇ ਤੋਂ ਸੀਸ ਕੁਰਬਾਨ ਹੋਣ ਲੱਗੇ, ਤੇ ਉਹ ਪ੍ਰੇਮ ਦੀ ਸੱਦ ਦਸ਼ਮੇਸ਼ ਜੀ ਨੇ ਸਾਰੇ ਜਗਤ ਨੂੰ ਸੁਣਾਈ, ਜਦੋਂ ਕਿਹਾ ਸਾਚ ਕਹੋ ਸੁਣ ਲਿਓ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਉਸ ਪ੍ਰੇਮ 'ਚ ਰੱਤੀ ਹੋਈ ਰੂਹ ਹੈ ਇੱਕ ਮੁਸਲਮਾਨ ਦਰਵੇਸ਼, ਅੱਲਾ ਯਾਰ ਖਾਂ ਜੋਗੀ। ਮੈਂ ਕਈ ਵਾਰੀ ਸੋਚਦਾ ਕਿ ਦੁਨੀਆ ਭਰ ਦੇ ਸਿੱਖ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਬਾਤ ਸੁਣਾਉਣਗੇ, ਜਦੋਂ ਗੁਰੂ ਦੇ ਲਾਲਾਂ ਦੀ ਬਾਤ ਕਰਨਗੇ, ਉਦੋਂ ਇਸ ਦਰਵੇਸ਼ ਦੇ ਕੋਲੋਂ ਸਾਨੂੰ ਅੱਖਰ ਉਧਾਰੇ ਲੈਣੇ ਪੈਂਦੇ ਆ। ਸਾਡੀ ਬੁੱਧੀ ਉਸ ਸਮਰੱਥਾ 'ਤੇ ਨਹੀਂ ਹੈ। ਸਾਧ ਸੰਗਤ, ਮੈਂ ਇਸ ਮਹਾਂਪੁਰਖ ਦੀ ਜ਼ਿੰਦਗੀ ਨੂੰ ਥੋੜ੍ਹਾ ਜਿਹਾ ਖੋਜਣ ਦਾ ਯਤਨ ਕੀਤਾ। ਇਹਨਾਂ ਦੀ ਜਿਹੜੀ ਪੁਸਤਕ ਸੀ ਸ਼ਹੀਦਾਨੇ ਵਫਾ, ਉਹਨੂੰ 100 ਸਾਲ ਹੋਏ ਕੌਮ ਨੇ ਵਿਸਾਰਤਾ। ਖਿਮਾ ਕਰਿਓ, ਮੈਂ ਮਾਫੀ ਮੰਗ ਕੇ ਕਹਿੰਦਾ। 2 ਪੁਸਤਕਾਂ ਲਿਖੀਆਂ, ਗੰਜੇ ਸ਼ਹੀਦਾਂ ਤੇ ਸ਼ਹੀਦਾਨੇ ਵਫਾ, ਵੱਡੇ ਸਾਹਿਬਜ਼ਾਦਿਆਂ ਤੇ ਛੋਟੇ ਸਾਹਿਬਜ਼ਾਦਿਆਂ ਦਾ, ਸਾਕਾ ਚਮਕੌਰ ਤੇ ਸਾਕਾ ਸਰਹੰਦ। ਇਹਨਾਂ ਦੀ ਉਹ 100 ਸਾਲਾ ਪੁਸਤਕ ਦੀ ਲਿਖਣੀ ਦੇ ਉੱਤੇ 4 ਸ਼ਬਦ ਲਿਖਣੇ ਸੀ ਮੈਂ, ਤੇ ਜਦੋਂ ਮੈਂ ਜੀਵਨ ਖੋਜਿਆ, ਯਕੀਨ ਕਰਿਓ ਇਸ ਮਹਾਂਪੁਰਖ ਦੇ ਚਰਨਾਂ 'ਚ ਸਿਰ ਝੁਕ ਗਿਆ। ਵਿਦਵਾਨ ਸੀ, ਕਵੀ ਸੀ, ਪਤਾ ਨਹੀਂ ਕਿੰਨਾ ਕੁਝ ਲਿਖਿਆ ਹੋਏਗਾ, ਪਰ ਜਦੋਂ ਗੁਰੂ ਕੇ ਲਾਲਾਂ ਦੀ ਸਿਫਤ ਕੀਤੀ, ਧੰਨ ਗੁਰੂ ਗੋਬਿੰਦ ਸਿੰਘ ਦੀ ਕੀਰਤੀ ਕੀਤੀ, ਤੇ ਉਸ ਸ਼ਬਦਾਂ ਨੇ, ਉਸ ਲੇਖਣੀ ਨੇ ਇਸ ਗੁਰਮੁਖ ਨੂੰ, ਇਸ ਰੱਬ ਦੇ ਬੰਦੇ ਨੂੰ ਅਮਰ ਕਰ ਦਿੱਤਾ। ਅਮਰ। ਜਦੋਂ ਅਸੀਂ ਗੁਰੂ ਦੇ ਲਾਲਾਂ ਦੀ ਬਾਤ ਕਰਾਂਗੇ, ਦੁਨੀਆ ਵਿੱਚ ਕੋਈ ਵੀ ਸਿੱਖ ਵਿਦਵਾਨ ਜਦੋਂ ਗੱਲ ਕਰੇਗਾ, ਉਦੋਂ ਨਾਲ ਅੱਲਾ ਯਾਰ ਖਾਂ ਜੋਗੀ ਨੂੰ ਯਾਦ ਕਰੇਗਾ। ਤੇ ਜੇ ਉਹ ਮੁਸਲਮਾਨ ਦਰਵੇਸ਼ ਚੰਦ ਅੱਖਰ ਲਿਖ ਕੇ ਗੁਰੂ ਦੇ ਲਾਲਾਂ ਦੇ ਚਰਨਾਂ 'ਚ ਭੇਟ ਕਰਕੇ ਅਮਰ ਹੋ ਸਕਦਾ ਹੈ, ਤੇ ਅਸੀਂ ਸਿੱਖ ਅਖਵਾਉਣ ਵਾਲੇ ਉਹ ਕੀਰਤੀ ਨਾਲ ਕੁਝ ਨਹੀਂ ਖੱਟਾਂਗੇ ਭਲਾ। ਪਰ ਉਸ ਪ੍ਰੇਮ ਵਿੱਚ ਹੋਵੇ ਸਹੀ। ਉਹਨੇ ਇੱਕ ਸ਼ਬਦ ਲਿਖਿਆ ਬੜਾ ਪਿਆਰਾ, ਕਹਿੰਦੇ, ਦੁਨੀਆ ਦੇ ਲੋਕੋ, ਇਮਾਨਦਾਰੀ ਦੇ ਨਾਲ ਮੈਂ ਤੁਹਾਨੂੰ ਅਰਜ਼ ਕਰਦਾ, ਜੇ ਮੁਤੱਸਬ ਨੂੰ ਪਾਸੇ ਰੱਖੋ, ਜੇ ਨਫ਼ਰਤ ਨੂੰ ਪਾਸੇ ਰੱਖੋ, ਜੇ ਕੱਟੜਤਾ ਤੇ ਕਰੂਰਤਾ ਨੂੰ ਪਾਸੇ ਰੱਖੋ, ਜੇ ਵਾਕਈ ਇਨਸਾਫ ਕਰਕੇ ਰੱਬ ਨੂੰ ਹਾਜ਼ਰ ਨਾਜ਼ਰ ਜਾਣ ਕੇ ਨਿਆਂ ਕਰਨਾ ਹੋਵੇ, ਤੇ ਸਾਰੇ ਸੰਸਾਰ ਨੂੰ ਇਹ ਕਹਿਣਾ ਪਏਗਾ ਕਿ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ, ਤੇਰੇ ਵਰਗਾ ਦੁਨੀਆ ਤੇ ਦੂਜਾ ਕੋਈ ਨਹੀਂ। इंसाफ करे जी में जमाना तो कह दे यकीन है कि गुरु गोबिंद सिंह जी का कोई सानी ही नहीं है। करतार की सुगंध व नानक की कसम, जितनी भी हो दशमेश की तारीफ वह है कम। मुतस्बियां ने अल्लाह यार खां जोगी नूं अपने धर्म चों छेक दिता। आखिरी साहां तक मस्जिद दीयां पौड़ियां नहीं चढ़न दित्तियां। ते जदों चंद अखर मैनूं लिखण दा मौका मिलिया, हैरानी हुई। आखिरी पल गिण रहे ने लाहौर दे अनारदाना चौंक बाजार दे अंदर एक कोठे च पए ने। कुछ लोग गए, कहन लगे अल्लाह यार खां, हकीम अल्लाह यार खां,
ਸਿਰਫ ਇੰਨਾ ਕਹਿ ਦੇ ਕਿ ਮੈਂ ਜੋ ਗੁਰੂ ਗੋਬਿੰਦ ਸਿੰਘ ਜੀ ਤੇ ਉਹਨਾਂ ਦੇ ਲਾਲਾਂ ਬਾਰੇ ਲਿਖਿਆ ਉਹ ਮੈਂ ਗਲਤ ਲਿਖਿਆ, ਤੈਨੂੰ ਜੰਨਤ 'ਚ ਜਗ੍ਹਾ ਮਿਲ ਜਾਏਗੀ। ਤੂੰ ਮੁਸਲਮਾਨ ਹੋ ਕੇ ਜਾਏਗਾ, ਤੈਨੂੰ ਜੰਨਤ 'ਚ ਜਗ੍ਹਾ ਮਿਲ ਜਾਏਗੀ, ਤੇ ਜੇ ਤੂੰ ਇਸੇ ਤਰ੍ਹਾਂ ਹੀ ਚਲਿਆ ਗਿਆ ਤੂੰ ਜਹੰਨਮ ਵਿੱਚ ਜਾਵੇਂਗਾ। ਕਹਿ ਦੇ ਕਿ ਮੈਂ ਜੋ ਕੁਝ ਦਸਮ ਪਾਤਸ਼ਾਹ ਬਾਰੇ ਲਿਖਿਆ ਸੀ ਉਹ ਗਲਤ ਲਿਖਿਆ ਸੀ, ਇੰਨੇ ਨਾਲ ਤੈਨੂੰ ਅਸੀਂ ਪ੍ਰਵਾਨ ਕਰ ਲਵਾਂਗੇ, ਤੇਰੇ ਲਈ ਜੰਨਤ ਦੇ ਦਰਵਾਜ਼ੇ ਖੁੱਲ੍ਹ ਜਾਣਗੇ। ਤੇ ਇਹਦਾ ਜਵਾਬ ਬੜੇ ਕਮਾਲ ਦਾ ਸੀ। ਕਹਿਣ ਲੱਗੇ, ਭੋਲਿਓ ਤੁਸੀਂ ਕਿਸ ਜੰਨਤ ਦੀ ਗੱਲ ਕਰ ਰਹੇ ਹੋ? ਮੈਂ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰੇਮ ਵਿੱਚ ਕਰੋੜਾਂ ਜੰਨਤ ਕੁਰਬਾਨ ਕਰ ਸਕਦਾ। ਹੁਣ ਉਹ ਨਜ਼ਰ ਕਿੱਦਾਂ ਦੀ ਹੈ ਜੀ? ਉਹ ਦਰਵੇਸ਼ ਕਹਿੰਦਾ ਕਿਤੇ ਮੇਰੀਆਂ ਅੱਖਾਂ ਨਾਲ ਵੇਖੋ। ਮੈਂ ਕਿਉਂ ਕਿਹਾ ਕਿ ਸਾਨੂੰ ਉਹਨਾਂ ਕੋਲੋਂ ਨਜ਼ਰ ਮੰਗਣੀ ਪੈਂਦੀ ਹੈ? ਕਹਿੰਦੇ ਉਹ ਮੁਤੱਸਬੀਓ, ਉਹ ਧਰਮ ਦੀ ਜਨੂਨ ਤੇ ਕੱਟੜਤਾ ਵਿੱਚ ਜੂਣ ਵਾਲੇ ਹੋ। ਮਾਫ ਕਰਿਓ, ਅੱਜ ਅਸੀਂ ਸਿੱਖੀ ਨੂੰ ਵੀ ਕੱਟੜਤਾ ਦਾ ਜਾਮਾ ਪਹਿਨਾ ਦਿੱਤਾ। ਗੁਰੂ ਦਾ ਪੰਥ ਪ੍ਰੇਮ ਦਾ ਪੰਥ ਸੀ ਸਾਧ ਸੰਗਤ। ਇਹ ਕਠੋਰਤਾ ਤੇ ਕਰੂਰਤਾ ਦਾ ਰੂਪ ਲੈ ਕੇ ਜਿਹੜਾ ਅਸੀਂ ਬਿਆਨ ਕਰਨ ਲੱਗ ਪਏ, ਇੱਦਾਂ ਦਾ ਨਹੀਂ ਸੀ। ਇਹ ਬਹੁਤ ਵੱਡਾ ਪਿਆਰ ਕਲਾਵਾ, ਜਿੱਥੇ ਪਿਆਰ ਹੀ ਬੰਦਗੀ ਬਣ ਜਾਂਦੀ ਹੈ ਸਾਧ ਸੰਗਤ ਜੀ। ਕੌਮ ਦੇ ਢਾਡੀ ਸਾਹਿਬਾਨ ਨਬੀ ਖਾਂ ਗਨੀ ਖਾਂ ਦੀ ਗੱਲ ਕਰ ਰਹੇ ਸਨ, ਕਦੀ ਪੀਰ ਬੁੱਧੂ ਸ਼ਾਹ ਦੀ ਗੱਲ ਕਰਦੇ ਹਾਂ, ਕਦੀ ਅਸੀਂ ਪੀਰ ਭੀਖਨ ਸ਼ਾਹ ਪੀਰ ਆਰਫਦੀਨ ਦੀ ਗੱਲ ਕਰਦੇ ਹਾਂ, ਕਦੀ ਅਸੀਂ ਨਿਹੰਗ ਖਾਂ ਦੀ ਗੱਲ ਕਰਦੇ ਹਾਂ, ਕਦੀ ਰਾਏ ਕੱਲੇ ਤੇ ਨੂਰੇ ਮਾਹੀ ਦੇ ਵਗਦੇ ਹੋਏ ਹੰਝੂਆਂ ਨੂੰ ਵੇਖਦੇ ਹਾਂ। ਉਹ ਪ੍ਰੇਮ ਦੀ ਭਾਸ਼ਾ ਨੂੰ ਕੌਣ ਸਮਝੇਗਾ? ਕਿਹੜੇ ਮੁਤੱਸਬ ਦੀ ਗੱਲ ਕਰਾਂਗੇ ਅਸੀਂ? ਤੇ ਇਸ ਦਰਵੇਸ਼ ਨੇ ਕਿਹਾ ਸੀ, ਭੋਲਿਓ ਕਿਤੇ ਮੇਰੀਆਂ ਅੱਖਾਂ ਨਾਲ ਵੇਖੋ, ਮੇਰੀਆਂ ਅੱਖਾਂ ਨਾਲ ਵੇਖੋ। ਤੁਸੀਂ ਜਹੰਨਮ ਦੀ ਗੱਲ ਕਰਦੇ ਹੋ, ਮੈਨੂੰ ਧੰਨ ਗੁਰੂ ਗੋਬਿੰਦ ਸਿੰਘ ਜੀ ਬਾਹਾਂ ਪਸਾਰ ਕੇ ਸੱਚਖੰਡ 'ਚ ਗਲਵੱਕੜੀ 'ਚ ਲੈਣ ਵਾਸਤੇ ਉਤਾਵਲੇ ਖੜੇ ਨੇ। ਬੜੇ ਪ੍ਰੇਮ ਰੰਗ ਵਿੱਚ ਮੈਨੂੰ ਨਾ ਇਦਾਂ ਲੱਗਦਾ ਕਿ ਇਹ ਗੁਰੂ ਸਾਹਿਬ ਜੀ ਦੇ ਪ੍ਰੀਤ ਵਿੱਚ ਲਿਖੇ ਹੋਏ ਬੋਲ ਤੁਸੀਂ ਥੋੜ੍ਹਾ ਜਿਹਾ ਨੂੰ ਪੜ੍ਹ ਕੇ ਵੇਖਿਓ। ਲਿਖੇ ਤੇ ਬਾਅਦ ਵਿੱਚ ਨੇ, ਪਰ ਅੱਖਰ ਅੱਖਰ ਇਦਾਂ ਲਿਖਿਆ ਜਿਵੇਂ ਪਾਸਟ ਟੈਂਸ ਵਿੱਚ ਨਹੀਂ ਲਿਖਿਆ, ਪ੍ਰੈਜ਼ੈਂਟ ਵਿੱਚ ਲਿਖਿਆ ਹੁੰਦਾ। ਜਦੋਂ ਕੋਈ ਲਿਖਾਰੀ ਲਿਖਦਾ ਨਾ, ਇਤਿਹਾਸ ਲਿਖਦਾ, ਤੇ ਉਹ ਪਾਸਟ ਵਿੱਚ ਲਿਖਦਾ ਵੀ ਆਹ ਹੋਇਆ ਸੀ, ਆਹ ਹੋਇਆ ਸੀ, ਆਹ ਹੋਇਆ ਸੀ। ਹੁਣ ਉਸ ਦਰਵੇਸ਼ ਦੀ ਅਵਸਥਾ ਇਹ ਹੈ, ਮੈਨੂੰ ਇਦਾਂ ਲੱਗਦਾ ਜਿਵੇਂ ਉਹਦੀ ਸੁਰਤ ਉਹ ਸਾਰਾ ਕੁਝ ਨੂੰ ਆਪਣੇ ਅੰਦਰ ਅਨੁਭਵ ਕਰ ਰਹੀ ਹੈ, ਤੇ ਉਹ ਕੋਲ ਖੜਾ ਗੁਰੂ ਦੀ ਹਜ਼ੂਰੀ 'ਚ ਜਿਵੇਂ ਤੱਕ ਰਿਹਾ ਹੋਵੇ, ਤੇ ਪ੍ਰੈਜ਼ੈਂਟ ਵਿੱਚ ਇੱਕ ਇੱਕ ਅੱਖਰ ਨੂੰ ਪ੍ਰੈਜ਼ੈਂਟ 'ਚ ਲਿਖ ਰਿਹਾ ਹੋ। ਜੇ ਵਾਕਈ ਤੁਸੀਂ ਉਸ ਰੰਗ 'ਚ ਪਹੁੰਚਣਾ ਨਾ, ਤੇ ਗੁਰੂ ਦੇ ਇਤਿਹਾਸ ਨੂੰ ਪਾਸਟ ਸਮਝ ਕੇ ਨਾ ਸੁਣਿਓ, ਆਪਣੀ ਸੁਰਤ ਨੂੰ ਪ੍ਰੈਜ਼ੈਂਟ ਵਿੱਚ ਲਿਜਾ ਕੇ ਸੁਣਿਓ, ਤੇ ਐਂ ਸਮਝਿਓ ਕਿ ਮੈਂ ਪਾਤਰ ਬਣ ਕੇ ਗੁਰੂ ਦੇ ਇਤਿਹਾਸ ਨੂੰ ਜਿਉਣ ਦਾ ਯਤਨ ਕਰਨਾ। 8 ਮਹੀਨੇ ਦਾ ਘੇਰਾ ਸੀ। ਮੈਂ ਸੰਖੇਪ ਜੀ ਗੱਲ ਕਰ ਲਵਾਂ, ਸਮਾਂ 30-40 ਮਿੰਟ ਹੀ ਹੈ। ਸਮਾਂ ਤੇ 5 ਮਿੰਟ ਵੀ ਹੁੰਦਾ ਜਾਂ 50 ਦਿਨ ਵੀ ਲੱਗ ਜਾਣ, ਉੱਥੇ ਦਰਜਨਾਂ ਦਿਨ ਲੱਗ ਜਾਂਦੇ ਨੇ ਫਤਿਹਗੜ੍ਹ ਸਾਹਿਬ, ਤਾਂ ਵੀ ਸੰਪੂਰਨ ਨਹੀਂ ਕਹਿ ਸਕਦੇ। 50 ਜਨਮ ਵੀ ਲੱਗ ਜਾਣ ਤਾਂ ਵੀ ਨਹੀਂ ਕਿਹਾ ਜਾ ਸਕਦਾ। ਪਰ ਸਿੱਖਾਂ 'ਚ ਕੁਰਿਆਸਿਟੀ ਜ਼ਰੂਰ ਹੈਗੀ ਸੀ। ਮੇਰਾ ਮਨ ਕਰਦਾ ਸੀ ਕਿ ਪ੍ਰੇਮ ਵਿੱਚ ਸਿੱਖ ਸੁਣਦੇ, ਪਰ ਚਲੋ ਜਿਵੇਂ ਪ੍ਰਬੰਧਕਾਂ ਨੇ ਕੀਤਾ। ਦੂਸਰਾ ਇਹ ਹੁੰਦਾ ਵੀ ਇਤਿਹਾਸ ਜਦੋਂ ਗੱਜ ਕੇ ਢਾਡੀ ਗਾ ਰਹੇ ਹੋਏ ਨਾ, ਤੇ ਉਸੇ ਇਤਿਹਾਸ ਨੂੰ ਦੁਬਾਰਾ ਰਿਪੀਟ ਕਰਨਾ, ਇਹ ਕੋਈ ਸਿਆਣਪ ਵਾਲੀ ਵੰਡ ਨਹੀਂ ਹੁੰਦੀ ਸਮੇਂ ਦੀ। ਉਸੇ ਇਤਿਹਾਸ ਨੂੰ ਫਿਰ ਜਿਸ ਲੈਵਲ ਤੇ, ਜਿਸ ਸਤ੍ਹਾ ਤੇ ਢਾਡੀ ਸਾਹਿਬਾਨ ਕਹਿ ਕੇ ਗਏ ਨੇ, ਇੱਕ ਕਥਾਵਾਚਕ ਜਾਂ ਫਿਰ ਉਦੋਂ ਉੱਪਰਲੀ ਸਤ੍ਹਾ ਤੇ ਜਾਵੇ। ਸੋ ਇਹ ਥੋੜ੍ਹੀ ਜਿਹੀ ਸੂਝ ਦੇ ਨਾਲ ਨਾ ਆਪਾਂ ਨੂੰ ਵੰਡ ਕਰਨ ਦੀ ਲੋੜ ਹੁੰਦੀ। ਚਲੋ ਆਓ ਸੁਰਤਾਂ ਇਕਾਗਰ ਕਰੀਏ, ਆਪਣੀ ਸੁਰਤ ਨੂੰ 6 ਪੋਹ ਤੱਕ ਲੈ ਕੇ ਜਾਈਏ। 1704 ਮਹਾਰਾਜ ਕਲਗੀਧਰ ਪਾਤਸ਼ਾਹ ਹੁਕਮ ਕਰਦੇ ਆ ਕਿ ਆਨੰਦਾਂ ਦੀ ਪੁਰੀ ਨੂੰ ਛੱਡਣ ਦਾ ਵੇਲਾ ਆ ਗਿਆ। ਉਹ ਬੜੇ ਗਹਿਰੇ ਕਾਰਨ ਨੇ। ਮੈਂ ਸੰਖੇਪ ਜੀ ਗੱਲ ਕਰ ਲਵਾਂ, ਕਿਉਂਕਿ ਬਚਪਨ ਵਿੱਚ ਅਸੀਂ ਵੀ ਸੁਣਿਆ ਸੀ, ਤੁਸੀਂ ਵੀ ਜ਼ਰੂਰ ਸੁਣਿਆ ਹੋਵੇਗਾ। ਮੋਟੇ ਜਿਹੇ ਰੂਪ 'ਚ ਕਿਹਾ ਜਾਂਦਾ ਸੀ, 2 ਕਾਰਨ ਸੁਣਾਏ ਜਾਂਦੇ ਸੀ। ਇੱਕ ਤੇ ਕਿਹਾ ਜਾਂਦਾ ਸੀ ਦਸਮ ਪਾਤਸ਼ਾਹ ਨਾਲ ਧੋਖਾ ਹੋ ਗਿਆ, ਝੂਠੀਆਂ ਕਸਮਾਂ ਖਾ ਲਈਆਂ। ਦੂਜਾ ਇਹ ਵੀ ਸੁਣਾਇਆ ਜਾਂਦਾ ਹੁੰਦਾ ਸੀ ਕਿ ਮਜਬੂਰ ਹੋ ਗਏ ਗੁਰੂ ਸਾਹਿਬ ਜੀ, ਕਿਹਾ ਜਾਂਦਾ ਸੀ ਨਾ ਜੀ, ਵੀ ਰਾਸ਼ਨ ਮੁੱਕ ਗਿਆ ਜੀ, ਸਿੰਘ ਬਿਮਾਰ ਪੈ ਗਏ ਜੀ, ਤੇ ਮਜਬੂਰ ਹੋ ਗਏ। ਨਹੀਂ ਭਾਈ ਸਿੱਖੋ, ਨਾ ਤੇ ਕੋਈ ਦੁਨੀਆ ਦੀ ਤਾਕਤ ਗੁਰੂ ਨੂੰ ਮਜਬੂਰ ਜਾਂ ਲਾਚਾਰ ਕਰ ਸਕਦੀ ਹੈ। ਮਜਬੂਰ ਕੌਣ ਹੁੰਦਾ? ਜਿਹੜਾ ਬੇਬਸ ਹੋ ਜੇ, ਲਾਚਾਰ ਹੋ ਜੇ। ਤੇ ਨਾ ਹੀ ਕੋਈ ਦੁਨੀਆ ਦੀ ਤਾਕਤ ਗੁਰੂ ਦੇ ਨਾਲ ਧੋਖਾ ਕਰ ਸਕਦੀ ਹੈ, ਛਲ ਕਰ ਸਕਦੀ ਹੈ। ਉਹਨੂੰ ਸਮਝਦੇ ਕੀ ਹਾਂ ਅਸੀਂ? ਉਹਨੂੰ ਅਸੀਂ ਸਮਝਦੇ ਕੀ ਹਾਂ ਸਾਧ ਸੰਗਤ?
ਵੀ ਜਿਹਨੂੰ ਕੋਈ ਛੜ ਲੇ। ਬਾਣੀ 'ਚ ਗੁਰੂ ਦਾ ਜਦੋਂ ਤੁਸੀਂ ਜੋਤ ਰੂਪ ਵੇਖਦੇ ਹੋ ਤੇ ਬਚਨ ਆਉਂਦੇ ਆ ਕਿ ਉਸ ਮੇਰੇ ਗੁਰ ਪਰਮੇਸ਼ਰ ਦਾ ਗੁਣ ਕੀ ਹੈ? ਅਛਲ, ਅਛੇਦ, ਅਪਾਰ ਪ੍ਰਭ, ਉੱਚਾ ਜਾਂਕਾ ਰੂਪ। ਉਹਨੂੰ ਕੌਣ ਛਲ ਸਕਦਾ ਭਈ? ਉਹਨੂੰ ਕੌਣ ਮਜਬੂਰ ਕਰ ਸਕਦਾ ਜਿਹੜਾ ਆਪਣੇ ਪਿਆਰੇ ਜੇ ਸਿੱਖਾਂ ਦੇ ਸਿਰ ਤੇ ਹੱਥ ਰੱਖੇ ਤੇ ਬੰਦਿਆਂ ਦੇ ਮੁਕਾਬਲੇ ਹਾਥੀਆਂ ਦੇ ਨਾਲ ਕਰਵਾ ਦੇ? 10 ਹਾਥੀਆਂ ਦੇ ਬਲ ਵਾਲਾ ਹਾਥੀ ਤੇ ਉੱਪਰੋਂ ਉਹਨੂੰ ਨਸ਼ਾ ਪਿਆ ਕੇ ਲੋਹੇ ਦੀਆਂ ਤਵੀਆਂ 'ਚ ਮੜ ਕੇ ਤੋਰਿਆ ਹੋਇਆ ਕਿ ਇਹਦੇ ਹੁਣ ਕਿਹੜਾ ਵਾਰ ਹੋਏਗਾ। ਤੇ ਭਾਈ ਬਚਿੱਤਰ ਸਿੰਘ ਜੀ ਕਹਿੰਦੇ ਨੇ ਸੱਚੇ ਪਾਤਸ਼ਾਹ ਜੇ ਤੁਸੀਂ ਆਪਣੀ ਕਲਾ ਵਰਤਾਓ ਤੇ ਹਾਥੀ ਤੇ ਬਹੁਤ ਛੋਟੀ ਚੀਜ਼ ਹੈ। ਆ ਸ਼ਿਵਾਲਕ ਦੀਆਂ ਪਹਾੜੀਆਂ ਦੀ ਕਤਾਰ ਦਿਸਦੀ ਹੈ, ਮੈਂ ਮਸਲ ਕੇ ਸੁਰਮਾ ਬਣਾ ਦਿਆ। ਤੁਸੀਂ ਬਾਣੀ ਪੜ੍ਹਨ ਵਾਲੇ ਸਿੱਖ, ਗੁਰੂ ਇਹਦੀ ਸ਼ਾਦੀ ਭਰਦਾ। ਬਾਣੀ 'ਚੋਂ ਗਵਾਹੀ ਮਿਲਦੀ ਹੈ, ਨੀਕੀ ਕੀਰੀ ਮਹਿ ਕਲ ਰੱਖੈ ਭਸਮ ਕਰੈ ਲਸ਼ਕਰ ਕੋਟ ਲੱਖ ਹੈ। ਜੇ ਮੇਰਾ ਸਾਹਿਬ ਚਾਵੇ ਮਤ ਸਮਝਣਾ ਕਿ ਤੁਸੀਂ ਕਮਜ਼ੋਰ ਹੋ। ਕਿਸੇ ਵੀ ਸਿੱਖ ਬਾਰੇ ਇਦਾਂ ਨਾ ਸਮਝਣਾ। ਜਿੱਦਣ ਉਹ ਆਪਣੀ ਕਲਾ ਵਰਤਾਂਦਾ ਨਾ ਤੇ ਕੀੜੀ ਦੇ ਅੰਦਰ ਕਲਾ ਵਰਤਾ ਕੇ ਜਿਹੜੀ ਅਣਹੋਣੀ ਆ ਉਹ ਵੀ ਵਰਤਾ ਕੇ ਦੱਸ ਦਿੰਦਾ। ਇੰਪੋਸੀਬਲ ਸ਼ਬਦ ਹੀ ਨਹੀਂ ਆ ਗੁਰੂ ਕੋਲ। ਬੜੇ ਪਿਆਰੇ ਜਿਹੇ ਬੋਲ ਬਚਪਨ 'ਚ ਅਸੀਂ ਸੁਣਦੇ ਹੁੰਦੇ ਸੀ, ਮਹਾਰਾਜ ਨੂੰ ਕਿੱਦਾਂ ਸਮਝਾਂਗੇ ਵੀ ਅਸੀਂ ਉਹ ਲਾਚਾਰ ਨੇ, ਬੇਵੱਸ ਨੇ ਜੀ। ਚਿੜੀਆਂ ਜਿਸ ਦੀਆਂ ਬਾਜਾਂ ਤੇ ਹੋਣ ਭਾਰੂ, ਉਸ ਦੇ ਬਾਜਾਂ ਵਿੱਚ ਕਿੰਨੀ ਕੁ ਜਾਨ ਹੋਸੀ। 1.25 ਲੱਖ ਨਾਲ ਇੱਕ ਲੜਾਉਣ ਵਾਲਾ ਕਲਗੀਧਰ ਖੁਦ ਕਿੱਡਾ ਬਲਵਾਨ ਹੋਸੀ। ਬਹੁਤ ਛੋਟਾ ਅੰਦਾਜ਼ਾ ਲਾ ਕੇ ਬੈਠੇ ਹੋਏ ਅਸੀਂ। ਧਰਮਾਂ ਦਾ ਸਨਮਾਨ ਕਰਨ ਵਾਲੇ ਕੁਰਾਨੇ ਪਾਕ ਦੇ ਉੱਤੇ ਦਸਤਖਤ ਕਰਕੇ ਔਰੰਗਜ਼ੇਬ ਨੇ ਭੇਜਿਆ ਸੀ। ਪੰਮਾ ਪੁਰੋਹਿਤ ਆਟੇ ਦੀ ਗਊ ਲੈ ਕੇ ਆਇਆ ਸੀ, ਸਾਲਗ੍ਰਾਮ ਪੱਥਰ ਤੇ ਛੁਰਾ ਰੱਖਿਆ ਹੋਇਆ ਸੀ ਕਿ ਅਸੀਂ ਆਇਦ ਕਰਦੇ ਹਾਂ ਜੀ, ਅਸੀਂ ਵਾਸਤਾ ਪਾਉਂਦੇ ਹਾਂ ਧਰਮ ਚਿੰਨ੍ਹਾਂ ਦਾ। ਜਿਨ੍ਹਾਂ ਨੇ ਲਿਆਂਦੇ ਸੀ ਉਹਨਾਂ ਨੂੰ ਅਦਬ ਨਹੀਂ ਸੀ, ਪਰ ਮੇਰੇ ਸਤਿਗੁਰ ਸੱਚੇ ਪਾਤਸ਼ਾਹ ਧਰਮ ਚਿੰਨ੍ਹਾਂ ਤੇ ਧਰਮਾਂ ਦਾ ਸਨਮਾਨ ਕਰਨ ਵਾਲੇ, ਉਹਨਾਂ ਕੋਲ ਰਸਤੇ ਤੇ ਦੋ ਹੀ ਸੀ ਨਾ, ਜਾਂ ਨਕਾਰ ਦਿੰਦੇ ਜਾਂ ਸਤਿਕਾਰ ਦਿੰਦੇ। ਤੇ ਜਿਨ੍ਹਾਂ ਨੇ 9 ਵਰਿਆਂ ਦੀ ਉਮਰ ਦੇ ਵਿੱਚ ਕਿਸੇ ਦੇ ਧਰਮ ਚਿੰਨ੍ਹਾਂ ਦਾ ਸਨਮਾਨ ਕਾਇਮ ਰੱਖਣ ਵਾਸਤੇ ਪਿਤਾ ਕੁਰਬਾਨ ਕਰ ਦਿੱਤਾ। ਮੇਰੀ ਇੱਕ ਬੇਨਤੀ ਹੈ ਗੁਰਮੁਖੋ, ਕੌਮ ਦੇ ਢਾਡੀ ਸਾਹਿਬਾਨ ਬੈਠੇ ਆ। ਬਹੁਤ ਵਾਰੀ ਜਦੋਂ ਅਸੀਂ ਸੁਣਦੇ ਆ ਨਾ ਤੇ ਬੜੀ ਗੱਲ ਸੁਣਦੇ ਆ ਕਿ ਦੇਸ਼ ਵਾਸਤੇ ਗੁਰੂ ਸਾਹਿਬ ਨੇ ਆ ਕੀਤਾ, ਫਲਾਣੇ ਧਰਮ ਵਾਸਤੇ। ਨਾ ਤੇ ਗੁਰੂ ਸਾਹਿਬ ਕਿਸੇ ਦੇ ਧਰਮ ਦੇ ਚੌਕੀਦਾਰ ਸਨ ਤੇ ਨਾ ਕਿਸੇ ਦੇਸ਼ ਦੇ ਠੇਕੇਦਾਰ ਸਨ। ਗੁਰੂ ਦੀਆਂ ਕੁਰਬਾਨੀਆਂ ਨੂੰ ਰਾਸ਼ਟਰਵਾਦ ਦੀਆਂ ਹੱਦਾਂ ਵਿੱਚ ਬੰਨ੍ਹ ਕੇ ਵੇਖਣਾ, ਇਹ ਸਾਡੀ ਬਹੁਤ ਛੋਟੀ ਸੋਚ ਦੀ ਨਿਸ਼ਾਨੀ ਹੈ। ਉਹਨਾਂ ਦਾ ਉਪਦੇਸ਼, ਉਹਨਾਂ ਦੀਆਂ ਕੁਰਬਾਨੀਆਂ, ਉਹਨਾਂ ਨੂੰ ਹੱਦਾਂ ਸਰਹੱਦਾਂ ਵਿੱਚ ਨਹੀਂ ਬੰਨ੍ਹਿਆ ਜਾ ਸਕਦਾ। ਦੂਸਰੀ ਗੱਲ, ਦੇਸ਼ ਦੀ ਉਦੋਂ ਨਕਸ਼ਾ ਕੁਝ ਹੋਰ ਸੀ, 50 ਸਾਲ 100 ਸਾਲ ਬਾਅਦ ਕੁਝ ਹੋਰ ਸੀ, ਅੱਜ ਕੁਝ ਹੋਰ ਹੈ। ਪਤਾ ਨਹੀਂ ਆਉਣ ਵਾਲੇ ਕੱਲ੍ਹ ਨੂੰ ਕੀ ਹੋਣਾ। ਇਸ ਵਾਸਤੇ ਅਸਲ 'ਚ ਉਹਦੀਆਂ ਕਲਾ ਨੂੰ ਸਮਝਣ ਵਾਸਤੇ ਸਾਡੀ ਸੋਚ ਹੀ ਬੜੀ ਬੌਣੀ ਹੈ। ਮਹਾਰਾਜ 6 ਪੋਹ ਨੂੰ ਐਲਾਨ ਕਰਦੇ ਆ ਆਨੰਦਾਂ ਦੀ ਪੁਰੀ ਤੋਂ ਰੁਖਸਤ ਹੋਣ ਦਾ। ਆਖਰੀ ਸ਼ੋਅ ਸਤਿਗੁਰੂ ਜੀ ਨੇ ਆਨੰਦਪੁਰ ਸਾਹਿਬ ਨੂੰ ਬਖਸ਼ੀ। ਗਲੀਆਂ ਤੋਂ ਗੁਜ਼ਰਦੇ ਹੋਏ ਉਸ ਸਥਾਨ ਤੇ ਗਏ ਜਿੱਥੇ ਸੱਚੇ ਪਾਤਸ਼ਾਹ ਹਜ਼ੂਰ ਦੇ ਆਦਰਯੋਗ ਪੂਜਨੀਕ ਪਿਤਾ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਦੇ ਸੀਸ ਦਾ ਸੰਸਕਾਰ ਹੋਇਆ ਸੀ। ਸੀਸਗੰਜ ਸਾਹਿਬ, 2 ਸੀਸਗੰਜ ਸਾਹਿਬ ਸਿੱਖ ਪੰਥ ਸਤਿਕਾਰਦਾ ਨਾ ਜੀ, ਗੁਰੂ ਤੇਗ ਬਹਾਦਰ ਮਹਾਰਾਜ ਸੰਬੰਧਤ। ਇੱਕ ਜਿੱਥੇ ਸੀਸ ਕਲਮ ਹੋਇਆ ਦਿੱਲੀ ਵਿੱਚ ਸੀਸਗੰਜ ਸਾਹਿਬ, ਇੱਕ ਜਿੱਥੇ ਸੀਸ ਦਾ ਸੰਸਕਾਰ ਹੋਇਆ ਉਹ ਸੀਸਗੰਜ ਸਾਹਿਬ। ਧੜ ਦਾ ਸੰਸਕਾਰ ਰਕਾਬਗੰਜ ਸਾਹਿਬ ਹੋਇਆ, ਸੀਸ ਦਾ ਸੰਸਕਾਰ ਜਿਹੜਾ ਸੀ ਉਹ ਆਨੰਦਪੁਰ ਸਾਹਿਬ ਹੋਇਆ। ਮਹਾਰਾਜ ਉੱਥੇ ਪਹੁੰਚਦੇ ਆ, ਸਿੱਖ ਬੈਠੇ ਆ, ਸਤਿਗੁਰੂ ਜੀ ਕਰਤੇ ਦਾ ਧਿਆਨ ਧਰ ਕੇ ਅਰਦਾਸ ਕਰਦੇ ਆ ਤੇ ਸਤਿਗੁਰੂ ਜੀ ਸਿੱਖਾਂ ਨੂੰ ਮੁਖਾਤਬ ਹੋ ਕੇ ਕਹਿੰਦੇ ਆ, ਹੁਣ ਅਸੀਂ ਆਨੰਦਪੁਰ ਸਾਹਿਬ ਤੋਂ ਚਾਲੇ ਪਾਵਾਂਗੇ। ਕੋਈ ਸਿੱਖ ਐਸਾ ਜਿਹੜਾ ਸ਼੍ਰੀ ਆਨੰਦਪੁਰ ਸਾਹਿਬ ਵਿੱਚ ਰਹਿ ਕੇ ਸੇਵਾ ਸੰਭਾਲ ਕਰ ਸਕੇ। ਤੁਸੀਂ ਇਤਿਹਾਸ ਤੋਂ ਜਾਣੂ ਗੁਰਮੁਖ ਬੈਠੇ ਹੋ, ਉੱਥੇ ਸ਼ਬਦ ਲਿਖਿਆ ਮਿਲਦਾ ਹੈ, ਦੀਵਾ ਬੱਤੀ ਜਗਦਾ ਰਹੇ। ਖਿਆਲ ਕਰਿਓ, ਜਿਹੜਾ ਸ਼੍ਰੀ ਆਨੰਦਪੁਰ ਸਾਹਿਬ ਵਿੱਚ ਦੀਵਾ ਬੱਤੀ ਜਗਦਾ ਰੱਖੇ। ਹੁਣ ਦੀਵਾ ਬੱਤੀ ਜਗਣਾ ਇੱਕ ਪ੍ਰਤੀਕ ਹੈ, ਇੱਕ ਸਿੰਬਲ ਹੈ। ਇਹ ਨਹੀਂ ਕਿ ਸਿੱਖ ਦੀਵੇ ਦੀ ਪੂਜਾ ਕਰਦੇ ਤਾਂ ਕਰਕੇ ਦੀਵੇ ਜਗਾਣੇ। ਤੁਸੀਂ ਖੇਤੀ ਨਾਲ ਸੰਬੰਧਿਤ ਵੀਰ ਬੈਠੇ ਹੋਏ ਹੋ, ਬਜ਼ੁਰਗਾਂ ਕੋਲੋਂ ਇੱਕ ਸ਼ਬਦ ਸੁਣਦੇ ਹੁੰਦੇ ਆ, ਰੈਵੀਨਿਊ ਜਿਹੜਾ ਰਿਕਾਰਡ ਹੁੰਦਾ ਨਾ ਜੀ, ਉਹਦੇ ਅੰਦਰ ਇੱਕ ਸ਼ਬਦ ਹੁੰਦਾ ਜਿਹੜਾ ਪਿੰਡ ਕਾਗਜ਼ਾਂ ਵਿੱਚ ਬੋਲਦਾ ਹੋਵੇ ਪਰ ਵਸਦਾ ਨਾ ਹੋਵੇ।
ਵਸੋਂ ਉੱਜੜ ਗਈ ਹੋਵੇ ਤੇ ਰੈਵਨਿਊ ਰਿਕਾਰਡ ਵਿੱਚ ਪਿੰਡ ਬੋਲਦਾ ਹੋਵੇ, ਤੇ ਤੁਹਾਨੂੰ ਪਤਾ ਵੱਡਿਆਂ ਬਜ਼ੁਰਗਾਂ ਨੂੰ ਕਿ ਉਹਦੇ ਉਸ ਪਿੰਡ ਲਈ ਸ਼ਬਦ ਕੀ ਵਰਤਿਆ ਜਾਂਦਾ ਪਟਵਾਰੀਆਂ ਦੀ ਭਾਸ਼ਾ ਵਿੱਚ? ਪਤਾ ਜੀ ਕਿਸੇ ਨੂੰ? ਉਹਦੇ ਨਾਲ ਸ਼ਬਦ ਵਰਤਿਆ ਜਾਂਦਾ ਬੇਚਰਾਗ। ਬੇਚਰਾਗ ਦਾ ਮਤਲਬ ਉੱਥੇ ਦੀਵਾ ਨਹੀਂ ਜਗਦਾ। ਦੀਵਾ ਨਹੀਂ ਜਗਦਾ ਮਤਲਬ ਉੱਜੜਿਆ ਹੋਇਆ ਹੈ। ਵਾਹ ਮੇਰੇ ਕਲਗੀਆਂ ਵਾਲੇ ਪਾਤਸ਼ਾਹ, ਉਹਨਾਂ ਨੇ ਕਿਹਾ ਆਨੰਦਾਂ ਦੀ ਪੁਰੀ ਵਿੱਚ ਭਾਵੇਂ ਕੋਈ ਨਾ ਰਵੇ, ਅਸੀਂ ਚੱਲੇ ਹਾਂ, ਪਰ ਇਹ ਉੱਜੜ ਕੇ ਨਹੀਂ ਜਾ ਰਹੇ, ਉਜਾੜ ਕੇ ਨਹੀਂ ਜਾ ਰਹੇ, ਇੱਥੇ ਦੀਵਾ ਜਗਦਾ ਰਹੇਗਾ। ਸਾਧ ਸੰਗਤ ਯਾਦ ਰੱਖਿਓ, ਆਨੰਦਪੁਰ ਸਾਹਿਬ ਛੱਡਿਆ, ਯੁੱਧ ਨਹੀਂ ਛੱਡਿਆ, ਸ਼ਸਤਰ ਨਹੀਂ ਛੱਡੇ, ਮਕਸਦ ਨਹੀਂ ਛੱਡਿਆ, ਸਿਧਾਂਤ ਨਹੀਂ ਛੱਡਿਆ, ਧਰਤੀ ਛੱਡੀ ਹੈ। ਉਹ ਵੀ ਕਿਸੇ ਨੇ ਜਦੋਂ ਧਰਮ ਦੇ ਚਿੰਨ੍ਹਾਂ ਦਾ ਵਾਸਤਾ ਪਾਇਆ। ਤਾरों की छाँव में किले से सतगुर रवां हुए, कुछ आगे जान निसार कुछ पीछे जिया हुए, कस के कमर असवार सारे जमा हुए। ਜਦੋਂ ਤੁਰਿਆ ਨਾ ਕਾਫਲਾ ਤੇ ਸਾਨੂੰ ਦਰਸ਼ਨ ਕਰਵਾਉਂਦੇ ਜੋਗੀ ਜੀ, ਕਹਿੰਦੇ ਚਾਰੋਂ ਪਿਸਰ ਹਜ਼ੂਰ ਕੇ ਹਮਰਾਹ ਸਫਰ ਥੇ। 6 ਪੋਹ ਦੀ ਰਾਤ ਨੂੰ ਗੁਰੂ ਸਾਹਿਬ ਜੀ ਦੇ ਜਿਗਰ ਦੇ ਟੁਕੜੇ ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ, ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ ਹਮਰਾਹ ਸਫਰ ਥੇ। ਸਰਸਾ ਦੇ ਤੱਟ ਤੱਕ ਇਹ ਦੋਨੋਂ ਜੋੜੀਆਂ ਸਤਿਗੁਰਾਂ ਦੇ ਨਾਲ ਨੇ, ਹਮਰਾਹ ਹੋ ਕੇ ਸਫ਼ਰ 'ਚ ਤੁਰ ਰਹੀਆਂ। ਹਮਰਾਹ ਮਤਲਬ ਨਾਲ ਨਾਲ ਚੱਲ ਰਹੀਆਂ। ਚਾरों पिसर हजूर के हमराह सफ़र थे, अजीत सिंह जोरावर और जुजार फतेह थे, मतलब चारों लाल तुर पे। मैं संखेप जी करांगा विथਿਆ ਨੂੰ। ਸ਼ਾਹੀ ਟਿੱਬੀ ਦੇ ਕੋਲ ਪਹੁੰਚਦੇ ਆ ਕੀਰਤਪੁਰ ਸਾਹਿਬ ਦੇ ਨੇੜੇ, ਤੇ ਜਿਸ ਗੱਲ ਦਾ ਗੁਰੂ ਨੂੰ ਪਤਾ ਸੀ ਸਾਧ ਸੰਗਤ, ਇਹੀ ਕਾਰਨ ਸੀ ਕਿ ਮਹਾਰਾਜ ਨੇ 2 ਕੰਮ ਬੜੇ ਖਾਸ ਕੀਤੇ। 5 ਤੋਪਾਂ ਸੀ ਸਿੱਖ ਰਾਜ ਦੀ ਗੁਰੂ ਸਾਹਿਬ ਜੀ ਦੀਆਂ ਉਸ ਵੇਲੇ। ਆਨੰਦਪੁਰ ਸਾਹਿਬ ਸ਼ਸਤਰਾਂ ਦੀ ਫੈਕਟਰੀ ਸੀ ਲੱਗੀ। ਸ੍ਰੀ ਸਾਹਿਬ ਤੇ ਸਾਨੂੰ ਸਿਰਫ ਧਰਮ ਦਾ ਚਿੰਨ੍ਹ ਦਿੱਤਾ, ਕਿਰਪਾ ਪਲੱਸ ਆਨ, ਕਿਰਪਾਨ। ਜੇ ਅਸੀਂ ਅਸਲੇ ਦੀ ਗੱਲ ਕਰੀਏ ਤੇ ਪਿਸਤੌਲ, ਬੰਦੂਕਾਂ ਹੀ ਨਹੀਂ, ਤੋਪਾਂ ਤੱਕ ਸਤਿਗੁਰੂ ਜੀ ਨੇ ਆਪ ਤਿਆਰ ਕਰਵਾਈਆਂ। ਪਹਿਲੀ ਤੋਪ ਤੇ ਸਿੱਖਾਂ ਨੇ ਤਿਆਰ ਕਰ ਲਈ ਸੀ ਜਦੋਂ ਲੋਹਗੜ੍ਹ ਦੀ ਜੰਗ ਲੜੀ ਜੀ ਅੰਮ੍ਰਿਤਸਰ ਸਾਹਿਬ, ਗੁਰੂ ਹਰਗੋਬਿੰਦ ਸਾਹਿਬ ਵੇਲੇ, ਇਮਲੀ ਦੇ ਖੋਲ ਤੋਂ। ਮਹਾਰਾਜ ਨੇ ਉਹ 5 ਤੋਪਾਂ ਜਿਹੜੀਆਂ ਸੀ ਨਾ ਜੀ, ਉਹਨਾਂ ਨੂੰ ਧਰਤੀ ਦੇ ਅੰਦਰ ਦਫਨ ਕਰਾਇਆ। ਪਤਾ ਸੀ ਕਿ ਦੁਸ਼ਮਣ ਆਏਗਾ, ਹੱਲਾ ਬੋਲੇਗਾ, ਤੇ ਇਹ ਸਾਰਾ ਕੁਝ ਉਹਦੇ ਹੱਥ ਨਾ ਲੱਗ ਜਾਏ, ਮਾਇਆ ਖਜ਼ਾਨਾ ਆਦਿਕ ਦੂਰਅੰਦੇਸ਼ੀ ਸੀ। ਦੂਸਰਾ, ਉਸ ਕਾਫਲੇ ਨੂੰ ਰੂਪ ਇਦਾਂ ਦਾ ਦਿੱਤਾ, ਮੋਰਲੀ ਕਤਾਰ 'ਚ ਕਲਗੀਧਰ ਵੱਡੇ ਸਾਹਿਬਜ਼ਾਦਿਆਂ ਸਮੇਤ ਆਪ ਨੇ, ਸਭ ਤੋਂ ਪਿਛਲੇ ਪਾਸੇ ਭਾਈ ਜੀਵਨ ਸਿੰਘ ਜੀ ਆਦਿਕ ਚੋਣਵੇਂ ਜਿਹੜੇ ਜਰਨੈਲ ਨੇ ਉਹ ਹਨ। ਛੋਟੇ ਲਾਲ ਮਾਤਾਵਾਂ ਤੇ ਮਾਂ ਗੁਜਰੀ ਜੀ ਉਹ ਵਿਚਕਾਏ ਹਨ, ਬਜ਼ੁਰਗ ਆਦਿਕ। ਸ਼ਾਹੀ ਟਿੱਬੀ ਦੇ ਕੋਲ ਪਹੁੰਚਦੇ ਆ ਸੱਚੇ ਪਾਤਸ਼ਾਹ, ਤੇ ਮਹਾਰਾਜ ਨੂੰ ਪਤਾ ਸੀ ਹਮਲਾ ਹੋ ਗਿਆ। ਭਾਈ ਜੀਵਨ ਸਿੰਘ ਜੀ ਦੀ ਮਦਦ ਵਾਸਤੇ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ ਪਿੱਛੇ ਆਏ ਨੇ। ਇਹਨੂੰ ਕਹਿੰਦੇ ਆ ਘੇਰਾ ਬੰਦ। ਸਿੱਖ ਇਸ ਜੰਗ ਦੇ ਬਹੁਤ ਮਾਹਿਰ ਸਨ ਜੀ। ਜਦੋਂ ਤੁਸੀਂ ਕੋਪਰਹੇੜੇ ਦੇ ਵੀ ਜੰਗ ਵੇਖਦੇ ਹੋ ਨਾ ਜੀ, ਮਨੁੱਖੀ ਸਰੀਰਾਂ ਦੀ ਕਿਲਾਬੰਦੀ ਕਰਕੇ ਤੁਰਨਾ, ਨਾਲ ਤੁਰੇ ਜਾਣਾ, ਨਾਲ ਦੁਸ਼ਮਣ ਦਾ ਮੁਕਾਬਲਾ ਕਰਦੇ ਜਾਣਾ। ਸੀਨਾ ਤਾਣ ਕੇ ਚਟਾਨ ਬਣ ਕੇ ਭਾਈ ਜੀਵਨ ਸਿੰਘ ਜੀ, ਜਿਨ੍ਹਾਂ ਨੂੰ ਕਦੀ ਭਾਈ ਜੈਤਾ ਜੀ ਕਹਿ ਕੇ ਯਾਦ ਕਰਦੇ ਆ, ਸਤਿਗੁਰੂ ਜੀ ਦੇ ਸੀਸ ਨੂੰ ਦਿੱਲੀ ਤੋਂ ਲਿਆਉਣ ਵਾਲੇ, ਉਹ ਮਹਾਂਪੁਰਖ ਬੰਦਗੀ ਵਾਲੀ ਆਤਮਾ, ਸੂਰਮੇ ਯੋਧੇ ਜਰਨੈਲ ਚਟਾਨ ਬਣ ਕੇ ਖੜੇ ਹੋ ਗਏ। ਤੇ ਇੰਨੀ ਦੇਰ ਨੂੰ ਕਾਫਲਾ ਚੱਲਦਾ ਚੱਲਦਾ ਸਰਸਾ ਦੇ ਤੱਟ ਤੇ ਪਹੁੰਚ ਗਿਆ, ਜਿੱਥੋਂ ਸਾਨੂੰ ਦਰਸ਼ਨ ਕਰਾਉਂਦੇ ਜੋਗੀ ਜੀ। ਆਨ ਪਹੁੰਚੇ ਸਤਿਗੁਰੂ सरसा नदी के पास, थी चाहत के बुझाएं 12 पहर की प्यास, वाहिगुरु का नाम जपें और करें सापास। सापास शब्द ਦਾ ਅਰਥ ਹੈ ਸ਼ੁਕਰਾਨਾ। ਵੇਖੋ ਗੁਰੂ ਨੇ ਸਿਖਾਇਆ ਕੀ ਹੈ ਜੀ। ਘਰ ਉਜੜਿਆ ਜੇ ਸਾਡੀਆਂ ਨਜ਼ਰਾਂ ਨਾਲ ਵੇਖੀਏ, ਪਰਿਵਾਰ ਵਿਪਤਾ ਵਿੱਚ ਆ, ਮੌਤ ਸਿਰ ਤੇ ਮੰਡਰਾ ਰਹੀ ਹੈ, ਅੱਗੇ ਸਰਸਾ ਦਾ ਹੜ੍ਹ ਹੈ, ਪਿੱਛੇ ਦੁਸ਼ਮਣ ਦਾ ਹੜ੍ਹ ਹੈ, ਤੇ ਗੁਰੂ ਸਾਹਿਬ ਜੀ ਕਹਿੰਦੇ ਸਰਸਾ ਦੇ ਤੱਟ ਤੇ ਬੈਠ ਕੇ 7 ਪੋਹ ਦਾ ਅੰਮ੍ਰਿਤ ਵੇਲਾ ਹੋ ਗਿਆ, ਤੇ ਆਓ ਸ਼ੁਕਰਾਨੇ ਵਿੱਚ ਜੁੜੀਏ। ਅਸੀਂ ਸ਼ੁਕਰਾਨਾ ਕਦੋਂ ਕਰਦੇ ਹਾਂ ਜੀ? ਜਦੋਂ ਕੁਝ ਮਿਲ ਜੇ। ਗੁਰੂ ਸਾਹਿਬ ਜੀ ਕੁਝ ਖੁੱਸ ਰਿਹਾ ਤੇ ਸ਼ੁਕਰਾਨਾ ਕਰ ਰਹੇ ਆ, ਕਿਉਂਕਿ ਗੁਰੂ ਨੇ ਸਾਨੂੰ ਸਿਖਾਇਆ, ਕੀਤਿਆਂ ਦੁੱਖ ਭੂਖ ਸਦ ਮਾਰ, ਇਹ ਪੇਦਾਤ ਤੇਰੀ, ਇਹ ਵੀ ਤੇਰੀ ਬਖਸ਼ਿਸ਼ ਹੈ ਮਹਾਰਾਜ। जपजी का जाप इस घड़ी था, सर पे वक्त आ गया, आशा की वार का, साजों के जोरो भंब और चढ़ा उतार का, मनसा था कलगीधर के दिले बेकरार का, मौका मिले तो कर लें भजन किरदगार का।
जपजी का जाप इस घड़ी करना जरूर था। ओ गुरु के प्यारे सिखो, इतिहास सिर्फ रिपीट नहीं करना, सुनना नहीं है, इतिहास नूं जूना है। महाराज कहते मेरे सिखां दा सरूर टुट जाना है। सरूर की हुंदा? असीं सरूर किहनूं कहंदे आ जी? दुनिया दे जहर विच किसे दीयां अखां चढ़ियां होण ना जहर दा नशा करके, ते असीं कहंदे आ बंदा बड़ा सरूर च आ। मेरे कलगीधर पिता जी ने सरूर किहड़ा दित्ता सानूं? जपजी साहब पढ़न दा सरूर, बाणी पढ़न दा नशा, नितनेम करन दा नशा लाया, जड़ा सरूर कदी ना उतरे सानूं। महाराज कहंदे विपता सिर ते पई होवे, मुसीबतां दा हड़ आया होवे, सिख फिर भी कदी ना भुल्ले कि मेरी जिंदगी दा सरूर बाणी दे विच है। जपजी का जाप इस घड़ी करना जरूर था, पढ़ के गुरु ग्रंथ को भरना जरूर था। अमृत वेला संभालिया, जंग जारी है, सरसा पार करन दा वेला आया। भाई साहब भाई जीवन सिंह जी दुश्मन दल नूं रोकी खड़े आ। साहिबजादा बाबा अजीत सिंह जी नूं सुनेहा मिलदा है, भाई उदय सिंह जी जाके सुनेहा दिंदे आ। भाई साहब भाई मनी सिंह जी दे पुत्तर, जिन्हां ने 1.5 लाख दे फौज दे मुखी दा सिर वड्ढ के लिया के गुरु साहब दे चरनां 'च सुੱਟਿਆ सी राजा केसरी चंद दा। वो जाके कहते ने साहिबजादा बाबा अजीत सिंह जी नूं गुरु साहब का हुक्म है, तुहाडा ये स्थान नहीं है। मैं इतिहास पढ़ के बड़ा हैरान होया भी भाई जीवन सिंह जी शहीद हो रहे हैं, भाई उदय सिंह जी सरसा के तट पर शहीद हो रहे हैं, पर साहिबजादे नूं महाराज बुला लेंदे तो उत्थे शब्द लिखिया इतिहास विच श्री गुरप्रताप सूरज ग्रंथ के अंदर, कहते तुहाडा स्थान नहीं है। तो जदों मैं इस गल का भेद समझिया ना अल्लाह यार खां जी के बोलों तो, तो उन्होंने अगे जो चमकौर की गढ़ी का जिक्र किया तो उत्थे लिखिया कहते स्थान आ गया, जिस खित्ते में कहते थे आना ये वही है बेटों को यहाँ कटाना ये वही है लुट के यहाँ से जाना ये वही है, मिट्टी कह देती है ठिकाना ये वही है। महाराज तुरदे आ, गह गच जंग, अगों रोपड़ के रंगड़ा का हल्ला हुंदा, पिछों दुश्मन दल का हल्ला है, सरसा का हड़ बिल्कुल नक्को नक भरिया होया। इत्थे परिवार विछड़दे, आखिरी मिलनी सी जी 7 पोह दा अमृत वेला गुरु साहब के परिवार की। 3 हिस्सियां च परिवार वंडिया जांदा है। माँ गुजरी जी छोटे लाल बाबा जोरावर सिंह ते बाबा फतेह सिंह जी नूं लैके सरसा, अज भी वो पत्तन उत्थे बेड़ी पैंदी, अज भी उत्थे मलाह सी कुम्मा माशकी, उत्थों पत्तन पार करते, मुसलमान प्रेमी है। गुरु साहब जी भाई उदय सिंह जी दुश्मन दल नूं रोकदे आ ते महाराज सच्चे पातशाह हजूर नूं निहंग खां पठान ढाडी साहिबान दस रहे सी वड्डे वड्डे भज गए। मैं वीरो एक बेनती तुहानूं करदा, साडे इतिहास नूं बहुत गंदला कीता गया, बड़ी साजिश के अधीन, ते हुण होर कुछ कीता जा रहा। एक कहानी सुनी असीं बचपन च कि महाराज ने कहा सी बांह नूं तेल ला के ते तिलां दी बोरी च बांह पाउणी, सुनी ना जी कहानी। ते इन्नियां कसमां भी मुसलमान खावे ते यकीन नहीं करना, सुनी असी कहानी। किड्डा रिस्क हुंदा जदों दुश्मन पिछे होवे, भेद गुज्जे होण, ते आपां कित्थे जाके टिकाणा करदे हां जिथे अत दा विश्वास होवे। ते विश्वास किहदे ते कीता जी? पहला निहंग खां ते कीता, फिर नबी खां गनी खां ते कीता, फिर राए कल्ले ते कीता, फिर भेद लैण लई नूरे माही नूं भेजिया। ये कौन सन सारे? जां इतिहास गलत है तो जां फिर ये कहांगे कि गुरु गोबिंद सिंह महाराज की कथनी तो करनी गलत है। फर्क है भी सानू कुछ होर क्या आप कुछ होर कीता नहीं। साध संगत, गुरु की सुभाव विचों, गुरमत के सिद्धांत विचों इतिहास नूं समझण दा यतन करिए। निहंग खां पठान जिहदा पिता नौरंग खान 6वें पातशाह हजूर वेले कीरतपुर साहब जाके गुरु घर का प्रेमी बनिया। गुरु साहब जी के चरनां च रजोइयां करके घर पुत्र ने जन्म लिया। ਇਹਦਾ ਅੱਗੇ ਨਿਹੰਗ ਖਾਂ ਦਾ ਪੁੱਤਰ ਹੈ ਆਲਮ ਖਾਨ, ਜਿਹੜਾ ਰਾਏ ਕੱਲੇ ਦੀ ਧੀ ਨੂੰ ਮੰਗਿਆ ਹੋਇਆ। ਇਹ ਸਾਰਾ ਇੱਕ ਕੁਣਬਾ ਸੀ ਸਾਧ ਸੰਗਤ। ਪੀਰ ਬੁੱਧੂ ਸ਼ਾਹ ਜੀ ਦੇ ਸੰਯੋਗ ਸਦਕਾ, ਇੱਕ ਮੂਸਾ ਰੋਪੜੀਆ ਪੀਰ ਸਨ, ਉਹਨਾਂ ਦੇ ਸੰਯੋਗ ਸਦਕਾ ਇਹ ਬਹੁਤ ਸਾਰੇ ਜਿਹੜੇ ਪ੍ਰੇਮੀ ਸੀ ਗੁਰੂ ਰੰਗ 'ਚ ਰੱਤੇ ਹੋਏ ਸੀ। ਲੰਬੀ ਵਿਥਿਆ ਖੈਰ। ਮਹਾਰਾਜ ਸੱਚੇ ਪਾਤਸ਼ਾਹ ਹਜ਼ੂਰ ਭਾਈ ਬਚਿੱਤਰ ਸਿੰਘ ਜੀ ਹੋਰਾਂ ਨੂੰ ਜਿਹੜੇ ਸ਼ਹੀਦੀ ਦੀ ਸਰਦਲ 'ਤੇ ਸਨ, ਉਹਨਾਂ ਨੂੰ ਨਿਹੰਗ ਖਾਂ ਦੇ ਘਰ ਛੱਡ ਕੇ, क्योंकि दुश्मन चढ़िया आ रहा सी ते महाराज नहीं सी चाहते भी इस प्यारे का घर जंग का मैदान बने। गुरु साहब जी उत्थों निकलते हैं रोपड़ तो
ਮਹਾਰਾਜ ਦੇ ਨਾਲ। ਵੇਖੋ ਸੱਚੇ ਪਾਤਸ਼ਾਹ ਜੀ ਨੇ ਉੱਥੇ ਕੀ ਕੀਤਾ, ਭਾਈ ਬਚਿੱਤਰ ਸਿੰਘ ਜੀ ਨੂੰ ਉੱਥੇ ਛੱਡਿਆ, ਤੇ ਇੱਕ ਗੁਰੂ ਸਾਹਿਬ ਜੀ ਦੇ ਪਾਲਤ ਪੁੱਤਰ ਨੇ ਬਸੀ ਪਠਾਣਾ ਦੇ ਵਾਸੀ ਨੱਥੂ ਰਾਮ ਲੋਟਾ ਤੇ ਮਾਤਾ ਸੁਭਿੱਖੀ ਜੀ ਦੇ ਜਾਏ, ਜਿਨ੍ਹਾਂ ਨੂੰ ਗੁਰੂ ਸਾਹਿਬ ਨੇ ਪਾਲਿਆ ਸੀ। ਇਹਨਾਂ ਦਾ ਨਾਮ ਵੀ ਜੋਰਾਵਰ ਸਿੰਘ ਹੈ। ਇਹ ਜ਼ਖਮੀ ਸਨ ਤੇ ਇਹਨਾਂ ਨੂੰ ਸੱਚੇ ਪਾਤਸ਼ਾਹ ਜੀ ਨੇ ਭਾਈ ਬੱਗਾ ਸਿੰਘ, ਭਾਈ ਗੁਰਸਾ ਸਿੰਘ ਹੋਰਾਂ ਦੀ ਜ਼ਿੰਮੇਵਾਰੀ ਲਾਈ ਤੇ ਗੋਬਿੰਦਗੜ੍ਹ ਦੇ ਕੋਲ ਪਿੰਡ ਹੈ ਡਢੇੜੀ, ਉੱਥੇ ਪਹੁੰਚਾ ਦਿੱਤਾ। ਹੁਣ ਮਹਾਰਾਜ ਚਾਹੁੰਦੇ ਤੇ ਆਪਣੇ ਪੁੱਤਰਾਂ ਨੂੰ ਵੀ ਤੋਰ ਸਕਦੇ ਸੀ ਜੀ, ਪਰ ਸੱਚੇ ਸਾਹਿਬ ਜੀ ਨੇ ਲਾਲਾ ਨੂੰ ਨਾਲ ਰੱਖਿਆ। ਤੁਸੀਂ ਜਦੋਂ ਰੋਪੜ ਤੋਂ ਚੰਡੀਗੜ੍ਹ ਨੂੰ ਜਾਂਦੇ ਹੋ ਤੇ ਸੱਜੇ ਪਾਸੇ ਪਿੰਡ ਆਉਂਦਾ ਬਾਹਮਣ ਮਾਜਰਾ, ਬੂਰ ਮਾਜਰਾ, ਜਿਹੜੇ ਉਸ ਇਲਾਕੇ ਦੇ ਵੀਰ ਨੇ ਉਹਨਾਂ ਨੂੰ ਸਾਰਿਆਂ ਨੂੰ ਪਤਾ ਚੰਗੀ ਤਰ੍ਹਾਂ, ਵੇਖੇ ਹੋਏ ਪਿੰਡ। ਉੱਥੇ ਸਤਿਗੁਰੂ ਜੀ ਖੂਹ ਤੇ ਜਾ ਕੇ ਸਤਪੋ ਅੰਮ੍ਰਿਤ ਵੇਲਾ ਜਦੋਂ ਲੰਘਾ ਕੇ ਪਹੁੰਚਦੇ ਨੇ ਨਾ ਜੀ, ਤੇ ਆਪਣੇ ਬੁੱਕ ਭਰ ਕੇ ਜਲ ਛਕਦੇ ਆ ਖੂਹ ਤੋਂ। ਅੱਗੋਂ ਖਬਰ ਮਿਲਦੀ ਹੈ ਸੱਚੇ ਪਾਤਸ਼ਾਹ ਜੀ ਨੂੰ ਕਿ ਦਿੱਲੀ ਤੋਂ ਤਾਜ਼ਾ ਦਮ ਫੌਜਾਂ ਹੋਰ ਪਹੁੰਚ ਰਹੀਆਂ ਨੇ। ਮਹਾਰਾਜ ਕਹਿਣ ਲੱਗੇ ਜਿਹੜੇ ਆਸ ਕਰਕੇ ਆਏ ਆ ਉਹ ਨਿਰਾਸ਼ ਨਹੀਂ ਜਾਣੇ ਚਾਹੀਦੇ। ਵੇਖੋ ਗੁਰੂ ਦਾ ਬਿਰਧ ਕੀ ਹੈ। ਸਾਹਿਬ ਵੀ ਜੇ ਚਾਹੁੰਦੇ ਤੇ ਉੱਥੋਂ ਜਾਂ ਦੁਆਬੇ ਨੂੰ ਜਾਂ ਮਾਝੇ ਨੂੰ ਨਿਕਲ ਸਕਦੇ ਸੀ, ਜਾ ਸਕਦੇ ਸੀ ਜੀ। ਗੁਰਦੇਵ ਜੀ ਨੂੰ ਖਬਰ ਮਿਲੀ ਕਿ ਦਿੱਲੀ ਤੋਂ ਫੌਜਾਂ ਆ ਰਹੀਆਂ ਤੁਹਾਡੇ ਨਾਲ ਦੋ ਹੱਥ ਕਰਨ ਲਈ, ਤਾਜ਼ਾ ਦਮ ਫੌਜਾਂ ਵੱਡੀ ਗਿਣਤੀ 'ਚ, ਜਿੱਥੇ 10 ਲੱਖ ਫੌਜ ਹੋਰ ਪਹੁੰਚ ਗਈ ਦਿੱਲੀ ਤੋਂ। ਤੇ ਮਹਾਰਾਜ ਕਹਿਣ ਲੱਗੇ ਜਿਹੜੇ ਆਏ ਨੇ ਨਿਰਾਸ਼ ਨਹੀਂ ਜਾਣੇ ਚਾਹੀਦੇ। ਹੁਣ ਚਮਕੌਰ ਦੀ ਧਰਤੀ ਤੇ ਪਹਿਲਾਂ ਵੀ ਸੱਚੇ ਪਾਤਸ਼ਾਹ 3 ਦਿਨ ਗੁਜ਼ਾਰ ਕੇ ਗਏ ਸਨ ਜਦੋਂ ਕੁਰਕਸ਼ੇਤਰ ਤੋਂ ਆਏ ਸੀ। ਮਹਾਰਾਜ ਨੂੰ ਪਤਾ ਸੀ ਉੱਥੋਂ ਦੀ ਭੂਗੋਲਿਕ ਸਥਿਤੀ ਦਾ, ਇਸ ਵਾਸਤੇ ਬਾਹਮਣ ਮਾਜਰਾ, ਬੂਰ ਮਾਜਰਾ ਤੋਂ ਸਿੱਧੇ ਸਤਿਗੁਰੂ ਜੀ ਚਮਕੌਰ ਦੀ ਗੜੀ 'ਚ ਪਹੁੰਚ ਗਏ। ਫਿਰ ਉੱਥੇ ਵਿਥਿਆ ਲੰਬੇਰੀ ਹੈ, 7 ਪੋਹ ਦੀ ਰਾਤ ਪੈਂਦੀ ਹੈ। ਗੁਰਦੇਵ ਜੀ ਦੇ ਪਿਆਰੇ ਸਿੰਘ ਨਾਲ ਨੇ, 40 ਕੁ ਗਿਣਤੀ ਹੈ ਸਿੰਘਾਂ ਦੀ, 5 ਪਿਆਰੇ ਸਾਹਿਬਾਨਾਂ ਦੇ ਸਮੇਤ। ਮਹਾਰਾਜ ਜਦੋਂ ਚਮਕੌਰ ਦੀ ਗੜੀ ਦੇ ਅੰਦਰ ਪਹੁੰਚਦੇ ਆ ਨਾ ਜੀ, ਹੁਣ 8 ਮਹੀਨਿਆਂ ਦੀ ਭੁੱਖ ਨਾਲ ਜੂਝਦੇ ਹੋਏ ਸਿੱਖ, ਅੰਦਾਜ਼ਾ ਲਾਓ ਆਨੰਦਪੁਰ ਸਾਹਿਬ ਤੋਂ ਲੈ ਕੇ ਤੇ ਚਮਕੌਰ ਤੱਕ ਪੈਦਲ ਸਫ਼ਰ ਕਰਨਾ ਔਖਾ ਹੈ, ਤੇ ਉਹ ਭੁੱਖਣ ਭਾਣੇ ਸਿੱਖ ਥਕਾਵਟ ਦੇ, ਭੁੱਖ ਦੇ ਭੰਨੇ ਹੋਏ ਜੰਗ ਕਰਦੇ, 10 ਲੱਖ ਫੌਜ ਨੂੰ ਚੀਰਦੇ ਹੋਏ ਇੱਥੋਂ ਤੱਕ ਪਹੁੰਚੇ ਆ। ਤੇ ਮਹਾਰਾਜ ਸੱਚੇ ਪਾਤਸ਼ਾਹ ਹਜ਼ੂਰ ਦੇ ਪਿਆਰੇ ਸਿੰਘ ਨਾ 7 ਪੋਹ ਦੀ ਰਾਤ ਕੁਛ ਖਾਕ ਪੇ ਸੋ ਗਏ, ਜੀ ਪੋਸ਼ ਵਿਛਾਕਰ। ਘੋੜਿਆਂ ਦੀਆਂ ਕਾਠੀਆਂ ਦਾ ਕੱਪੜਾ ਜੀ ਪੋਸ਼, ਭੈਣਾਂ ਸ਼ਬਦ ਵਰਤਦੀਆਂ ਮੇਜ਼ ਪੋਸ਼, ਮੇਜ਼ ਤੇ ਵਿਛਾਉਣ ਵਾਲਾ ਕੱਪੜਾ, ਤੇ ਜੀਨ ਦਾ ਅਰਥ ਹੁੰਦਾ ਕਾਠੀ। ਕੁਛ ਖਾਕ ਪੇ ਸੋ ਗਏ ਜੀ ਪੋਸ਼ ਵਿਛਾਕਰ, कुछ पहरा लगे देने तलवार उठाकर, गोबिंद भी शाबाश हुए खैमे में जाकर। फारसी का शब्द है शब्बा खैर, शब कहते रात नूं, शाबाश मतलब रैन बसेरा। हुण वेखण वाले दी अख कहती है कि सतगुरु जी आराम करन लई चले गए ने। गोबिंद भी शाबाश हुए खैमे में जाकर, जब देखा तो बैठे हैं गर्दन झुकाकर, है वाहिगुरु वाहिगुरु मुँह से निकलता है, तू ही तू मुँह से निकलता। कुछ घड़ियाँ सतगुरु जी बैठे ते फिर चौंकड़ा लाया, नाम दे रस विच रंगे हुए तू दी धुन अलाप रहे हैं। ते फिर महाराज बाहर निकल के ना सिखां नाल 2 गल्लां करते हैं। जब 1.5 घड़ी रात गुजरी जिक्रे खुदा में, मतलब वाहिगुरु वाहिगुरु जपदे आ, उत्थे सुरत लैके जाओ गुरमुखो। जब 1.5 घड़ी रात गुजरी जिक्रे खुदा में, खैमे से निकल आए सरकार हवा में, कदमों से टहलते हैं मगर दिल है दुआ में। अरदास की महाराज ने, ਆਪਾਂ ਵੀ ਕਰਦੇ ਹਾਂ ਜੀ। ਸਾਡੇ ਤੇ ਮੁਸੀਬਤ ਬਣੇ, ਸਾਡੇ ਬੱਚੇ ਦੇ ਉੱਤੇ ਕੋਈ ਦੁੱਖ ਆ ਜੇ, ਅਸੀਂ ਵੀ ਕਰਦੇ ਹਾਂ ਨਾ ਅਰਦਾਸ। ਮਹਾਰਾਜ ਨੇ ਕੀ ਅਰਦਾਸ ਕੀਤੀ? ਕਦਮੋਂ ਸੇ ਟਹਿਲਤੇ हैं मगर दिल है दुआ में, कहते हैं खुदावंद हूँ खुश तेरी रजा में। करतार से कहते हैं गोवा रूबरू होकर, कल जाऊंगा चमकौर से सुरखरू होकर। महाराज ने ਸਿੰਘਾਂ ਨਾਲ ਇੱਕ ਬਚਨ ਕੀਤਾ, ਜਿੰਨੇ ਕੌਲ ਕੀਤੇ ਸੀ ਨਾ ਗੁਰੂ ਸਾਹਿਬ ਨੇ ਆਨੰਦਪੁਰ ਸਾਹਿਬ, ਉਹ ਸਾਰੇ ਚਮਕੌਰ ਸਾਹਿਬ ਪੂਰੇ ਕੀਤੇ। ਉੱਥੇ ਕਿਹਾ ਸੀ ਕਿ ਤੁਸੀਂ ਰਹਿਤ ਦੇ ਪੂਰੇ ਲੰਘ ਗਏ ਨਾ ਜੇ ਮੰਜ਼ਲੇ ਮਕਸੂਦ ਤੱਕ। ਸਿੱਖੋ ਧਿਆਨ ਨਾਲ ਸੁਣਿਓ ਨੌਜਵਾਨ ਵੀਰੋ, ਮੈਂ ਤੁਹਾਨੂੰ ਬੇਨਤੀ ਕਰਦਾ, ਭੈਣੋ ਤੁਹਾਨੂੰ ਅਰਜ਼ ਆਪਣੇ ਬੱਚਿਆਂ ਦੇ ਹਿਰਦੇ 'ਚ ਗੱਲ ਵਸਾ ਦਿਓ। ਮੇਰਾ ਗੁਰੂ ਕਹਿੰਦਾ ਜੇ ਸਿੱਖ ਰਹਿਤ ਦੀ ਮੰਜ਼ਲ ਨੂੰ ਪਾ ਕੇ
ਮੁਕਾਮ ਤੱਕ ਪਹੁੰਚ ਗਿਆ ਤੇ ਮੈਂ ਕੌਲ ਕਰਦਾ ਕਿ ਉਹ ਮੇਰਾ ਸਿਰ ਦਾ ਸਾਹਿਬ ਹੋਏਗਾ ਤੇ ਗੋਬਿੰਦ ਸਿੰਘ ਉਹਦਾ ਨੌਕਰ ਹੋਏਗਾ। ਕਹਿੰਦੇ ਨਾ ਮਹਾਰਾਜ, ਰਹਿਣੀ ਰਹਿ ਸੋਈ ਸਿੱਖ ਮੇਰਾ, ਤੇ ਕੀ ਰਿਸ਼ਤਾ ਹੋਏਗਾ ਜੀ? ਉਹ ਸਾਹਿਬ, ਮੈਂ ਉਸਕਾ ਚੇਰਾ। ਚੇਰਾ ਦਾ ਅਰਥ ਹੈ ਦਾਸ, ਸੇਵਕ। ਇੱਥੇ ਬਚਨ ਪੂਰੇ ਕੀਤੇ ਮਹਾਰਾਜ ਨੇ। ਗੁਰੂ ਸਾਹਿਬ ਕਹਿਣ ਲੱਗੇ, ਸਿੱਖੋ ਮੇਰੇ ਪਿਆਰੇ ਸਿੰਘੋ, ਅੱਜ ਗੋਬਿੰਦ ਸਿੰਘ ਨੌਕਰ ਹੈ, ਮਾਣ ਦਿੱਤਾ ਖਾਲਸੇ ਨੂੰ ਗੁਰਸਿੱਖਾ, ਦੁਨੀਆ 'ਚ ਨਹੀਂ ਕਿਤੇ ਮਿਲ ਸਕਦਾ ਹੈ। ਤਾਂ ਉਹਨੇ ਕਿਹਾ ਸੀ, ਦਸ਼ਮੇਸ਼ ਜੀ ਤੇਰਾ ਕੋਈ ਸਾਨੀ ਨਹੀਂ ਦੇਖਾ, इंसाफ करे जी में जमाना, तो कह दे यकीन है कि गुरु गोबिंद सिंह जी का कोई सानी ही नहीं है। आख्या तुसी आराम करो तो गोबिंद सिंह पहरा देगा। पहरा कौन दिंदा हुंदा? चौकीदार। सिख आराम करन, सिख सुख दी नींद सौण, मैं पुत भी कुर्बान करांगा ते मैं तुहाडा पहरेदार बन के तुहाडे सुख दी राखी करांगा। गुरु गोबिंद सिंह अज भी राखी कर रहे हैं। जिन्हां नूं भरोसा है ना, ਉਹਦੇ ਭਰੋਸੇ ਵਿੱਚ ਸੁੱਤੇ ਹੋਏ ਆ ਬੇਪਰਵਾਹ। ਸਦਾ ਰੰਗ ਹਰਕੈ ਜਾਂ ਕੋ ਪਾਕ ਸੁਆਮੀ। ਵੇਖੋ 10 ਲੱਖ ਫੌਜ ਦਾ ਘੇਰਾ ਪਿਆ, ਮੌਤ ਨਿਸ਼ਚਿਤ ਹੈ, ਤੇ ਕਿੱਦਾਂ ਸੌਂਗੇ ਸਿੱਖ ਜੀ? ਕੁਛ ਖਾ ਕੇ ਪੇ ਸੋ ਗਏ, ਜੀ ਪੋਛ ਵਿਛਾ ਕੇ। ਇਹਨੂੰ ਕਹਿੰਦੇ ਆ ਭਰੋਸਾ ਕਿ ਮੇਰਾ ਗੁਰੂ ਰਾਖੈ, ਤੇ ਜਿਸ ਦਾ ਸਾਹਿਬ ਡਾਢਾ ਹੋਏ ਤਿਸ ਨੂੰ ਮਾਰ ਨਾ ਸਕੇ ਕੋਈ। ਐਡਾ ਭਰੋਸਾ ਤਗੜਾ ਹੈ। ਮਹਾਰਾਜ ਸੱਚੇ ਪਾਤਸ਼ਾਹ ਹਜ਼ੂਰ पंज प्यारे सहबान भी सुते, भाई साहब भाई दया सिंह, भाई धर्म सिंह, भाई हिम्मत सिंह, भाई मोहकम सिंह, भाई साहिब सिंह। 4 लालां विचों 2 जिगर दे टुकड़े कोल ने, बाबा अजीत सिंह, बाबा जुझार सिंह। गुरु साहब दे प्यारे सिख भाई आलम सिंह नचना, भाई मदन सिंह कोठा सिंह। फतेहगढ़ साहब तो चंडीगढ़ नूं जाइए तो भगड़ाना पिंड पैंदा। 9वें पातशाह हजूर ने उस नगर च चरण पाए, ते जिहड़े जात दे हंकारी सी ना, ਉਹ ਮਹਾਰਾਜ ਨੂੰ ਕਹਿਣ ਲੱਗੇ ਵੀ ਸੱਚੇ ਪਾਤਸ਼ਾਹ, ਜਿਹਦੇ ਘਰ ਤੁਸੀਂ ਬੈਠੇ ਹੋ ਨਾ, ਇਹ ਨੀਵੀਂ ਜਾਤ ਵਾਲਾ। ਇਹਨਾਂ ਦਾ ਨਾਂ ਸੀ ਦਿਆਲਾ ਜੀ। ਖਿਆਲ ਕਰਿਓ ਗੁਰਮੁਖੋ, ਦਿਆਲਾ, ਇੱਕ ਤੇ ਦਿਆਲਾ ਜੀ ਜਿਹੜੇ ਦਿੱਲੀ ਸ਼ਹੀਦ ਹੋਏ ਨਾ, ਇਹ ਭਗੜਾਣਾ ਪਿੰਡ ਵਿੱਚ ਦਿਆਲਾ ਜੀ ਸਨ। ਮਹਾਰਾਜ ਕਹਿਣ ਲੱਗੇ ਨਹੀਂ ਭਾਈ, ਕਹਿੰਦੇ ਇਹ ਗਰੀਬ ਕੀ ਸੇਵਾ ਕਰੇਗਾ? ਮਹਾਰਾਜ ਕਹਿਣ ਲੱਗੇ ਨਹੀਂ, ਸਾਨੂੰ ਇਹਦੀ ਜਿਵੇਂ ਭਾਈ ਲਾਲੋ ਦੀ ਰੋਟੀ ਖਾਧੀ ਸੀ ਨਾ, ਇੱਥੇ 9ਵੇਂ ਪਾਤਸ਼ਾਹ ਨੇ ਇਸ ਘਰ ਨੂੰ ਭਾਗ ਲਾਏ। ਇਹ ਗਰੀਬ ਨੇ ਕਿਹਾ ਮਹਾਰਾਜ ਮੇਰੇ ਕੋਲ ਸੇਵਾ ਜੋਗਾ ਕੁਝ ਨਹੀਂ। ਸਤਿਗੁਰੂ ਕਹਿਣ ਲੱਗੇ ਨਹੀਂ, ਬੜੀ ਵੱਡੀ ਸੇਵਾ ਤੇਰੀ ਝੋਲੀ 'ਚ ਪਏਗੀ। ਇਸ ਦਿਆਲਾ ਜੀ ਦੇ ਪੁੱਤਰ ਸਨ ਭਾਈ ਮਦਨ ਸਿੰਘ, ਭਾਈ ਕੋਠਾ ਸਿੰਘ। ਚਮਕੌਰ ਦੀ ਗੜੀ ਦੇ ਪਹਿਲੇ ਸ਼ਹੀਦਾਂ ਵਿੱਚੋਂ ਇਹ ਦੋਨੋਂ ਪੁੱਤਰ ਭਾਈ ਦਿਆਲਾ ਜੀ ਦੇ ਸ਼ਹੀਦ ਹੋਏ। ਉਸ ਖਾਨਦਾਨ ਵਿੱਚੋਂ ਨੌਜਵਾਨ, ਉਸੇ ਖਾਨਦਾਨ 'ਚੋਂ ਸਾਧ ਸੰਗਤ ਸੰਗਰੂਰ ਦੀ ਜੇਲ੍ਹ ਵਿੱਚ ਬੈਠਾ, ਜਿਹਨੇ ਉਹ ਗੁਰੂ ਦੀ ਬੇਅਦਬੀ ਕਰਨ ਵਾਲਿਆਂ ਨੂੰ ਸੋਧਾ ਲਾਇਆ ਨਾਭੇ ਜੇਲ੍ਹ ਦੇ ਵਿੱਚ। ਪਰ ਜੇ ਕੌਮ ਸਾਰ ਲਵੇ ਤੇ ਸਿਰਫ ਮੈਂ ਇਸ਼ਾਰਾ ਕਰ ਰਿਹਾ। ਭਾਗਾਂ ਵਾਲਿਓ, ਸੱਚੇ ਪਾਤਸ਼ਾਹ ਹਜ਼ੂਰ ਸਿੰਘਾਂ ਨੂੰ ਕਹਿੰਦੇ ਆ ਤੁਸੀਂ ਆਰਾਮ ਕਰੋਗੇ, ਗੋਬਿੰਦ ਸਿੰਘ ਪਹਿਰਾ ਦੇਵੇਗਾ। ਮਹਾਰਾਜ ਟਹਿਲ ਰਹੇ ਨੇ। ਜਿਨ ਸਿੰਘੋਂ ਨੇ ਕੱਲ ਮੌਤ ਕੇ ਸਾਹਿਲ ਥਾ ਉਤਰਨਾ, ਜਿਨ ਖਾਲਸੋਂ ਨੇ ਕੱਲ ਜੰਗ ਮੇ ਹੈ ਮਰਨਾ। ਉਹਨਾਂ ਦੇ ਮੁਖੜੇ ਬਹੁਤ ਪਿਆਰ ਹੈ ਮਹਾਰਾਜ ਦੇ ਹਿਰਦੇ 'ਚ ਗੁਰਮੁਖੋ, ਬੜੀ ਨੀਜ਼ ਨਾਲ। ਮੇਰੇ ਸਤਿਗੁਰੂ ਜੀ ਕੋਈ ਨਿਰਮੋਏ ਪੱਥਰ ਦਿਲ ਨਹੀਂ ਹਨ ਗੁਰਮੁਖੋ। ਉਹ ਤੇ ਨਿੱਕੇ ਜਿਹੇ ਬਾਲ ਨੂੰ ਗੋਦੀ 'ਚ ਲੈ ਕੇ ਪੁੱਛਦੇ ਨਾ ਬੱਚੇ ਨੂੰ, ਤੇਰਾ ਨਾਂ ਕੀ ਹੈ? ਕਹਿੰਦੇ ਜੋਗਾ। ਤੇ ਮਹਾਰਾਜ ਉਸ ਬੱਚੇ ਨੂੰ ਪੁੱਛਦੇ ਆ ਕਿਹਦੇ ਜੋਗਾ? ਤੇ ਉਹ ਕੀ ਕਹਿੰਦਾ ਜੀ? ਸਤਿਗੁਰੂ ਜੀ ਤੁਹਾਡੇ ਜੋਗਾ। ਤੇ ਮਹਾਰਾਜ ਇੰਨੇ ਇੱਕ ਬੱਚੇ ਨਾਲ ਬਚਨ ਕਰ ਲੈਂਦੇ ਆ, ਤੂੰ ਗੁਰੂ ਜੋਗਾ ਤੇ ਗੁਰੂ, ਤੇ ਤੁਸੀਂ ਗੁਰੂ ਜੋਗੇ ਹੋ ਕੇ ਤੇ ਵੇਖੀਏ ਸਾਧ ਸੰਗਤ ਜੀ। ਗੁਰੂ ਦਾ ਤੇ ਸਭ ਕੁਝ ਹੀ ਤੁਹਾਡੇ ਜੋਗਾ ਹੈ। ਮਹਾਰਾਜ ਉਹਨਾਂ ਪਿਆਰੇ ਸਿੰਘਾਂ ਦੇ ਬੜੀ ਸ਼ਿੱਦਤ ਨਾਲ ਮੁਖੜੇ ਤੱਕ ਰਹੇ ਆ। ਅਜੀਤ ਸਿੰਘ ਦੇ ਸਰੀਰ ਤੇ ਕਿੰਨੇ ਕੁ ਫੱਟ ਲੱਗਣਗੇ ਕੱਲ, ਪਤਾ ਹੈ ਮਹਾਰਾਜ ਨੂੰ? ਜੁਝਾਰ ਸਿੰਘ ਦੇ ਜਿਸਮ ਦੇ ਕਿੰਨੇ ਟੁਕੜੇ ਹੋਣਗੇ? ਮੇਰੇ ਪਿਆਰਿਆਂ ਦਾ ਕੀ ਹਸ਼ਰ ਹੋਵੇਗਾ? ਇਹ ਸਿੱਖ ਕਿਸ ਤਰ੍ਹਾਂ ਮੈਦਾਨੇ ਜੰਗ ਵਿੱਚ ਸ਼ਹੀਦੀਆਂ ਪਾਉਣਗੇ? ਜਿਨ ਸਿੰਘੋਂ ਨੇ ਕੱਲ ਮੌਤ ਕੇ ਸਾਹਿਲ ਥਾ ਉਤਰਨਾ, जिन खालसों ने कल जंग में है मरना, बाली से हुआ जब इन शहीदों के गुजरना। टहलते ना महाराज जो सराहने वाल आए तो जोगी जी दर्शन करके कहते हैं मुश्किल हुआ इस जान से कदम आगे को धरना। उत्थे गोडा टेक के बैठ गए। चन्न वर्गे मुखड़े ते बेपरवाही विच सुते हुए आ, साडा गुरु राखा है। मुश्किल हुआ इस जान से कदम आगे को धरना। बैठ के महाराज ने
ਆਪਣੇ ਪਿਆਰਿਆਂ ਦੇ ਮੱਥੇ ਚੁੰਮੇ, ਉਹਨਾਂ ਦੀਆਂ ਗਰਦਨਾਂ ਨੂੰ ਚੁੰਮਿਆ ਜਿਨ੍ਹਾਂ ਦੇ ਉੱਤੇ ਤਲਵਾਰਾਂ ਦੇ ਫੱਟ ਚੱਲਣੇ। ਕੱਲ ਪੁੱਤਰਾਂ ਨੇ ਸ਼ਹੀਦ ਹੋਣਾ ਤੇ ਚਮਕੌਰ ਦੀ ਧਰਤੀ ਤੋਂ ਸੁਰਖਰੂ ਹੋ ਕੇ ਜਾਣਾ। ਚੂਮਾ ਕਬੀ ਹਲਕੂਮ, ਹਲਕੂਮ ਕਹਿੰਦੇ ਹਲਕ ਨੂੰ, ਗਲੇ ਨੂੰ ਕਹਿੰਦੇ ਨਾ ਹਲਕ 'ਚ ਫਸ ਗਿਆ ਕੁਝ, ਹਲਕੂਮ ਫਾਰਸੀ ਦਾ ਸ਼ਬਦ। ਚੂਮਾ ਕਬੀ ਹਲਕੂਮ, ਦਹਿਨ ਚੂਮਨੇ ਬੈਠੇ ਮੱਥੇ ਚੁੰਮੇ। ਤੇ ਦੁਨੀਆ ਦੇ ਇਤਿਹਾਸ ਵਿੱਚ ਇਹ ਤਮਾਸ਼ਾ ਕਿਸੇ ਨੇ ਨਹੀਂ ਵੇਖਿਆ, ਇਹ ਮੰਜ਼ਰ ਕਿਸੇ ਨੇ ਨਹੀਂ ਤੱਕਿਆ। ਕਹਿੰਦੇ ਇੰਤਹਾ ਹੋ ਗਈ, ਇੰਨਾ ਪਿਆਰ ਸਿੱਖਾਂ ਨੂੰ ਕਰਦੇ ਕਲਗੀਧਰ ਪਾਤਸ਼ਾਹ। ਉਹ ਰਹਿਤ ਦੇ ਪੂਰੇ ਮੰਜ਼ਲੇ ਮਕਸੂਦ ਤੇ ਪਹੁੰਚਣ ਵਾਲਿਆਂ ਦੇ ਜਦੋਂ ਟਹਿਲਦੇ ਟਹਿਲਦੇ ਪੈਰਾਂ ਵਾਲੇ ਪਾਸੇ ਆਏ, ਜਬ 35 पे ਆਏ ਤਾਂ ਚਰਨ ਚੂਮਨੇ ਬੈਠੇ। ਮਹਾਰਾਜ ਨੇ ਉਹਨਾਂ ਦੇ ਕਦਮਾਂ ਨੂੰ ਚੁੰਮਿਆ। ਜਿਹੜੇ ਸਿੱਖਾਂ ਨੇ ਧਰਮ ਤੋਂ ਜ਼ਿੰਦਗੀਆਂ ਨਿਸ਼ਾਵਰ ਕਰਨੀਆਂ, ਗੁਰੂ ਗੋਬਿੰਦ ਸਿੰਘ ਇਦਾਂ ਪਿਆਰ ਕਰਦੇ ਆ ਆਪਣੇ ਮਰਜੀ ਵੜਿਆਂ ਦੇ ਨਾਲ। ਸਾਫ ਸਾਫੇ ਕਭੀ ਸਿੰਘੋਂ ਕੇ ਉਠਾਤੇ ਹੈ ਜ਼ਮੀਨ ਸੇ। ਵੇਖੋ ਕਿਦਾਂ ਲਾੜ ਨਹੀਂ ਲਟਾਉਂਦੀਆਂ ਮਾਵਾਂ, ਸੁੱਤੇ ਪਏ ਬੱਚੇ ਦਾ ਵੀ ਮੂੰਹ ਚੁੰਮਦੀਆਂ, ਸੁੱਤੇ ਪਏ ਬੱਚੇ ਦਾ ਵੀ ਸਿਰ ਠੀਕ ਕਰਦੀਆਂ, ਪਲੋਸਦੀਆਂ, ਜ਼ਿਆਦਾ ਲਾੜ ਲਡਾਉਂਦੀਆਂ ਸੁੱਤੇ ਪਏ ਨਾਲ। ਜਿਵੇਂ ਮਾਂ ਲਾਡ ਕਰਦੀ ਹੈ ਨਾ, ਇਦਾਂ ਗੁਰੂ ਗੋਬਿੰਦ ਸਿੰਘ ਲਾਡ ਕਰਦੇ ਸਿੱਖਾਂ ਨਾਲ। ਸਾਫੇ ਕਭੀ ਸਿੰਘੋਂ ਕੇ ਉਠਾਤੇ ਹੈ ਜ਼ਮੀਨ ਸੇ, ਕੇਸ ਜੋ ਝਾੜੇ। ਹੁਣ ਬੇਪਰਵਾਹੀ 'ਚ ਵਿਸ਼ਰਾਮ ਕਰ ਰਹੇ ਆ, ਕੇਸਾਂ ਨੂੰ ਮਿੱਟੀ ਲੱਗ ਗਈ, ਮੀਂਹ ਪਿਆ ਸੀ ਕਈ ਦਿਨਾਂ ਦਾ। ਉੱਚੀ ਸਾਰੀ ਹਵੇਲੀ ਦੀ ਛੱਤ ਤੇ ਠੰਡੇ ਕੀ ਵਿਛਾਇਆ, ਘੋੜਿਆਂ ਦੀਆਂ ਕਾਠੀਆਂ ਤੇ ਇਦਾਂ ਦਾ ਵਿਛਾਉਣ ਵਾਲਾ ਕੱਪੜਾ, ਉਹ ਧਰਤੀ ਤੇ ਵਿਛਾ ਕੇ ਸੁੱਤੇ। ਤੇ ਜਦੋਂ ਉਹਨਾਂ ਦੇ ਕੇਸਾਂ ਨੂੰ ਗਿੱਲੀ ਮਿੱਟੀ ਲੱਗ ਗਈ ਨਾ, ਕੇਸ ਜੋ ਝਾੜੇ, ਤੇ ਉਸ ਮਿੱਟੀ ਨੂੰ ਗੁਰੂ ਗੋਬਿੰਦ ਸਿੰਘ ਜੀ ਨੇ ਮੱਥੇ ਨਾਲ ਲਾਇਆ। ਇਹ ਮੇਰੇ ਸਿੱਖਾਂ ਦੇ ਕੇਸਾਂ ਨਾਲ ਛੂਈ ਹੋਈ ਮਿੱਟੀ ਹੈ। ਗੁਰੂ ਕੇ ਸਿੱਖਾ, ਤੇਰੇ ਕੇਸਾਂ ਨੂੰ ਗੁਰੂ ਬੜਾ ਪਿਆਰ ਕਰਦਾ ਹੈ। केस जो झाड़े तो ली खाक जबी से, सर ठीक किए सरके हुए बालशें जी से, तरतीब दी हर शय को ला ला के कहीं से। ते हद हो गई लाड करन वाली। उस दरवेश नूं लिखना पिया, कहंदे ओ दुनिया दे लोको, मैं किसे मुरशद नूं अपने मुरीदां नाल इदां प्यार करदियां नहीं तक्या। हाशा, किसी मुर्शद में इतना इसरार नहीं देखा, किसी पीर में अपने मुरीदों के लिए इतना प्यार नहीं देखा। कोई दुनिया ते है जिहड़ा अपना पुत कुर्बान कर दे तुहाडे घर वसदे रखण वास्ते। रात गुजरी साध संगत 7 पोह दी ते 8 पोह दा सूरज चढ़िया। संखेप जी गल झाती है, सिर्फ समा बड़ा सीमित है। हुण वो जिहड़ा 8 पोह दा सूरज सी ना 1704 दा, वो बड़े कमाल दा। महाराज सच्चे पातशाह जी दे प्यारे सिंह शहीदियां लई तैयार होए, पुत्रां ने शहीद होना। इमेजिन करके वेखो किड्डा क कालजा चाहिए अपने पुत नूं मरन वास्ते तोरन लई। महाराज सच्चे साहब जी ने साहबजादा बाबा अजीत सिंह जी नूं तोरिया। 5-5 दा जत्था तुरन लगा। बरशी सौंपी, कमर कस्से च खंजर दिता, सिरी साहब पहनाई, घोड़े ते सवार होके 5 ਸਿੰਘਾਂ समेत बाबा अजीत सिंह जी टुट के पे दुश्मन ते। साडे इतिहास च बाबा अजीत सिंह जी की इस जंग नूं इदां बयान किया जिवें समुंदर च मगरमच्छ। 10 लाख के दल च हाहाकार मच गई। मैनूं नहीं लगता तुहाडे चों जिंदगी च किसी ने 10 लाख का इकट्ठ वेख्या होवे। कई मीलों तक इकट्ठ हो जाएगा 10 लाख का। तो जो जिधर नूं साहिबजादा हुण इदां कहंदे होया कि जिधर नूं साहिबजादा बाबा अजीत सिंह जाते हैं ना, तो जिमें छल्लां अगे ऐ समुंदर च बहंदियां ने ना, इदां सेरी सिर हिलदे दौड़ लग जाती, वाह पै जाती अगे। ऐसी तेग वाही बाबा अजीत सिंह जी ने, कोई अगे टेक ना सकिया। लोहे ते लोहा खड़किया, तेग गर्म होके टुट गई, बरशी सूत लई। बरशी चलाते दुश्मन का घेरा नेड़े हुंदा ते कलगीधर पातशाह चाहुंदे आ भी अजे लाल दे होर चौर वेखां, अजे होर 2 घड़ियां मेरे पुत्तर दे टुकड़े टुकड़े होण तो समा लगे। जदों घेरा नेड़े हुंदे महाराज तीरां दी झड़ी लाउंदे आ, घेरा मोकला हो जांदा, फिर बाबा अजीत सिंह बरशी दे जोर दिखांदे आ ते एक लोहे जड़ी संजोग विच बरशी मारदे आ, कपीन फस जांदी आ, फाड़ा जदों खिच्चदे आ ते फाड़ा टुट गया, फिर खंजर सूतदे आ। दुश्मन नेड़े नहीं लग, जे कोई आउंदा ते महाराज तीरां दी झड़ी लाउंदे आ। ते जदों इंतहा हो गई, बेशुमार दुश्मन धरती ते विछा दिता, ते फिर इक्को ही विਉਂਤ बनाई,
ਹਜ਼ਾਰਾਂ ਤੀਰ ਤੇ ਗੋਲੀਆਂ ਇੱਕੋ ਵਾਰੀ ਬਾਬਾ ਅਜੀਤ ਸਿੰਘ ਜੀ ਦੇ ਜਿਸਮ ਦੇ ਉੱਤੇ ਨਿਸ਼ਾਨਾ ਸਾਧ ਕੇ ਚਲਾਈਆਂ, ਸਰੀਰ ਦੇ ਚਿੱਥੜੇ ਉੱਡ ਗਏ ਤੇ ਬਾਬਾ ਅਜੀਤ ਸਿੰਘ ਜੀ ਸ਼ਹੀਦ ਹੋ ਕੇ ਧਰਤੀ ਤੇ ਡਿੱਗੇ। ਕਲਗੀਧਰ ਪਾਤਸ਼ਾਹ ਜੀ ਨੇ ਗੜੀ ਦੀ ਮਮਟੀ ਤੋਂ ਸ਼ੁਕਰ ਦਾ ਜਕਾਰਾ ਗਜਾਇਆ। ਇਹ ਸਾਰਾ ਕੁਝ ਨਾਲ ਖੜੇ ਬਾਬਾ ਜੁਝਾਰ ਸਿੰਘ ਤੱਕ ਰਹੇ ਸੀ ਤੇ ਬਾਬਾ ਜੁਝਾਰ ਸਿੰਘ ਜੀ ਵੇਖ ਕੇ ਨਾ ਮਹਾਰਾਜ ਦੇ ਕੋਲ ਹੱਥ ਜੋੜ ਕੇ ਖੜੇ ਹੋ ਗਏ। ਕਹਿੰਦੇ ਹੁਣ ਸੱਚੇ ਪਾਤਸ਼ਾਹ ਮੇਰੀ ਵਾਰੀ ਹੈ। ਤੇ ਗੁਰਮੁਖੋ ਇਤਿਹਾਸ ਦਰਸ਼ਨ ਕਰਾਉਂਦਾ ਦਸ਼ਮੇਸ਼ ਜੀ ਦਾ ਗੱਚ ਭਰ ਗਿਆ। ਮੋਹ ਵਿੱਚ ਨਹੀਂ, ਸ਼ੁਕਰ ਵਿੱਚ ਘੁੱਟ ਕੇ ਗਲਵੱਕੜੀ 'ਚ ਲੈ ਕੇ ਕਹਿਣ ਲੱਗੇ, ਜੁਝਾਰ ਸਿੰਘ ਤੂੰ ਵੀ ਅੱਜ ਨਵੀਂ ਪਿਰਤ ਪਾ ਦਿੱਤੀ। ਮਹਾਰਾਜ ਦੇ ਬਚਨ ਨੇ ਸਾਡੇ ਇਤਿਹਾਸ 'ਚ ਸਾਂਭੇ ਹੋਏ। ਕਹਿੰਦੇ ਵੇਖ ਜੁਝਾਰ ਸਿੰਘ, ਤੂੰ ਆਗਿਆ ਨਾ ਮੰਗਦਾ, ਮੌਤ ਤਾਂ ਵੀ ਯਕੀਨੀ ਸੀ। ਜੰਗ ਨਾ ਹੋ ਰਹੀ ਹੁੰਦੀ, ਮੰਨ ਲਓ ਘੇਰੇ ਨਾ ਪੈਂਦੇ, ਜੰਗਾਂ ਨਾ ਹੁੰਦੀਆਂ, ਮੌਤ ਤਾਂ ਵੀ ਇੱਕ ਦਿਨ ਆ ਜਾਣੀ ਸੀ। ਅੱਜ ਧਰਮ ਯੁੱਧ ਲਈ ਜੂਝਣ ਵਾਸਤੇ ਆਗਿਆ ਮੰਗ ਕੇ ਜੁਝਾਰ ਸਿੰਘ ਤੂੰ ਵੀ ਇੱਕ ਪਿਰਤ ਨੂੰ ਜਨਮ ਦਿੱਤਾ। ਹੁਣ ਕੌਮ ਨੂੰ ਜਦੋਂ ਸਿਰਾਂ ਦੀ ਲੋੜ ਪਏਗੀ, ਤੇਰੇ ਵਰਗੇ ਜੁਝਾਰੂ ਆਪ ਛਾਲਾਂ ਮਾਰ ਕੇ ਮੌਤ ਨੂੰ ਵਰਨ ਲਈ ਆਇਆ ਕਰਨਗੇ। ਮਹਾਰਾਜ ਨੇ ਗਲ ਨਾ ਲਾਇਆ, ਬਹੁਤ ਪਿਆਰ ਕੀਤਾ ਆਪਣੇ ਲਾਲ ਨੂੰ। ਆਪਣੇ ਹੱਥੀਂ ਸ਼ਸਤਰ ਸਜਾਏ ਤੇ ਆਖਿਆ, ਲੋ ਜਾਓ ਸਿਧਾਰੋ, ਤੁਮੇ ਕਰਤਾਰ ਕੋ ਸੌਂਪਾ। ਮਰ ਜਾਓ ਜਾਂ ਮਾਰੋ, ਤੁਮੇ ਕਰਤਾਰ ਕੋ ਸੌਂਪਾ। ਸਿੱਖੀ ਕੋ ਉਭਾਰੋ, ਤੁਮੇ ਕਰਤਾਰ ਕੋ ਸੌਂਪਾ। ਰੱਬ ਕੋ ਨਾ ਵਿਸਾਰੋ, ਤੁਮੇ ਕਰਤਾਰ ਕੋ ਸੌਂਪਾ। ਤੇ ਗਲ ਨਾ ਲਾ ਕੇ ਮਹਾਰਾਜ ਕਹਿਣ ਲੱਗੇ, ਬੜੀ ਚਾਹਤ ਥੀ ਤੁਮੇ ਤੇਗ ਚਲਾਤੇ ਹੋਏ ਦੇਖੂੰ। ਮੈਂ ਤਿਆਰ ਕੀਤਾ ਸੀ ਤੈਨੂੰ ਜੁਝਾਰ ਸਿੰਘ, शस्त्र विद्या च निपुण किया सी। बड़ी चाहत थी तुम्हें तेग चलाते हुए देखूं, इन आंखों से तुम्हें बरछी खाते हुए देखूं। महाराज तोरदे आ। कुछ छिना बाद 10 लाख के घेरे च बाबा जुझार सिंह भी शहीद हुंदे आ। जदों चौं विचों 2 कोल ने ते दोनों शहीद हो गए ना, ते सिख कौम के विद्वान ढाडी आप जी ने माण किया जा सकता है। सोहन सिंह सीतल जी उन्होंने अपनी पुस्तक च 2 शब्द बड़े प्यारे लिखे। कहते महाराज जो तक रहे सी ना ममटी चो, तो जो चौं चो 2 कोल सी ते दोनों शहीद हो के धरती ते पए आ, ते वो बोल लिखते कहते हस शहीदी पा गया जद लाल छटेरा, अखां सामे हो गया जद बेरा बेरा, उंगली ला के लै गया उन्होंने वीर वडेरा, जोड़ा जोड़ा हो गया परिवार बथेरा, हाथ बन बोले सतगुरु वाह भाना तेरा, तेरा तुझको सौंपते क्या लागे मेरा, हुक्म रजाई चलना प्रण पाल उचेरा, मैं उजड़ा पंथ वसे मन चाओ कनेरा, वाहो वाहो गोबिंद सिंह धन तेरा जेरा। भाई हिम्मत सिंह जी, भाई मोहकम सिंह, भाई साहब सिंह शहीद होए। ਜਦੋਂ तक सूरज छुपिया 8 पोह ਦਾ 40 ਸਿੰਘਾਂ 'ਚੋਂ ਵੇਖੋ ਲੱਖਾਂ ਦੇ ਵਿੱਚੋਂ 5000 ਸਰਸਾ ਦੇ ਤੱਟ ਤੇ 5000 ਦੇ ਵਿੱਚੋਂ ਫਿਰ 100 ਤੇ ਫਿਰ ਇੱਥੋਂ ਤੱਕ ਪਹੁੰਚਦਿਆਂ ਤੱਕ 40 ਤੇ ਅੱਜ 40 ਵਿੱਚੋਂ ਗੁਰੂ ਕਲਗੀਆਂ ਵਾਲੇ ਪਾਤਸ਼ਾਹ ਦੇ ਕੋਲ ਕੇਵਲ 5 ਸਿੰਘ ਸਨ। 5 ਪਿਆਰਿਆਂ 'ਚੋਂ ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ, ਤੀਜੇ ਭਾਈ ਮਾਨ ਸਿੰਘ ਜੀ ਤੇ ਚੌਥੇ ਭਾਈ ਸੰਤ ਸਿੰਘ ਤੇ ਪੰਜਵੇਂ ਭਾਈ ਸੰਗਤ ਸਿੰਘ ਜੀ। ਸ਼ਾਮਾਂ ਪਈਆਂ, ਜੰਗ ਬੰਦ ਹੋਈ, ਰਹਿਰਾ ਸਾਹਿਬ ਦਾ ਪਾਠ ਤੇ ਸ਼ੁਕਰਾਨੇ ਦੀ ਅਰਦਾਸ ਹੋਈ। 2 ਕਿੱਥੇ ਨੇ ਪਤਾ ਨਹੀਂ, ਦੋਨਾਂ ਦੀਆਂ ਲਾਸ਼ਾਂ ਸਾਹਮਣੇ ਨੇ ਤੇ ਸਤਿਗੁਰੂ ਜੀ ਪੂਰਨੇ ਪਾ ਰਹੇ ਨੇ, ਸ਼ੁਕਰਾਨੇ ਦੀ ਅਰਦਾਸ ਕੀਤੀ। 5 ਸਿੰਘਾਂ ਨੇ ਬਚਨ ਕੀਤਾ ਮਹਾਰਾਜ ਦੇ ਨਾਲ, ਸਤਿਗੁਰੂ ਜੀ ਅਸੀਂ ਤੁਹਾਡੇ ਦਿੱਤੇ ਅਧਿਕਾਰ ਵਰਤ ਕੇ ਕਹਿੰਦੇ ਹਾਂ ਕਿ ਤੁਸੀਂ ਚਮਕੌਰ ਦੀ ਗੜੀ 'ਚ ਚਲੇ ਜਾਓ। ਭਾਗਾਂ ਵਾਲਿਓ, ਇੱਕ ਇੱਕ ਘਟਨਾ ਬਹੁਤ ਵੱਡਾ ਸਿਧਾਂਤ ਆਪਣੇ ਸੀਨੇ 'ਚ ਛੁਪੋਈ ਬੈਠੀ ਹੈ। ਮਹਾਰਾਜ ਨੇ ਬਚਨ ਕੀਤਾ, ਰਾਤ ਦੇ ਹਨੇਰੇ 'ਚ ਛੁਪ ਕੇ ਨਹੀਂ, ਇਹ 5 ਦਾ ਬਚਨ ਹੈ। ਤੇ ਮਹਾਰਾਜ ਨੇ ਕਿਹਾ ਸੀ ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹਾਂ ਕਰੋ ਨਿਵਾਸ। ਤੇ ਇਹ ਵੀ ਕਿਹਾ ਸੀ ਖਾਲਸਾ ਮੇਰੋ ਸੱਜਣ ਸੂਰਾ, ਖਾਲਸਾ ਮੇਰੋ ਸਤਿਗੁਰ ਪੂਰਾ।
ਆਖਿਆ ਬਚਨ ਹੈ ਤੇ ਮੰਨਦੇ ਆ, ਪਰ ਰਾਤ ਦੇ ਹਨੇਰੇ 'ਚ ਛੁਪ ਕੇ ਨਹੀਂ, ਨਗਾਰਿਆਂ ਤੇ ਜਕਾਰਿਆਂ ਦੀ ਗੂੰਜ ਵਿੱਚ ਜਾਵਾਂਗੇ। ਵੇਖੋ ਇੱਥੋਂ ਥੋੜ੍ਹੀ ਜਿਹੀ ਵਿਉਂਤਬੰਦੀ ਤੇ ਫਿਰ ਮੈਂ ਛੋਟੇ ਸਾਹਿਬਜ਼ਾਦਿਆਂ ਦੀ ਬਾਤ ਕਰਾਂ। ਮਹਾਰਾਜ ਨੇ ਆਪਣੇ ਸੀਸ ਦੀ ਕਲਗੀ ਭਾਈ ਸੰਗਤ ਸਿੰਘ, ਵੇਖੋ ਫੈਸਲਾ, ਇਹ ਯੁੱਧ ਨੀਤੀ ਸੀ। ਫੈਸਲਾ ਇਹ ਹੋਇਆ 2 ਸਿੰਘ ਅੰਦਰ ਰਹਿਣਗੇ, 3 ਸਿੰਘ ਸਾਡੇ ਨਾਲ ਬਾਹਰ ਜਾਣਗੇ। 5 ਨੇ ਰਲ ਕੇ ਫੈਸਲਾ ਕੀਤਾ, ਭਾਈ ਦਇਆ ਸਿੰਘ, ਭਾਈ ਧਰਮ ਸਿੰਘ, ਭਾਈ ਮਾਨ ਸਿੰਘ ਬਾਹਰ ਜਾਣਗੇ, ਭਾਈ ਸੰਤ ਸਿੰਘ ਤੇ ਸੰਗਤ ਸਿੰਘ ਅੰਦਰ ਰਹਿਣਗੇ। ਭਾਈ ਸੰਗਤ ਸਿੰਘ ਜੀ ਦੇ ਸੀਸ ਤੇ ਕਲਗੀ ਮਹਾਰਾਜ ਨੇ ਸੌਂਪੀ। ਭਾਈ ਸੰਤ ਸਿੰਘ ਜੀ ਨੂੰ ਹੁਕਮ ਹੋਇਆ ਕਿ ਤੁਸੀਂ ਨਗਾਰੇ ਤੇ ਚੋਟ ਲਾਣੀ ਹੈ। ਭਾਈ ਸੰਗਤ ਸਿੰਘ ਜੀ ਨੂੰ ਹੁਕਮ ਹੋਇਆ ਤੁਸੀਂ ਮਮਟੀ ਤੋਂ ਕਲਗੀ ਸਜਾ ਕੇ ਬੈਠਣਾ ਤੇ ਜਕਾਰੇ ਲਾਉਣੇ ਆ ਤੇ ਤੀਰਾਂ ਦੀ ਝੜੀ ਲਾਉਣੀ। ਇਹ 2 ਗੱਲਾਂ ਸਮਝਿਓ ਜੀ, ਨਗਾਰਾ ਤੇ ਤੀਰਾਂ ਦਾ ਚੱਲਣਾ। ਨਗਾਰੇ ਦਾ ਵੱਜਣਾ ਕਿਸੇ ਕੌਮ ਦੀ ਹੋਂਦ ਦੀ ਨਿਸ਼ਾਨੀ ਹੈ ਤੇ ਤੀਰਾਂ ਦਾ ਚੱਲਣਾ ਕਿਸੇ ਕੌਮ ਦੇ ਸੰਘਰਸ਼ ਦੀ ਨਿਸ਼ਾਨੀ ਹੈ। ਤੇ ਗੁਰੂ ਸਾਹਿਬ ਨੇ ਪੰਥ ਨੂੰ ਕੇਵਲ ਆਪਣੀ ਕਲਗੀ ਨਹੀਂ ਦਿੱਤੀ, ਬਲਕਿ 2 ਬਚਨ ਦਿੱਤੇ ਕਿ ਤੁਹਾਡੀ ਹੋਂਦ ਦੇ ਨਗਾਰੇ ਵੀ ਵੱਜਦੇ ਰਹਿਣ, ਜਿੰਨੀ ਦੇਰ ਆਖਰੀ ਸਿੱਖ ਵੀ ਦੁਨੀਆ ਤੇ ਬਚਿਆ, ਤੁਹਾਡੀ ਹੋਂਦ ਦੇ ਨਗਾਰੇ ਵੀ ਵੱਜਦੇ ਰਹਿਣ ਤੇ ਤੁਹਾਡੇ ਸੰਘਰਸ਼ ਦੇ ਤੀਰ ਵੀ ਚੱਲਦੇ ਰਹਿਣ। 4 ਦਿਸ਼ਾਵਾਂ ਨੂੰ 4 ਸਿੰਘ ਨਿਕਲੇ, ਤਿੰਨੋਂ ਸਿੰਘ 3 ਦਿਸ਼ਾਵਾਂ ਨੂੰ ਨਿਕਲੇ, ਭਾਈ ਦਇਆ ਸਿੰਘ, ਭਾਈ ਧਰਮ ਸਿੰਘ, ਭਾਈ ਮਾਨ ਸਿੰਘ। ਚੌਥੀ ਦਿਸ਼ਾ ਕਲਗੀਧਰ ਪਾਤਸ਼ਾਹ। 4 ਦਿਸ਼ਾਵਾਂ 'ਚੋਂ 4 ਜਕਾਰੇ ਗੂੰਜੇ, 2 ਜਕਾਰੇ ਗੜੀ ਦੇ ਅੰਦਰੋਂ ਗੂੰਜੇ। ਵੇਖੋ ਕਿੱਡੇ ਕਮਾਲ ਦਾ ਗੁਰੂ ਸਾਹਿਬ ਜੀ ਨੇ ਸਾਨੂੰ ਮਰਤਬਾ ਦਿੱਤਾ। ਦੁਸ਼ਮਣ ਨੇ ਗੜੀ ਦੇ ਅੰਦਰ ਤੱਕਿਆ, ਮਮਟੀ ਦੇ ਉੱਤੇ ਵੇਖਿਆ, ਉੱਤਰ ਦੱਖਣ ਪੂਰਬ ਪੱਛਮ ਵੱਲ ਵੇਖਿਆ, ਇੱਕ ਇੱਕ ਸਿੱਖ ਵਿੱਚੋਂ ਗੁਰੂ ਗੋਬਿੰਦ ਸਿੰਘ ਜੀ ਦੀ ਝਲਕ ਪਈ। ਇੱਕ ਇੱਕ ਸਿੱਖ ਵਿੱਚੋਂ, ਇੱਕ ਇੱਕ ਸਿੱਖ ਦੇ ਅੰਦਰ ਗੁਰੂ ਗੋਬਿੰਦ ਸਿੰਘ ਜੀ ਨੇ ਆਪਾ ਟਿਕਾਇਆ। ਹੁਣ ਇਹ ਅਸੀਂ ਵੇਖਣਾ ਕਿ ਅਸੀਂ ਗੁਰੂ ਗੋਬਿੰਦ ਸਿੰਘ ਦੇ ਰੂਪ ਬਣਨਾ ਜਾਂ ਕੁਝ ਹੋਰ ਬਣਨਾ। ਭਾਈ ਮਹਾਰਾਜ ਮਾਛੀਵਾੜੇ ਪਹੁੰਚਦੇ ਆ। ਉਧਰ ਕਲਗੀਧਰ ਪਿਤਾ ਜੀ ਦੇ ਮਹਿਲ, ਮਾਤਾ ਸੁੰਦਰ ਕੌਰ, ਮਾਤਾ ਸਾਹਿਬ ਕੌਰ, ਭਾਈ ਮਨੀ ਸਿੰਘ ਜੀ ਹੋਰਾਂ ਦੇ ਨਾਲ ਭਾਈ ਧੰਨਾ ਸਿੰਘ, ਜਵਾਰ ਸਿੰਘ ਜੀ 2 ਟਹਿਲਣਾ ਸਮੇਤ ਦਿੱਲੀ ਨੂੰ ਜਾਂਦੇ ਆ, ਕਿਉਂਕਿ ਭਾਈ ਮਨੀ ਸਿੰਘ ਜੀ ਦਿੱਲੀ ਵਿਆਹੇ ਹੋਏ ਸੀ। ਭਾਈ ਲੱਖੀ ਸ਼ਾਹ ਵਣਜਾਰਾ ਜੀ ਦੀ ਧੀ ਬੀਬੀ ਸੀਤੋ, ਉਹ ਭਾਈ ਮਨੀ ਸਿੰਘ ਜੀ ਦੀ ਜੀਵਨ ਸਾਥਣ ਹੈ ਜੀ। ਤੇ ਭਾਈ ਮਨੀ ਸਿੰਘ ਜੀ ਦੇ ਸੁਪੁੱਤਰ ਭਾਈ ਬਚਿੱਤਰ ਸਿੰਘ, ਭਾਈ ਅਨਕ ਸਿੰਘ, ਆਜਬ ਸਿੰਘ, ਅਜੈਬ ਸਿੰਘ, ਭਾਈ ਉਦੇ ਸਿੰਘ, ਇਹ 72 ਜੀ ਸ਼ਹੀਦ ਹੋਏ ਭਾਈ ਮਨੀ ਸਿੰਘ ਜੀ ਦੇ ਪਰਿਵਾਰ 'ਚ। ਉਹ ਦਿੱਲੀ ਨੂੰ ਚਲੇ ਜਾਂਦੇ ਆ। ਮਾਂ ਗੁਜਰੀ ਜੀ 7 ਪੋਹ ਦੀ ਰਾਤ, ਜਿਹਨੂੰ ਅਸੀਂ ਸਫ਼ਰ ਸ਼ਹਾਦਤ ਨਾਲ, ਕਿਉਂਕਿ ਦਾਸ ਦੀ ਸੇਵਾ ਫਤਿਹਗੜ੍ਹ ਸਾਹਿਬ ਸੀ ਤੇ ਛੋਟੇ ਲਾਲਾਂ ਦੀ ਸ਼ਹੀਦੀ ਦੀ ਬਾਤ ਕਰਦਿਆਂ ਉਸ ਸਫ਼ਰ ਨੂੰ ਵੀ ਜਦੋਂ ਚੇਤੇ ਕੀਤਾ ਤੇ ਉਸ ਸਮਾਗਮਾਂ ਦੀ ਲੜੀ ਨੂੰ ਨਾਂ ਦਿੱਤਾ ਸਫ਼ਰ ਸ਼ਹਾਦਤ, ਸ਼ਹੀਦੀ ਤੱਕ ਦਾ ਸਫ਼ਰ। ਉਸ ਸਫ਼ਰ ਦਾ ਪਹਿਲਾ ਪੜਾਅ ਬਾਬਾ ਕੁੰਮੇ ਮਾਸ਼ਕੀ ਦੀ ਸ਼ਾਨ। ਸਰਸਾ ਤੇ ਸਤਲੁਜ ਦਾ ਮੇਲ ਹੁੰਦਾ ਉੱਥੇ। ਅੱਜ ਵੀ ਨਦੀ ਦਾ ਵਹਿਣ ਜਿਹੜਾ ਬਿਲਕੁਲ ਮਕਾਨ ਦੇ ਨਾਲੋਂ ਦੀ ਵਹਿੰਦਾ ਜੀ। ਉੱਥੇ ਬੇੜੀ ਲੱਗਦੀ ਸੀ, ਪੱਤਣ ਬੇੜੀ ਪੈਂਦੀ ਹੁਣ ਵੀ। ਉਸ ਪੱਤਨ ਤੋਂ ਪਾਰ ਕੀਤਾ ਜੀ ਸਾਹਿਬਜ਼ਾਦਿਆਂ ਤੇ ਮਾਤਾ ਜੀ ਨੇ, ਰਾਤ ਗੁਜ਼ਾਰੀ। ਇੱਥੇ ਗੰਗੂ ਮਿਲਦਾ, ਆਪਣੇ ਪਿੰਡ ਲੈ ਆਂਦਾ, ਜਿਹਨੂੰ ਕਦੀ ਖੇੜੀ ਕਿਹਾ ਜਾਂਦਾ ਸੀ। ਪਰ ਜਦੋਂ ਉਹਨੇ ਪਾਪ ਸਹੇੜਿਆ ਤੇ ਸਿੱਖ ਜਗਤ ਨੇ ਉਸ ਨਗਰ ਨੂੰ ਸਹੇੜੀ ਕਹਿਣਾ ਸ਼ੁਰੂ ਕੀਤਾ। ਅੱਜ ਸਹੇੜੀ ਪ੍ਰਚਲਿਤ ਹੈ। ਮੋਰਿੰਡਾ ਤੋਂ ਰੋਪੜ ਵਾਲੀ ਰੋਡ ਤੇ 2.5-3 ਕਿਲੋਮੀਟਰ ਦੇ ਉੱਤੇ ਸਾਧ ਸੰਗਤ। ਇਸ ਸਾਰੇ ਰੂਟ ਨੂੰ ਹੁਣ ਸਫ਼ਰ ਸ਼ਹਾਦਤ ਮਾਰਗ ਦਾ ਨਾਂ ਦਿੱਤਾ ਗਿਆ। ਉੱਥੇ ਸਾਹਿਬਜ਼ਾਦੇ ਰਾਤ ਫਿਰ ਦੂਜੀ ਰਾਤ ਕੱਟਦੇ ਆ, ਜਿਹੜੀ 8 ਪੋਹ ਦੀ ਰਾਤ ਸੀ। 7 ਪੋਹ ਦੀ ਰਾਤ ਕੱਟੀ ਸਰਸਾ ਦੇ ਤੱਟ ਤੇ, 8 ਪੋਹ ਦੀ ਰਾਤ ਕੱਟੀ ਗੰਗੂ ਦੀ ਉਸ ਘਰ ਵਾਲੀ ਜਗ੍ਹਾ ਦੇ ਉੱਤੇ। ਤੇ ਮਾਂ ਜੀ ਨਾਲ ਗੱਲਾਂ ਕਰਦੇ ਆ। ਵੱਡੇ ਲਾਲ ਸ਼ਹੀਦ ਹੋ ਗਏ ਆ। ਬ੍ਰਹਮ ਗਿਆਨੀ ਮਾਂ ਗੁਜਰੀ ਜੀ ਜਾਣਦੇ ਨੇ। ਇੱਧਰ ਛੋਟੇ ਲਾਲ ਪੁੱਛਦੇ ਨੇ, ਮਾਂ ਵੀਰ ਕਦੋਂ ਮਿਲਣਗੇ ਸਾਨੂੰ? ਆਨੰਦਪੁਰ ਸਾਹਿਬ ਵਾਲੀਆਂ ਰੌਣਕਾਂ ਕਦੋਂ ਆਉਣਗੀਆਂ? ਨਿੱਕੀਆਂ ਨਿੱਕੀਆਂ ਗੱਲਾਂ ਕਰਦੇ ਆ। ਜੋਗੀ ਜੀ ਕਹਿੰਦੇ, ਲਾਲ ਆਖਦੇ ਆ, ਮਾਂ ਜਦੋਂ ਆਉਣਗੇ ਨਾ ਵੱਡੇ ਵੀਰ, ਅਸੀਂ ਨਹੀਂ ਉਹਨਾਂ ਨਾਲ ਬੋਲਣਾ, ਅਸੀਂ ਰੁੱਸ ਜਾਣਾ। ਤੇ ਫਿਰ ਕਹਿੰਦੇ, ਨਹੀਂ ਉਹਨਾਂ ਨੇ ਸਾਨੂੰ ਪਤਾ ਬੜੇ ਹੀ ਲਾਡ ਲਡਾਣੇ ਆ, ਉਹਨਾਂ ਨੇ ਸਾਨੂੰ ਜੱਫੀਆਂ ਪਾ ਪਾ ਕੇ ਮਨਾਉਣਾ। ਤੇ ਜਦੋਂ ਬਹੁਤ ਮਨਾਉਣਗੇ ਨਾ ਤੇ ਫਿਰ ਅਸੀਂ ਜੱਫੀ ਪਾ ਕੇ ਕਵਾਂਗੇ, ਇੱਕ ਸ਼ਰਤ ਤੇ ਬੋਲਾਂਗੇ, ਦੁਬਾਰਾ ਨਾ ਵਿਛੜਿਓ। ਜਬ ਰਣ ਅਜੀਤ जीत कर तशरीफ लाएंगे, अब्बा के संग जिस घड़ी जुजार आएंगे,
करके गिला हर एक से हम रूठ जाएंगे, माता कभी पिता कभी भाई मनाएंगे, कहेंगे गले से लगा के बार बार अब मान जाओ, मगर हम ना मानेंगे जीनहार। तो जो बहुते लाड़ लडाउणगे ना तो फिर असी कहांगे वादा करो, इकरार लेंगे हर एक से, बुलाना ना फिर कभी, बारे दिगर बिछड़ कर सताना ना फिर कभी, हमको अकेला छोड़ कर जाना ना फिर कभी। तो माँ गल ना ला के कहती हाँ लाल बहुत छेती मिलाप होएगा, फिर कभी विछोड़ा नहीं पएगा। 9 पोह का सूरज चढ़िया, मरिंडे तो कोतवाल जानी खां ते मानी खां आ गए। मेरे गुरु दे प्यारे सिखो, मेरी तुहानू हथ जोड़ के बेनती है, ये पोह दियां रातां एहसास दियां रातां ने। बड़ा गहरा एहसास है, पीड़ा भरिया एहसास, जज्बातां दा हाड़ है सिख वास्ते। फतेहगढ़ साहब की धरती ते अज भी लोग धरती ते सौंदे ने, हठ करके नहीं, एहसास करके कि असीं भी मां गुजरी लालां दे नाल सुते हाँ। ਉਹ ਉਹਨਾਂ ਥਾਵਾਂ ਤੇ ਉਹੀ ਰਾਤ ਉਸੇ ਜਗ੍ਹਾ ਤੇ ਬੈਠ ਕੇ ਉੱਥੋਂ ਨਗਰ ਕੀਰਤਨ ਵੀ ਸ਼ੁਰੂ ਕੀਤੇ ਜਾ ਸਕਦੇ ਸੀ, ਅਸੀਂ ਨਗਰ ਕੀਰਤਨ ਨਹੀਂ ਸ਼ੁਰੂ ਕੀਤਾ। ਸਮਾਂ ਤੇ એનર્ਜੀ ਜ਼ਿਆਦਾ ਲੱਗਦੀ ਆ, ਆਊਟਪੁੱਟ ਘੱਟ ਨਿਕਲਦੀ ਹੈ। ਉੱਥੇ ਬੈਠ ਕੇ ਇੱਕ ਅਹਿਸਾਸ ਕਰਨਾ ਵੀ ਸਾਹਿਬਜ਼ਾਦੇ ਕਿੱਦਾਂ ਬੈਠੇ ਸੀ, ਅਸੀਂ ਵੀ ਬੈਠੀਏ। ਬਹੁਤ ਠੰਡ ਹੁੰਦੀ, ਸਰਸਾ ਦਰਿਆ ਵਗਦੇ 2 ਕੋਲੋਂ ਦੀ, ਪਰ ਲੱਖਾਂ ਦਾ ਇਕੱਠ, ਕੌਮ ਜਾਗ ਰਹੀ ਹੈ ਨਾ ਉਹਨਾਂ ਦਾ ਸੁਣ ਕੇ। फिर 9 पोह की रात सीखां वाली कोठड़ी अज भी मौजूद है। उत्थे मेरे साहिब दे लाल ते सिख जगत च पहले मां गुजरी जी, पहली इस्त्री ने जिहड़े जेल विच गए धर्म की खातर, सच की खातर, जुल्म का नाश करन की खातर। वो कोठड़ी बोलती है गुरसिखो, जदों उत्थे पंथ जुड़दा ना, वो गल्लां करदी है कोठड़ी, वो सानू दसदी है भी सिखां लखां होण उन्नी देर सिख कदी गुलाम नहीं हो सकता जे सिख की सोच आज़ाद है। पर बदकिस्मती जदों सोच गुलाम हो जाती है ना, उदों शरीर खुले भी होण गुलामी कदी नहीं टुटदी। अज तुसीं वेखो बहुत पक्षां तो गुलाम हो गए असीं। रोटी का की है जी, रोटी तो कमा ही लैनी है। असीं सिर्फ टब्बर तक सीमित नहीं है, तुसीं पंथ हो, तुसीं गुरु गोबिंद सिंह दा परिवार, तुहाडा घर कित्थे है जी? पंथ दा घर कित्थे है? बोलो गज के, पंथ दा घर कित्थे है? पंथ दी मां कौन है ते पंथ दे पिता कौन ने? जे प्यो एक है, मां एक है, घर एक है, फिर टब्बर नूं वंडण वाला कौन है बई? वो दुश्मन पछाणे नहीं जाते तुहाडे कोल जिहड़े टब्बर नूं वंडदे ने। ये तो रोजी रोटी तो शरीर नूं जिंदे रखण लई है। ये ना भुल्लिओ भी साडा घर आनंदपुर साहिब है। जिदन ये भुल जिहड़े लोग अपने घर का राह भुल जाते हैं ना जी, वो खत्म हो जाते हैं। वो ना भुल्ले सानू। तुसीं वासी आनंदपुर दे बनना इत्थे बैठ के। 10 पोह नूं कैदियां दे रूप च मेरे सतगुर दे लालां नूं ते मां जी नूं लै के तुर पे सरहंद नूं। ते 10 पोह की रात ठंडे बुरज विच पहली बननी है 22 दसंबर सफरे शहादत, दूजी रात सिहेड़ी 23 दसंबर, ते तीजी रात कोतवाली 24 दसंबर, ते पंजवीं रात जिहड़ी चौथी रात वो जी 25 दसंबर। साडे बच्चिआं नूं ना छुट्टी है 25 दसंबर की, हर साल हुंदी 25 दसंबर की। इन्हां नूं पुछो कादी छुट्टी है 25 दसंबर की स्कूलों च? कादी जी? क्रिसमस है ना। सानू वेखो किदां मारिया। एक तो पता नहीं 25 नूं आउणा है कि 26 नूं आउणा है, गुरु गोबिंद सिंह दा गुरपुरब कदों आउणा है, की होया साडे नाल? ठगे ही गए असीं ते। पता है ना उन्हां नूं 25 दसंबर है। मैं ईरखा नाल नहीं कह रहा, तुसीं इस समाज च रहना, तुसीं सैलीब्रेट करो, तुसीं विश करो, आपां कोई विरोध थोड़ी करना किसी का। पर जिन्ना साडे बच्चों नूं टिप्स ते पता है भी अज की करना है, मनाउंदे ना जी। मैं फिर कह रहा, मैं ईरखा नाल नहीं कह रहा। पर यह भी दसो जिथे साडे जवाक टॉफियां ढीक रहे होंदे ना उदन ये चेता भी कराइए कि तुहाडे जिड्डे 9 ते 7 साल दे मेरे गुरु दे जिगर दे टुकड़े कौम दीयां नीहां पक्कियां करन लई मौत दे पैंडे नूं तुरे जांदे अज ठंडे बुरज च पहुंचे सी।
ਅੱਜ ਦਾ ਦਿਨ 25 ਦਸੰਬਰ ਚੇਤੇ ਕਰਾਓ। ਇੱਕ ਸੁਨੇਹਾ ਦਿੱਤਾ ਸੀ ਠੰਡੇ ਬੁਰਜ ਤੋਂ, ਜੇ ਚੇਤੇ ਹੋਵੇ ਪੰਥ ਨੂੰ। ਤੇ ਮਾੜੀ ਚੀਜ਼ ਸਾਰਿਆਂ ਕੋਲ, ਲੜਾਈ ਕਲੇਸ਼ ਵਾਲੀ ਕੋਈ ਚੀਜ਼ ਹੋਵੇ ਨਾ, ਇੱਕ ਦੂਜੇ ਨੂੰ ਗਾਲਾਂ ਕੱਢਣ ਵਾਲੀ, ਉਹ ਸਾਰਿਆਂ ਦੇ ਫੋਨ ਤੇ ਹੁੰਦੀ ਹੈ। ਇੱਕ ਬੇਨਤੀ ਕੀਤੀ ਸੀ, ਯਾਦ ਹੈ ਤੁਹਾਨੂੰ? ਠੰਡੇ ਬੁਰਜ ਤੋਂ ਇੱਕ ਸੁਨੇਹਾ ਦਿੱਤਾ ਸੀ, ਡੁੱਲੇ ਲਹੂ ਦੀ ਵੰਗਾਰ, ਸਾਡਾ ਵਿਰਸਾ ਸਾਡਾ ਪਰਿਵਾਰ। ਇੱਕ ਤਿਉਹਾਰ ਬਣਾ ਲਓ ਆਪਣਾ ਕਿ ਅਸੀਂ 25 ਦਸੰਬਰ ਨੂੰ ਸੈਲਫ ਐਨਾਲਿਸਿਸ ਕਰਨਾ ਹੈ ਕਿ ਸਾਡੀ ਵਿਰਾਸਤ ਕੀ ਹੈ ਤੇ ਸਾਡਾ ਪਰਿਵਾਰ ਕਿੱਥੇ ਖੜਾ ਹੈ। ਜਿਹੜੀਆਂ ਰੋਟੀ ਦੀਆਂ ਬੁਰਕੀਆਂ ਸਾਡੇ ਮੂੰਹ 'ਚ ਪੈ ਰਹੀਆਂ, ਉਹ ਮੇਰੇ ਗੁਰੂ ਦੇ ਲਾਲ ਭੁੱਖੀਆਂ ਰਾਤਾਂ ਕੱਟ ਕੇ ਧਰਤੀ ਤੇ ਸੌਂ ਕੇ ਅੰਤਾਂ ਦਾ ਤਸ਼ੱਦਦ 140 ਫੁੱਟ ਉੱਚੇ ਮੀਨਾਰ 'ਚ ਨਦੀ ਦੇ ਕੰਢੇ ਤੇ, ਹੰਸਲਾ ਨਦੀ ਦੇ ਕੰਢੇ ਤੇ ਬੁਰਜ ਹੈ। 80 ਵਰਿਆਂ ਦੀ ਮਾਂ ਗੁਜਰੀ ਜੀ ਤੇ 7 ਤੇ 9 ਦੇ ਅਜੇ ਪੂਰੇ ਨਹੀਂ ਹੋਏ ਬਾਬਾ ਜ਼ੋਰਾਵਰ ਸਿੰਘ ਫਤਿਹ ਸਿੰਘ। ਕਿੱਦਾਂ ਦੀਆਂ ਰਾਤਾਂ ਹੋਣਗੀਆਂ? ਸੁੱਖ ਮਿਲਦੇ ਸੀ। ਇਮਤਿਹਾਨ ਦਿੱਤਾ ਸਾਹਿਬਜ਼ਾਦਿਆਂ ਦੇ। ਸਾਡੀ ਯੂਨੀਵਰਸਿਟੀ ਹੈ ਠੰਡਾ ਬੁਰਜ, ਸਾਨੂੰ ਸਿਖਾਉਂਦਾ ਧਰਮ ਕੀ ਹੁੰਦਾ। ਸਭ ਕੁਝ ਮਿਲਦਾ ਸੀ। ਜੁੱਤੀ ਦੀ ਨੋਕ ਤੇ ਠੁਕਰਾ ਕੇ ਦਿੱਲੀ ਦੀ ਹਕੂਮਤ ਨੂੰ ਆਪਣੀਆਂ ਜੁੱਤੀ ਦੇ ਤਲਵੇ ਦਿਖਾਏ। ਉਹ ਚਾਹੁੰਦੇ ਸੀ ਨਾ ਛਾਲ ਕਰਕੇ, ਲਾਲਚ ਦੇ ਕੇ, ਦਰਵਾਜ਼ੇ ਨਿੱਕੇ ਰੱਖ ਕੇ ਕਿ ਸਿਰ ਝੁਕੇ ਵੇਖਣੇ ਆ। ਉਹਨਾਂ ਨੇ ਕਿਹਾ ਜੁੱਤੀ ਦੇ ਤਲਵੇ ਦਿਖਾ ਕੇ ਸਾਡੇ ਸਿਰ ਨਹੀਂ ਝੁਕ ਸਕਦੇ। ਇਸ ਸਿੱਖ ਤੇ ਗੁਰੂ ਗੋਬਿੰਦ ਸਿੰਘ ਦਾ ਸਿਰ ਤੇ ਤਾਜ ਹੈ। ਅੱਜ ਤੁਸੀਂ ਅੰਦਾਜ਼ਾ ਲਾਓ। ਇੱਕ ਤਾਂ ਕਹਿੰਦੇ ਆ ਵੀ ਡਰ ਆਉਂਦਾ, ਆਪਣਿਆਂ ਤੋਂ ਡਰ ਆਉਣ ਲੱਗ ਪੈਂਦਾ। ਕਿੰਨੇ ਕਾਲੇ ਅੱਜ ਅਸੀਂ ਤਲੂਏ ਚੱਟਣ ਵਾਸਤੇ, ਇੱਕ ਦੂਜੇ ਤੋਂ ਮੋਹਰੇ ਹੋ ਕੇ। ਭਾਗਾਂ ਵਾਲਿਓ, ਇੱਕ ਸੁਨੇਹਾ ਦਿੱਤਾ ਸੀ ਬਾਬਿਆਂ ਨੇ ਸ਼ਹੀਦ ਹੁੰਦਿਆਂ। ਮੈਂ ਸਾਰੀ ਗੱਲ, ਸਮਾਂ ਮੁੱਕ ਗਿਆ, ਇੱਕ 10 ਮਿੰਟ ਮੈਂ ਕਵੀਸ਼ਰ ਵੀਰਾਂ ਕੋਲੋਂ ਮੰਗ ਕੇ ਲੈ ਲਵਾਂ। ਇੱਕ ਸੁਨੇਹਾ ਤੁਹਾਡੇ ਨਾਂ ਦਿੱਤਾ ਸੀ ਕਿ ਅਸੀਂ ਜ਼ਿੰਦਗੀ ਕਿਉਂ ਕੁਰਬਾਨ ਕੀਤੀ ਹੈ। ਹਮ ਜਾਨ ਦੇ ਕੇ ਔरों की जाने बचा चले, सिक्खी की नीम सरों पे उठा चले, सिंगों की सल्तनत का पौधा लगा चले, गुरियाई का किस्सा जहां में बना चले। कहते असी तो बीज दिता। बीज अपने आप को फनाह करता ना मिट्टी च, पर वो फसल कहने सामभनी होंदी है ਉਹਦੇ ਵਾਰਸਾਂ ने। बीज कोल ते जो सी ਉਹਨੇ करता कुर्बान। ਕਹਿੰਦੇ ਅਸੀਂ ਪੌਦਾ ਬੀਜ ਦਿੱਤਾ, ਲਾ ਦਿੱਤਾ, ਖੂਨ ਪਾ ਕੇ ਉਹਨੂੰ ਸਿੰਜ ਦਿੱਤਾ। ਹੁਣ ਇਹਦੀ ਫਸਲ ਤੁਸੀਂ ਸਾਂਭਣੀ ਹੈ। ਗੱਦੀ ਸੇ ਤਖਤ ਬਾ ਸਭ ਕੌਮ ਪਾਏਗੀ, ਇਸ ਜਹਾਂ ਸੇ ਜ਼ਾਲਮੋਂ ਕਾ ਨਿਸ਼ਾਨ ਤੱਕ ਮਿਟਾਏਗੀ। ਬੜਾ ਬਿਖੜਾ ਪੈਂਡਾ ਸੀ, ਬੜਾ ਪੰਡ ਦਰੇਡਾ, ਬੌਣੀ ਕਲਗੀਆਂ ਵਾਲਿਆ ਕੋਈ ਦੇਸ਼ ਨਾ ਸਾਡਾ। ਉਹ ਪੀੜਾ ਨੂੰ ਲਗਾਤਾਰ ਸਹਿੰਦੇ ਤੁਰੇ ਆ ਰਹੇ ਆ ਗੁਰਸਿੱਖੋ। ਉਹ ਪੌਦਾ ਕਿਤੇ ਕੁਮਲਾ ਨਾ ਜਾਏ। ਮੇਰੇ ਗੁਰੂ ਦੇ ਲਾਲਾਂ ਨੇ ਆਪਣਾ ਖੂਨ ਪਾ ਕੇ ਸਿੰਜਿਆ ਉਹਨੂੰ, ਤੇ ਇਹ ਆਪਣੇ ਬੱਚਿਆਂ ਦੇ ਦਿਲਾਂ 'ਚ ਜਿੰਦਾ ਰੱਖੋ। ਮੇਰੀ ਇੱਕ ਤੁਹਾਨੂੰ ਹੋਰ ਬੇਨਤੀ ਹੈ, ਮਾਫੀ ਮੰਗ ਕੇ ਕਹਿੰਦਾ। ਇਹ ਗੁਰਦੁਆਰੇ ਨਾ ਸਾਡੇ ਟ੍ਰੇਨਿੰਗ ਸੈਂਟਰ ਹੈ। ਜਦੋਂ ਅਸੀਂ ਨਿੱਕੇ ਨਿੱਕੇ ਹੁੰਦੇ ਸੀ ਨਾ, ਸਾਨੂੰ ਪਾਣੀ ਵੀ ਨਹੀਂ ਸੀ ਵਰਤਾਉਣਾ ਆਉਂਦਾ, ਤੇ ਜਿਹੜੇ ਸਾਡੇ ਤੋਂ ਵੱਡੇ ਹੁੰਦੇ ਸੀ ਸਾਨੂੰ ਚਮਚੇ ਵਰਤਾਉਣਾ ਸਿਖਾਉਂਦੇ ਸੀ, ਥਾਲੀਆਂ ਵਰਤਾਉਣਾ ਸਿਖਾਉਂਦੇ ਸੀ। ਸਾਨੂੰ ਭਾਂਡੇ ਮਾਂਜਣ ਦਾ ਚਾਅ ਚੜ੍ਹਦਾ ਸੀ ਗੁਰਸਿੱਖੋ, ਹੈ ਨਾ। ਅਮੀਰੀ ਵਾਹਿਗੁਰੂ ਦਵੇ। ਮੈਂ ਕਿਸੇ ਨੂੰ ਨੀਵਾਂ ਦਿਖਾਉਣ ਲਈ ਨਹੀਂ ਕਹਿ ਰਿਹਾ, ਮੈਂ ਤੁਹਾਡੀ ਕਮਾਈ ਤੇ ਪਲਦਾ, ਆਪਣੇ ਬੱਚੇ ਪਾਲਦਾ, ਮੈਂ ਤਾਂ ਕਹਿ ਰਿਹਾ। ਮੈਨੂੰ ਅਹਿਸਾਸ ਹੈ ਇਹ ਪੈਸੇ ਐਵੇਂ ਨਹੀਂ ਮਿਲ ਰਹੇ, ਇਹ ਕੌਮ ਕਰਕੇ ਮਿਲ ਰਹੇ ਆ, ਕਿਸੇ ਦੀ ਖੁਸ਼ਾਮਦ ਕਰਕੇ ਨਹੀਂ ਮਿਲ ਰਹੇ। ਉਹ ਕੁਛ ਲੈ ਕੇ ਆਈਏ ਵਾਪਸ। ਇੰਨੇ ਅਮੀਰ ਵੀ ਨਾ ਹੋ ਜਾਈਏ ਕਿ ਸਾਡੇ ਕੋਲੋਂ ਟ੍ਰੇਨਿੰਗ ਹੀ ਖੁੱਸ ਜਾਏ ਜਿਹੜੀ ਅਸੀਂ ਆਪਣੇ ਬੱਚਿਆਂ ਨੂੰ ਦੇਣੀ ਸੀ। ਅਸੀਂ ਭਾਂਡੇ ਮਾਂਜਿਆ ਕਰੀਏ, ਅਸੀਂ ਰੁਪਈਏ ਦਾ ਬਫੇ ਸਿਸਟਮ, ਇਹਨੂੰ ਫ੍ਰੀ ਕਿਚਨ ਨਾ ਬਣਾਈਏ। ਇਹ ਫ੍ਰੀ ਕਿਚਨ ਨਹੀਂ ਹੈ, ਇਹ ਬੰਦਗੀ ਹੈ ਸਾਡੀ ਗੁਰਸਿੱਖੋ, ਬੜੀ ਪਵਿੱਤਰ। ਇਹਦੇ ਆਸਰੇ ਕੌਮ ਦੇ ਝੰਡੇ ਝੁੱਲ ਰਹੇ ਨਾ ਅੱਜ ਵੀ। ਅਸੀਂ ਇਸੇ ਬਾਲਟੀ ਤੇ ਕੜਛੀ ਦੇ ਆਸਰੇ ਦਿੱਲੀ ਦਾ ਮੋਰਚਾ ਜਿੱਤਿਆ। ਖੂਨ ਗਰਮ ਹੁੰਦਾ ਸਾਡੇ ਅੰਦਰ ਦਾ ਜਦੋਂ ਸਾਨੂੰ ਇਹ ਦਾਤ ਮਿਲਦੀ ਗੁਰੂ ਨਾਨਕ ਦੀ। ਅਸੀਂ ਛੱਡ ਦਿੱਤੀ ਕੜਛੀ ਤੇ ਬਾਲਟੀ। ਬਹੁਤ ਕੁਝ ਕਰਨਾ ਬਾਕੀ ਹੈ। ਇਹ ਮਹਿਲ ਮੁਨਾਰੇ ਹੋਰ ਸੋਭਣ, ਤੁਹਾਡੇ ਇਕੱਠ, ਤੁਹਾਡਾ ਪਿਆਰ, ਏਕਤਾ ਹੋਰ ਵਧੇ। ਪਰ ਗੁਰੂ ਗੋਬਿੰਦ ਸਿੰਘ ਦੇ ਲਾਲਾਂ ਦੀਆਂ ਅੱਖਾਂ ਚੱਖਾਂ ਪਾਉਣੀਆਂ। ਉਹਨਾਂ ਨੂੰ ਪੁੱਛਿਆ ਸੀ ਮਾਵਾਂ ਨੇ ਸਾਡੇ ਲਾਲ, ਤੇ ਉਹ ਕਹਿੰਦੇ ਫਿਕਰ ਨਾ ਕਰੋ, ਜਦੋਂ ਇਹ ਆਇਆ ਕਰਨਗੇ ਨਾ ਸਿੱਖ ਆਪਣੇ ਬੱਚਿਆਂ ਨੂੰ ਉਂਗਲੀ ਲਾ ਕੇ, ਮੈਂ ਇਹਨਾਂ ਦੇ ਚਿਹਰਿਆਂ ਵਿੱਚੋਂ ਜੋਰਾਵਰ ਸਿੰਘ ਤੇ ਫਤਿਹ ਸਿੰਘ ਵੇਖਿਆ ਕਰਾਂਗਾ। ਉਹਨਾਂ ਕਿਹਾ ਸੀ ਮੈਂ ਇਹਨਾਂ ਦੀਆਂ ਸੋਹਣੀਆਂ ਦਾੜੀਆਂ ਵਿੱਚੋਂ ਅਜੀਤ ਸਿੰਘ ਤੇ ਜੁਝਾਰ ਸਿੰਘ ਵੇਖਿਆ ਕਰਾਂਗਾ। ਭੁੱਲ ਨਾ ਜਾਇਓ ਚਮਕੌਰ ਦੀ ਗੜੀ, ਆ ਜਿਆ ਕਰੋ। ਮੇਰੀ ਬੇਨਤੀ ਤੁਹਾਨੂੰ ਵਾਸਤਾ ਪਾ ਕੇ ਕਰਨਾ,
ਸਾਲ 'ਚ ਇੱਕ ਵਾਰੀ ਆ ਜਾਇਆ ਕਰੋ। ਉਸ ਦੀਵਾਰ ਦੇ ਕੋਲ ਬਿਠਾ ਕੇ ਆਪਣੇ ਬੱਚਿਆਂ ਨੂੰ, ਮੇਰੀਓ ਭੈਣੋ, ਜਦੋਂ ਤੁਸੀਂ ਵੀ ਰਾਤ ਨੂੰ ਰੋਟੀ ਖਵਾਉਂਦੀਆਂ ਨਾ, ਉਦੋਂ ਸਾਹਿਬਜ਼ਾਦੇ ਚੇਤੇ ਕਰਾ ਦਿਆ ਕਰੋ। ਸਿਰਫ ਚੇਤੇ ਹੀ ਕਰਾਇਆ ਸੀ ਨਾ ਬੰਦਾ ਬਹਾਦਰ ਨੇ, ਆ ਕੇ ਚੇਤੇ ਕਰਾਇਆ ਸੀ, ਕੁਛ ਨਹੀਂ ਸੀ ਲੈ ਕੇ ਤੁਰਿਆ। 5 ਤੀਰ ਤੇ 20 ਸਿੰਘਾਂ ਦਾ ਜਥਾ, ਤੇ ਸਿਰਫ ਚੇਤੇ ਕਰਾਇਆ ਕਿ ਪੰਥ ਜਿੱਥੇ ਵੀ ਹੈ ਉਹਨੇ ਢੰਡੋਰਾ ਦਿੱਤਾ। ਸਰਹੰਦ ਦੀ ਦੀਵਾਰ ਚੇਤੇ ਕਰੋ, ਸਰਹੰਦ ਦੀ ਦੀਵਾਰ ਚੇਤੇ ਕਰੋ। ਤੇ ਜਦੋਂ ਸਰਹੰਦ ਦੀ ਦੀਵਾਰ ਚੇਤੇ ਕਰਾਈ, 40,000 ਦਾ ਇਕੱਠ ਚੱਪੜਚਿੜੀ ਦੇ ਮੈਦਾਨ 'ਚ ਹੋਇਆ, ਤੇ ਸਰਹੰਦ ਦੀ ਦੀਵਾਰ ਹੀ ਚੇਤੇ ਕਰਾਈ ਸੀ ਕਿ 750 ਸਾਲ ਦੀ ਹਕੂਮਤ ਦੀਆਂ ਜੜ੍ਹਾਂ ਪੁੱਟ ਕੇ ਸਰਹੰਦ ਦੀ ਧਰਤੀ ਤੇ ਖਾਲਸੇ ਦੇ ਰਾਜ ਦਾ ਨਿਸ਼ਾਨ ਸਾਹਿਬ ਚਲਾ ਦਿੱਤਾ। ਤੇ ਮੇਰੀ ਕੋਸ਼ਿਸ਼ ਹੈ ਮੈਂ ਆਪਣੀ ਕੌਮ ਨੂੰ ਸਰਹੰਦ ਦੀ ਦੀਵਾਰ ਚੇਤੇ ਕਰਾ ਦਾਂ, ਬਾਕੀ ਕੰਮ ਗੁਰੂ ਨੇ ਆਪ ਕਰ ਦੇਣਾ। ਵਾਹਿਗੁਰੂ ਤੁਹਾਡੇ ਅੰਗ ਸੰਗ ਸਹਾਈ ਹੋਣ। ਮੈਂ ਮਾਫੀ ਮੰਗਦਾ, ਮਿੰਟ 3-4 ਵੱਧ ਉੱਪਰ ਲੈ ਗਿਆ। ਬਹੁਤ ਬਹੁਤ ਧੰਨਵਾਦ। ਅਸੀਸ ਦਿਓ ਜੀ। ਆਸ ਕਰਦਾ ਗੁਰੂ ਗੋਬਿੰਦ ਸਿੰਘ ਦਾ ਪਰਿਵਾਰ ਚੜ੍ਹਦੀ ਕਲਾ 'ਚ ਹੋਰ ਫੁੱਲੇ, ਤੁਸੀਂ ਇੱਦਾਂ ਹੀ ਚਾਵਾਂ 'ਚ ਤੁਹਾਡੇ ਘਰਾਂ 'ਚ ਖੁਸ਼ੀਆਂ ਖੇੜੇ ਆਉਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੰਘ ਸਾਹਿਬ ਗਿਆਨੀ ਹਰਪਾਲ ਸਿੰਘ ਜੀ ਫਤਿਹਗੜ੍ਹ ਸਾਹਿਬ ਵਾਲੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਕਲਗੀਧਰ ਪਾਤਸ਼ਾਹ ਸਾਹਿਬਜ਼ਾਦਿਆਂ ਦਾ ਇਤਿਹਾਸ ਆਪ ਸੰਗਤਾਂ ਨਾਲ ਸਾਂਝਾ ਕੀਤਾ। ਵਾਹਿਗੁਰੂ ਸਦਾ ਸਿੰਘ ਸਾਹਿਬ ਨੂੰ ਚੜ੍ਹਦੀਆਂ ਕਲਾ ਵਿੱਚ ਰੱਖਣ, ਸਦਾ ਇਸੇ ਤਰ੍ਹਾਂ ਇਹ ਕੌਮ ਨੂੰ ਗੁਰ ਇਤਿਹਾਸ ਦੇ ਨਾਲ, ਸਿੱਖੀ ਦੇ ਨਾਲ ਜੋੜ ਦੇਣ। ਵਾਹਿਗੁਰੂ ਸਦਾ ਇਹਨਾਂ ਨੂੰ ਚੜ੍ਹਦੀਆਂ ਕਲਾ ਵਿੱਚ ਰੱਖੇ। ਸੋ ਆਪ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਕਿ ਥੋੜ੍ਹਾ ਜਿਹਾ 15-20 ਮਿੰਟ ਦਾ ਦੀਵਾਨ ਹੋ ਰਿਹਾ, ਇਸੇ ਤਰ੍ਹਾਂ ਦਰਬਾਰ ਸਾਹਿਬ ਦੇ ਵਿੱਚ ਸੱਜ ਕੇ ਬੈਠੇ ਰਹੋ। ਦਾਸ ਬੇਨਤੀ ਕਰਦਾ ਕਵੀਸ਼ਰ ਭਾਈ ਜਸਵਿੰਦਰ ਸਿੰਘ ਜੀ ਉੱਪਲ ਅਤੇ ਭਾਈ ਤਰਲੋਚਨ ਸਿੰਘ ਜੀ ਤੀਰ, ਉਹ 15 ਮਿੰਟ ਲਈ ਆਪ ਸੰਗਤਾਂ ਨੂੰ ਕਵਿਸ਼ੀ ਸਰਪਣ ਕਰਾਉਣਗੇ। ਉਸ ਉਪਰੰਤ ਅੱਜ ਜਿਹੜੀ ਦੀਵਾਨ ਦੀ ਸਮਾਪਤੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹ ਵਾਹ। ਧੰਨ ਗੁਰੂ ਵਾਜਾਂ ਵਾਲਿਆ, ਵਾਜਾਂ ਵਾਲਿਆ ਤੇਰਾ ਹੋਰ ਨਾ ਜਗਤ ਵਿੱਚ ਸਾਨੀ। ਚਾਰੇ ਪੁੱਤ ਵਾਰੇ ਹੱਸ ਕੇ, ਵਾਰੇ ਹੱਸ ਕੇ ਰੱਖੀ, ਕੋਲ ਨਾ ਕੋਈ ਦਾਤਿਆ ਨਿਸ਼ਾਨੀ। ਕੱਚੀ ਚਮ ਕੌਰ ਦੀ ਗੜੀ, ਪਾਇਆ 10 ਲੱਖ ਬੈਰੀਆਂ ਨੇ ਘੇਰਾ। ਦਾਨੀਆਂ ਜਰਾ ਨਾ ਡੋਲਿਓ, ਜ਼ਰਾ ਨਾ ਡੋਲਿਓ, ਹੱਥੀਂ ਪੁੱਤ ਤੋਰੇ ਧਨ ਤੇਰਾ ਜੇਰਾ। ਹੋ ਲਾਡਲੇ ਸ਼ਹੀਦੀ ਪਾ ਗਏ, ਮਾਰ ਜ਼ਾਲਮਾਂ ਦੇ ਸੀਨੇ ਵਿੱਚ ਕਾਨੀ। ਧੰਨ ਗੁਰੂ ਵਾਜਾਂ ਵਾਲਿਆ ਤੇਰਾ ਹੋਰ ਨਾ ਜਗਤ ਵਿੱਚ ਸਾਨੀ। ਤੈ ਚਾਰੇ ਪੁੱਤ ਵਾਰੇ ਹੱਸ ਕੇ ਰੱਖੀ, ਕੋਲ ਨਾ ਕੋਈ ਦਾਤਿਆ ਨਿਸ਼ਾਨੀ। ਰੱਖੀ ਕੋਲ ਨਾ ਕੋਈ ਦਾਤਿਆ ਨਿਸ਼ਾਨੀ। ਅੰਮ੍ਰਿਤ ਦਾਤਿਆ ਦਰਦੀਆ
ਪੰਥ ਦਿਆ ਅੰਮ੍ਰਿਤ ਦਾਤਿਆ ਦਰਦੀਆ ਪੰਥ ਦਿਆ ਕਰਾਂ ਸਿਫਤ ਮੈਂ ਕਿਵੇਂ ਬਿਆਨ ਤੇਰੀ ਆਉਂਦੀ ਸਮਝ ਨਹੀਂ ਕਿਸ ਦੇ ਨਾਲ ਤੋਲਾ ਸਰਬੰਸ ਦਾਨੀਆਂ ਹਸਤੀ ਮਾਨ ਤੇਰੀ ਸ਼ਾਨਾਂ ਵਾਲੇ ਕਈ ਸ਼ਹਿਨਸ਼ਾਹ ਹੋਏ ਭਾਵੇਂ ਸ਼ਾਨਾਂ ਵਾਲੇ ਕੀ ਸ਼ਹਿਨਸ਼ਾਹ ਹੋਏ ਭਾਵੇਂ ਰਹੀ ਵੱਖਰੀ ਹੀ ਜੱਗੋਂ ਸ਼ਾਨ ਤੇਰੀ ਤੇਰੇ ਹੁਕਮ ਅੰਦਰ ਹੁਕਮਰਾਨ ਝੁਕ ਗਏ ਈਨ ਮੰਨਦੇ ਰਹੇ ਬਲਵਾਨ ਤੇਰੀ ਈਨ ਮੰਨਦੇ ਰਹੇ ਬਲਵਾਨ ਤੇਰੀ ਆਦਰ ਨਾਲ ਤੂੰ ਸਾਨੂੰ ਸਭ ਯਾਦ ਕਰਦੇ ਕੀਤਾ ਯਾਦ ਬਰਿਆਮੇ ਨੇ ਵੀਰ ਕਹਿ ਕੇ ਕਿਤੇ ਗਨੀ ਖਾਂ ਨਬੀ ਖਾਂ ਵਰਗਿਆਂ ਨੇ ਤੂੰ ਸਾਨੂੰ ਸੱਦਿਆ ਉੱਚ ਦਾ ਪੀਰ ਕਹਿ ਕੇ ਬੰਦਾ ਬਣ ਗਿਆ ਲੱਗ ਕੇ ਚਰਨ ਬੰਦਾ ਵੀਰ ਨਿਉ ਗਏ ਗੈਰ ਗੰਭੀਰ ਕਹਿ ਕੇ ਤੂੰ ਸਾਨੂੰ ਵੇਖ ਸੁੱਤਾ ਹੋਇਆ ਸਥਰਾਂ ਤੇ ਕੋਈ ਲੰਘਿਆ ਕੋਲੋਂ ਫਕੀਰ ਕਹਿ ਕੇ ਕੋਈ ਲੰਘਿਆ ਕੋਲੋਂ ਫਕੀਰ ਕਹਿ ਕੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ ਵਿੱਚ ਗੁਰੂ ਕੀਆਂ ਗੁਰਸਿੱਖ ਸੰਗਤਾਂ ਜੁੜ ਬੈਠੀਆਂ ਪਿਆਰ ਵਿੱਚ ਆਓ ਰਸਨਾ ਕਰੋ ਪਵਿੱਤਰ ਗੱਜ ਵੱਜ ਕੇ ਬੁਲਾਓ ਫਤਿਹ ਆਖੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਾਡੇ ਤੋਂ ਪਹਿਲਾਂ ਉੱਚ ਕੋਟੀ ਦਾ ਢਾਡੀ ਜੱਥਾ ਸੁਖਮਿੰਦਰ ਸਿੰਘ ਅਨਮੋਲ ਜਿਨ੍ਹਾਂ ਨੇ ਜੰਗ ਚਮਕੌਰ ਦਾ ਇਤਿਹਾਸ ਸੁਣਾ ਕੇ ਸੰਗਤਾਂ ਨੂੰ ਨਿਹਾਲ ਕੀਤਾ। ਉਸ ਤੋਂ ਬਾਅਦ ਭਾਈ ਹਰਪਾਲ ਸਿੰਘ ਜੀ ਉਹਨਾਂ ਨੇ ਬੜੇ ਵਿਸਥਾਰ ਦੇ ਨਾਲ ਕਲਗੀਆਂ ਵਾਲੇ ਪਾਤਸ਼ਾਹ ਨੂੰ ਆਨੰਦਪੁਰ ਸਾਹਿਬ ਛੱਡਣ ਤੋਂ ਲੈ ਕੇ ਚਮਕੌਰ ਸਾਹਿਬ ਤੱਕ ਉਹਨਾਂ ਨੇ ਇਤਿਹਾਸ ਤੁਹਾਨੂੰ ਸੁਣਾ ਕੇ ਨਿਹਾਲ ਕੀਤਾ। ਬਈ ਪੁੱਤਰ ਤੇਗਦੇ ਨੂੰ ਆਖੇ ਕੁੱਲ ਦੁਨੀਆ ਕਿ ਤੇਗ ਦਾ ਧਨੀ ਕਮਾਲ ਦਾ ਸੀ ਉਹਦੇ ਖਾਸ ਕੰਬਣ ਸੁਣ ਕੇ ਨਾ ਉਹਦਾ ਰੁਤਬਾ ਖਾਸਾਂ ਚੋਂ ਖਾਸ ਜਲਾਲ ਦਾ ਸੀ ਉਹਦਾ ਰੂਪ ਤਲਵਾਰ ਸੀ ਬੈਰੀਆਂ ਲਈ ਅਤੇ ਮਾੜਿਆਂ ਦੀ ਤੇਗ ਢਾਲਦਾ ਸੀ ਪਰ ਮੈਂ ਕਲਮ ਦਾ ਵੀ ਉਹਨੂੰ ਧਨੀ ਆਖਾਂ ਐਸਾ ਲਿਸਟ ਅੰਦਰ ਜੋਸ਼ ਭਰ ਗਿਆ ਏ ਉਹਦਾ ਯਫਰਨਾਮਾ ਔਰੰਗਜ਼ੇਬ ਪੜ੍ਹ ਕੇ ਬਿਨਾਂ ਤੇਗ ਦੇ ਵਾਰ ਤੋਂ ਮਰ ਗਿਆ ਏ ਬਿਨਾਂ ਤੇਗ ਦੇ ਵਾਰ ਤੋਂ ਮਰ ਗਿਆ ਏ। ਕਲਗੀਆਂ ਵਾਲੇ ਪਾਤਸ਼ਾਹ ਦਾ ਆਪਾਂ ਦੇਣ ਨਹੀਂ ਦੇ ਸਕਦੇ ਸਾਰਾ ਸਰਵੰਸ ਉਹਨਾਂ ਨੇ ਪੰਥ ਦੇ ਲੇਖੇ ਸਾਡੇ ਲਈ ਲਾ ਦਿੱਤਾ। ਰਾਤੀ ਕੌਮ ਦੇ ਨਧੜਕ ਜਰਨੈਲ ਸਾਰੀ ਦੁਨੀਆ ਸਾਰਾ ਵਰਲਡ ਉਸ ਜਰਨੈਲ ਦਾ ਵਾਕਫ ਹੈ ਸਰਦਾਰ ਹਰੀ ਸਿੰਘ ਜੀ ਨਲੂਆ ਉਹਨਾਂ ਦੇ ਉਹ ਸੁਰਕਰਮ ਪਹਾੜੀ ਦੇ ਵਿੱਚੋਂ ਮੁਗਲ ਪਠਾਣਾਂ ਨੇ 2 ਗੋਲੀਆਂ ਦਾ ਵਾਰ ਕੀਤਾ 2 ਗਾੜੇ ਦਾ ਵਾਰ ਕੀਤਾ ਹਰੀ ਸਿੰਘ ਦੀ ਛਾਤੀ ਵਿੱਚ ਲੱਗਾ ਹਰੀ ਸਿੰਘ ਘਾਇਲ ਹੋ ਗਿਆ ਖੂਨ ਨਾਲ ਲੱਥ-ਪੱਥ ਹੋ ਗਿਆ ਤੇ ਕਿਲੇ ਵਿੱਚ ਜਮਰੌਦ ਦੇ ਕਿਲੇ ਵਿੱਚ ਹੋਰ ਸੂਰਮੇ ਵੀ ਆਉਣੇ ਸ਼ੁਰੂ ਹੋਏ ਤੇ ਇਧਰ ਸਰਦਾਰ ਹਰੀ ਸਿੰਘ ਨਲੂਏ ਦਾ ਘੋੜਾ ਵੀ ਹਰੀ ਸਿੰਘ ਨੂੰ ਜਮਰੌਦ ਦੇ ਕਿਲੇ ਦੇ ਵਿੱਚ ਲੈ ਕੇ ਪਹੁੰਚ ਜਾਂਦਾ। ਸਿੰਘਾਂ ਨੂੰ ਪਤਾ ਲੱਗਾ ਕਿ ਹਰੀ ਸਿੰਘ ਨਲੂਆ ਬੜੇ ਸਖਤ ਫੱਟੜ ਹੋਏ ਨੇ
ਢਾਸਣਾ ਦੇ ਕੇ ਘੋੜੇ ਤੋਂ ਹਰੀ ਸਿੰਘ ਨੂੰ ਨਲੂਏ ਨੂੰ ਲਾਇਆ ਗਿਆ, ਬਿਸਤਰਾ ਵਿਛਾ ਕੇ ਮੰਜੇ ਤੇ ਲਟਾਇਆ ਗਿਆ। ਹਰੀ ਸਿੰਘ ਨਲੂਆ ਆਖਰੀ ਸਵਾਸਾਂ ਤੇ ਸੀ ਤੇ ਖਾਲਸੇ ਪੰਥ ਨੂੰ, ਉਹਨਾਂ ਯੋਧਿਆਂ ਨੂੰ ਕੋਲ ਸੱਦ ਕੇ ਜੋ ਆਖਰੀ ਬੋਲ ਹਰੀ ਸਿੰਘ ਨਲੂਏ ਨੇ ਕਹੇ, ਕੋਰੜੇ ਛੰਦ ਦੀ ਤਰਜ਼ ਵਿੱਚ ਮੈਂ ਤੇ ਮੇਰਾ ਸਾਥੀ ਤਰਲੋਚਨ ਸਿੰਘ ਕਹਿਣ ਲੱਗੇ ਆ, ਜਗੀਰ ਸਿੰਘ ਮਸਤ ਦੀ ਇਹ ਲਿਖਤ ਬੜੀ ਵਧੀਆ ਲਿਖਤ ਉਹਨੇ ਲਿਖੀ ਹੈ ਕਿ ਖਾਲਸੇ ਨੂੰ ਹਰੀ ਸਿੰਘ ਨਲੂਏ ਨੇ ਆਖਿਆ, ਖਾਲਸਾ ਜੀ ਮੇਰੇ ਮਰਨ ਦੀ ਖਬਰ ਕਿਲੇ ਤੋਂ ਬਾਹਰ ਜਾਣੀ ਨਹੀਂ ਚਾਹੀਦੀ, ਨਹੀਂ ਤਾਂ ਦੁਸ਼ਮਣ ਇੰਨਾ ਮਜ਼ਬੂਤ ਹੈ, ਤੁਹਾਨੂੰ ਘੇਰਾ ਪਾ ਕੇ ਇੰਨਾ ਤਹਿਕਾ ਸੀ ਹਰੀ ਸਿੰਘ ਨਲੂਏ ਦਾ, ਅੱਜ ਵੀ ਹੈ। ਆਖਰੀ ਬੋਲ ਜਿਹੜੇ ਕਹੇ ਹਰੀ ਸਿੰਘ ਨਲੂਏ ਨੇ, ਆ ਕਵਿਤਾ ਕਹਿ ਕੇ ਤੁਹਾਡੇ ਤੋਂ ਖੇਮਾਂ ਦੇ ਜਾ ਚੁੱਕ ਹੋ ਜਾਣਾ। ਆਓ ਸਰਵਣ ਕਰੋ। ਹੋਏ 71 ਮਿਲੋ ਮੇਰੇ ਭਾਈ, ਹੋਏ 71 ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵਲਾਏ, ਹਰ ਨਾਮੇ ਕੇ ਹੋਵਾ ਜੋੜੀ, ਗੁਰਮੁਖ ਬੈਸਾ ਸਫਾ ਵਿਛਾਏ। ਹਰੀ ਸਿੰਘ ਨਲੂਆ ਸਿੰਘਾਂ ਨੂੰ ਬੋਲਦਾ, ਸਿੰਘਾਂ ਅੱਗੇ ਗੱਠੜੀ ਦੁੱਖਾਂ ਦੀ ਫੋਲਦਾ, ਸਿੰਘਾਂ ਅੱਗੇ ਗੱਠੜੀ ਦੁੱਖਾਂ ਦੀ ਫੋਲਦਾ। ਹੋ ਕਰਨਾ ਭਜਨ ਇੱਕ ਓੰਕਾਰ ਦਾ, ਦੇ ਦਿਓ ਸੁਨੇਹਾ ਮੇਰਾ ਜਾਂਦੀ ਵਾਰ ਦਾ, ਦੇ ਦਿਓ ਸੁਨੇਹਾ ਮੇਰਾ ਜਾਂਦੀ ਵਾਰ ਦਾ। ਓ ਹਰੀ ਸਿੰਘ ਨਲੂਆ ਸਿੰਘਾਂ ਨੂੰ ਬੋਲਦਾ, ਸਿੰਘਾਂ ਅੱਗੇ ਗੱਠੜੀ ਦੁੱਖਾਂ ਦੀ ਫੋਲਦਾ, ਸਿੰਘਾਂ ਅੱਗੇ ਗੱਠੜੀ ਦੁੱਖਾਂ ਦੀ ਫੋਲਦਾ। ਓ ਕਰਨਾ ਭਜਨ ਇੱਕ ਓੰਕਾਰ ਕਰਦਾ, ਦੇ ਦਿਓ ਸੁਨੇਹਾ ਮੇਰਾ ਜਾਂਦੀ ਵਾਰ ਦਾ, ਕਹਿੰਦਾ ਦੇ ਦਿਓ ਸੁਨੇਹਾ ਮੇਰਾ ਜਾਂਦੀ ਵਾਰ ਦਾ। ਖਾਲਸੇ ਦੀ ਸ਼ਾਨ ਮੁਗਲਾਂ ਨੂੰ ਰੜ ਕੇ, ਆਪੋ ਵਿੱਚ ਤੇਗ ਨਾ ਸਿੰਘਾਂ ਦੀ ਖਾੜ ਕੇ, ਆਪੋ ਵਿੱਚ ਤੇਗ ਨਾ ਸਿੰਘਾਂ ਦੀ ਖੜ ਕੇ। ਹੋ ਗੱਦੀ ਤੋਂ ਨਾ ਰੌਲਾ ਪੈ ਜੇ ਦਸਤਾਰ ਦਾ, ਦੇ ਦਿਓ ਸੁਨੇਹਾ ਮੇਰਾ ਜਾਂਦੀ ਵਾਰ ਦਾ, ਦੇ ਦਿਓ ਸੁਨੇਹਾ ਮੇਰਾ ਜਾਂਦੀ ਵਾਰ ਦਾ। ਉਹਦੀ ਮਾਰਗ ਸਜਾਈ ਦੇ ਤੇ ਸਦਾ ਚੱਲ ਕੇ, ਖਾਲਸਾ ਜੀ ਰਹਿਣਾ ਆਪੋ ਵਿੱਚ ਰਲ ਕੇ, ਖਾਲਸਾ ਜੀ ਰਹਿਣਾ ਆਪੋ ਵਿੱਚ ਰਲ ਕੇ। ਹੋ ਕਰਨਾ ਹੈ ਸੌਦਾ ਸੱਚ ਦੇ ਵਪਾਰ ਦਾ, ਕਰਨਾ ਹੈ ਸੌਦਾ ਸੱਚ ਦੇ ਵਪਾਰ ਦਾ, ਦੇ ਦਿਓ ਸੁਨੇਹਾ ਮੇਰਾ ਜਾਂਦੀ ਵਾਰ ਦਾ, ਕਹਿੰਦਾ ਦੇ ਦਿਓ ਸੁਨੇਹਾ ਮੇਰਾ ਜਾਂਦੀ ਵਾਰ ਦਾ। ਖਾਲਸੇ ਚ ਲੁਕੇ ਬੈਠੇ ਕਈ ਗਦਾਰ ਨੇ, ਉਂਝ ਅਖਵਾਉਂਦੇ ਸੱਚੇ ਸੇਵਾਦਾਰ ਨੇ, ਉਂਝ ਅਖਵਾਉਂਦੇ ਸੱਚੇ ਸੇਵਾਦਾਰ ਨੇ। ਹੋ ਆਸਰਾ ਤਕਾਉਣਾ ਕਹਿੰਦੇ ਤਲਵਾਰ ਦਾ, ਦੇ ਦਿਓ ਸੁਨੇਹਾ ਮੇਰਾ ਜਾਂਦੀ ਵਾਰ ਦਾ, ਦੇ ਦਿਓ ਸੁਨੇਹਾ ਮੇਰਾ ਜਾਂਦੀ ਵਾਰ ਦਾ। ਜੈਲੀ ਜਰਨਲਾ ਦਾਤ
ਧਿਆਨ ਰੱਖਣਾ ਜੰਗੀ ਜਰਨੈਲਾ ਦਾ ਧਿਆਨ ਰੱਖਣਾ ਧਰਮੀਆਂ ਦਾ ਸਦਾ ਸਨਮਾਨ ਰੱਖਣਾ ਧਰਮੀਆਂ ਦਾ ਸਦਾ ਸਨਮਾਨ ਰੱਖਣਾ ਹੋ ਰੱਖਣਾ ਧਿਆਨ ਸੱਚੇ ਵਫਾਦਾਰ ਦਾ ਰੱਖਣਾ ਧਿਆਨ ਸੱਚੇ ਵਫਾਦਾਰ ਦਾ ਦੇ ਦਿਓ ਸੁਨੇਹਾ ਮੇਰਾ ਜਾਂਦੀ ਵਾਰ ਦਾ ਕਹਿੰਦਾ ਦੇ ਦਿਓ ਸੁਨੇਹਾ ਮੇਰਾ ਜਾਂਦੀ ਵਾਰ ਦਾ ਬਣ ਕੇ ਰਹੇ ਦੁਖੀਆਂ ਦੀ ਬਾੜ ਖਾਲਸਾ ਆਪੋ ਵਿੱਚ ਹੋਇਓ ਨਾਂਦ ਪਾੜ ਖਾਲਸਾ ਆਪੋ ਵਿੱਚ ਹੋਇਓ ਨਾਂਦ ਪਾੜ ਖਾਲਸਾ ਹੋ ਕਰੀ ਜਾਣਾ ਕੰਮ ਪਾਰੀ ਉਪਕਾਰ ਦਾ ਦੇ ਦਿਓ ਸੁਨੇਹਾ ਮੇਰਾ ਜਾਂਦੀ ਵਾਰ ਦਾ ਕਹਿੰਦਾ ਦੇ ਦਿਓ ਸੁਨੇਹਾ ਮੇਰਾ ਜਾਂਦੀ ਵਾਰ ਦਾ ਸੈਰ ਨਜ਼ਰਾਨਾ ਮਨਜ਼ੂਰ ਕਰ ਲਿਓ ਫਤਿਹ ਪਰਵਾਨ ਵੀ ਜ਼ਰੂਰ ਕਰ ਲਿਓ ਫਤਿਹ ਪਰਵਾਨ ਵੀ ਜ਼ਰੂਰ ਕਰ ਲਿਓ ਹੋ ਮਸਤਾਂ ਦਾ ਵਾਰ ਸੱਚ ਹੀ ਉਚਾਰਦਾ ਮਸਤਾਂ ਦਾ ਵਾਰ ਸੱਚ ਹੀ ਉਚਾਰਦਾ ਦੇ ਦਿਓ ਸੁਨੇਹਾ ਮੇਰਾ ਜਾਂਦੀ ਵਾਰ ਦਾ ਦੇ ਦਿਓ ਸੁਨੇਹਾ ਮੇਰਾ ਜਾਂਦੀ ਵਾਰ ਦਾ ਗੱਜ ਕੇ ਆਖੋ ਸਤਨਾਮ ਸ੍ਰੀ ਵਾਹਿਗੁਰੂ। ਵਾਹਿਗੁਰੂ। ਹਰੀ ਸਿੰਘ ਨਲੂਏ ਨੇ ਖਾਲਸੇ ਨੂੰ ਇਹ ਸੁਨੇਹਾ ਦਿੱਤਾ ਕਿ ਆਪਣੇ ਵਿੱਚ ਬਹੁਤ ਵੱਡੇ ਗਦਾਰ ਵੀ ਲੁਕੇ ਬੈਠੇ ਹਨ, ਉਹਨਾਂ ਦਾ ਵੀ ਤੁਸਾਂ ਖਿਆਲ ਰੱਖਣਾ। ਆਖਰੀ ਸਵਾਸ ਲੈ ਫਤਿਹ ਬੁਲਾਈ ਗੱਜ ਕੇ ਹਰੀ ਸਿੰਘ ਨਲੂਏ ਨੇ ਸਵਾਸ ਉਸ ਗੁਰੂ ਨਾਨਕ ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ ਜਾ ਵੱਜਾ। ਇਹ ਸੀ ਹਰੀ ਸਿੰਘ ਨਲੂਏ ਦਾ। ਫਿਰ ਸਿੰਘਾਂ ਨੇ ਗੁਰੂ ਦੀ ਮਰਜ਼ਾਦਾ ਅਨੁਸਾਰ ਸੰਸਕਾਰ ਵੀ ਉਸ ਜਮਰੌਦ ਦੇ ਕਿਲੇ ਵਿੱਚ ਹਰੀ ਸਿੰਘ ਨਲੂਏ ਦਾ ਕੀਤਾ। ਗੁਰੂ ਕਿਰਪਾ ਕਰੇ ਅਗਲਾ ਇਤਿਹਾਸ ਫਿਰ ਤੁਹਾਨੂੰ ਸੁਣਾਵਾਂਗੇ। ਭੁੱਲ ਚੁੱਕ ਦੀ ਖਿਮਾ। ਗੁਰੂ ਕੀਆਂ ਸੰਗਤਾਂ ਦਾ ਪ੍ਰਬੰਧਕਾਂ ਦਾ ਬਹੁਤ ਬਹੁਤ ਧੰਨਵਾਦ। ਆਓ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਚਰਨ ਪਰਸੀਏ। ਆਪਾਂ ਇਹ ਗੁਰਗੱਦੀ ਦਿਵਸ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪਿਆਰ ਸਤਿਕਾਰ ਤੇ ਚੜ੍ਹਦੀ ਕਲਾ ਦੇ ਨਾਲ ਮਨਾਉਣਾ। ਗੁਰੂ ਕੀਆਂ ਸੰਗਤਾਂ ਜਿੱਥੇ ਜਿੱਥੇ ਵੀ ਸੁਣਦੀਆਂ ਵੱਧ ਚੜ੍ਹ ਕੇ ਦੀਵਾਨਾਂ ਦੀ ਹਾਜ਼ਰੀ ਭਰੋ। ਗੱਜ ਵੱਜ ਕੇ ਬੁਲਾਓ ਫਤਿਹ ਆਖੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। कोई न जान तुमरा अंत ऊंचे ते ऊंचा भगवंत सगल समगरी तुमरै सूतर धारी तुम ते होए सो आज्ञाकारी तुमरी गात मित तुम ही जानी नानक दास सदा कुर्बानी। बोलो जी वाहिगुरु वाहिगुरु एक ओंकार। श्री वाहिगुरु जी की फतेह। श्री भगवती जी सहाय। वार श्री भगवती जी की पातशाही दसवीं। प्रथम भगवती सिमर कै गुरु नानक लई ध्याय। फिर अंगद गुर ते अमरदास रामदासे होए सहाय। अर्जन हर गोबिंद नो सिमरो श्री हराय। श्री हर कृष्ण ध्याइया जे डिठा सब दुख जाए। तेग बहादुर सिमरै करनाउन दियावे धाई सब थाई होए सहाय।
ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈਂ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀਦਾਰ ਕਾ ਧਿਆਨ ਧਰ ਕੇ ਬੋਲੋ ਜੀ। ਪੰਜਾਂ ਪਿਆਰਿਆਂ ਚੌਂ ਸਾਹਿਬਜ਼ਾਦਿਆਂ 40 ਮੁਕਤਿਆਂ ਹਟੀਆਂ ਜਪੀਆਂ ਤਪੀਆਂ, ਜਿਨ੍ਹਾਂ ਨਾਮ ਜਪਿਆ ਵੰਡ ਕੇ ਛਕਿਆ, ਦੇਖ ਚਲਾਈ ਤੇ ਗਵਾਹ ਦੇਖ ਕੇ ਅੰਡਟ ਕੀਤਾ। ਤਿਨਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ। ਜਿਨ੍ਹਾਂ ਸਿੰਘਾਂ ਸਿੰਘਣੀਆਂ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਵਾਏ, ਕੋਪਰੀਆਂ ਲੋਹਾਈਆਂ ਚੜਖੜੀਆਂ ਤੇ ਚੜੇ ਤਨ ਆਰਿਆਂ ਨਾਲ ਚਰਵਾਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸਵਾਸਾਂ ਸੰਗ ਨਿਭਾਈ। ਤਿਨਾਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ। ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਕੇ ਬੋਲੋ ਜੀ। ਵਾਹਿਗੁਰੂ। ਪ੍ਰਥਮ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਚਿਤ ਆਵੇ ਚਿਤ ਆਵਣ ਕਾ ਸਦਕਾ ਸਰਬ ਸੁਖ ਹੋਵੇ। ਜਹਾਂ ਜਹਾਂ ਖਾਲਸਾ ਜੀ ਸਾਹਿਬ ਤਹਾਂ ਤਹਾਂ ਰਚਿਆ ਰਹਿਤ। ਦੇਗ ਤੇਗ ਫਤਿਹ ਬਿਰਦ ਕੀ ਪੈਂਜ ਪੰਥ ਕੀ ਜੀ। ਸ੍ਰੀ ਸਾਹਿਬ ਜੀ ਸਹਾਇ। ਖਾਲਸਾ ਜੀ ਕੇ ਬੋਲ ਬਾਲੇ ਬੋਲੋ ਜੀ। ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਸਾਹਾ ਦਾਨ, ਭਰੋਸਾ ਦਾਨ, ਦਾਨਾ ਸਿਰ ਦਾਨ, ਨਾਮ ਦਾਨ। ਸ੍ਰੀ ਅੰਮ੍ਰਿਤਸਰ ਜੀ ਦੇ ਇਸ਼ਨਾਨ, ਚੌਂਕੀਆਂ ਝੰਡੇ ਬੁੰਗੇ ਜੁਗੋ ਜੋਗੀ ਅਟਲ। ਧਰਮ ਕਾ ਜੈਕਾਰ ਬੋਲੋ ਜੀ। ਸਿੱਖਾਂ ਦਾ ਮਨ ਨੀਵਾ ਮਤ ਉੱਚੀ, ਮਤ ਪਾਦੇ ਰਾਖੇ ਆਪ ਅਕਾਲ ਪੁਰਖ ਵਾਹਿਗੁਰੂ। ਆਪਣੇ ਪੰਥ ਦੇ ਸਦਾ ਸਹਾਈ ਦਤਾਰ ਪਿਤਾ ਜੀ। ਸ੍ਰੀ ਨਨਕਾਣਾ ਸਾਹਿਬ ਤੇ ਹੋਰ ਗੁਰਦੁਆਰਿਆਂ ਗੁਰਧਾਮਾਂ ਤੋਂ ਜਿਨ੍ਹਾਂ ਤੋਂ ਖਾਲਸਾ ਪੰਥ ਨੂੰ ਵਿਛੋੜਿਆ ਗਿਆ ਜੀ, ਖੁੱਲੇ ਦਰਸ਼ਨ ਦਦਾਰ ਤੇ ਸੇਵਾ ਸੰਭਾਲ ਦਾ ਦਾਨ ਖਾਲਸਾ ਜੀ ਨੂੰ ਬਖਸ਼ੋ। ਹੇ ਨਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ ਸਤਿਗੁਰੂ ਜੀ। ਆਪ ਜੀ ਦੇ ਚਰਨ ਕਮਲਾਂ ਅੰਦਰ ਅਰਦਾਸ ਬੇਨਤੀ ਹੈ ਜੀ। ਸਮੂਹ ਸੰਗਤਾਂ ਵੱਲੋਂ ਸ਼ਾਮਾਂ ਵੇਲੇ ਦੇ ਵਿਸ਼ੇਸ਼ ਦੀਵਾਨ ਸਜਾਏ ਗਏ। ਸਜੇ ਦੀਵਾਨਾਂ ਵਿੱਚ ਸੋਦਾਰ ਰਹਿਰਾਸ ਸਾਹਿਬ ਦੇ ਪਾਠ, ਇਲਾਹੀ ਅਤੇ ਦਰਗਾਹੀ ਬਾਣੀ ਦੇ ਸ਼ਬਦ ਕੀਰਤਨ ਹੋਏ। ਕਥਾ ਵਿਚਾਰਾਂ ਹੋਈਆਂ, ਢਾਡੀ ਵਾਰਾਂ ਗਾਈਆਂ ਗਈਆਂ, ਕਵੀਸ਼ਰੀ ਹੋਈ। ਬਾਣੀ ਪੜ੍ਹਦਿਆਂ ਸੇਵਾ ਕਰਦਿਆਂ ਆਪ ਜੀ ਦੇ ਚਰਨ ਪਰਸਦਿਆਂ ਹੋਈਆਂ ਭੁੱਲਾਂ ਗਲਤੀਆਂ ਦੀ ਖਿਮਾ ਕਰਨੀ, ਅੱਗੇ ਤੋਂ ਸਮਤ ਬਖਸ਼ਿਸ਼ ਕਰਨੀ। ਸਰਬੱਤ ਸੰਗਤ ਦੀਆਂ ਹਾਜ਼ਰੀਆਂ ਦਰ ਤੇ ਪ੍ਰਵਾਨ ਕਰਨੀਆਂ। ਕਦਮ ਕਦਮ ਲੇਖੇ ਲਾਉਣੇ, ਘਰ ਪਰਿਵਾਰਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ। ਆਨੰਦ ਖੇੜੇ ਖੁਸ਼ੀਆਂ ਬਖਸ਼ਿਸ਼ ਕਰਨੀਆਂ ਜੀ। ਸਰਬੱਤ ਸੰਗਤ ਦੀਆਂ ਤਿਲ ਫੁੱਲ ਪਟਾਵਾਂ ਦਰ ਤੇ ਪ੍ਰਵਾਨ ਕਰਨੀਆਂ। ਕਾਰੋਬਾਰਾਂ ਵਿੱਚ ਵਾਧੇ ਕਰਨੇ, ਕਿਰਤ ਕਮਾਈਆਂ ਵਿੱਚ ਬਰਕਤਾਂ ਪਾਉਣੀਆਂ। ਸਰਬੱਤ ਨੂੰ ਦੇ ਰੋਗਤਾ ਤੰਦਰੁਸਤੀ ਬਖਸ਼ ਕੇ ਨਿਹਾਲ ਕਰਨਾ। ਸ਼ੁਭ ਭਾਵਨਾਵਾਂ ਪੂਰਨ ਕਰਨੀਆਂ ਜੀ। ਸੇਵਾਦਾਰਾਂ ਦੀ ਸੇਵਾ ਘਾਲ ਥਾਏ ਪਾਉਣੀ। ਚੜ੍ਹਦੀਆਂ ਕਲਾ ਬਖਸ਼ਿਸ਼ ਕਰਨੀਆਂ। ਪਾਤਸ਼ਾਹ ਜੀਓ ਆਪ ਜੀ ਦੇ ਦਰ ਘਰ ਦੇ ਸੇਵਕ ਬਲਵਿੰਦਰ ਸਿੰਘ ਗਰੇਵਾਲ, ਬੀਬੀ ਅੰਮ੍ਰਿਤ ਪਾਲ ਕੌਰ ਗਰੇਵਾਲ, ਸਮੂਹ ਪਰਿਵਾਰ ਵੱਲੋਂ ਆਪਣੀ ਬੇਟੀ ਮੰਨਤ ਕੌਰ ਗਰੇਵਾਲ ਦੀ ਜਨਮ ਦਿਨ ਦੀ ਖੁਸ਼ੀ ਵਿੱਚ ਚੜ੍ਹਦੀ ਕਲਾ ਵਾਸਤੇ ਅਰਦਾਸ ਬੇਨਤੀ ਹੈ ਜੀ। ਸੇਵਕਾਂ ਨੂੰ ਗੁਰਸਿੱਖੀ ਵਾਲਾ ਜੀਵਨ ਬਖਸ਼ ਕੇ ਨਿਹਾਲ ਕਰਨਾ। ਪਾਤਸ਼ਾਹ ਜੀ ਉਹ ਦਿਨ ਆਇਆ ਸੀ ਆਪ ਜੀ ਦੇ ਭਾਣੇ ਵਿੱਚ ਬਤੀਤ ਹੋਇਆ ਹੈ। ਰਹਿ ਨਾਰੀ ਆਪਣੇ ਭਾਣੇ ਵਿੱਚ ਬਤੀਤ ਕਰਾਉਣੀ। ਇਲਾਹੀ ਅਤੇ ਦਰਗਾਹੀ ਫਰਮਾਨ ਹੁਕਮਨਾਮੇ ਸੁਣਾ ਕੇ ਨਿਹਾਲ ਕਰੋ ਅਤੇ ਹੁਕਮਨਾਮੇ ਤੇ ਚੱਲਣ ਦੀ ਸਮਰੱਥਾ ਬਖਸ਼ਿਸ਼ ਕਰੋ ਜੀ। ਸਹੀ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿਤ ਆਵੇ। ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ
ਵਾਹਿਗੁਰੂ ਜੀ ਕੀ ਫਤਿਹ। ਦੋਹਰਾ ਆਗਿਆ ਭਈ ਆਕਾਲ ਕੀ ਤਬੈ ਚਲਾਇਓ। ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ। ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ। ਜੋ ਪ੍ਰਭ ਕੋ ਮਿਲ ਬੋ ਚਾਹੇ ਖੋਜ ਸ਼ਬਦ ਮੈਂ। ਰਾਜ ਕਰੇਗਾ ਖਾਲਸਾ ਆਕੀ ਰਹੇ ਨਾ। ਵਾਰ ਹੋਏ ਸਾ ਮਿਲेंगे ਬਚੇ ਸ਼ਰਨ ਜੋ। ਵਾਹਿਗੁਰੂ ਨਾਮ ਜਹਾਜ ਹੈ ਚੜੇ ਸੋ ਤਰੇ। ਜੋ ਸ਼ਰਦਾ ਕਰ ਸੇਵੰਦੇ ਗੁਰ ਪਾਰੇ ਉਤਾਰਨ। ਖੰਡਾ ਜਾ ਕੇ ਹਾਥ ਮੈਂ ਕਲਗੀ ਸੋ ਹੈ। ਸੋ ਹਮਾਰੀ ਰਖਿਆ ਕਰੇ ਗੁਰ ਕਲਗੀ ਧਾਰ ਜਗ। ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਗਿਆਨ ਧਿਆਨ ਕਿਛ ਕਰਮ ਨਾ ਜਾਣਾ। ਸਾਰ ਨਾ ਜਾਣਾ ਤੇਰੀ ਸਭ ਤੇ ਵੱਡਾ ਸਤਿਗੁਰ ਨਾਨਕ। ਜਿਨ ਕਲ ਰਾਖੀ ਮੇਰੀ ਗੁਰ ਪੂਰਾ ਜਿਨ ਸਿਮਰਿਆ ਸਈ ਭਏ ਨਿਹਾਲ। ਨਾਨਕ ਨਾਮ ਅਰਾਧਣਾ ਕਾਰਜ ਆਵੈ ਰਾਸ। ਸੋ ਕਹੁ ਟਲ ਗੁਰ ਸੇਵੀਐ ਅਹਨਿਸ ਸਹਿਜ ਸੁਪਾਏ। ਦਰਸ਼ਨ ਪਰਸੈ ਗੁਰੂ ਕੈ ਜਨਮ ਮਰਨ ਦੁਖ ਜਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਹੀ ਮਹੱਲਾ ਪੰਜਵਾ। ਜਿਨ ਮੋਹੇ ਬ੍ਰਹਮੰਡ ਖੰਡ ਤਾਹੂ ਮਹਿ ਪਾਓ। ਰਾਖ ਲਿਓ ਇਹੋ ਬਿਖਈ ਜੀਓ ਦੇਹੋ ਆਪਣਾ ਨਾਮ। ਜਿਨ ਮੋਹੇ ਬ੍ਰਹਮੰਡ ਖੰਡ ਤਾਹੂ ਮਹਿ ਪਾਓ। ਰਾਖ ਲਿਓ ਇਹੋ ਬਿਖਈ ਜੀਓ ਦੇਹੋ ਆਪਣਾ ਨਾਮ। ਰਹਾਉ ਜਾਤੇ ਨਾਹੀ ਕੋ ਸੁਖੀ ਤਾਕੈ ਪਾਛੈ ਜਾਓ। ਛੋੜ ਜਾਹੇ ਜੋ ਸਗਲ ਕਾ ਫਿਰ ਫਿਰ ਲਪਟਾਓ। ਕਰੋ ਕਿਰਪਾ ਕਰਣਾ ਪਤੇ ਤੇਰੇ ਹਰ ਗੁਣ ਗਾਓ। ਨਾਨਕ ਕੀ ਪ੍ਰਭ ਬੇਨਤੀ ਸਾਧ ਸੰਗ ਸਮਾਓ। ਕਰੋ ਕਿਰਪਾ ਕਰਣਾ ਪਤੇ ਤੇਰੇ ਹਰ ਗੁਣ ਗਾਓ। ਨਾਨਕ ਕੀ ਪ੍ਰਭ ਬੇਨਤੀ ਸਾਧ ਸੰਗ ਸਮਾਓ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਹਿਲਾ ਰਾਗ ਗੌੜੀ ਦੀਪਕੀ ਮਹੱਲਾ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਜੈ ਕਹਿਰ ਕੀਰਤ ਆਖੀਐ ਕਰਤੇ ਕਾ ਹੋਏ ਵਿਚਾਰੋ ਤਿਤ ਕਰ ਗਾਵੋ। ਸੋਹਿਲਾ ਸਿਮਰੋ ਸਿਰਜਣਹਾਰੋ ਤੁਮ ਗਾਵੋ ਮੇਰੇ ਨਿਰਭਉ ਕਾ। ਸੋਹਿਲਾ ਹਉ ਵਾਰੀ ਜਿ ਸੋਹਿਲਾ ਸਦਾ ਸੁਖ ਹੋਏ ਰਹਾਓ। ਨਿਤ ਨਿਤ ਜੀੜੇ ਸੰਭਾਲਿਆ ਦੇਖੇਗਾ ਦੇਵਨਹਾਰ। ਤੇਰੇ ਦਾਨ ਕੀਰਤ ਨਾ ਪਵੈ ਤਿਸ ਦਾਤੇ ਕੌਣ ਸਮਾਰ। ਸੰਬਤ ਸਾਹਾ ਲਿਖਿਆ ਮਿਲ ਕਰ ਪਾਵੋ ਤੇਲ। ਦੇਵ ਸੱਜਣ ਅਸੀਂ ਛੜਿਆ ਜੋ ਹੋਵੈ ਸਾਹਿਬ ਸਿਉ ਮੇਲ।
ਘਰ ਘਰ ਇਹੋ ਪਹੁੰਚਾ ਸਦਲੇ ਨਿਤ ਪਵਨ ਸਦਨਹਾਰਾ ਸਿਮਰੀਐ ਨਾਨਕ ਸੇ ਦੇ ਆਵਨ। ਰਾਗ ਆਸਾ ਮਹੱਲਾ ਪਹਿਲਾ। ਛੇ ਘਰ ਛੇ ਗੁਰ ਛੇ ਉਦੇਸ ਗੁਰ ਗੁਰੇ ਕੋ ਵੇਸ ਅਨੇਕ। ਬਾਬਾ ਜੈ ਘਰ ਕਰਤੇ ਕੀਰਤ ਹੋਏ ਸੋ ਘਰ ਰਾਖ ਉਡਾਈ ਤੋਇ ਰਹਾਉ। ਵਿਸਵੇ ਚਸਿਆ ਘੜੀਆ ਪੈਰਾ ਥਿਤੀ ਵਾਰੀ ਮਾਂ ਹੋ ਆਸੂਰ ਜੇ ਕੋ ਰੁਤ ਅਨੇਕ। ਨਾਨਕ ਕਰਤੇ ਕੇ ਕੇਤੇ ਵੇਸ। ਰਾਗ ਧਨਾਸਰੀ ਮਹੱਲਾ ਪਹਿਲਾ। ਗਗਨ ਮੈਂ ਥਾਲ ਰਵ ਚੰਦ ਦੀਪਕ ਬਨੇ ਤਾਰਕਾ ਮੰਡਲ ਜਨਕ ਮੋਤੀ ਧੂਪ ਮਲ ਆਨ ਲੋ ਪਵਨ ਚਵਰੋ ਕਰੇ ਸਗਲ ਬਨ ਰਾਏ ਫੂਲੰਤ ਜੋਤੀ। ਕੈਸੀ ਆਰਤੀ ਹੋਏ ਪਵ ਖੰਡਨਾ ਤੇਰੀ ਆਰਤੀ। ਅਨਾਤਾ ਸ਼ਬਦ ਵਾਜੰਤ ਪਹਿਰੀ ਰਹਾਉ। ਸਹਸ ਤਵ ਨੈਨ ਨਨ ਨੈਨ ਹੈ ਤੋਹਿ ਕਾਉ। ਸਹਸ ਮੂਰਤ ਨਨਾਇਕ ਤੋਹੀ। ਸਹਸ ਪਦ ਵਿਮਲ ਨਨ ਏਕ ਪਦ ਗੰਧ ਵਿਨ। ਸਹਸ ਤਵ ਗੰਧਿਵ ਚਲਤ ਮੋਹੀ। ਸਭ ਮੈਂ ਜੋਤ ਜੋਤ ਹੈ ਸੋਏ ਤਿਸ ਦੇ ਚਾਨਣ ਸਭ ਮੈਂ ਚਾਨਣ ਹੋਏ। ਗੁਰ ਸਾਖੀ ਜੋਤ ਪ੍ਰਗਟ ਹੋਏ ਜੋ ਤਿਸ ਭਾਵੈ ਸੋ ਆਰਤੀ ਹੋਏ। ਹਰ ਚਰਨ ਕਮਲ ਮਕਰੰਦ ਲੋਭਿਤ ਮਨੋ ਅੰਦਿਨੋ ਮੋਹਿ ਆਹੇ ਪਿਆਸਾ। ਕਿਰਪਾ ਜਲਦੇ ਨਾਨਕ ਸਾਰੰਗ ਕਉ ਹੋਏ ਜਾਤੇ ਤੇਰੇ ਨਾਇ ਵਾਸਾ। ਰਾਗ ਗੌੜੀ ਪੂਰਬੀ ਮਹੱਲਾ ਚੌਥਾ। ਕਾਮ ਕਰੋਧ ਨਗਰ ਬੋ ਪਰਿਆ ਮਿਲ ਸਾਧੂ ਖੰਡਲ ਖੰਡਾ ਹੈ। ਪੂਰਵ ਲਿਖਤ ਲਿਖੇ ਗੁਰ ਪਾਇਆ ਮਨ ਹਰਲੀ ਮੰਡਲ ਮੰਡਾ ਹੈ। ਕਰ ਸਾਧੂ ਅੰਜਲੀ ਪੁਨ ਵੱਡਾ ਹੈ। ਕਰ ਡੰਡਾ ਉਤਪੁਨ ਵੱਡਾ ਹੈ। ਰਹਾਉ ਸਾਖਤ ਹਰ ਸਾਧ ਨਾ ਜਾਣਿਆ ਤਿਨ ਅੰਤਰ ਹਉ ਮੈਂ ਕੰਡਾ ਹੈ। ਜਿਉ ਜਿਉ ਚਲਹਿ ਚੁਵੈ ਦੁਖ ਪਾਵੈ ਜਮ ਕਾਲ ਸਹਿ ਸਿਰ ਡੰਡਾ ਹੈ। ਹਰ ਜਨ ਹਰ ਹਰ ਨਾਮ ਸਮਾਣੈ ਦੁਖ ਜਨਮ ਮਰਨ ਭਵ ਖੰਡਾ ਹੈ। ਅਵਿਨਾਸੀ ਪੁਰਖ ਪਾਇਆ ਪਰਮੇਸ਼ਰ ਬਹੁ ਸੋ ਖੰਡ ਬ੍ਰਹਮੰਡਾ ਹੈ। ਹਮ ਗਰੀਬ ਮਸਕੀਨ ਪ੍ਰਭ ਤੇਰੇ ਹਰ ਰਾਖ ਰਾਖ ਵਡ ਵੱਡਾ ਹੈ। ਜਨ ਨਾਨਕ ਨਾਮ ਆਧਾਰ ਟੇਕ ਹੈ ਹਰ ਨਾਮੇ ਹੀ ਸੁਖ ਮੰਡਾ ਹੈ। ਰਾਗ ਗੌੜੀ ਪੂਰਬੀ ਮਹੱਲਾ ਪੰਜਵਾਂ। ਕਰੋ ਬੇਨੰਤੀ ਸੁਣੋ ਮੇਰੇ ਮੀਤਾ ਸੰਤ ਟਹਿਲ ਕੀ ਬੇਲਾ। ਹੀਹਾਂ ਖਾਟ ਚਲੋ ਹਰ ਲਾਹਾ ਆਗੇ ਵਸਨ ਸੁਹੇਲਾ। ਆਉਦ ਘਟੈ ਦਿਨ ਸਰੈਣਾ ਰੇ ਮਨ ਗੁਰ ਮਿਲ ਕਾ ਸਵਾਰੇ ਰਾਉ। ਇਹੋ ਸੰਸਾਰ ਵਿਕਾਰ ਸੰਸੇ ਮੈਂ ਤਰਿਓ ਬ੍ਰਹਮ ਗਿਆਨੀ। ਜਿਸਹਿ ਜਗਾਏ ਪੀ ਆਵੈ ਇਹੋ ਰਸਕਤ ਕਥਾ ਤਿਨ ਜਾਨੀ। ਜਾ ਕੋ ਆਏ ਸੋਈ ਬਿਹਾਜੋ ਹਰ ਗੁਰ ਤੇ ਮਨਹਿ ਉਸੇਰਾ। ਨਿਜ ਘਰ ਮਹਿਲ ਪਾਵੋ ਸੁਖ ਸਹਿਜੇ ਬਾਹੁਰ ਨਾ ਹੋਇ ਗੋ ਫੇਰਾ। ਅੰਤਰ ਜਾਮੀ ਪੁਰਖ ਵਿਧਾਤੇ ਸਰਧਾ ਮਨ ਕੀ ਪੂਰੇ। ਨਾਨਕ ਦਾਸ ਇਹ ਸੁਖ ਮੰਗੈ ਮੁਖ ਕਰ ਸੰਤਨ ਕੀ ਧੂਰੇ। ਅੰਤਰ ਜਾਮੀ ਪੁਰਖ ਵਿਧਾਤੇ ਸਰਧਾ ਮਨ ਕੀ ਪੂਰੇ। ਨਾਨਕ ਦਾਸ ਇਹ ਸੁਖ ਮੰਗੈ ਮੁਖ ਕਰ ਸੰਤਨ ਕੀ ਧੂਰੇ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਵਡਿਆਈ ਕੋਈ ਨਾਉ ਨਾ ਜਾਣੇ ਮੇਰਾ। ਬੋਲੋ ਜੀ ਵਾਹਿਗੁਰੂ ਵਾਹਿਗੁਰੂ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ। ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੇ ਹੋਏ ਸਹਾਇ। ਅਰਜਨ ਹਰ ਗੋਬਿੰਦ ਨੂੰ ਸਿਮਰੋ ਸ੍ਰੀ ਹਰਿ। ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜੇ ਡਿਠਾ ਸਭ ਦੁਖ ਜਾਏ। ਤੇਗ ਬਹਾਦਰ ਸਿਮਰੈ ਕਰਨਉ ਨਿਤ ਆਵੇ ਧਾਏ। ਸਭ ਥਾਈ ਹੋਏ ਸਹਾਇ। ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ
पाठ दीदार का ध्यान करके बोलो जी। हे नमाणियां दे मान, निताणियां दे तान, नियोटियां दी ओट सतगुरु जीओ। आप जी दे चरण कमलां अंदर अरदास बेनती है जी। आप जी दे हजूर 16 साहब दी बाणी दे पाठ कीते गए। आप जी दे ਸਰੂਪ ਦੀ ਟਹਿਲ ਸੇਵਾ ਕੀਤੀ ਗਈ। ਬਾਣੀ ਪੜ੍ਹਦਿਆਂ ਸੇਵਾ ਕਰਦਿਆਂ ਆਪ ਜੀ ਦੇ ਚਰਨ ਪਰਸਦਿਆਂ ਹੋਈਆਂ ਭੁੱਲਾਂ ਗਲਤੀਆਂ ਦੀ ਖਿਮਾ ਕਰਨੀ, ਅੱਗੇ ਤੋਂ ਸੁਮਤ ਬਖਸ਼ਿਸ਼ ਕਰਨੀ। ਆਪ ਜੀ ਦੇ ਸੁਖ ਆਸਣ ਤਿਆਰ ਹਨ, ਸੁਖ ਆਸਣਾਂ ਤੇ ਬਿਰਾਜਮਾਨ ਹੋਵੋ ਜੀ। ਸੰਗਤਾਂ ਨੂੰ ਖੁਸ਼ੀਆਂ ਬਖਸ਼ਿਸ਼ ਕਰੋ। ਅੰਮ੍ਰਿਤ ਵੇਲੇ ਫਿਰ ਦਰਸ਼ਨ ਦਿਦਾਰੇ ਦੇ ਕੇ ਨਿਹਾਲ ਕਰਨਾ। ਸਹੀ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿਤ ਆਵੇ। ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ। ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ। ਜਿੱਥੈ ਜਾਏ ਬਹਿ ਮੇਰਾ ਸਤਿਗੁਰੂ ਸੋ ਥਾਨ ਸੁਹਾਵਾ। RAM ਰਾਜੇ ਗੁਰ ਸਿੱਖੀ ਸੋ ਥਾਨ ਬਾਲਿਆ ਲੈ ਦੁਰਮੁਖ ਲਾਵਾ। ਦੁਰਮੁਖ ਲਾਵਾ ਗੁਰ ਸਿੱਖਾਂ ਕੀ ਘਾਲ। ਥਾਏ ਪਾਏ ਜਿਨ ਹਰ ਨਾਮ ਧਿਆਵਾ। ਨਾਮ ਧਿਆਵਾ ਜਿਨ ਨਾਨਕ ਸਤਿਗੁਰ ਪੂਜਿਆ। ਤਿਨ ਹਰ ਪੂਜ ਕਰਾਵਾ। ਪੂਜ ਕਰਾਵਾ ਵਿਸਰਨਾ ਹੀ ਦਾਤਾ। ਵਿਸਰਨਾ ਹੀ ਦਾਤਾ। ਆਪਣਾ ਨਾਮ ਦੇਹੋ। ਆਪਣਾ ਨਾਮ ਦੇਹੋ। ਗੁਣ ਗਾਵਾਂ ਦਿਨ ਰਾਤ। ਗੁਣ ਗਾਵਾਂ। ਗੁਣ ਗਾਵਾਂ ਦਿਨ ਰਾਤ। ਗੁਣ ਗਾਵਾਂ ਦਿਨ ਨਾਨਕ ਚਾਉ ਇਹੋ। ਨਾਨਕ ਚਾਉ ਇਹੋ। ਵਾਹਿਗੁਰੂ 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 ਵਾਹਿਗੁਰੂ। ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਵਰੂ ਗਵਾਏ ਸੁਨੋ ਹਰ ਜੀਉ ਲਾਏ। ਨਾਮੇ ਨਾਮ ਮਿਲੇ ਵਡਿਆਈ। ਜਿਸਨੋ ਮਨੋ ਬਸਾਏ। ਸਾਗਰ ਭੇਟੇ ਤਾਂ ਬਲ ਪਾਏ। ਸਚ ਕਰਨੀ ਸਸਾਰੇ। ਸੇ ਜਨ ਨਿਰਮਲ ਜੋ ਹਰ ਲਾਗੇ। ਹਰ ਨਾਮੇ ਤਰੇ ਪਿਆਰੇ। ਤਿਨ ਕੀ ਦੇਨ ਮਿਲਾਏ ਤਮਜ ਲਾਈ। ਜਿਨ ਸਗੁਰ ਪੂਰਾ ਪਾਇਆ। ਨਾਨਕ ਤਿਨ ਕੀ ਦੇਨ ਪੂਰੇ ਭਾਗ ਪਾਈਐ। ਜਿਨੀ RAM ਨਾਮ ਉਚਿਤ ਲਾਇਆ। ਪੈਰੋ ਮਹਲਾ ਤੀਜਾ। ਸ਼ਬਦ ਵਿਚਾਰੈ ਸੋ ਜਨ ਸਾਚਾ। ਜਿਸ ਕਹਿ ਤੇ ਸਾਚਾ ਸੋਈ। ਸਾਚੀ ਪਦ ਕਰੇ ਦਿਨ ਰਾਤੀ। ਤਾਂ ਤਨ ਦੁਖ ਨਾ ਹੋਈ।
ਭਗਤ ਭਗਤ ਕਹੈ ਸਭ ਕੋਈ, ਬਿਨ ਸਤਿਗੁਰੂ ਸੇਵ ਭਗਤ ਨ ਪਾਈਐ, ਪੂਰੇ ਭਾਗ ਮਿਲੈ ਪ੍ਰਭ ਸੋਈ ਰਹਾਉ। ਮਨ ਮੁਖ ਮੂਲ ਗਵਾਵੈ, ਲਾਭ ਮੰਗੈ ਲਹਾਉ, ਲਾਉ ਕਿਦੂ ਹੋਈ। ਜਮ ਕਾਲ ਸਦਾ ਹੈ ਸ੍ਰੀ ਉਪੇ, ਦੂਜੈ ਪਾਏ ਪਤ ਕੋਈ। ਬਲ ਭੀਖ ਪਹੈ ਦਿਨ ਰਾਤੀ, ਹੋਮੈ ਰੋਗ ਨ ਜਾਈ। ਪਾੜ ਪਾਲੂ ਜੈ ਬਾਦ ਵਖਾਣੈ, ਮਿਲ ਮਾਇਆ ਸੁਤ ਗਵਾਈ। ਸਾਗੁਰ ਸੇਵੈ ਪਰਮ ਗਤ ਪਾਵੈ, ਨਾ ਮਿਲੇ ਵਡਿਆਈ। ਨਾਨਕ ਨਾਮ ਜਿਨਾ ਮਨ ਵਸਿਆ, ਦਰ ਸਚੇ ਪਤ ਪਾਈ। ਪੈਰੋ ਮਹੱਲਾ ਤੀਜਾ। ਮਨ ਮੁਖ ਵਾਸਨ ਉਤਰੈ, ਦੂਜੇ ਪਾਏ ਖੁਆਇ। ਉਤਰ ਨ ਸਾਨ ਨਾ ਪਰਿਐ, ਕਹੂੰ ਤਿਸਨਾਗ ਨ ਪਜਾਏ। ਸਦਾ ਆਨੰਦ ਰਾਮ ਰਸ ਰਾਤੇ, ਹਿਰਦੇ ਨਾਮ ਦੂਦਾ ਮਨ ਭਾਗੀ। ਹਰ ਹਰ ਅੰਮ੍ਰਿਤ ਪੀਤ ਉਤਾਤੇ ਰਾਉ, ਆਪੇ ਪਾਰ ਬ੍ਰਹਮ ਛਟ ਸਾਜੇ। ਜਿਸ ਧੁੰਦੇ ਲਾਇ, ਮਾਇਆ ਮੋਹ ਕੀਆ ਜਿਨ ਆਪੇ ਆਪੇ ਦੂਜੇ ਲਾਏ। ਇਸਨੋ ਕਿਉ ਕਹੀਐ ਜੇ ਦੂਜਾ ਹੋਵੈ, ਸਭ ਤੁਧੈ ਮਾਇ ਸਮਾਏ। ਗੁਰਮੁਖ ਗਿਆਨ ਤਤ ਵਿਚਾਰੈ, ਜੋਤੀ ਜੋਤ ਮਿਲਾਏ। ਸੋ ਪ੍ਰਭ ਸਾਚਾ ਸਦ ਹੀ ਸਾਚਾ, ਸਾਚਾ ਸਭ ਆਕਾਰਾ। ਨਾਨਕ ਸਤਿਗੁਰ ਸੋਝੀ ਪਾਈ, ਸਤਿਨਾਮ ਨਿਤਾਰਾ। ਭੈਰੋ ਮਹੱਲਾ ਤੀਜਾ। ਕਲ ਮੈਂ ਭਰੀ ਜਿਨੀ ਰਾਮ ਨਾ ਪਛਾਤਾ, ਸਾਧੁ ਪਰਮਹੰਸ ਵਿਚਾਰੀ। ਤਪ ਤੇ ਤੈ ਮਾਨਸ ਵਰਤੈ, ਬਿਰਲੇ ਹੋਮੈ ਮਾਰੀ। ਕਲ ਮੈਂ ਰਾਮ ਨਾਮ ਵਡਿਆਈ, ਜੋਗ ਜੋਗ ਮੁਏ ਕੋ ਜਾਤਾ। ਬਿਨਾਵੈ ਮੁਕਤ ਨਾਮ ਪਾਈ ਰਹਾਉ, ਹਿਰਦੇ ਨਾਉ ਲਖੇ ਜਨ ਸਾਚਾ। ਗੁਰਮੁਖ ਮਨ ਬਸਾਈ, ਆਪ ਤਰੇ ਸਗਲੇ ਕੋ ਤਾਰੈ। ਰਾਮ ਨਾਮ ਮੂਲੀ ਬੁਲਾਈ। ਮੀਰਾ ਪ੍ਰਭ ਹੈ ਗੁਣ ਕਾ ਗਾਦਾ, ਤਾਇਆ ਗੁਣ ਸਭ ਜਲਾਏ। ਜਿਨ ਮਨ ਵਸਿਆ ਸਿਰਜਣ, ਸੋ ਹੈ ਹਿਰਦੇ ਨਾਮ ਵਸਾਏ। ਕਾਰ ਦਰ ਮਹਲ ਸਤਿਗੁਰੂ ਦਿਖਾਇਆ, ਰੰਗ ਸੋਰਲੀਆ ਮਾਣੈ। ਜੋ ਕਿਛ ਕਹੈ ਸੋ ਭਲਾ ਕਰਮਾਨੈ, ਨਾਨਕ ਨਾਉ ਮੂੰਹ ਵਖਾਣੈ। ਭੈਰੋ ਮਹੱਲਾ ਤੀਜਾ। ਮਨ ਸਾਉ ਮਨੈ ਸੁਮਾਇ ਲੈ, ਗੁਰ ਸ਼ਬਦੀ ਵਿਚਾਰ। ਗੁਰ ਪੂਰੇ ਤੇ ਸੋਝੀ ਪਵੈ, ਫਿਰ ਮਰਨ ਤੋ ਦਰਬਾਰ। ਮਨ ਮੇਰੇ ਰਾਮ ਨਾਮ ਆਧਾਰ, ਗੁਰ ਪ੍ਰਸਾਦ ਪਰਮ ਪਦ ਪਾਇਆ। ਸਵੇ ਛੁਪ ਜਾਵਨ ਹਾਰ ਰਹਾਉ, ਸਭ ਮੈਂ ਕੋ ਰਵ ਰਿਹਾ। ਗੁਰ ਬਿਨ ਬੂਝ ਨ ਪਾਏ। ਗੁਰੂ ਪ੍ਰਗਟ ਹੋਆ ਮੇਰਾ, ਹਰ ਪਵੰਦਨ ਹਰ ਗੁਣ ਗਾਏ। ਸੁਦਾਤਾ ਹਰੇਕ ਹੈ, ਹੋਰ ਸੁਖ ਨ ਪਾਹੇ। ਸਤਿਗੁਰੂ ਜਿਨੀ ਨਾ ਸੇਵਿਆ, ਦਾਤਾ ਸੇ ਅੰਤ ਗਏ ਪਛਤਾਹੇ। ਸਤਿਗੁਰ ਸੇਵੈ ਸਦਾ ਸੋ ਪਾਇਆ, ਫੇਰ ਦੁਖ ਨ ਲਾਗੈ ਧਾਏ। ਨਾਨਕ ਹਰ ਭਗਤ ਪ੍ਰਾਪਤ ਹੋਈ, ਜੋਤੀ ਜੋ ਸਮਾਏ। ਭੈਰੋ ਮਹੱਲਾ ਤੀਜਾ। ਵਾਹਿਗੁਰੂ ਜਗਤ ਬੋਰਾ ਨਾ ਭੂਲਾ, ਝੋਟਾ ਖਾਹੀ। ਅੰਤ ਦਸਨਾ ਭੂਸਾ ਬੋਤੀ ਕਉ ਤੋ ਫਿਰੇ ਵਾਰੀ। ਹਰ ਕੈ ਸ਼ਬਦ ਮਰੈ, ਜੀਵਤਨ ਕੋ ਮੁਕਤ ਦੁਆਰ। ਅੰਤਰ ਸਾ ਸਦਾ ਸੁ ਹੋਵੈ, ਹਰ ਰਖਿਆ ਅਵਤਾਰ।
ਜਿਉ ਤੇ ਪਾਵੈ ਤਿਵੇਂ ਚਲਾਵੈ, ਕਰਨਾ ਕਿਛੂ ਨ ਜਾਈ, ਨਾਨਕ ਗੁਰੂ ਸਭ ਸੰਭਾਲੀ, ਰਾਮ ਨਾਮ ਵਡਿਆਈ। ਭੈਰੋ ਮਹੱਲਾ ਤੀਜਾ। ਹਉਮੈ ਮਾਇਆ ਮੋਹ ਖੁਆਇਆ, ਦੁਖ ਘਟੇ ਦੁਖਾਏ, ਅੰਤਰ ਲੋਭੰ ਦੁਖ ਭਾਰੀ, ਬਵੇਕ ਬਿਨ ਬਵੇਕ ਪਰਮਾਏ। ਮਨ ਮੋਹ ਧਿਰ ਜੀਵਨ ਸੰਸਾਰ, ਰਾਮ ਨਾਮ ਸੁਪਨੇ ਨੀਚੀ ਤਿਆ, ਹਰਿ ਸਿਉ ਕਦਨ ਲਾਗੈ ਪਿਆਰਾ। ਪਸ਼ੂਆ ਕਰਮ ਕਰੇ ਨੀ ਬੂਝੈ, ਕੂੜ ਕੁਮਾਵੈ ਕੂੜੋ ਹੋਏ, ਸਗਲ ਮਿਲੈ ਤੋਟੀ ਹੋਵੈ, ਖੋਜ ਲਹੇ ਜਨ ਕੋਇ। ਹਰ ਹਰ ਨਾਮ ਦੇਸ ਵਸਿਆ, ਪਾਇਆ ਗੁਣੀ ਨਿਤਾਨ, ਗੁਰ ਪ੍ਰਸਾਦੀ ਪੂਰਾ ਪਾਇਆ, ਚੁਕਾ ਮਨ ਅਭਿਮਾਨ। ਆਪੇ ਕਰਤਾ ਕਰੇ ਕਰਾਏ, ਆਪੇ ਮਾਰਗ ਪਾਏ, ਆਪੇ ਗੁਰਮੁਖ ਦੀ ਵਡਿਆਈ, ਨਾਨਕ ਨਾਮ ਸਮਾਏ। ਭੈਰੋ ਮਹੱਲਾ ਤੀਜਾ। ਮੇਰੀ ਪੱਟੀਆਂ ਲਿਖੋ ਹਰ ਗੋਬਿੰਦ ਗੋਪਾਲਾ, ਦੂਜੇ ਭਾਏ ਫਾਤੇ ਜਮਜਾਲਾ। ਸਾਗੁਰ ਕਰੇ ਮੇਰੀ ਪਤਪਾਲਾ, ਹਸੋ ਦਾਤਾ ਮੇਰੇ ਨਾਲ। ਗੁਰ ਉਪਦੇਸ਼ ਪਹਿਲਾਦ ਹਰ ਉਚਰੈ ਸਾਸ, ਨਾ ਤੇ ਬਾਲਕ ਕਮ ਨ ਕਰੈ ਰਹਾਉ। ਮਾਤਾ ਉਦੇ ਸਹਿ ਪ੍ਰਹਲਾਦ ਪਿਆਰੇ, ਪੁੱਤਰ ਰਾਮ ਨਾਮ ਛੋਡੋ ਜਿਉ ਲਿਓ ਵਾਰੇ। ਪ੍ਰਹਲਾਦ ਕਹਾ ਸੁਨੋ ਮੇਰੀ ਮਾਏ, ਰਾਮ ਨਾਮ ਨਾ ਛੋਡਾ ਗੋਦੀਆ ਬਜਾਏ। ਸੰਡਾ ਮਰ ਕੇ ਸਭ ਜਾਏ ਪੁਕਾਰੇ, ਪ੍ਰਹਲਾਦ ਆ ਵਿਗੜਿਆ ਸਭ ਚਾਟੜੇ ਵਿਗਾੜੇ। ਦੂਤ ਸਭਾ ਮੈਂ ਮੰਤਰ ਪਕਾਇਆ, ਪ੍ਰਹਲਾਦ ਕਾ ਰਾਖਾ ਹੋਏ ਰਗੜਾਇਆ। ਹਾਥ ਗੜ ਗਰਤਾਇਆ ਅਹੰਕਾਰੇ, ਹਰ ਤੇਰਾ ਕਹਾਂ ਤੁਝ ਲੈ ਉਵਾਰੇ। ਖਿਨ ਮੈਂ ਬਿਆਨ ਰੂਪ ਲਿਖਿਆ, ਥਮੋ ਪਾੜ ਹਰਨਾਕ ਸਨਖੀ ਬਿਦਾਰਿਆ। ਪ੍ਰਹਲਾਦ ਦਰਿਆਉ ਬਾਰ, ਸਾਜਨਾ ਕੇ ਹਰ ਜੁਕਾਰ ਸਵਾਰੇ। ਪ੍ਰਹਲਾਦ ਜਨ ਕੈ ਕੀ ਕੁਲ ਉਧਾਰੇ, ਗੁਰ ਕੈ ਸ਼ਬਦੋ ਮੈਂ ਵਿਖ ਮਾਰੇ। ਨਾਨਕ ਰਾਮ ਨਾਮ ਸੰਤੋ ਨਿਤਾਰੇ, ਭੈਰੋ ਮਹੱਲਾ ਤੀਜਾ। ਆਪੇ ਦੈਤ ਲਾਏ ਦਿੱਤੈ ਸੰਤਾਂ ਜਨਾ ਕੋ, ਆਪੇ ਰਾਖਾ ਸੋਈ, ਜੋ ਤੇਰੀ ਸਦਾ ਸਰਨਾਈ। ਤਿਨ ਮਨ ਦੁਖ ਨ ਹੋਈ, ਜੋਗ ਜੁਗ ਭਗਤਾਂ ਕੀ ਰਖਦਾ ਆਇਆ। ਦੈਤ ਪੁੱਤਰ ਪ੍ਰਹਲਾਦ ਗਾਇਤਰੀ, ਤੜਪਣ ਕਿਸ ਨ ਜਾਣੈ, ਸਭ ਦੈ ਮੀਲ ਮਲਾਇਆ ਰਾਉ। ਅੰਦਰ ਭਗਤ ਕਰੇ ਤਿਉ ਦਾਤੀ, ਤਿਉ ਦਾ ਸੌਦਾ ਕੋਈ। ਸਦਾ ਨਿਰਮਲ ਹੈ ਸੋ ਜਨ, ਸਚ ਰਾਤੇ ਵਿੱਚ ਵਧਿਆ ਮਨ ਸੋਈ। ਮੂਲ ਦੋਦਾ ਪੜਿਆ ਮੂਲ ਨਾ ਪਛਾਣੈ, ਬੇਥਾ ਜਨ ਗਵਾਇਆ। ਸਾਂਝਨਾ ਕੀ ਨਿੰਦਾ ਕਰੇ ਤੋ ਟਰੈ ਦਿਲਾਇਆ। ਪ੍ਰਹਲਾਦ ਰੋਦਾ ਨਾ ਪੜੇ ਹਰ ਨਾਮ ਨਾ ਛੋੜੈ, ਡਰੇ ਨਾ ਕਿਸੇ ਦਾ ਡਰਾਇਆ। ਸਾਂਝਨਾ ਕਾ ਹਰ ਜਿਉਰਾ ਕਾਟਿਆ, ਤੇ ਕਾਉ ਨੇੜਾਇਆ। ਆਪਣੀ ਪੈ ਲਿਆ ਮੇਰਾ ਕਹਿ ਭਗਤਾਂ ਦੀ ਵਡਿਆਈ, ਨਾਨਕ ਨਾਮ ਸੁਨਖੀ ਬਿਦਾਰਿਆ। ਅੰਦਰ ਕਰ ਕੀ ਖਬਰ ਨ ਪਾਈ, ਰਾ ਭੈਰੋ ਮਹੱਲਾ ਚੌਥਾ। ਚੌਪਦੀ ਘਰ ਪਹਿਲਾ, ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਹਰਿ ਜਨੋ ਸੰਤੋ ਕਰ ਕਿਰਪਾ, ਪਗ ਲਾਇਨ। ਗੁਰ ਸਬਦੀ ਹਰਿ ਭਾਇ ਸੋ ਸਮਾਇ, ਮੇਰੇ ਮਨ ਹਰਿ ਭਜਨ ਨਾਮ ਨਰਾਇਣ। ਹਰਿ ਹਰਿ ਕਿਰਪਾ ਕਰੇ ਸੋ ਦਾਤਾ, ਗੁਰਮੁਖ ਪਹੁੰਚ ਯਾਦਾ ਤਰੈ ਰਾਉ। ਸੰਗਤ ਸਾਧ ਮੇਲ ਹਰਿ ਗਾਇਨ, ਗੁਰਮਤਿ ਦੇ ਰਾਮ ਨਰਾਇਣ। ਗੁਰ ਸਾਧੂ ਅਮਰਤ ਗਿਆਨ ਸਰਨਾਇਣ, ਸਭ ਕੇ ਲਿਵੇ ਗੁਰ ਭਾਵ ਗਏ ਗਵਾਇਣ। ਤੂੰ ਆਪੇ ਕਰਤਾ ਸਿਧ ਤਰਾਇਣ, ਜਨ ਨਾਨਕ ਮੇਲ ਤੇਰਾ ਦਾਸ ਦਸਾਇਣ। ਭੈਰੋ ਮਹੱਲਾ ਚੌਥਾ। ਬੋਲ ਹਰਿ ਨਾਮ ਸਫਲ ਸਾ ਘੜੀ, ਗੁਰ ਉਪਦੇਸ਼ ਸਾਧ ਸਭ ਦੁਖ ਪਰ ਹਰੀ। ਮੇਰੇ ਮਨ ਤਨ ਨਾਮ ਪਰ ਹਰੀ, ਨਾ ਕਿਰਪਾ ਤੇ ਲੋ ਗੁਰ ਪੂਰਾ। ਸਭ ਸੰਗ ਸੰਗ ਸੁਖ ਹਰਿ ਰਾਉ। ਜਗ ਜੀਵਨ ਧਿਆਏ ਮਨ ਹਰਿ ਸਿਮਰੀ, ਗੋਲ ਤੰਤ ਤੇਰੇ ਪਾਪ ਪਰ ਹਰੀ। ਸਤ ਸੰਗਤ ਸਾਧ ਮੂਹ ਧੂਰ ਮੁਖ ਪਰੀ, ਇਸ਼ਨਾਨ ਕੀਓ ਅਸਲ ਰਹੀ। ਆ ਮੂਰਖ ਕੋ ਹਰਿ ਕਿਰਪਾ ਕਰੀ, ਜਨ ਨਾਨਕ ਤਾਰਿਓ ਤਾਰਨ ਹਰੀ। ਭੈਰੋ ਮਹੱਲਾ ਚੌਥਾ। ਸੁਖ ਕਰਨੀ ਸਾਧ ਸੰਭਾਲੀ, ਹਿਰਦੇ ਦੇਖ ਚਲੈ ਗੁਨਾਲੀ। ਹਰਿ ਹਰਿ ਨਾਮ ਜਪੋ ਬਨਵਾਲੀ, ਕਰ ਕਿਰਪਾ ਮੇਲੋ ਸਤਸੰਗ। ਟੂਟ ਗਈ ਮਾਇਆ ਜਮ ਜਾਲੀ ਰਹਾਉ, ਗੁਰਮੁਖ ਸੇਵਾ ਕਾਲ ਜਨ ਕਾਲੀ।
ਤਿਨ ਕੜਿਆ ਸਬਜ ਸਤੀਤ ਕਿਸਾਲੀ ਹਰ ਅਗਮ ਗੁਜਰ ਬਗੁੰਦ ਗਾਲੀ ਵਿਰ ਕਾਇਆ ਨਗਰ ਦਾਹ ਨਾਲੀ ਹਮ ਬਾਰਕ ਹਰ ਪਿਤਾ ਪ੍ਰਪਾਲੀ ਜਨ ਨਾਨਕ ਤਾਰੋ ਨਰ ਨਿਹਾਲੀ ਸੋ ਮਹਲਾ ਚੌਥਾ ਸਾਵ ਕਰ ਤੇਰੇ ਤੂੰ ਸੋਨਾ ਮਾਈ ਦੁਤੇ ਬਾਰ ਕੋਈ ਨਾਏ ਹਸੋ ਦਾਤਾ ਮੇਰੇ ਪੰਜਾਬ ਹਉ ਦੋਸਾ ਲਾਈ ਤੂੰ ਮੇਰਾ ਹਰ ਪ੍ਰਭਾਵ ਰਾਉ ਜੈ ਜੈ ਦੇਖਾ ਤਹ ਪ੍ਰਭ ਸੋਏ ਸਭ ਤੇਰੇ ਵਾਸ ਦੂਜਾ ਨ ਕੋਈ ਜਿਸ ਕੋ ਤੂੰ ਮਾਰਾ ਕਿਆ ਭਾਵੈ ਤਿਸ ਕੈ ਨੇੜੇ ਕੋਈ ਨ ਜਾਵੈ ਪੂਜਾ ਧਰਮਹਿਆ ਲੋ ਸ਼ਬਦ ਭਰਪੂਰ ਜਨ ਨਾਨਕ ਹਰਿ ਜਪ ਹਾਜ਼ਰਾ ਹਜੂਰ ਪੈਰ ਮਹੱਲਾ ਚੌਥਾ ਘਰ ਤੂੰ ਜਾਈ ਕਿ ਓੰਕਾਰ ਸਤਿਗੁਰ ਪ੍ਰਸਾਦਿ ਹਰਿ ਕਾ ਸੰਤ ਹਰਿ ਕੀਆ ਮੂਰਤ ਇਸ ਦੇ ਹਰਾ ਨਾਮ ਮੁਰਾਰੇ ਮਗਿ ਪਾਪ ਜਿਸ ਲਿਖਿਆ ਸੋ ਗੁਰਮਤਿ ਹਿਰਦੇ ਹਰਿ ਨਾਮ ਸੁਮਾਰ ਮਾਰ ਸੁਣ ਜਪਿਆ ਉਧਾਰ ਦੇਹੀ ਨ ਤਦ ਪੰਜ ਤਾਤੁ ਗੁਰ ਸ਼ਬਦੀ ਅਰ ਕਾਢੇ ਮਾਰਾਉ ਜਿਨ ਕਾ ਹਰਿ ਜਿਉ ਮਨ ਮਾਨਿਆ ਤਿਨ ਕਾ ਜੋ ਹਰਿਆ ਸਵਾਰ ਤੇ ਚੁਕੀ ਮੋਤਾਜੀ ਲੋਕਿਨ ਕੀ ਹਰੰਗੀ ਕਰ ਕੀਆ ਕਰਤਾਰੇ ਮਤਾਉ ਮਸੂਤਾ ਕੇ ਸੁਖੀ ਜਾਏ ਜੀ ਕੀ ਹਰ ਬਾਹਰ ਛੁਈ ਕਰੇ ਸੋਈ ਪਲੋਸੀ ਅਤਿਉ ਵੰਦ ਨਾ ਮੁਰਾਰੇ ਜੋ ਹਰ ਸੋ ਕੋਈ ਆਪੇ ਬੋਲੇ ਹਰਿ ਆਪ ਜਨ ਕਾ ਨਾਰੀ ਹਰ ਜੇ ਤੂੰ ਮਿਲੈ ਸੋਗ ਮੁਝੀ ਜਨ ਨਾਨਕ ਕਿਆ ਹੀ ਜੰਤ ਵਿਚਾਰੀ ਪੈਰੋ ਮਹੱਲਾ ਚੌਥਾ ਸਾਧ ਸੰਗਤ ਸਾਈ ਹਰ ਤੇਰੀ ਜੇ ਤੁਹਾਰ ਕੀਤ ਹਰ ਕਾ ਸੁਣੈ ਜਿਨ ਹਰ ਨਾਮ ਸ੍ਰਿਆਮਨ ਪੀਨਾ ਤਿਨ ਹਮ ਸ੍ਰੀ ਵੈ ਨਿਤ ਚਰਨੈ ਜਗ ਜੀਵਨ ਧਿਆਨ ਤਰਨੈ ਅਨੇਕ ਸੰਗ ਨਾਮ ਰਤੇ ਰਹਿਣਾ ਜਾਹੀ ਜੀ ਵੈਦ ਕਰਨੇ ਰਾਉ ਗੁਰ ਸਿਖਰ ਬੋਲੋ ਹਰ ਗਾਵੋ ਲੀ ਗੁਰਮਤਿ ਅਰਜ ਬਣੈ ਜੋ ਗੁਰਤੀਸ ਗੁਰੀ ਰਤਨ ਪਾਵੈ ਹਰ ਸੋ ਕਣੈ ਧਨ ਸਵਾਸ ਧਨ ਵੇਦਾ ਦਾਸੋ ਮਾਤਾ ਜਨ ਜਨ ਬਣੈ ਜਿਨ ਸਾਧ ਗਿਰਾ ਧਿਆਨ ਵਿਰ ਹਰ ਹਰ ਵਿਸੇ ਸਾਜੀ ਦਰਗਹਿ ਹਰ ਜਨ ਬਣੈ ਹਰ ਅਗਮ ਅਗਮ ਨਾਮ ਤੇਰੇ ਵੀ ਭਗਤਾ ਹਰ ਤਰਨੈ ਨਾਨਕ ਜਨ ਪਾਇਆ ਮਨ ਗੁਰਮਤਿ ਜਪ ਹਰ ਹਰ ਪਾਰ ਪਵਨੈ ਹਰ ਮਹੱਲਾ ਪੰਜਵਾਂ ਕਰ ਪਹਿਲਾ ਏਕ ਓੰਕਾਰ ਸਤਿਗੁਰ ਪ੍ਰਸਾਦਿ ਸਭੀ ਪੀ ਪਾਈ ਨਾ ਰੱਖੀਆ ਤੁਮ ਦੀਸ ਗੋ ਜਨਮਾਸੀ ਪਰਮ ਬੁਲੇ ਨਰ ਕਰਤਿ ਕਚਰਾਇਨ ਜਨਮ ਮਰਦੇ ਰਹਿਤ ਨਾਰਾਇਣ ਰਾਉ ਕਰ ਪੁੰਜੀ ਕੋ ਆਇਓ ਚੋਰੋ ਜਨਮ ਨ ਮਰੈ ਰੇ ਸਗਦ ਜੋਰੋ